प्यार भरी सारे दर्शक भीर सत श्रीकाल। जिस तरह थानू पता ही है भी मालवा टीवी समय समय के नाल समय समय के खिडारियों पिछले कुछ समय तो मुलाकात करा रहा, चाहे गल कबड्डी के खेत्र च, चाहे गल शिकारी वीर के खेत्र च, चाहे वीर कबूतरबाजी के खेत्र च, चाहे सिंगल बैलगड्डी के खेत्र च, चाहे खूह वाले मुकाबले की गल चलती है खूह के खेत्र च। तो अज पहली मुलाकात मालवा टीवी राही योजना शख्सियत के नाल हो रही है, जिहड़ियां पिछलियां लगातार पांच पीढ़ियां तो बैलगड्डिया की दूरी खेड जिन्हों आप लंबी दौड़ कह दें दूरी खेड उहदे नाल पंजा पीढ़िया तो जुड़िया होया ते पंजा पीढ़िया तो ही जॉइंट फैमिली आ। पहलां तो अज तिकर ये जॉइंट बड़ा लाणा जिन्हों आप पुराने समय से कहने होंगे सी भी धी घराने की ते बलद लाणे का, अज पूरे लाणे दे विच बैठे हाँ, मातावां भैणां साडे बच्चे बच्चियां सारा कट्ठा परिवार बैठा वा। तो परमात्मा की कृपा दे नाल ये दूरी खेड की पहली मुलाकात यहोजी शख्सियत दे नाल आ भी जिन्हां ने इस खेड जगत दे विच बलद भी भजाए आ, बलद रखे भी आ, तैयार भी किते आ, ते आप ही पंजवीं पीढ़ी च आप ही भजा रहे ने। पहली पीढ़ी तो लैके अज तिकर पंजवीं पीढ़ी के विच प्रवेश बच्चे कर गए पर चौथी पीढ़ी तक अज आप भजा रहे ने ते पंजवीं तैयार हो रही है। बच्चे आ छोटे पढ़ लिख रहे हैं पर खेडों का विरसे का शौक आ ते परमात्मा की कृपा भी कट्ठा परिवार जुड़िया होया ते अज असी उस परिवार के नाल मुलाकात करे हाँ। बड़े बड़े इनाम जिते आ, इनाम तो जिते ही जिते आ ते इस खेड दे विच बड़ा प्यार किया। अज पंजाब दे विच हिमाचल तो 10 किलोमीटर पिछे आनंदपुर साहब की पवित्र धरती रोपड़ जिले का मशहूर पिंड जिहड़ा 12,729 पिंड ने पंजाब दे, कोई किसी ना किसी खेत्र दे विच कोई जुड़िया हुंदा ते इस पिंड की खासियत पढ़े लिखे बंदे भी आ, विदेश च गए हुए भी आ, पर कहिंदे जदों कोई खिडारी जानवरां दा चाहे वह घोड़ियां दे खेत्र चा, चाहे बलदां दे खेत्र चा, चाहे शिकारी खेत्र चा, इस पिंड दी इस घर दी रोटी जरूर खा के जांदा। ते अज पिंड आपां बड़बा आनंदपुर साहब दी पवित्र धरती रोपड़ जिले दा मशहूर पिंड पहाड़ियां दे विच वसिया होया पिंड, उहनां दे नाल आपां उहनां दे परिवार नाल मुलाकात कर रहे हां ते बहुत धन्नवाद अपने जिथे मुख्तियार सिंह होणी ते वीर बलिहार सिंह होणी इहनां दा समुच्चा परिवार बैठा वा तीजी पीढ़ी दे विच। ते अज आपां बापू जी होणी सरदार मंगल सिंह होणी उहनां दे नाल मुलाकात करो। बलिहार वीर पहला तो सत श्रीकाल सारे। सब तो पहला विक्की जी थोड़ा भाजी साडा इत्थे पिंड पहुँचन ते बहुत बहुत धन्यवाद, मालवा टीम का धन्यवाद, गऊ दे जायां दा धन्यवाद जिन्हां करके तुसीं साडा घर चरण पाए, सारी टीम का असीं सारे परिवार वालों धन्यवाद करदे हां थोड़ा जी आयां नूं। धन्यवाद जी। मंगल सिंह जी नाल वीर अपने ਇਹ ਹੈਗਾ ਜੀ ਸਾਡਾ ਵੱਡਾ ਭਾਈ ਆ ਮੁਖਤਿਆਰ ਸਿੰਘ ਜੀ। ਮੁਖਤਿਆਰ ਸਿੰਘ ਹਾਂਜੀ ਇਸ ਵੇਲੇ ਇਸ ਪੀੜ੍ਹੀ ਦਾ ਵਿੱਚ ਜਾਣੇ ਸਾਡਾ ਚਾਵਕ ਇਹ ਹੈ ਜਾਣੇ ਜਾਣੀ ਹੁਣ ਜਿਹੜੀ ਇਹ ਚੌਥੀ ਪੀੜ੍ਹੀ ਚੱਲਦੀ ਹੈ ਚੌਥੀ ਪੀੜ੍ਹੀ ਦਾ ਚਾਵਕ ਸਾਡਾ ਇਹ ਤੇ ਉਧਰ ਬਾਪੂ ਜੀ ਹੋਣੀ ਉਹ ਹੈਗੇ ਜੀ ਮੇਰੇ ਪਿਤਾ ਜੀ ਪਿਆਰਾ ਸਿੰਘ ਜੀ ਸਰਦਾਰ ਪਿਆਰਾ ਸਿੰਘ ਸਰਦਾਰ ਪਿਆਰਾ ਸਿੰਘ ਹਾਂਜੀ ਠੀਕ ਆ ਉਧਰ ਨਾਲ ਮੇਰੇ ਮਾਤਾ ਜੀ ਹੈ ਜੀ ਜਸਵਿੰਦਰ ਕੌਰ ਹੈ ਜੀ ਅੱਛਾ ਜੀ ਨਾਲ ਮੇਰੇ ਤਾਈ ਹੈ ਜੀ ਹਾਂਜੀ ਹਰਜਿੰਦਰ ਕੌਰ ਜੀ ਅੱਛਾ ਜੀ ਇਹ ਸਾਡੀ ਭਤੀਜੀ ਹੈ ਮੁਖਤਿਆਰ ਦੀ ਬੇਟੀ ਹੈ ਅੱਛਾ ਜੀ ਰਵਿੰਦਰ ਕੌਰ ਠੀਕ ਹੈ ਇਹ ਸਾਡੀ ਭਰਜਾਈ ਹੈ ਅੱਛਾ ਜੀ ਤਾਂ ਇੱਧਰ ਇਹ ਜਿਹੜਾ ਸਰਦਾਰ ਹੈ ਪਟਕੇ ਵਾਲਾ ਮੁੰਡਾ ਹਾਂਜੀ ਅੱਛਾ ਜੀ ਇਹ ਮੇਰਾ ਜੀ ਅੱਛਾ ਜੀ ਹਾਂਜੀ ਨਾਲ ਇਹ ਨਾਲ ਇਹ ਮੁਖਤਿਆਰ ਦਾ ਜੀ ਅੱਛਾ ਬਾਈ ਜੀ ਹੋਣੀ ਇਹ ਸਾਡੇ ਹੈਗੇ ਜੀ ਇੱਥੇ ਆਪਣੇ ਗਵਾਂਢੀ ਸਾਡੇ ਜਾਣੀ ਸਭ ਤੇ ਜਾਣੀ ਨੇੜੇ ਆ ਪਹਿਲਾਂ ਤੇ ਜਾਣੀ ਬੋਲਦ ਬੱਚੇ ਨੂੰ ਸਾਡਾ ਜਾਣੀ ਨਾਲੇ ਰਹੇ ਜਾਣੀ ਨਹੀਂ ਪਿੱਠ ਨਹੀਂ ਪਿੱਠ ਨਾ ਦਿਖਾਣੇ ਵਾਲਿਆਂ 'ਚੋਂ ਆ ਜਾਣੀ ਬੋਲਦਾ ਜਾਣਾ ਤੁਹਾਨੂੰ ਪਤਾ ਕੰਮ ਵੀ ਛੱਡਣੇ ਪੈਂਦੇ ਉੱਥੇ ਸੱਟਾਂ ਚੁੱਟਾਂ ਦਾ ਵੀ ਕੰਮ ਹੈ ਅੱਧੀ ਰਾਤ ਹੋ ਜਾਂਦੀ ਬੋਲਦਾ ਤਾਂ 10-11 ਵੱਜਣੇ ਆ ਤਾਂ ਇਹ ਸਾਡਾ ਜਾਣੀ ਨਾਲ ਹੈ ਪਰਿਵਾਰਕ ਮੈਂਬਰ ਨੇ ਇਹ ਸਾਡੇ ਤਾਇਆ ਜੀ ਹੈ ਮੇਰੇ ਤਾਇਆ ਜੀ ਸਰਦਾਰ ਮੰਗਲ ਸਿੰਘ ਸਤਿ ਸ਼੍ਰੀ ਅਕਾਲ ਜੀ ਸਰਦਾਰ ਮੰਗਲ ਸਿੰਘ ਜੀ ਸਤਿ ਸ਼੍ਰੀ ਅਕਾਲ ਜੀ ਸਰ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਸਾਡਾ ਘਰ ਅੱਜ ਵੀ ਚੜ੍ਹਦੀ ਕਲਾ ਚੋਂ ਹਾਂਜੀ ਚੜ੍ਹਦੀ ਕਲਾ ਜੀ ਪਹਿਰਾਵਾ ਪਹਿਲੇ ਦਿਨ ਤੋਂ ਹੀ ਇੱਕਣ ਪਹਿਲੇ ਦਿਨ ਤੇ ਜੀ ਆਹੀ ਆ ਜਿੱਥੇ ਵੀ ਜਾਈਏ
ਇੰਨੇ ਕੁ ਹੁੰਦੇ ਛੋਟੇ ਹੁੰਦੇ ਨੇ, ਚਾਦਰਾ ਕੁੜਤਾ ਪਜਾਮਾ ਅਤੇ ਤੁਰਲੇ ਵਾਲੀ ਪੱਗ। ਹਾਂਜੀ ਪਰਾਵਾ ਆਹੀ ਆ ਜੀ, ਜੇ ਪਜਾਮਾ ਕਦੇ ਨਹੀਂ ਪਾਇਆ, ਪੈਂਟ ਕਦੇ ਨਹੀਂ ਪਾਈ, ਚਾਦਰ ਨਾਲੇ ਆਹੀ ਆ। ਵਿਆਹ ਵੇਲੇ ਵੀ ਐਵੇਂ ਗਏ ਸੀ? ਹਾਂਜੀ ਵਿਆਹ ਨੂੰ ਵੀ ਇੱਦਾਂ। ਅੱਛਾ ਮੈਂ ਪੁੱਛ ਲੈਣਾ ਤਾਂ ਜੀ, ਉਹ ਪੈਂਟ ਕੋਟ ਪਾ ਕੇ ਹੋਵੋ? ਨਹੀਂ ਨਹੀਂ ਚਾਦਰ ਲਾ ਕੇ, ਚਾਦਰ ਲਾ ਕੇ। ਇਹ ਤਾਂ ਕਹਿੰਦਾ ਵੀ ਤਾਇਆ ਪਾ ਕੇ ਗਿਆ ਸੀ ਉਹਦੇ ਨੇ ਪੈਂਟ ਕੋਟ। ਨਹੀਂ ਜੀ ਠੀਕ ਹੈ ਠੀਕ ਹੈ। ਅਤੇ ਅੱਛਾ ਹੁਣ ਆਪਾਂ ਗੱਲਬਾਤ ਕਰੀਏ ਬਾਪੂ। ਹਾਂਜੀ ਜ਼ਰੂਰ। ਬੜੇ ਪੁਰਾਣੇ ਬੰਦੇ ਹੋ, ਬੜਾ ਤੁਹਾਡਾ ਨਾਂ ਸੁਣਿਆ ਹੋਇਆ। ਹਾਂਜੀ ਇਹ ਪੰਜਵੀਂ ਪੀੜ੍ਹੀ ਤੱਕ ਦਾ ਸ਼ੌਂਕ ਜਿਹੜਾ ਚੌਥੀ ਪੀੜ੍ਹੀ ਅਤੇ ਪੰਜਵੀਂ 'ਚ ਬੱਚੇ ਆ ਗਏ ਤੁਹਾਡੇ? ਹਾਂਜੀ। ਪਹਿਲਾਂ ਕਿਵੇਂ ਇਹ ਸ਼ੌਂਕ ਸੀਗਾ? ਇਹ ਇੱਦਾਂ ਤਾਂ ਜੀ ਸ਼ੌਂਕ ਸਾਡਾ ਬਾਬਾ ਜੀ ਹੋ ਗਿਆ ਤਾਂ ਜੀ ਮਸ਼ਹੂਰ, ਮਾਂ ਪਿਓ ਦਾ ਮਰ ਗਏ ਅਤੇ ਜਾਂ ਪਲੇਗ ਪਈ ਗਈ। ਇਹ ਕਿਹੜੇ ਸੰਨਾਂ ਦੀਆਂ ਗੱਲਾਂ ਹੋਣਗੀਆਂ? ਇਹ 47 ਤੇ ਪਹਿਲਾਂ ਦੀਆਂ ਜੀ, 1918-20 ਦੀ, 1918-20 ਦੀ ਗੱਲ ਆ। ਅੱਛਾ ਜੀ ਤਾਂ ਇਹ 47 ਤੇ ਪਹਿਲਾਂ ਦੀਆਂ ਗੱਲਾਂ ਜੀ। ਅੱਛਾ ਜੀ ਤਾਂ ਫਿਰ ਉਹਨੂੰ ਨਾਨਕਿਆਂ ਨੇ ਵਿਆਹ ਕਰਿਆ। ਅੱਛਾ ਜੀ ਫਿਰ ਉਹ ਜਿੱਦਾਂ ਅੱਛਾ ਘਰ ਘੁੱਟਿਆ। ਕਿਹੜਾ ਪਿੰਡ ਕਿਹੜਾ ਸੀ ਤੁਹਾਡਾ? ਸਾਡਾ ਤਾਂ ਪਿੰਡ ਆਹੀ ਤਾਂ ਬੜ ਪਈ ਆ ਜੀ। ਨਹੀਂ ਬਾਬੇ ਤੁਹਾਡੇ ਬਾਬੇ ਦਾ ਆਹੀ ਤਾਂ ਜੀ, ਨਾਨਕੇ ਉਹਦੇ ਤੇ ਜੀ ਦੇ ਨੌਕਿਆ ਬੇਈ ਹਾਰ। ਕਿੱਥੇ? ਬੇਈ ਹਾਰ ਜੀ ਉੱਧਰ ਸ਼ਹਿਦਪੁਰ ਬੇਈ ਹਾਰ। ਅੱਛਾ ਨਾਨਕੇ। ਅੱਛਾ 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 ਉਹਨੇ ਵਿਆਹ ਤਾਂ ਫਿਰ ਹੀਰਪੁਰਾ। ਅੱਛਾ ਜੀ ਵਾ ਹੀਰਪੁਰਾ ਵਿਆਹ ਜੀ, ਫਿਰ ਉਹ ਇੱਥੇ ਨੂੰ ਆਏ, ਆਪਣਾ ਫਿਰ ਮੁੜਕਾ ਘਰ ਆਬਾਦ ਹੋਇਆ। ਅੱਛਾ ਜੀ ਮੁੜਕਾ ਘਰ ਆਬਾਦ ਹੋਇਆ ਜੀ, ਉਹਨੂੰ ਬਹੁਤਾਂ ਦਾ ਸ਼ੌਂਕ ਪੈ ਗਿਆ ਜੀ, ਹੋਰ ਕੋਈ ਸ਼ੌਂਕ ਨਹੀਂ ਪਿਆ। ਅੱਛਾ ਤਾਂ ਮੈਂ ਬਹੁਤ ਜਾ ਉਸ ਵੇਲਾ ਇਲਾਕੇ ਦੇ ਵਿੱਚ ਨਿਕਲਵੇਂ ਅਤੇ ਨਿਕਲਵੇਂ ਰੱਖਦੇ ਤੇ। ਉਹ ਕਾਹਦੇ ਲਈ? ਖੇਤੀਬਾੜੀ ਲਈ? ਖੇਤੀਬਾੜੀ ਲਈ। ਅੱਛਾ ਜਾਂ ਟਰੈਕਟਰ ਹੁੰਦੇ ਨਾ ਅਤੇ ਬਹੁਤਾਂ ਵਾਲੇ ਖੇਤੀਬਾੜੀ 'ਚ। ਅੱਛਾ ਤਾਂ ਮੈਂ ਉਹਨੂੰ ਐਸਾ ਸ਼ੌਂਕ ਪਿਆ ਜੀ, ਉਹ ਨਿਕਲਵੇਂ ਬਹੁਤ ਲੈਣਾ। ਤਾਂ ਹਲ ਜੁੜਨ ਵਾਲੇ? ਹਲ ਜੁੜਨ। ਅੱਛਾ ਹਲ ਜੋੜਨ ਵਾਲੇ ਲੈਣੇ ਜੀ, ਤਾਂ ਆਪਣਾ ਜ਼ਿਮੀਂਦਾਰਾ ਕਰਨਾ, ਕੋਈ ਸਵਾਗਾ ਚੋਂ ਬਹੁਤਾਂ ਦਾ ਜੋੜਨਾ, ਕੋਈ ਨਾਲ ਸਾਂਝੀ ਰਲਾ ਛੱਡਣਾ, ਤਾਂ ਇਕੱਲਾ ਬੰਦਾ ਤਾਂ। ਤਾਂ ਬਸ ਫਿਰ ਸਾਡਾ ਫਿਰ ਪਿਤਾ ਹੋਇਆ ਜੀ। ਅੱਛਾ ਫਿਰ ਬਾਅਦ ਤਾਂ ਉਹਨਾਂ ਨੂੰ ਵੀ ਉਨਾ ਹੀ ਸ਼ੌਂਕ ਪੈ ਗਿਆ। ਅੱਛਾ ਉਹਨਾਂ 'ਤੇ ਵੀ, ਸਾਡੇ ਬਾਬੇ 'ਤੇ ਵੀ ਵੱਧ ਪਿਆ। ਅੱਛਾ ਤਾਂ ਜਾਣੀ ਹੋਰ ਪਾਸੇ ਨੂੰ ਕੋਈ ਘਰ ਤੁਰਿਆ ਨਹੀਂ ਜੀ, ਆ ਸਾਡਾ ਘਰ ਕਿਸੇ ਪਾਸੇ ਨੂੰ, ਕੋਈ ਨਸ਼ਿਆਂ ਵੱਲ ਨੂੰ, ਕੋਈ ਕਾਸੀ ਵੱਲ, ਕੋਈ ਤੁਰਿਆ ਨਹੀਂ। ਅੱਛਾ ਤੁਹਾਡੇ ਪਿਤਾ ਜੀ ਦਾ ਕੀ ਨਾਮ ਸੀ? ਦੇਵ ਰਾਮ ਜੀ। ਦੇਵ ਰਾਮ? ਦੇਵ ਰਾਮ। ਅੱਛਾ ਉਦੋਂ ਇਹ ਬਹੁਤਾਂ ਦਾ ਸ਼ੌਂਕ ਖੇਤੀਬਾੜੀ ਲਈ? ਉਦੋਂ ਪਹਿਲਾਂ ਤਾਂ ਰੱਥ ਵਿਆਹ ਸ਼ਾਦੀਆਂ, ਵਿਆਹ ਸ਼ਾਦੀਆਂ ਨੂੰ ਜਾਂਦੇ ਤੇ ਜੀ। ਤਾਂ ਆ ਜਿੱਦਾਂ ਹੁਣ ਕੋਈ ਗੋਬਿੰਦਗੜ੍ਹ ਤੇ ਕੋਈ ਲੋਹਾ ਲਿਆਂਦਾ, ਕੁਛ ਲਿਆਂਦਾ, ਕੋਈ ਖੇਤੀ ਕਰ, ਬਹੁਤ ਇਹੀ ਕਰਦੇ ਤੇ ਸਭ ਕੁਛ, ਵਜਨ ਢੋਣ ਦਾ ਵੀ ਕੰਮ ਕਰਦੇ ਤੇ ਇਹੀ ਕਰਦੇ ਸੀ। ਅੱਛਾ ਮਸ਼ੀਨਰੀ ਇਹੀ ਸੀ ਜੀ, ਬਹੁਤ ਦੀ ਮਸ਼ੀਨਰੀ ਸੀ ਦੁਨੀਆ 'ਚ ਉਦੋਂ ਹੀ, ਬਹੁਤ ਦੀ ਮਸ਼ੀਨਰੀ ਸੀ। ਹਾਂਜੀ ਆ ਸਹੀ ਗੱਲ ਆ ਵੀ ਬਹੁਤ ਦੀ ਉਦੋਂ ਮਸ਼ੀਨਰੀ ਸੀ। ਹਾਂਜੀ ਅੱਛਾ ਫਿਰ ਇਹ ਜਿਹੜਾ ਬਾਪੂ ਹੋਣਾ ਨੂੰ ਇਹ ਸ਼ੌਂਕ, ਮੰਨ ਲਓ ਉਦੋਂ ਇਹ ਮਸ਼ੀਨਰੀ ਦਾ ਸੀ, ਉਦੋਂ ਖੇਡਾਂ ਚੱਲ ਪਈਆਂ ਸੀ ਕੋਈ ਬਹੁਤ ਭਜਾਉਣ ਦਾ? ਜਦ ਖੇਡਾਂ ਘੱਟੇ ਚੱਲਦੀਆਂ ਸੀ। ਅੱਛਾ ਜਦ ਖੇਡਾਂ ਦੇ ਕੋਈ ਸਾਧਨ ਨਾਤੇ, ਕੋਈ ਬਹੁਤ ਕਿਤੇ ਜਿੱਦਾਂ ਹੁਣ ਤੁਹਾਡੇ ਵੱਲ ਖੇਡ ਹੋਵੇ ਨੇੜੇ, ਇੱਥੇ ਦੇ ਨੇੜੇ ਸਾਧਨ ਨਾਤੇ। ਅੱਛਾ ਸਾਧਨ ਫੇਰ ਬਣੇ, ਕੋਈ ਗੱਡੀਆਂ ਜਾਂ ਟਰੱਕ ਵੀ ਘੱਟ ਹੁੰਦੇ ਸੀ? ਨਹੀਂ ਉਦੋਂ ਤੁਸੀਂ ਆਪਾਂ ਗੱਲ ਕਰਦੇ ਹਾਂ ਵੀ ਲੋਹੇ ਦਾ ਵਜਨ ਦਾ ਕੰਮ ਕਰਦੇ ਸੀਗੇ, ਫਿਰ ਇਹ ਖੇਡ ਜਗਤ ਨਾਲ ਕਿਵੇਂ ਜੁੜੇ? ਗੱਲ ਗੱਲ ਚੱਲੀ ਹੋਊ ਖੇਡ, ਮੰਨ ਲਓ ਤੁਹਾਡਾ ਪਹਾੜਾਂ ਦਾ ਇਲਾਕਾ ਹੈ, ਇੱਧਰ ਦਾ ਮੰਨ ਲਓ ਖੇਤੀਬਾੜੀ ਵੀ, ਮੰਨ ਲਓ ਜੰਗਲ ਆ, ਹੈ ਨਾ, ਦਰਖਤ, ਉਹ ਲਾਈਨ 'ਚ ਕਿਵੇਂ ਆਏ ਫਿਰ? ਉਹ ਇੱਦਾਂ ਜੀ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਉਸ ਲਾਈਨ 'ਚ ਇੱਦਾਂ ਆਏ ਭਜਾਣੇ ਦੀ, ਇਹ 87-88 ਜਰਕ ਦੇ ਬਹੁਤ ਲੱਗੇ ਜੀ ਨੱਠਾ। ਅੱਛਾ ਪਹਿਲਾਂ ਕੋਈ ਨਠਾਉਂਦਾ ਨਾਤਾ, ਕੋਈ ਹੋਊਗਾ ਤਾਂ ਚਾਹ ਵਿਆਹਾਂ ਨੂੰ ਜਾਂਦੇ ਤੇ ਜਾਂ ਕਿਤੇ ਨੂੰ ਜਾਂਦੇ ਤੇ ਜਾਂ ਮੇਲਿਆਂ ਨੂੰ ਜਾਂਦੇ ਜਾਂ ਇਹਦੇ ਨੌਕਿਆ ਦਮੇਲ ਹੋਣਾ, ਕੋਈ ਕੁਛ ਹੋਣਾ, ਵਿਸਾਖੀ ਦਮੇਲ ਕਿਹਨੂੰ ਕਹਿੰਦੇ? ਵਿਸਾਖੀ ਨੂੰ ਜਾਣਾ ਜੀ ਬਹੁਤ ਲੱਗਾ, ਦਮੇਲ ਦਮੇਲ ਦਾ ਜਾਣੀ ਏਦਾਂ ਹੁੰਦਾ ਨਾ, ਦਰਿਆ ਇਕੱਠੇ ਹੋਣੇ ਸਾਡਾ ਇੱਥੇ ਜਾਣੀ ਆਪਣੀ ਆਪਣੀ ਸ਼ਰਧਾ ਜਿੱਦਾਂ। ਅੱਛਾ ਜੀ ਸਾਡਾ ਜਿੱਦਾਂ ਆ ਦਰਿਆ ਦਾ ਏਰੀਆ ਨਾ, ਜਿੱਦਾਂ ਵਿਸਾਖੀ ਵਾਲਾ ਦਿਨ ਜਿੱਥੇ ਜਾਣੀ ਏਦਾਂ ਦੋ ਦਰਿਆ ਏਦਾਂ ਇਕੱਠੇ ਹੁੰਦੇ, ਉੱਥੇ ਨਹਾਤੇ ਤੇ ਕੋਈ ਖਾਰ ਚ ਕੋਈ ਕੁਛ, ਜਾਣੀ ਸਰੀਰ ਦੀ ਪਵਿੱਤਰਤਾ ਜਾਣੀ ਐਨ ਹੋ ਜਾਏ, ਉੱਥੇ ਦੇ ਦੋ ਪਾਸੇ ਨੂੰ ਹੋ ਗਿਆ ਇੱਥੇ ਇਕੱਠਾ ਹੋ ਗਿਆ ਸਮਾਲਾ,
ਹਮੇਸ਼ਾ ਚਲੋ ਗੱਲ ਆਪਣੀ ਇੱਧਰ ਨੂੰ ਆ ਗਈ, ਹਮੇਸ਼ਾ ਉਹ ਪਾਣੀ ਬਦਲਦਾ ਰਹਿੰਦਾ, ਐਤਕੀ ਇੱਥੇ ਇਕੱਠਾ ਹੋ ਗਿਆ? ਉਹ ਤਾਂ ਪਾਣੀ ਤਾਂ ਕਦੇ ਘੁੰਮ ਗਿਆ, ਕਦੇ ਘੁੰਮ ਗਿਆ, ਠੀਕ ਆ। ਅੱਛਾ, ਉਸ ਦਿਨ ਦੀ ਗੱਲ ਹੈ ਜੀ, ਨਾਣੇ ਦੀ, ਅੱਗਾ ਪਿੱਛਾ ਪਵਾ ਜਿੱਦਾਂ ਮਰ, ਠੀਕ ਆ। ਵਾਹ, ਬਾਅਦ ਫਿਰ ਕੋਈ ਸਾਧਨ ਬਣ ਗਏ, ਟਰੈਕਟਰਾਂ ਦੇ ਬਣ ਗਏ, ਕੋਈ ਗੱਡੀਆਂ ਦੇ ਬਣ ਗਏ। ਭਜਾਉਣ ਦਾ ਸ਼ੌਂਕ ਕਿਵੇਂ ਆਇਆ? ਆਪਸ ਵਿੱਚ ਹੀ ਉੱਦਾਂ ਭਜਾ ਦਿੱਤੇ ਜੀ ਬਹੁਤ। ਅੱਛਾ, ਜਿੱਦਾਂ ਹੁਣ ਸਾਡਾ ਟੈਮ ਨਹੀਂ ਲਾਉਂਦੇ ਸਾਡਾ ਇੱਥੇ ਗੁਰੂ ਦਾ ਖੂਹ, ਤੁਹਾਨੂੰ ਅੱਗੇ ਗੱਲ ਕਰਕੇ ਅਸੀਂ ਦੱਸੇ, 30 ਸਾਲ ਮੇਲਾ ਹੋਣਾ ਜੀ, ਤਾਂ ਇੱਥੇ ਸ਼ੌਂਕ ਹੀ ਬਹੁਤ ਨਿਠਾਣੇ। ਅੱਛਾ, ਕੋਈ ਟਾਈਮ ਨਹੀਂ ਦੇਖਣਾ, ਕੋਈ ਨਾਮ ਨਹੀਂ, ਕਿਸੇ ਨੂੰ ਕੋਈ ਗੱਲ ਨਹੀਂ, ਬਸ ਉਹੀ ਬਸ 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 ਸੋਹਣੇ ਲੱਗਦੇ, ਬਸ ਸੋਹਣੇ ਲੱਗਦੇ, ਮੇਲੇ 'ਤੇ ਜਾਣਾ ਬਸ ਉੱਥੇ ਹੀ ਛੱਡ ਦੇਣੇ। ਲੋਕਾਂ ਚਰਚਾ ਵੀ ਫਲਾਣੇ ਪਿੰਡ ਦੀ ਜੋੜੀ ਆਈ, ਫਲਾਣੇ ਬਾਪੂ ਉਹਨਾਂ ਨੇ ਜਾਣੀ, ਉਹ ਏਕਣ ਪਾਉਣੇ। ਫਿਰ ਤੁਸੀਂ ਤਾਂ ਚਾਪਕੀ ਵੀ ਕਰਦੇ ਹੋ, ਬਲਦ ਵੀ ਰੱਖੇ ਆ, ਫਿਰ ਤੁਸੀਂ ਬਲਦ ਬਾਪੂ ਹੋਣਾ ਤੋਂ ਬਾਅਦ ਫਿਰ ਤੁਸੀਂ ਬਾਗਡੋਰ ਸਾਂਭੀ? ਉਹਨਾਂ ਤੋਂ ਬਾਅਦ ਜੀ ਆਪਣੇ ਦਾਦੇ ਤੋਂ ਬਾਅਦ ਨਾ, ਫਿਰ ਸਾਡੇ ਪਿਤਾ ਨੇ ਜਿੱਦਾਂ ਬਹੁਤ ਰੱਖੇ ਨਿਕਲਵੇ, ਇੱਥੋਂ ਹੀ ਲੈ ਲੈਂਦੇ ਸੀ, ਕਿਤੋਂ ਬਾਹਰੋਂ ਵੀ ਲੈ ਆਏ ਹੋ? ਬਾਹਰ ਤੇ ਬਹੁਤ ਮੰਡੀਆਂ ਤੇ ਆਉਣੀਆਂ ਸੀ, ਸਾਰੀਆਂ ਮੰਡੀਆਂ, ਕੋਈ ਮਾਨਸਾ ਹੋ, ਕੋਈ ਜੈਤੋਂ ਹੋ, ਕੋਈ ਹੰਸਾਰ ਹੋਏ, ਨਗੌਰ ਤੇ ਲਿਆਂਦੇ ਜਾਣੀ, ਸਾਰੀਆਂ ਮੰਡੀਆਂ ਤੇ ਬਹੁਤ ਆਉਂਦੇ। ਨਗੌਰ ਗਏ ਹੋ? ਨਗੌਰ ਅਸੀਂ ਗਏ। ਕਿਹੜੇ ਸਾਲ ਦੀ ਗੱਲ ਹੋਊ ਇਹ? ਇਹ ਤਾਂ 70 ਦੀ, 70 ਚ ਨਗੌਰੋਂ ਲਿਆਂਦੇ, ਨਗੌਰੋਂ। ਉਦੋਂ ਲੋਕ ਨਗੌਰ ਦਾ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਨਗੌਰ ਬਹੁਤ ਆਉਂਦੇ ਆ? ਨਗੌਰ ਦਾ ਪਤਾ ਲੱਗਿਆ ਜੀ, ਉੱਥੇ ਦੇ ਪੰਡਿਤ ਇੱਥੇ ਮੰਗਦੇ ਖਾਂਦੇ ਹੁੰਦੇ ਤੇ, ਇੱਥੇ ਸਾਡਾ ਰਹਿੰਦੇ ਤੇ, ਜਿੱਦਾਂ ਆ ਕੇ ਰੋਟੀ ਪਾਣੀ ਖਾਣਾ, ਗੱਲਾਂ ਕਰਨੀਆਂ, ਬਹੁਤ ਦੇਖਣੇ ਸਾਡੇ। ਨਗੌਰੋਂ ਇੱਧਰ ਮੰਗਣ ਆਉਂਦੇ ਸੀ ਉਦੋਂ? ਮੰਗਣਾ ਰਾਜਸਥਾਨ ਚੋਂ, ਨਗੌਰ ਤੋਂ? ਹਾਂਜੀ, ਉਹ ਢੋਲਕੀਆਂ ਛੈਣੇ ਵਾਲੇ? ਹਾਂ, ਨਹੀਂ ਦੂਏ ਤੇ ਜੀ, ਟੱਲੀਆਂ ਵਾਲੇ, ਹਾਂ ਉਹ ਆਉਂਦੇ। ਅੱਛਾ, ਤਾਂ ਉਹਨੇ ਕਿਹਾ ਵੀ ਜਦ ਤੁਸੀਂ ਇੱਦਾਂ ਦੇ ਬਹੁਤ ਰੱਖਦੇ, ਇੱਕ ਵਾਰੀ ਨਗੌਰ ਜਾ ਕੇ ਦੇਖੋ। ਅੱਛਾ, ਅਸੀਂ ਫਿਰ ਨਗੌਰ ਚਲੇ ਗਏ ਜੀ। ਕਿਵੇਂ ਗਏ? ਉੱਥੇ ਦੇ ਪੁੱਛਦੇ ਗਿਣਦੇ ਚਲੇ ਗਏ ਜੀ, ਕਿੱਥੇ ਤੇ ਜਾਈਏ। ਤੁਰ ਕੇ ਨਾ ਜੀ, ਰੇਲ ਗਏ, ਇੱਥੇ ਤੇ ਗਏ ਅਸੀਂ ਬਠਿੰਡਾ। ਅੱਛਾ, ਬਠਿੰਡੇ ਤੇ 6 ਵਜੇ ਗੱਡੀ ਚੱਲੀ, ਫਿਰ ਹਨੂਮਾਨਗੜ੍ਹ, ਹਨੂਮਾਨਗੜ੍ਹ ਤੇ ਸਵੇਰ ਨੂੰ ਪੁੱਜੇ ਬੀਕਾਨੇਰ, ਬੀਕਾਨੇਰ ਤੇ ਫਿਰ ਗੱਡੀ ਆਈ, ਫਿਰ 4 ਵਜੇ ਪੁੱਜੇ ਜੀ ਜਾ ਕੇ ਨਗੌਰ। ਕਿੰਨੇ ਦਿਨਾਂ 'ਚ ਪਹੁੰਚ ਗਏ ਉੱਥੇ? ਦਿਨਾਂ 'ਚ ਤਾਂ ਜੀ, ਅੱਜ ਇੱਥੇ ਤੇ ਤੁਰੇ ਤਾਂ ਰਾਤ ਲੱਗੀ, ਦੂਆ ਦਿਨ ਲੱਗਿਆ, 2 ਦਿਨ ਇੱਕ ਰਾਤ। ਅੱਛਾ, ਜਾਣੀ ਪਹਿਲੀ ਵਾਰੀ ਉੱਥੇ? ਪਹਿਲੀ ਵਾਰ ਗਿਆ ਜੀ। ਕੌਣ ਕੌਣ ਗਿਆ? ਮੈਂ, ਨਾਲੇ ਸਾਡਾ ਪਾਪਾ, ਦੋਨੇ? ਕੋਈ ਹੋਰ ਇਲਾਕੇ ਲੁਕੇ? ਨਾ ਜੀ, ਇਸ ਇਲਾਕੇ ਦਾ ਜਾਂਦਾ ਹੀ ਕੋਈ ਨਾ ਤਾਂ। ਇਹਦਾ ਮਤਲਬ ਵੀ ਉਦੋਂ ਤੁਸੀਂ ਇੱਧਰਲੇ ਇਲਾਕੇ 'ਚ ਪਹਿਲੀ ਵਾਰੀ ਨਗੌਰ? ਪਹਿਲੀ ਵਾਰ ਗਏ ਜੀ, ਪਹਿਲੀ ਵਾਰ। ਅੱਛਾ, ਫਿਰ ਉੱਥੋਂ ਲਿਆ ਕੋਈ ਬੱਚਾ? ਉੱਥੇ ਤੇ ਲਿਆਂਦੇ ਜੀ ਬੈਠੇ, ਅਸੀਂ ਇੱਕ ਤਾਂ ਤੁਹਾਨੂੰ ਦੱਸਿਆ ਪਏ 2000 ਦਾ ਲਿਆ, 1970 'ਚ। ਹਾਂਜੀ, 2000 ਦਾ 1970 ਦਾ 2000 ਦੀ ਬਹੁਤ ਵੱਡੀ ਕੀਮਤ ਹੋਊ। ਬਹੁਤ ਦੇ ਕਰਾਰਾ ਲੈਂਦੇ ਤੇ ਜੀ, ਅਸੀਂ ਛੋਟਾ ਮੋਟਾ ਸੱਤ, ਬਹੁਤ ਕਰਾਰਾ, ਹਾਂ ਬਹੁਤ ਲੈਣਾ ਕੋਈ, ਹਾਂ ਨਹੀਂ। ਉਦੋਂ 2000 ਦਾ ਇੱਧਰ ਜ਼ਮੀਨ ਆ ਜਾਂਦੀ ਸੀ? ਇੱਥੇ ਜ਼ਮੀਨ ਸੀ ਜੀ ਉਸ ਵੇਲੇ, ਮੈਂ ਤੁਹਾਨੂੰ ਦੱਸਾਂ, 200 ਰੁਪਈਆ ਕਨੈਲ, ਜਾਣੀ 1000 ਦਾ ਕਿੱਲਾ ਹੈ ਨਾ ਜੀ, ਨਹੀਂ 8 ਕਨਾਲਾਂ ਦਾ ਹੋ ਗਿਆ ਕਿੱਲਾ, 1600 ਦਾ ਕਿੱਲਾ ਹੋ ਗਿਆ, 1.25 ਕਿੱਲਾ 1970 ਚ, ਜਾਣੀ ਉਦੋਂ 1.25 ਕਿੱਲਾ ਆ ਸਕਦਾ ਸੀ, ਆਉਂਦਾ ਤਾਂ ਜੀ, ਇੰਨੇ ਪੈਸੇ ਕੋਲੇ ਲੈ ਕੇ ਗਏ? ਹੋਰ ਜੀ, ਫਿਰ ਨੇੜੇ ਤੇ ਉੱਥੇ ਗਏ, ਸਾਡੇ ਮਾਮਾ ਬੈਠਾ ਤਾ ਜੀ ਫੜਾ, ਨਹੀਂ ਮਾਮਾ ਤੁਹਾਨੂੰ ਪਤਾ ਸੀਗਾ ਵੀ ਇੰਨੇ ਦਾ ਬਹੁਤ ਮਿਲੂਗਾ? ਬਹੁਤ ਦੇ ਇੱਦਾਂ ਲੈਣੇ ਤੇ ਜੀ, ਬਹੁਤ ਦੇ ਪਹਿਲਾਂ ਤੇ ਨਿਕਲਵਾ ਬਹੁਤ ਲੈਣਾ ਜਿੱਥਾ ਵੀ। ਆਪਾਂ ਗੱਲ ਕਰਦੇ ਹਾਂ, ਤੁਸੀਂ 1970 ਚ ਗਏ, ਹਾਂਜੀ, ਘਰੇ ਵਿਆਹ ਹੋ ਗਿਆ ਸੀ ਉਦੋਂ ਤੁਹਾਡਾ? ਵਿਆਹ ਬਾਅਦ ਹੋਇਆ ਜੀ, ਵਿਆਹ ਬਾਅਦ ਚ ਹੋਇਆ, ਬਾਪੂ ਹੋਣਾ ਸੀ, ਮਾਤਾ ਹੋਣਾ ਨੇ ਨਹੀਂ ਰੋਕੇ ਵੀ 1900 ਰੁਪਈਏ, ਇੰਨੇ ਪੈਸੇ, 2000 ਰੁਪਈਆ ਵੀ ਇੰਨਾ ਬਹੁਤ। ਹੁਣ ਵੀ ਆ ਸਾਡੇ ਮੋਹਰਾ ਕੁੜੀਆਂ ਹੈਗੀਆਂ, ਬਹੂਆਂ ਹੈਗੀਆਂ, ਬਹੁਤਾਂ ਬਿਨਾਂ ਕਹਿੰਦੇ ਅਸੀਂ 1 ਦਿਨ ਵੀ ਨਹੀਂ ਰਹਿ ਸਕਦੇ, ਨਹੀਂ ਉਹ ਉਦੋਂ ਤੇ ਹੁਣ ਦਾ ਤਾਂ ਬਹੁਤ ਵੱਡਾ ਫਰਕ ਆ ਨਾ, ਹੁਣ ਤਾਂ ਚਲੋ ਆਪਾਂ ਕੀਮਤ ਹੋ ਗਈ, ਪਰ ਉਦੋਂ 2000 ਦੀ ਗੱਲ ਬਹੁਤ ਵੱਡੀ ਸੀ। ਹਾਂਜੀ, ਠੀਕ ਤਾਂ ਵੱਡੀ ਜੀ, ਚਲੋ ਲੈ ਲਿਆ ਬੱਚਾ। ਅੱਛਾ, ਫਿਰ ਉਹਨੂੰ ਦੂਆ ਲੈ ਲਿਆ ਜੀ, 1600-1700। ਅੱਛਾ, 2 ਲਿਆ ਏ, 2 ਲਿਆਂਦੇ ਜੀ, ਇੱਕ 2000 ਦਾ, ਇੱਕ 1600-1700 ਦਾ, ਇੱਕ ਜਾਣੀ 1.25 ਕਿੱਲੇ ਦਾ ਤੇ 1 ਕਿੱਲੇ ਦਾ, 2.5 ਕਿੱਲੇ ਦੇ ਬਹੁਤ ਤੁਸੀਂ ਮੰਨ ਲਓ ਉਸ ਵੇਲੇ ਲੈ, ਉਦੋਂ ਲੈ ਲਏ 1970 ਚ।
ਉਹਦਾ ਮਾਤਾ ਹੁਣੀ ਹੱਸੀ ਜਾਂਦੀਆਂ ਵੀ ਅੱਜ ਕਈ ਕਰੋੜ ਦੀ ਹੁੰਦੀ ਉਹ ਜੇ ਚਲੋ ਲੈ ਦੇ ਆਪਣਾ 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 ਸ਼ੌਂਕ ਹੈ ਜੀ ਮਾਤਾ ਸਹੀ ਗੱਲ ਅੱਜ 2.5-3 ਕਰੋੜ ਦੀ ਹੁੰਦੀ ਹੈ ਇੱਥੇ ਤਾਂ ਬੰਦਿਆਂ ਦਾ ਸ਼ੌਂਕ ਆ ਵੀ ਕਰੋ ਪੂਰੇ ਸਾਰੇ ਪਰਿਵਾਰ ਨੂੰ ਸ਼ੌਂਕ ਹੈ ਜੀ ਬੱਚਿਆਂ ਨੂੰ ਤਾਂ ਕੋਈ ਚੀਜ਼ ਘੱਟ ਵੀ ਮਿਲੂਗੀ ਅੱਜ ਨਹੀਂ ਮਿਲੀ ਚਲੋ 2 ਦਿਨ ਨੂੰ ਲੈ ਲੂੰਗੇ ਪਰ ਬਹੁਤਾ ਵਾਰ ਅਸੀਂ ਇਹੋ ਜਿਹਾ ਕਦੇ ਨਹੀਂ ਟ੍ਰੇਨ ਚ ਚੜੇ ਉੱਥੇ ਜੀ ਟ੍ਰੇਨ ਚ ਚੜੇ ਅੱਛਾ ਟ੍ਰੇਨ ਚ ਉੱਥੇ ਦੇ 8 ਦਿਨ ਆ ਕੇ ਹੰਸਾਰ ਲੱਗੇ ਪਹੁੰਚ ਗਏ 2 ਦਿਨ ਚ 8 ਦਿਨ ਚ ਹਜੇ ਉੱਥੋਂ ਚੜ੍ਹ ਕੇ ਨਗੌਰ ਤੋਂ ਹਸਾਰ ਹੀ ਪਹੁੰਚੇ 8 ਦਿਨ ਚ ਉਹ ਏਦਾਂ ਹੋਇਆ ਜੀ ਜੰਕਸ਼ਨ ਪਰ ਡੱਬੇ ਕੱਟ ਦਿੰਦੇ ਤੇ ਅੱਛਾ 8 ਡੱਬੇ ਤੇ ਇਹਦੇ ਨੌਕਿਆ 40 ਬਹੁਤੇ ਲੁਧਿਆਣੇ ਦੇ ਵਿੱਚ ਤੇ ਸਾਡੇ ਵੀ ਤਾਂ ਬਹੁਤ ਪੈਂਦੇ ਤੇ ਡੱਬੇ ਚ 8-8 ਅੱਛਾ 8ਵਾਂ ਦਿਨ ਅਨਸਾਰ ਲਾਏ ਅੱਛਾ ਫਿਰ ਕਿੰਨੇ ਦਿਨਾਂ ਚ ਪਹੁੰਚੇ ਇੱਥੇ ਤਾਂ ਕਰੀ ਅਸੀਂ ਪੁੱਜੇ ਜੀ ਤੁਸੀਂ ਗੱਲ ਮੰਨ ਲਓ ਕਾਰ ਕੁੱਟ ਕੇ ਇੱਥੇ ਤੇ ਗਏ ਆਏ ਉੱਥੇ ਬਹੁਤ ਲੈ ਬੈਠੇ ਰਹੇ ਪਏ ਗੱਡੀ ਦਾ ਨੰਬਰ ਨਾ ਆਵੇ ਇੱਥੇ 26 ਦੀ ਨਹੀਂ ਪੁੱਜੇ 26 ਦਿਨ ਹਾਂਜੀ ਘਰੇ ਆਉਂਦਿਆਂ ਨੂੰ ਲੱਗ ਗਿਆ ਦਿਲ ਤਾਂ ਨਿਆਣੇ ਵੀ ਲੱਗ ਗਏ ਹੋਣਗੇ ਵੀ ਬਹੁਤ ਲੈਣ ਗਏ ਆ ਕੋਲੇ ਪੈਸੇ ਆ ਕੋਈ ਉਦੋਂ ਤਾਂ ਫੋਨ ਨਹੀਂ ਹੁੰਦਾ ਸੀ ਫੋਨ ਨਾ ਕੋਈ ਫਿਰ ਘਰੇ ਮਾਤਾ ਫਿਕਰ ਹੋਇਆ ਕਿ ਨਹੀਂ ਉਦੋਂ ਇਹ ਰਾਤਾ ਜੀ ਸਾਡੀ ਮਾਈ ਸੀ ਵਿਆਹ ਨੂੰ ਗਿਆ ਦਾ ਫਿਕਰ ਕੋਈ ਰਾਤਾ ਜੀ ਕਿਸੇ ਸਾਡੇ ਟੱਬਰ ਅੱਛਾ ਜਦ ਮਰਜੀ ਆਣ ਜਾਂ ਮਰਜੀ ਦਾਣ ਬਹੁਤਾਂ ਨੂੰ ਕਹੇ ਕੋਈ ਨੀ ਨਹੀਂ ਪਹਿਲੀ ਵਾਰੀ ਗਏ ਮਾਤਾ ਉਹਨਾਂ ਨੂੰ ਘਰੇ ਫਿਕਰ ਤਾਂ ਹੋਇਆ ਵੀ ਜਵਾਕ ਆ ਨਹੀਂ ਜੀ ਨਹੀਂ ਕੋਈ ਫਿਕਰ ਨੀ ਅੱਛਾ ਬਹੁਤਾਂ ਬਾਰਾ ਫਿਕਰ ਨੀ ਉਧਰ ਨੂੰ ਜਾਈਏ ਤਾਂ ਫਿਕਰ ਹੋਰ ਬਸ ਨੂੰ ਜਾਈਏ ਦਾ ਫਿਕਰ ਅੱਛਾ ਫਿਰ ਲਿਆਂਦੇ ਉਹ ਬੋਰਡ ਆ ਕੇ ਫਿਰ ਭੱਜੇ ਕੁਛ ਉਹ ਬੋਰਡ ਭੱਜੇ ਜੀ ਗੱਡੀ ਨੂੰ ਵੀ ਭੱਜੇ ਤਾਂ ਉਦਾਂ ਹੀ ਭੱਜੇ ਇੱਕ ਬੋਰਡ ਨੀ ਰੀਨਕ ਨਰਮ ਨਿਕਲਿਆ ਅੱਛਾ ਇੱਕ ਫਿਰ ਸਿਰੇ ਦਾ ਹੀ ਨਿਕਲ ਗਿਆ ਸਿਰੇ ਦਾ ਕਿਵੇਂ ਬਈ ਸਿਰੇ ਦਾ ਜਿਹੜਾ ਬੋਰਡ ਲੱਗੇ ਵੀ ਜੀ ਬੋਰਡ ਥੈ ਉਧਰ ਤਾਰਾ ਧੋਣੀ ਲੈ ਗਏ ਤਾਰਾ ਸਿੰਘ ਕਿਹੜੇ ਖੈੜਾ ਉਹ ਤਾਂ ਬਹੁਤ ਵੱਡਾ ਖੂਹ ਦੇ ਖੇਤਰ ਚ ਉਹਨਾਂ ਦਾ ਜਗਤ ਚ ਨਾਂ ਆ ਹਾਂਜੀ ਉਹੀ ਲੈ ਗਿਆ ਜੀ ਤਾਰਾ ਸਿੰਘ ਖੈੜ ਤਾਰਾ ਸਿੰਘ ਖੈੜ ਕਿੰਨੇ ਦਾ ਉਹ 2000 ਨੂੰ ਲੈ ਗਿਆ ਜੀ ਮਿੱਤਰ ਚਾਰੇ ਦਾ ਵਿੱਚ ਦੋ ਅਸੀਂ 1.5 ਸਾਲ ਪਾਲਦੇ ਰਹੇ 2 ਸਾਲ ਉਹ ਆਇਆ ਸਾਡਾ ਭਾਈਆ ਇੱਦਾਂ ਦਾ ਤਾਂ ਕਹਿੰਦਾ ਬੰਦੇ ਪੱਲਾ ਰੱਖਣੇ ਬੋਰਡ ਫੇਰ ਆਉਂਦੇ ਰਹੂੰਗੇ ਅੱਛਾ 2000 ਦਾ ਲਿਆ ਕੇ ਤਿਆਰ ਕਰਕੇ 2000 ਦਾ ਹੀ ਦੇ ਦਿੱਤਾ ਮੁੱਲ ਕੀਤਾ ਨਹੀਂ ਜੀ ਉਹ ਕਹਿੰਦਾ ਜੋ ਦੇਣਾ ਦਿਓ ਉਹਨੇ ਦੋ ਕੀ ਵਜ੍ਹਾ ਹੋਈ ਵੀ ਮੁੱਲ ਨਹੀਂ ਕੀਤਾ ਪਿਆਰ ਤਾਂ ਜੀ ਉਹ ਪਿਆਰ ਇੱਕ ਤਾਂ ਜੀ ਪਹਿਲਾਂ ਪਿਆਰ ਤਾਂ ਅੱਛਾ ਇੱਕ ਦੂਆ ਇਹ ਉਹ ਕਹਿੰਦੇ ਅਸੀਂ ਬੋਰਡ ਲਏ ਬਿਨਾਂ ਅਸੀਂ ਰੋਟੀ ਪਾਣੀ ਨਹੀਂ ਖਾਣਾ ਪ੍ਰਸ਼ਾਦਾ ਨਹੀਂ ਛਕਣਾ ਰਾਤ ਅੱਧੀ ਹੋ ਗਈ ਬੈਠਿਆਂ ਨੂੰ ਸਾਡੇ ਭਾਈਆਂ ਨੂੰ ਔਖਾ ਹੋ ਗਿਆ ਅੱਛਾ ਫਿਰ ਸਾਡੀ ਮਾਈ ਨੇ ਕਿਹਾ ਮੈਨੂੰ ਮਨਾਇਆ ਉਹ ਕਹਿੰਦਾ ਬਹੁਤ ਸਾਡਾ ਭਾਈਆ ਕਹਿੰਦਾ ਆਂਦੇ ਜਾਂਦੇ ਰਹੂੰਗੇ ਮਿੱਤਰ ਚਾਰਾ ਪਾਲਣਾ ਵੀ ਇਹ ਖਾਣਾ ਨਹੀਂ ਦਰਾਦਰ ਕਰਨਾ ਵੀ ਦੇਤਾ ਬਾ ਉਹਨਾਂ ਨੂੰ ਫਿਰ ਕਿਹਾ ਜੋ ਤੁਸੀਂ ਦੇਣਾ ਦੇ ਦੋ ਭਾਈਆ ਤੁਹਾਡੀ ਇੰਨੀ ਪਸੰਦ ਹੈ ਜੇ ਮੈਂ ਮੁੱਲ ਕੀਤਾ ਸਭ ਤੇ ਲੈ ਨਹੀਂ ਹੋਣਾ ਇਹ ਵੀ ਗੱਲ ਸਰਦਾਰ ਮੰਗਲ ਸਿੰਘ ਹੋਣਾ ਦੀ ਵੱਡੀ ਆ ਵੀ ਜਿਹੜਾ ਪਿਆਰ ਆ ਉਵੇਂ ਲੈ ਲਓ ਜੇ ਮੁੱਲ ਕਰਤਾ ਫਿਰ ਥੋਤੋਂ ਲੈ ਨਹੀਂ ਫਿਰ ਲੈ ਨਹੀਂ ਵੀ ਜਿਹੜਾ ਕੁਛ ਤੁਸੀਂ ਮਰਜ਼ੀ ਦੇ ਦਿਓ ਹਾਂਜੀ ਉਹ ਪਿਆਰ ਕਰਕੇ ਮੁੱਲ ਐਵੇਂ ਆਪਾਂ 15,000 ਕਰ ਦਿੰਦੇ ਉਹਨਾਂ ਤੋਂ ਲੈ ਨਹੀਂ ਹੋਣਾ ਸੀ ਉਹ ਨਰਾਦਰ ਵੀ ਸੀ ਤੇ ਪਰ ਪਿਆਰ ਵਧਾ ਲਿਆ ਹਾਂਜੀ ਪਿਆਰ ਨਿਭਦਾ ਗਿਆ ਫਿਰ ਉਹ ਜੀ ਸਿਰੇ ਤਾਂ ਨਿਭਿਆ ਹੁਣ ਤਾਂ ਹੀ ਨਿਭਿਆ ਜਦ ਦੇ ਸ਼ੌਂਕ ਤਾਂ ਕਬਰਾਂ ਤੱਕ ਜਾਊਗਾ ਉਹ ਗੱਲ ਹੋਈ ਆ ਉਹੀ ਹੋਈ ਜਦੋਂ ਤੱਕ ਜਾਣੀ ਹੁਣ ਕੀਤੇ ਆ ਅੱਛਾ ਜੀ ਫੇਰ ਕਿਆ ਹੋਇਆ ਹਾਂਜੀ ਮੌਲ ਜੀ ਉਹਨੇ 2000 ਰੁਪਈਆ ਉਹੀ ਰੱਖ ਦਿੱਤਾ ਸਾਨੂੰ ਅੱਛਾ ਉਸ ਬੈਠੇ ਦਾ ਦੋ ਰੱਖਤਾ ਸਾਡੇ ਭਾਈਏ ਨੇ ਫੜ ਲਿਆ ਅੱਛਾ ਜੀ ਪਰ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਬੱਚੇ ਦੀ ਕਦਰ ਨਹੀਂ ਭਾਈ ਜਿੱਦਾਂ ਦਾ ਮੇਰਾ ਬੱਚਾ ਉਹ ਕਹਿੰਦੇ ਭਾਈਆ ਹੋਰ ਲੈ ਲੈ ਅਸੀਂ ਤਾਂ ਰੱਖਿਆ ਭਾਈ ਥੋੜ੍ਹੇ ਪਾ ਕੇ ਭਾਈ ਜਿੱਥੇ ਤਾਂ ਬਣੂਗਾ ਉੱਥੇ ਤਾਂ ਬਣਾ ਲਵਾਂਗੇ ਤਾਂ ਅੱਛਾ ਸਾਡੇ ਭਾਈਏ ਨੂੰ ਕਿਹਾ ਹੋਰ ਲੈ ਲੈ ਜਿਹੜਾ ਲੈਣਾ ਉਹ ਕਹਿੰਦਾ ਹੁਣ ਨੀ ਲੈਣਾ
ਸਮਾਂ ਉਹਦੇ ਵਿੱਚੋਂ 100 ਰੁਪਇਆ ਛੋੜ ਛੱਡਤੀ। ਠੀਕ ਹੈ, ਚਲੋ ਉਹ ਨਹੀਂ ਫਿਰ ਪਿਆਰ ਸਾਨੂੰ ਸਿਰੇ ਤਾਂ ਹੀ ਨਿਭਾਇਆ, ਹੁਣ ਤਾਂ ਜਦ ਪਿਆਰ ਤਾਰਾ ਤੋਂ ਹੁਣ ਮਰਿਆ ਤਾਂ ਹੁਣ ਤਾਂ ਮੁੰਡੇ ਵੀ ਮੋਹਰਾ ਉੱਦਾਂ ਹੀ। ਅੱਛਾ, ਬਹੁਤ ਨੇ ਚਰਚਾ ਕਰਾਈ ਪੂਰੀ ਉਹਨੇ ਬੇਅੰਤ ਜੀ, ਹੁਣ ਤਾਂ ਹੀ ਹਾਟਾਂ ਵਾਲਿਆਂ ਨੂੰ ਪੁੱਛ ਲਿਓ ਬੜਬੀਆ ਛਾੜੂ ਬਹੁਤ ਬੜਬੀਆ ਛਾੜੂ ਛਾੜੂ ਉਹ ਕਿਵੇਂ ਨਾਂ ਪੈ ਗਿਆ? ਉਹ ਜੀ ਜਦ ਨਾ ਚਲਾਕ ਬਹੁਤ ਆ, ਹੱਥ ਨਾਲ ਲੱਗਣ ਦਿੰਦਾ। ਅੱਛਾ, ਜਦ ਉਹ ਲਾਣੀਆਂ ਮਾਰੀਆਂ ਛੜਾਂ ਕੱਢ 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 ਇੰਨਾ ਚਲਾਕ ਇੰਨਾ। ਅੱਛਾ, ਬਹੁਤ ਛਾੜੂ ਜਿੱਤਦਾ ਸੀ ਬੇਅੰਤ ਜਿੱਤਿਆ ਬੇਅੰਤ ਇੰਨਾ ਜ਼ੋਰ। ਅਸਲ ਨਾਗ ਨਗੌਰ ਦਾ ਬਹੁਤ ਆ, ਜਿੱਦਾਂ ਕਹਿੰਦੇ ਪੇ ਨਗੌਰ ਦਾ ਵਿੱਚ ਨਾਗ ਅੱਛਾ ਧਾਰੀ ਹੋ ਕੇ ਪੇ ਗਊਆਂ ਲੱਗਦੀਆਂ ਉਹ ਬਹੁਤ ਆ, ਉਹ ਯਾਦ ਸੀ ਵੀ ਨਾਗ ਜਿਹੜਾ ਵੀ ਹਾਂ ਸੀਟੀਆਂ ਮਾਰਦਾ ਤਾਂ ਬਹੁਤ ਨਾਗ ਮੰਗ। ਅੱਛਾ, ਚਲੋ ਇਹ ਜਾਣੀ ਫਿਰ ਸਿਲਸਿਲਾ ਚੱਲਦਾ ਰਿਹਾ। ਹਾਂਜੀ, ਤੁਸੀਂ ਪਹਿਲੀ ਵਾਰੀ ਕਿਹੜੀ ਗੱਡੀ ਤੇ ਬੈਠੇ ਆਪਦੇ ਬੋਲਦੇ ਕਿੱਥੇ ਖੇਡ ਤੇ ਬੈਠੇ? ਅਸੀਂ ਜੀ ਪਹਿਲੀ ਵਾਰ ਆਪਣਾ ਇੱਥੇ ਬਹਿੰਦੇ ਤੇ ਜੀ, ਗੁਰਕਾ ਖੂਹ ਹੋਏ ਆਪਣਾ ਗੁਰੂ ਗੁਰੂ ਦਾ ਖੂਹ ਮੇਲਾ ਹੁੰਦਾ ਤਾ, ਇੱਥੇ ਬਹਿੰਦੇ ਹੁੰਦੇ ਤੇ ਇੱਥੇ ਇਨਾਮ ਤਿੰਨ ਦਿੰਦੇ ਤੇ ਗੱਡੀਆਂ ਬਥੇਰੀਆਂ ਹੋ ਜਾਂਦੀਆਂ ਤੀਆਂ, ਆਪਣੇ ਇਲਾਕੇ ਦੀਆਂ ਵੀ ਹੋ ਜਾਣੀਆਂ, ਦੁਆਬੇ ਤੇ ਵੀ ਆ ਜਾਣੀਆਂ ਤਾਂ ਇਨਾਮ ਤਿੰਨੇ ਦੇ। ਅੱਛਾ, ਤੁਹਾਡੇ ਉੱਧਰ ਤੇ ਵੀ ਇਹਦੇ ਨੌਕਿਆ ਚੰਦ ਹਾਲੀ ਤਾਂ ਹੁਣ ਤਾਂ ਸਿਆਣਾ ਹੋ ਗਿਆ, ਚੰਦ ਰਮਰਾਲੇ ਰਮਰਾਲੇ ਵਾਲਾ ਰਮਰਾਲੇ ਉਹ ਵੀ ਬਹੁਤ ਲੈ ਕੇ ਆਇਆ ਸਮਾਨ ਭਰੀਏ। ਅੱਛਾ, ਉਹਦਾ ਟੀਆ ਬਣਿਆ ਸਾਡਾ ਦੂਆ ਤਾਂ ਮੈਂ ਇੱਥੇ ਵਾਲਿਆਂ ਬੋਲਦਾ ਦਾ ਟੀਆ ਤਾਂ ਇਹਦੇ ਨੌਕਿਆ ਸਿਕੰਦਰਪੁਰੀਆਂ ਦਾ ਸਿਕੰਦਰਪੁਰੀ ਹਾਂ ਤਿੰਨੇ ਨਾਮ ਦਿੰਦੇ ਸੀ, ਤਿੰਨ ਹੀ ਹੁੰਦੇ ਸੀਗੇ। ਅੱਛਾ, ਫਿਰ ਤੁਸੀਂ ਆਪ ਭਜਾਉਂਦੇ ਸੀਗੇ? ਆਪ ਭਜਾਏ ਪਹਿਲਾਂ। ਫਿਰ ਬੋਲਦ ਜਿਹੜੀ ਗੱਲਬਾਤ ਚੱਲਦੀ ਆ ਇਹ ਬੋਲਦ ਫਿਰ ਹੁਣ ਤਾਰਾ ਸਿੰਘ ਹੋਣਾ ਕੋਲੇ ਚੱਲਿਆ ਚੱਲਿਆ ਜੀ, ਬਹੁਤ ਚੱਲਿਆ। ਅੱਛਾ, ਹੋਰ ਕੋਈ ਬੋਲਦ ਜਿਹੜਾ ਤੁਹਾਡੀ ਜ਼ਿੰਦਗੀ ਚ ਆਇਆ ਹੋਵੇ? ਹੁਣ ਗਾਹਾਂ ਤਾਂ ਮੁਖਤਿਆਰ ਹੋਣਾ, ਇਹ ਤਾਂ ਅਗਲੀ ਪੀੜ੍ਹੀ ਆ ਗਈ। ਉਹ ਤੇ ਪਹਿਲਾਂ ਜੀ, ਉਹ ਤੇ ਪਹਿਲਾਂ ਇੱਕ ਨੰਗਲ ਦਾ ਬਾਗੋ ਤਾ ਜੀ ਉੱਥੇ ਹੀ ਨੇ, ਤਾਰਾ ਸਿੰਘ ਤੇ ਹੋਰ ਪਿੰਡ। ਅੱਛਾ, ਉਹਨੂੰ ਲੈ ਗਿਆ ਤਾਂ ਬੋਲ ਤਾਰਾ ਸਿੰਘ ਦਵਾ ਕੇ ਸਾਤੇ ਬੱਚਾ। ਅੱਛਾ, ਤਾਂ ਉਹ ਤਾਂ 1000 ਰੁਪਈਏ ਨੂੰ ਜਦ ਭਾਅ ਇੱਦਾਂ ਦੇ ਤੇ। ਅੱਛਾ, ਤਾਂ ਉਹ ਜਾ ਕੇ ਉਹਨੇ 20 ਮਿੰਟ ਰੱਖੇ ਜੀ ਬੇ ਹਲਟ ਤੇ, ਇੰਨਾ ਕਰੜਾ ਤਾ ਬੱਚਾ। 20 ਮਿੰਟ? ਅੱਛਾ, ਫਿਰ ਟਮਾਟਰ ਕਹਿੰਦੇ ਵੀ ਬਹੁਤ ਬਈ ਮਰ ਜਾਊਗੇ, ਨਹੀਂ ਤਾਂ ਤੁਸੀਂ ਹੋਲਡ ਥੋੜੇ ਕਰੋ। ਦੂਆ ਮੇਲਾ ਫਿਰ 15 ਕਰੇ। ਅੱਛਾ, ਫਿਰ 10 ਤਾਂ ਟਿਕੇ ਗਏ, 10 ਟਿਕੇ ਬਹੁਤ, ਉਹ ਵੀ ਬਹੁਤ ਨੱਠਿਆ। ਹਾਂਜੀ, ਠੀਕ, ਉਹਦਾ ਫਿਰ ਚੱਲਦਾ ਰਿਹਾ। ਹਾਂਜੀ, ਉਹ ਵੀ ਚੱਲਦਾ। ਖਰੀਦੇ ਵੀ ਕੋਈ? ਖਰੀਦੇ ਥੋੜੇ ਨੇ ਜੀ, ਹੁਣ ਕਿੰਨੇ ਕੁ ਦੱਸ ਦਈਏ ਸਾਡਾ ਕੁਛ, ਉਹ ਵੀ ਤੁਹਾਨੂੰ ਦੱਸ ਦਿੰਦੇ। ਇਹ ਜਿਹੜਾ ਸਾਡਾ ਇਲਾਕਾ, ਇਹ ਜਿਹੜਾ ਮਾੜਾ ਮੋਟਾ ਨਰਮ ਗਰਮ ਇਹਨੂੰ ਵੇਚ ਲੈਂਦਾ ਚੱਲ ਗਾ, ਤਾਂ ਲਿਆਈ ਜਾਣੇ ਕੋਈ ਦੇਈ ਜਾਣਾ ਖਰਾ ਰੱਖੀ ਜਾਣਾ, ਤਾਂ ਇੱਦਾਂ ਵੀ ਕਰੀ ਜਾਂਦੇ। ਬਹੁਤ ਬਹੁਤ ਦਾਏ ਬਹੁਤ ਆ। ਅੱਛਾ, ਅੰਤ ਤੁਹਾਡੀ ਜ਼ਿੰਦਗੀ ਚ ਮਚਾਇਆ ਹੋਵੇ ਬਹੁਤ ਜੀ? ਫਿਰ ਉਹ ਤੇ ਬਾਅਦ ਜੀ ਮੈਂ ਤੁਹਾਨੂੰ ਦੱਸਾਂ ਨਾ, ਫਿਰ ਆ ਮੋਰਾ ਵਾਲੀਆਂ ਛਿੰਦਾ ਜੀ। ਅੱਛਾ, ਛਿੰਦ ਬਾਬਾ ਛਿੰਦ, ਇਹਨਾਂ ਦਾ ਵੀ ਬਹੁਤ ਸਤਿਕਾਰ ਨਾਲ ਨਾਂ ਲਿਆ ਇਹ ਬੈਠਾ ਲੈ ਗਿਆ ਜੀ। ਆ ਦੱਸਿਓ ਕੱਢ ਕਾ ਫੋਟੋ ਕਿਹੜਾ ਜੀ ਮੋਰ ਵਾਲਾ ਬਖਤਿਆਰ ਵੀ ਤੇ ਦਿਖਾ ਦਿਓ। ਇਹ ਛਿੰਦ ਹੈਗੇ ਆ? ਛਿੰਦ ਬਾਬਾ ਮਰ ਗਿਆ ਜੀ, ਉਹ ਤਾਂ ਮਰ ਗਿਆ ਦੇਰ ਹੋ ਗਈ। ਉਹ ਆਪਣੇ ਮੱਖਣ ਬਾਈ ਜੀ ਵੀ ਕਾਲਗੜ ਵਾਲੇ, ਉਹ ਵੀ ਮਰ ਛਿੰਦ ਛਿੰਦ ਬਾਬੇ ਦੀ ਗੱਲ ਕਰਦੇ ਆ। ਦੇਖ ਲਓ ਜੀ, ਅਸੀਂ ਉੱਦਾਂ ਨਹੀਂ ਬਈ, ਆ ਛਿੰਦ ਖੜਾ ਛਿੰਦ ਬਾਬਾ, ਆ ਬੋਲ ਦਿੱਤਾ ਕੜਿਆਂ, ਆ ਕੜਿਆਂ ਵਾਲੇ ਆ। ਹਾਂਜੀ, ਛਿੰਦ ਬਾਬਾ। ਹਾਂਜੀ, ਅੱਛਾ, ਇਹ ਕਿੱਥੇ ਦੀ ਫੋਟੋ ਆ ਜੀ? ਇੱਥੇ ਦੀ ਘਰਾਂ ਦੀ, ਇੱਥੇ ਦੀ ਟਾਲੀ, ਉਹੀ ਟਾਲੀ ਆ ਇੱਥੇ ਤੇ ਲੈ ਗਿਆ ਆ ਜਿਹੜੀ ਟਾਲੀ ਖੜੀ ਆ। ਹਾਂਜੀ, ਵਾਹ ਜੀ ਵਾਹ, ਉਦੋਂ ਵੀ ਸਾਰੇ ਪਰਿਵਾਰ ਨੇ, ਬੀਬੀਆਂ ਭੈਣਾਂ ਨੇ ਇਕੱਠੇ ਹੀ ਸ਼ਗਨਾਂ ਨਾਲ ਦਿੱਤਾ, ਇਕੱਠੇ ਹੀ ਤਾਂ ਜੀ ਪਹਿਲਾਂ ਤੇ। ਅੱਛਾ, ਇਹ ਲੈ ਕੇ ਗਿਆ ਸੀ ਬੋਲਦ? ਇਹ ਕਿੰਨੇ ਦਾ ਵੇਚਿਆ? ਇਹ ਤਾਂ ਉਸ ਵੇਲੇ ਦਿੱਤਾ ਤਾ ਜੀ ਇਹਦੇ ਨੌਕਿਆ। ਅੱਛਾ ਜੀ, 22 ਪਹਿਲਾਂ 22 ਦਾ ਵੇਚਿਆ। ਹਾਂਜੀ, ਫੇਰ ਇਹਦੇ ਨੌਕਿਆ ਵਿੱਚੋਂ ਛੋੜ ਛੱਟ ਕੇ ਦੋ ਕੁ ਰਹਿ ਗਿਆ ਤਾ। 22,000 ਦਾ ਕਿਹੜੇ ਸੰਨ ਦੀ ਗੱਲ ਹੋਊ? ਇਹ ਸੰਤ ਆ ਜੀ, ਮੈਂ ਤੁਹਾਨੂੰ ਦੱਸਾਂ, ਸੰਦ ਆ ਸੀ ਚੇਤਾ ਸਿੱਧੇ ਹੀ ਆ ਉਦੋਂ ਦਿੱਤਾ। ਅੱਛਾ, ਇਹ ਫਿਰ ਤੁਸੀਂ ਉਦੋਂ 22,000 ਦਾ ਵੇਚਿਆ? ਠੀਕ ਛਿੰਦ ਬਾਬਾ ਲੈ, ਠੀਕ ਤੇ ਹੋਰ ਉਦੋਂ ਤੁਹਾਡੇ ਵੇਲੇ ਕਿਹੜੇ ਵੱਡੇ ਜਿਹੜੇ ਹੁਣ ਵੀ ਖਿਡਾਰੀ ਸੀਗੇ ਵੀ ਉਸ ਵੇਲੇ ਜੀ? ਹਾਂਜੀ, ਉਸ ਵੇਲੇ ਸਾਰੇ ਤੇ ਜੀ ਦੱਸ, ਤੁਸੀਂ ਮੰਨ ਲਓ ਭਾਈ ਪਮਾ ਲਕਸ਼ਮੀ ਪਰੀਆ ਦਿੱਤਾ ਗੁਰਦਿੱਤਾ, ਹਾਂਜੀ ਨਿਕਲਵਾਂ ਬੰਦਾ ਦਾ ਨਿਕਲਵਾਂ ਬੰਦਾ, ਤਾਂ ਉਹਦੇ ਨਾਲ ਵੀ ਗੱਡੀ ਨਿਠਾਈ ਅਸੀਂ ਆਪਣੇ ਬਹੁਤ ਠਾਏ, ਉਹ ਵੀ ਇੱਥੇ ਲਿਆਂਦਾ ਹੁੰਦਾ ਤਾ। ਅੱਛਾ, ਉਹ ਵੀ ਉਹਦੇ ਨਾਲ ਵੀ ਠਾਏ। ਅੱਛਾ ਅੱਛਾ, ਮੰਨ ਲਓ ਭਾਈ ਆਪਣਾ ਕਾਲਗੜੀਆ ਮੁਖਤਿਆਰ ਭਾ, ਹਾਂ ਉਹ ਵੀ ਬਹੁਤ ਪੁਰਾਣਾ ਵੀ, ਅੱਛਾ ਉਹ ਵੀ ਪੁਰਾਣਾ, ਤਾਂ ਉਹਦੇ ਨਾਲ ਵੀ ਬਹੁਤ ਨਿਠਾਏ ਆਪਣੇ ਅਸੀਂ। ਅੱਛਾ, ਤਾਂ ਉਹ ਪਾਲਾ ਬਾਈ ਜੀ, ਮੱਖਣ ਬਾਈ ਜੀ, ਇਹ ਸਾਰਾ
ਬੇਟੀ ਅਮਰੀਕਾ ਚ ਬਹੁਤ ਵੱਡਾ ਸ਼ੌਂਕ ਭੈਣ ਉਹਨਾਂ ਨਾਲ ਗੱਲ ਹੋਈ ਇੱਕ ਦਿਨ ਮੈਨੂੰ ਫੋਨ ਕੀਤਾ ਉਹਨਾਂ ਨੇ ਤੇ ਉਹਨਾਂ ਦੀ ਬੇਟੀ ਇੱਕ ਮੇਰੇ ਖਿਆਲ ਉਹਨਾਂ ਦੇ ਜਿਹੜਾ ਇੱਥੇ ਨਾਂ ਆ ਮੈਂ ਉਹਨਾਂ ਦਾ ਨਾਂ ਮੇਰੇ ਦਿਮਾਗ 'ਚ ਫਿਰਦਾ ਇੱਥੇ ਜਿਹੜਾ ਹੁਣ ਬੰਦਾ ਉਹਨਾਂ ਦਾ ਭਰਾ ਵਾ ਕਿਉਂਕਿ ਥੋੜ੍ਹੇ ਜਿਹੇ ਪਹਿਲਾਂ ਕੋਈ ਟ੍ਰੈਜਡੀ ਹੋ ਗਈ ਸੀ ਕਹਿੰਦੇ ਛੱਡਤੀ ਸੀਗੇ ਉਹਨਾਂ ਅੱਛਾ ਉਹ ਵੀ ਲੱਲੀਆਂ ਵਾਲੇ ਵੀ ਬਹੁਤ ਜਾਣੇ ਉਹ ਵੀ ਆਉਂਦੇ ਤੇ ਜੀ ਅੱਛਾ ਉਹ ਵੀ ਆਉਂਦੇ ਹਾਂਜੀ ਆ ਬੁਕਰਾ ਜੀ ਕਿਹੜਾ ਬੁਕਰਾ ਬਿਮਾਨ ਤੇ ਚਰਨਜੀਤ ਚਰਨਜੀਤ ਮਾਨ ਹਾਂ ਇਹਦੇ ਨਾਲ ਵੀ ਸਾਹਿਬ ਬਹੁਤ ਇਹਦੇ ਵੀ ਵਧੀਆ ਪਹਿਲਾਂ ਤੇ ਨੱਠੇ ਸਾਡੇ ਬਹੁਤ ਵਧੀਆ ਨੱਠੇ ਪੁੱਛਦੇ ਚਰਨਜੀਤ ਮਾਨ ਦੇ ਪੂਰੀ ਬੱਲੇ ਬੱਲੇ ਰਹੀ ਬੱਲੇ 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 ਵਧੀਆ ਵਧੀਆ ਬਾਬਾ ਅੱਛਾ ਇੱਕ ਗੱਲ ਹੋਰ ਆ ਜੀ ਮੰਗਰ ਸਿੰਘ ਜੀ ਇਹ ਦੂਰੀ ਦਾ ਸ਼ੌਂਕ ਕਿਵੇਂ ਇਹ ਦੂਰੀ ਦਾ ਸ਼ੌਂਕ ਇਹ ਦੂਰੀ ਦਾ ਸ਼ੌਂਕ ਇੱਦਾਂ ਜੀ ਹਾਂ ਜਿਹੜੇ ਬਹੁਤ ਕਹਿਰੀ ਨੱਠਦੇ ਤੁਹਾਡੇ ਵੱਲ ਉੱਧਰ ਹਾਂ ਉਹ ਜਾਂ ਮਾੜੇ ਜਾਂ ਨਰਮ ਪੈਂਦੇ ਸਾਡਾ ਦੂਰੀ ਨੂੰ ਕੰਮ ਆ ਜਾਂਦੇ ਇਹ ਗੱਲ ਤਾਂ ਹੈਗੀ ਆ ਨਾ ਪੱਕੀ ਇਹ ਪੱਕੀ ਆ ਗੱਲ ਹਾਂਜੀ ਆਪਾਂ ਗੱਲਬਾਤ ਤਾਂ ਕੋਈ ਕੀਤੀ ਨਹੀਂ ਇਹ ਪਹਿਲਾਂ ਤੋਂ ਹੀ ਗੱਲ ਹੈ ਬਈ ਜਦੋਂ ਇਹ ਕਹਿੰਦੇ ਸੀ ਵੀ ਦੂਰੀ ਉਹ ਤੁਹਾਡੇ ਵਾਲੀ ਗੱਲ ਆ ਬਈ ਜਿਹੜਾ ਨਰਮ ਪੈ ਗਿਆ ਉਹਨੂੰ ਅਸੀਂ ਉਹ ਦੂਰੀ ਸ਼ੌਂਕ ਚੱਲਦਾ ਗਿਆ ਗਊ ਦੇ ਜਾਏ ਦੀ ਕਦਰ ਵੀ ਰਹਿ ਗਈ ਤੇ ਸ਼ੌਂਕ ਵੀ ਤੁਹਾਡਾ ਚੱਲਦਾ ਰਿਹਾ ਉਹ ਤਾਂ ਸੀ ਵੀ ਪੈਸੇ ਘੱਟ ਲੱਗਦੇ ਸੀ ਉਹਦੇ ਤੇ ਪੈਸੇ ਫਿਰ ਹੁਣ ਤਾਂ ਆਉਂਦਾ ਜੀ ਜਿਹੜਾ ਬਹੁਤ ਨਿਕਲਵਾ ਉੱਠਾ ਨੰਬਰ ਮਾਰਦਾ ਉਹ ਤਾਂ ਹੁੰਦਾ ਲੱਖਾਂ ਚ ਅੱਛਾ ਜਿਹੜਾ ਜਿਹੜਾ ਨਰਮ ਪੈ ਗਿਆ ਉਹ ਫਿਰ ਤੁਹਾਨੂੰ ਪਤਾ ਹੀ ਹੈ 50, 60, 70 ਹਜ਼ਾਰਾਂ ਚ ਤੁਹਾਡੀ ਜ਼ਿੰਦਗੀ ਚ ਉਹ ਵੇਲਿਆਂ ਚ ਕਿਹੜੀ ਕੀਮਤ ਦਾ ਵੱਧ ਬੋਲਦ ਵਿਕਿਆ ਉਸ ਵੇਲੇ ਜੀ ਤਾਂ ਉਸ ਵੇਲੇ ਤਾਂ ਬਾਬੇ ਨੇ ਛਿੰਦ ਨੇ ਲਿਆ ਤਾ ਜੀ ਮੈਂ ਤੁਹਾਨੂੰ ਦੱਸਿਆ ਇੱਧਰ ਦੁਆਬਾ ਇਹਨਾਂ ਛਿੰਦ ਨੇ ਜਦ ਲਿਆ ਤਾ ਹੁਣ 70,000 ਦਾ ਬੈਠਦਾ ਇੱਕ 60, 65, 70 ਦਾ ਲਿਆ ਤਾ ਇੱਕ ਬਾਬੇ ਤੇ ਅੱਛਾ ਗਹਿਰੀਆਂ ਜਿੱਤ ਹਾਂਜੀ ਨਹੀਂ ਨਹੀਂ ਉਹ ਤਾਂ ਮੈਂ ਤੁਹਾਨੂੰ ਦੱਸਦਾ ਤਾਂ ਅੱਛਾ ਫੇਰ ਸਾਡੇ ਬਾਬੇ ਨੇ ਉਹ ਬਹੁਤ ਜੀ ਹੱਲਿਆਂ ਤੇ ਪਹਿਲਾਂ ਰੌਲਿਆਂ ਤੇ ਪਹਿਲਾਂ ਉਹ ਵੇਚਿਆ ਜੀ 18,000 ਦਾ ਨਾ 20,000 20,000 ਦਾ ਵੇਚਿਆ 2,000 ਦਾ ਵੇਚਿਆ ਹੱਲਿਆਂ ਤੇ ਪਹਿਲਾਂ ਰੌਲਿਆਂ ਤੇ ਪਹਿਲਾਂ 47 ਤੇ ਪਹਿਲਾਂ ਚਾਂਦੀ ਦੇ ਰੁਪਈਏ ਕੀ ਕਹਿੰਦੇ ਹੋ ਚਾਂਦੀ ਦੇ ਰੁਪਈਏ ਤੇ ਜੀ 1800 ਦਾ ਸਾਡੇ ਬਾਬੇ ਨਾਲ ਬਹੁਤ ਵੇਚਿਆ ਜਾਂ 47 ਤੇ ਪਹਿਲਾਂ ਇਹ ਤੁਹਾਨੂੰ ਸਹੁਰਾ ਸਾਹਿਬ ਨੇ ਗੱਲਾਂ ਦੱਸੀਆਂ ਇਹ ਕਿਆ ਮਾਤਾ ਕਿੰਨੇ ਦਾ ਵੇਚਿਆ ਸੀ 1800 ਚਾਂਦੀ ਦੇ ਰੁਪਈਆਂ ਦਾ ਉਹ ਤਾਂ ਚਾਂਦੀ ਦਾ ਤਾਂ ਰੁਪਈਆ ਫਿਰ 1800 ਉਦੋਂ ਚਾਂਦੀ ਕਿੰਨੀ ਸੀ ਮਾਤਾ ਤੋਲੇ ਦਾ ਰੁਪਈਆ ਹੁੰਦਾ ਤਾ ਜੀ ਤੋਲੇ ਜੀ ਇੱਕ ਰੁਪਈਆ ਇੱਕ ਤੋਲੇ ਦਾ 1800 ਦਾ ਬਹੁਤ ਵੇਚਿਆ ਸੀ 1800 ਚਾਂਦੀ ਦੇ ਰੁਪਈਆ ਦਾ ਹਾਂਜੀ ਤੋਲਾ ਤਾਂ ਬਹੁਤ ਪੈਸਿਆਂ ਦਾ ਹੋ ਗਿਆ ਹੁਣ ਅੰਦਾਜ਼ਾ ਕਿੰਨੇ ਪੈਸਿਆਂ ਦਾ ਤੁਹਾਨੂੰ ਤਾਂ ਲਾ ਲਓ ਜੀ ਹੁਣ ਨਾ ਮਾਤਾ ਫਿਰ ਜਦੋਂ ਰੁਪਈਏ ਉਹ ਚਾਂਦੀ ਦੇ ਰੁਪਈਏ ਤਾਂ ਸਾਂਭ ਸਾਂਭ ਰੱਖਦੇ ਹੋਣਗੇ ਪੇਟੀਆਂ ਚ ਉਦੋਂ ਹੈ ਜੀ ਸਾਤੇ ਪਹਿਲਾਂ ਨੀ ਰੁਪਈਏ ਤੁਹਾਡੇ ਆਇਆ ਤੇ ਚਾਂਦੀ ਦੇ ਰੁਪਈਆ ਦੀ ਉਸ ਵੇਲੇ ਦੀ ਬਹੁਤ ਵੱਡੀ ਗੱਲ ਹੈ ਜੀ ਜਦ ਤਾਂ ਬਹੁਤ ਸਾਰਾ ਇਹ 1947 ਤੋਂ ਪਹਿਲਾਂ ਦੀ ਗੱਲ ਹੈ ਜਦ ਤਾਂ ਬਹੁਤ 150 ਨੂੰ ਆ ਜਾਂਦਾ ਇਹ ਔਨ ਰਿਕਾਰਡ ਗੱਲ ਆ ਕਈ ਬੰਦਿਆਂ ਨੇ ਫਿਰ ਮੁਖਤਿਆਰ ਉਹਨਾਂ ਨੂੰ ਕਹਿ ਦੇਣਾ ਕੌਣ ਬੰਦਾ ਲੈ ਕੇ ਗਿਆ ਸੀ ਉਹ ਲੈ ਗਿਆ ਤਾ ਜੀ ਪਹਿਲਾਂ ਤਾਂ ਮੰਗਦਾ ਤਾ ਉਹ ਸਾਡੇ ਬਜ਼ੁਰਗਾਂ ਤੇ ਬਹੁਤ ਬਡਾਲੇ ਵਾਲਾ ਬਤਨਾ ਮਸ਼ਹੂਰ ਤਾਂ ਸਾਰੀ ਮੰਜ ਕੇ ਬ੍ਰਾਂਡ ਸੀ ਉਦੋਂ ਉਹ ਬਤਨੇ ਦਾ ਜਾਣੀ ਬਡਾਲਾ ਉਹਦੀ ਫੋਟੋ ਲਾਈ ਵੀ ਔਨ ਰਿਕਾਰਡ ਜਾਣੀ ਬਹੁਤ ਨੇ ਮਸ਼ਹੂਰ ਤਾ ਜਾਣੀ ਬਤਨਾ ਬਡਾਲੇ ਵਾਲਾ ਇਹ ਜਲੰਧਰ ਕੋਲੇ ਪੈਂਦਾ ਨਾ ਜੀ ਨਾ ਇਹ ਤਾਂ ਆਹੀ ਹੈ ਜੀ ਦੇ ਨੌਕਿਆ ਗਰਾਇਆ ਟੱਪਕਾ ਗਰਾਇਆ ਟੱਪਕੇ ਆ ਟੱਪਕਾ ਬਡਾਲਾ ਬਡਾਲਾ ਨਿਕਲ ਮਾਤਾ ਜੀ ਮੰਨ ਲਓ ਭਾਈ ਸਾਰੇ ਦੁਆਬੇ ਚ ਮੰਜ ਕੇ ਉਹਨੇ 1800 ਉਦੋਂ ਤੁਹਾਡੇ ਬਹੁਤ ਨਹੀਂ ਜੀ ਉਹ ਮੰਗਤਾ ਜੀ ਉਹਨੂੰ ਦਿੱਤਾ ਨੇ ਉਹਨੂੰ ਨਹੀਂ ਦਿੱਤਾ ਫਿਰ ਕਿਹਨੂੰ ਦਿੱਤਾ
ਫਿਰ ਹੁਣ ਜਾਂਦੇ ਜਾਂਦੇ ਨਾ ਆਪਣੇ ਗੱਲ ਕਰੀ ਆਪਣੇ ਰਿਸ਼ਤੇਦਾਰ ਅਤੇ ਉਹਦੇ ਮਿੱਤਰ ਅਤੇ ਭਾਈ ਫਲਾਨਾ ਥਾਂ ਬਹੁਤ ਖੜ੍ਹੇ ਉਹਦਾ ਚੋਂ ਲਾਲ ਲੈ ਲਓ ਇੱਕ ਮੈਂ ਮੰਗ ਟਿਆ ਭਾਈ ਉਹਨੇ ਦਿੱਤਾ ਨੇ ਉਹ ਵੀ ਵਪਾਰੀ ਅਤੇ ਨਿਕਲਵੇਂ ਬੰਦੇ ਅਤੇ ਭੱਟੀਆਂ ਨੇ ਇਹ ਭੱਟੀਆਂ ਕਿਹੜੀ ਆ ਭੱਟੀਆਂ ਸਰਦਾਰ ਜੀ ਇਹ ਫਲੋਰ 'ਤੇ 3 ਕਿਲੋਮੀਟਰ ਗੁਰਦਿਆਲ ਸਿੰਘ ਮਿੱਤਰ ਚਾਰਾ ਪਾ ਕੇ ਲੈ ਗਿਆ ਜੀ ਫਿਰ ਸਾਡੇ ਪਾਈਏ ਕੋਲ 2 ਦਿਨ ਰਿਹਾ ਮੁੰਡਾ ਮਿੱਤਰ ਚਾਰਾ ਪਾਇਆ ਫਿਰ ਬੋਲਦੂ ਤੇ ਕਹਾਇਆ ਫਿਰ ਸਿਆਣਿਆਂ ਨੂੰ ਲਿਆ ਕੇ ਫਿਰ ਲੈ ਗਿਆ 1800 ਜਾਣੀ ਉਦੋਂ ਤੁਸੀਂ ਵੇਚਦੇ ਬਹੁਤ ਵੱਡੀ ਗੱਲ ਹੈ ਜਾਣੀ ਇਹ ਤਾਂ ਬਹੁਤ ਵੱਡੀ ਗੱਲ ਹੈ ਜੀ ਚਾਰ ਨਗੌਰ ਵਾਲਾ ਬੋਲਡ ਹੈਗਾ ਜੀ ਆਹ ਜਿਹੜਾ ਉਪਰਲਾ ਪਾਸਾ ਨਾਰਾ ਆ ਹੈਗਾ 1700 ਭਾਈ ਉਸ ਵੇਲੇ ਜਾਣੀ ਜਵਾਨੀ ਚ ਤਾਂ ਇਹ ਕਿਹੜੇ ਸਾਲ ਦੀ ਫੋਟੋ ਹੋਊ ਇਹ ਫੋਟੋ ਹੁਣ ਤੁਸੀਂ ਲਾ ਲਓ ਜੀ ਭਾਈ 70-72 ਦੀ ਜਾਣੀ ਦੋ ਜਿੱਦਾਂ 70 ਚ ਲਿਆਂਦਾ 2 ਸਾਲ ਬਾਅਦ ਫਿਰ ਬੋਲ ਨੂੰ ਲੈ ਗਏ ਸਾਲ ਖਾਨ ਉਹਨਾਂ ਕੋਲ ਲਾ ਲਓ ਉਸ ਵੇਲੇ ਬਚਪਨ ਜਿੱਤਾ 73 ਕਦੀ ਲਾ ਲਓ 73 ਦੀ ਲਾ ਲਓ ਉਸ ਵੇਲੇ ਭਾਰ ਜਵਾਨ ਨਹੀਂ ਜਿੱਤਾ 1700 ਦੇ ਅਸੀਂ ਲਾਲੀ ਚੁੰਦੀ ਇਸ ਵੇਲੇ ਮੂੰਹ ਪਤੇ ਲਾਲੀ ਚੁੰਦੀ ਬਾਕੀ ਨਾਲ ਕੌਣ ਨੇ ਹੋਰ ਬੰਦੇ ਨਾਲ ਹੈਗਾ ਭਾਈ ਆ ਸੰਧ ਮਾਲਾ ਸੀਸਾ ਬਖਸ਼ੀਸ਼ ਸਿੰਘ ਸੰਧ ਮਾ ਬਖਸ਼ੀਸ਼ ਸਿੰਘ ਜ਼ਿਆਦਾ ਜਾਣੀ ਦੋਹਰੀ ਦੇ ਸਟਾਰ ਹੋ ਲਏ ਜਾਣੀ ਦੁਆਬੇ ਚ ਅੱਛਾ ਇਹ ਸੰਧ ਮਾਲਾ ਸੀਸਾ ਭਾਈ ਆ ਨਾਲ ਅੱਛਾ ਆ ਨਾਲ ਇਹਨਾਂ ਦੇ ਕਹੋਂਗੇ ਮਿੱਤਰ ਸੱਜਣ ਸੱਜਣ ਤਾਂ ਇਹ ਦੋਏ ਬੋਲਦ ਉਸ ਵੇਲੇ ਜਿੱਦਾਂ ਸਿਆਣੇ ਜਿੱਦਾਂ ਸਾਨੂੰ ਇਹ ਤਾਂ ਡੈਡੀ ਹੁਣਾਂ ਦੀ ਇਹਨਾਂ ਦੀ ਗੱਲ ਜਿੱਦਾਂ ਇਹਨਾਂ ਨੇ ਦੱਸਦੇ ਆ ਸਾਨੂੰ ਭਾਈ ਜਿਹੜਾ ਇਹ ਬੋਲਦ ਨਾ ਜੀ ਆਹ ਇਹ ਹੈ ਬੋਲ ਸਾਡਾ ਨਗੌਰ ਵਾਲਾ ਅੱਛਾ ਜਾਣੀ ਜਿੱਦਾਂ ਇੱਥੇ ਹੋਰ ਵੀ ਬਜ਼ੁਰਗ ਸਾਨੂੰ ਹੁਣ ਦੱਸਦੇ ਵੀ ਜਿੱਦਾਂ ਮੰਨ ਲਓ ਖੂਹ ਪਰ ਬੋਲ ਜੁੜਿਆ ਵਾ ਮੋਹਰਾ ਮੰਨ ਲਓ ਕੋਈ ਚਰੀ ਦਾ ਸਿਆੜ ਹੈ ਅੱਛਾ ਚਰੀ ਦਾ ਸਿਆੜ ਹੈ ਚਾਹੋ ਮੱਕੀ ਦਾ ਹੈ ਚਾਹੋ ਬੂਟਿਆਂ ਦੀ ਪਾਲੀ ਹੈ ਹਾਂਜੀ ਬੋਲ ਨਾ ਜਾਣੀ ਜੁੜਿਆ ਵਾ ਹੋਣਾ ਉਹਲਾ ਹਾਂਜੀ ਜਿੱਦਾਂ ਬੰਦਿਆਂ ਨੇ ਉਰਲਾ ਪਾਸਾ ਇਹ ਕਹਿਣਾ ਪਿਆਰੇ ਤੇ ਪਰਲਾ ਪਾਸਾ ਜਿੱਦਾਂ ਸੱਪ ਸੀਟੀਆਂ ਮਾਰਾ ਜਾਣੀ ਨਹਾਸਦਾ ਵਿੱਚ ਨਾ ਨਗੌਰ ਦੀ ਜਾਣੀ ਜਾਤ ਇਹ ਹੈ ਜਾਣੀ ਕੁਦਰਤੀ ਉੱਥੇ ਨੂੰ ਨਗੌਰ ਦੀ ਜਿਹੜੀ ਧਰਤੀ ਜਿੱਦਾਂ ਸੁਣਿਆ ਸਿਆਣਿਆਂ ਤੇ ਉਹਨੂੰ ਬਖਸ਼ਿਆ ਜਾਣੀ ਉਹ ਨਾਗਾਂ ਦੀ ਹੋਈ ਨਗੌਰ ਹੈ ਜਾਣੀ ਨਾਗਾਂ ਦੀ ਨਗੌਰ ਨਾਗਾਂ ਦੀ ਨਗੌਰ ਤੇ ਜਿਹੜਾ ਉੱਥੇ ਜਾਣੀ ਗਊ ਦਾ ਜਾਇਆ ਜਨਮ ਲਊਗਾ ਜਾਣੀ ਉੱਡਣੇ ਸੱਪ ਆਉਂਗੇ ਉਹ ਜਾਤ ਆ ਇਹ ਜਾਣੀ ਉਸ ਵੇਲੇ ਜਾਣੀ ਜੁੜਿਆ ਵਾ ਏਦਾਂ ਬੋਲ ਕਰਦਾ ਜਿੱਦਾਂ ਨੱਕ ਦਾ ਵਿੱਚ ਨਾ ਬੰਦਾ ਏਦਾਂ ਬੰਦਾ ਕਹਿੰਦਾ ਵੀ ਕੋਈ ਸੱਪ ਜਾਣੀ ਮਸਤ ਹੋਇਆ ਵਾ ਜਾਂ ਦੂਆ ਪਾਸਾ ਕਹਿੰਦੇ ਜਾ ਕੇ ਦੇਖਣਾ ਤਾਂ ਬੋਲ ਹੋਣਾ ਇਹਦਾ ਜੁੜਿਆ ਵਾ ਅੱਛਾ ਇੰਨੀ ਜਾਣੀ ਚ ਰੜਕਤ ਇਹਦੇ ਚ ਬੋਲ ਦਾ ਵਿੱਚ ਇਹ ਇਹ ਫਿਰ ਖੂਹ ਨੂੰ ਵੀ ਭੱਜਿਆ ਖੂਹ ਨੂੰ ਤਾਂ ਜ਼ਿਆਦਾ ਮਸ਼ਹੂਰ 1700 ਭਾਈਆ ਮਸ਼ਹੂਰ ਹੀ ਨੇ ਕੀਤਾ ਅੱਛਾ ਉਹ ਕਿਵੇਂ ਉਹ ਏਦਾਂ ਮਸ਼ਹੂਰ ਕੀਤਾ ਨਾ ਜੀ ਇਹ ਜਿੱਦਾਂ ਤੁਹਾਨੂੰ ਦੱਸਿਆ ਭਾਈਏ ਹੋਣੇ ਭਾਜੀ ਹੋਣੀ ਦੱਸਿਆ ਵੀ ਇੱਦਾਂ ਦਾ ਮਿੱਤਰ ਚਾਰਾ ਫਿਰ ਮਿੱਤਰ ਚਾਰਾ ਪਾ ਲਿਆ ਉਹਨਾਂ ਨੇ ਅੱਛਾ ਚਲੋ ਬੋਲ ਦੋ ਲੈ ਗਏ ਜਿਸ ਵੇਲੇ ਇੱਥੇ ਆਏ ਬੋਲ ਤਾਂ ਪਹਿਲਾਂ ਉਹਨੇ ਦਵਾਇਆ ਤਾਂ ਭਾਈ ਆ ਇੱਕ ਮਾਲਪੁਰ ਦਾ ਨਾਲ ਪਿੰਡ ਹੈ ਗੋਂਦਪੁਰ ਅੱਛਾ ਉੱਥੇ ਦਾ ਪੂਰਨ ਸੌ ਭਾਈ ਆ ਉਹਨੂੰ ਨਾਲ ਲਿਆਏ ਉਹ ਕਹਿੰਦੇ ਵੀ ਬੋਲ ਦੀ ਚਲੋ ਸਾਡੇ ਬਾਪੂ ਜੀ ਨੇ ਜਾਣੀ ਉਸ ਵੇਲੇ ਕਿਹਾ ਵੀ ਬੋਲ ਲੈਣਾ ਕੀ ਨਾ ਮੇਰਾ 1700 ਭਾਈਆਂ ਕਹਿੰਦਾ ਭਾਈ ਜਿੱਦਾਂ ਹੱਥ ਜਾਣੇ ਬੈਠੇ ਆ ਜਿੱਦਾਂ ਵੀ ਕਹਿ ਦਈਏ ਭਾਈ ਭਾਈ ਜੀ ਨੇ ਲੈਣਾ ਪੂਰਨ ਸੌ ਨੇ ਉਹ ਕਹਿੰਦਾ ਮੈਨੂੰ ਬੋਲ ਨਹੀਂ ਦੇਣਾ ਉਹ ਕਹਿੰਦਾ ਇਹ ਕਿਆ ਗੱਲ ਭਾਈ ਬੋਲ ਨਹੀਂ ਦੇਣਾ ਉਹ ਜਿੱਦਾਂ ਮੰਨ ਲਓ ਕੋਈ ਜਿੱਦਾਂ ਲਿਹਾਰੇ ਤੇ ਜਿੱਦਾਂ ਲਿਹਾਰੇ ਕਿਹਾ ਜਾਣੀ ਬਰੀਕ ਹੱਡੀ ਦੇ ਤੇ ਕੱਦ ਵੀ ਹਿਸਾਬ ਜੇ ਇਹਦਾ ਤਾਂ ਬੰਦਾ ਸ਼ਰੀਫ ਤਾਂ ਬਹੁਤ ਜਿੱਦਾਂ ਸੁਣਦੇ ਹੁਣ ਵੀ ਪੂਰਨ ਸੌ ਜਾਣੀ ਗਾਉਂਦ ਪਾ ਉਹ ਕਹਿੰਦਾ ਮੈਨੂੰ ਦੇਣਾ ਨਹੀਂ ਬੋਲ ਉਹ ਕਹਿੰਦਾ ਵੀ ਤੈਂ ਕਾਹ ਤੈਨੂੰ ਦੇਣਾ ਬੋਲ ਉਹ ਕਹਿੰਦਾ ਮੇਰਾ ਬੋਲ ਜਾਣੀ 100 ਵਾਰ ਚਾਹੁੰਦਾ ਮੇਰੇ ਕੋਲ ਨੂੰ ਆ ਐ ਨਹੀਂ ਭਾਈ ਇੱਕ ਵਾਰ ਤੂੜੀ ਟੋਕਰੀ ਪਾਈ ਪਾਣੀ ਪਲਾਇਆ ਖੜਾ ਤਾਂ ਖੜਾ ਹੀ ਹੈ ਬੋਲ ਮੇਰਾ ਕਾਗਜ਼ਾਂ ਚ ਲਪੇਟਿਆ ਵਾ ਜਾਣੀ ਇਹ ਤੇ 19 ਬੋਲ ਨੂੰ ਮਿਹਨਤ ਨਹੀਂ ਹੋਣੀ ਹਰ ਵੇਲੇ ਪਹੁੰਚ ਤੂੰ ਜਾ ਪੰਜ ਹੀ ਨਹੀਂ ਬੋਲ ਦੀ ਹੋਣੀ ਸੇਵਾ ਨਹੀਂ ਬਈ ਇੰਨੀ ਪੂਰੀ ਮੈਂ ਦੇਣੇ ਚਲੋ ਬੰਦੇ ਦਾ ਕੋਈ ਵੀ ਨਾ ਜਾਣੀ ਮਾੜੇ ਤਾਂ ਕੋਈ ਵੀ ਨਾ ਹੁੰਦੇ ਰੱਬ ਦੇ ਜੀ ਆ ਸਾਰੇ ਮਾੜਾ ਨਹੀਂ ਹੁੰਦਾ ਕੋਈ ਵੀ ਤਾਂ ਜਿੱਥੇ ਜਾਣੀ ਜਦ ਜੰਮਿਆ ਉਸ ਵੇਲੇ ਤਾਂ ਬੰਦਾ ਕੋਰਾ ਕਾਗਜ਼ ਹੈ ਹੁਣ ਅਸੀਂ ਆਪਣਾ ਕੋਈ ਗਲਤ ਕੰਮ ਕਰ ਲੈਣਾ ਅਸੀਂ ਮਾੜੇ ਹੋ ਜਾਣਾ ਕਹਿੰਦੇ ਬੜੀਆਂ ਸਿਆਣੀਆਂ ਗੱਲਾਂ ਬੰਦਾ ਜਾਣੀ ਮਾੜਾ ਤਾਂ ਜੰਮਿਆ ਤਾਂ ਕੋਈ ਵੀ ਨਾ ਸਹੀ ਗੱਲ ਕੋਰਾ ਕਾਗਜ਼ੀ ਆ ਉਹ ਤਾਂ ਜਿਹੋ ਜਿਹਾ ਭਰਤਾ ਬੰਦੇ ਦੇ ਉਹਦੇ ਤੇ ਉਹ ਭਰਤਾ ਤਾਂ ਅਖੀਰ ਫਿਰ ਭਾਈ ਆਹੋ ਜਿਹਾ ਗੱਲਾਂ ਗੁੱਲਾਂ ਸੁਣੀ ਗਿਆ ਚਲੋ ਬੰਦੇ ਦੇ ਮਨ 'ਚ ਤਾਂ ਹੁੰਦੀ ਪਈ ਨਹੀਂ ਬੋਲ ਤਾਂ ਮੈਂ ਵੀ ਰੱਖਿਆ ਕੀਤਾ ਚਲੋ ਜੇ ਇੱਕ ਅਣਜਾਣ ਹੁੰਦੇ ਮੰਨ ਲਓ ਬੰਦੇ ਸਾਨੂੰ ਨਹੀਂ ਪਤਾ ਹੁੰਦਾ ਅਸੀਂ ਵੀ ਜਾਣੇ ਹਾਂ ਤੁਹਾਡਾ ਮਾਲ ਵੇਚ ਜਾਈਦਾ ਉੱਧਰ ਪਹਿਲਾਂ ਪੁੱਛੀ ਤਾਂ ਉਹ ਕਹਿੰਦੇ ਕਿੱਥੇ ਦੇ ਆਏ ਆ ਜਿਹਦਾ ਤਾਂ ਜਾਣਦਾ ਉਹ ਤਾਂ ਕਹਿੰਦਾ ਆਜੋ ਉਹਨੂੰ ਪਤਾ ਜਿਹਦਾ ਕਹਿੰਦਾ ਅਗਲਾ ਕਹਿੰਦਾ ਖਾਣੀ ਕੁੱਕ ਰੇੜੇ ਰੂੜੇ ਨੂੰ ਲੈਣੇ ਨੂੰ ਫਿਰਦੇ ਅਗਲਾ ਕਹਿੰਦਾ ਹੈ ਨਹੀਂ ਜੀ ਇੱਥੇ ਚਲੋ ਚੱਲ ਜੀ
ਪੂਰਨ ਸੌਂਪ ਫਿਰ ਭਾਈ ਜਾਓ ਬੋਲਿਆ ਉਹ ਕਹਿੰਦਾ ਏਦਾਂ ਨੀ ਜਿੱਦਾਂ ਸਾਡੇ ਦਾਦਾ ਜੀ ਦਾ ਉਹਨੇ ਨਾਂ ਲਿਆ ਉਹ ਕਹਿੰਦਾ ਦੇਵਰਾਮਾ ਏਦਾਂ ਨੀ ਬੋਲਦਾ ਜਿੱਦਾਂ ਨਾ ਇਹ ਤੁਸੀਂ ਦੇਖਿਆ ਹੋਣਾ ਹੁਣ ਤਾਂ ਚਲੋ ਘੋੜੇ ਜਿੱਦਾਂ ਘੱਟ ਆ ਬਾਜ਼ਾਰਾਂ ਵਿੱਚ ਹੁੰਦੇ ਪਹਾੜਾ ਘੱਟ ਆ ਜਾਂ ਜੀਪਾਂ ਚੱਲ ਪਈਆਂ ਹਾਥੀ ਚੱਲ ਪਏ ਉਸ ਵੇਲੇ ਜਾਣੀ ਘੋੜਿਆਂ ਨੂੰ ਜਿੱਦਾਂ ਚੋਲਾਂ ਦੀ ਫੱਕ ਜਿੱਦਾਂ ਉਹ ਤੋਰ ਪਾ ਕਹਿੰਦੇ ਤੇ ਉਹਨੂੰ ਉਹ ਕਹਿੰਦਾ ਜਾਣੀ ਇੱਦਾਂ ਨਾ ਫਿਰ ਕਹਿੰਦਾ ਬੋਲਦਾ ਨੌਣੀ ਦਾ ਤੋਰ ਪਾ ਚੜਾ ਤੂੰ ਵੀ ਜਾਣੀ ਨੌਣੀ ਹੋਈ ਖਾਊ ਬੋਲ ਹਰ ਵੇਲੇ ਇੱਦਾਂ ਨਾ ਤੂੰ ਘਾਬਰ ਬੋਲ ਉਹ ਕਹਿੰਦਾ ਜੇ ਇਹ ਗੱਲ ਆ ਫਿਰ ਲੈ ਜਾਓ ਤਾਂ ਫਿਰ ਉਹ ਇਹ ਨੀ ਵੀ ਜਾ ਕੇ ਦੇਖਿਆ ਰੇ ਬੋਲ ਫਿਰ ਪੂਰਨ ਸੋਹਣਾ ਪਾ ਲਿਆ ਫਿਰ ਉਦਾਂ ਤਾਂ ਨੱਠਿਆ ਫਿਰ ਬੋਲ ਜਾਣੀ ਹਾਲਤ ਨੂੰ ਨੱਠਣਾ ਹੀ ਤਾਂ ਇੱਥੇ ਵੀ ਉਹ ਲਾਇਆ ਬਾਈ ਤਾਂ ਨੱਠਦਾ ਰਿਹਾ ਫਿਰ ਅਖੀਰ ਸਵਰਨ ਸਿੰਘ ਨਮੋਲੀਆਂ ਬਹੁਤ ਜਾਣੇ ਬਜ਼ੁਰਗ ਬੰਦੇ ਸਿਆਣੇ ਬੋਲ ਵੀ ਵਧੀਆ ਨੱਠੇ ਹੁਣ ਵੀ ਉਹਦਾ ਪੋਤਾ ਜਸਵੀਰ ਆ ਨਮੋਲੀਆਂ ਬੋਲ ਨੱਠਦੇ ਆ ਹੁਣ ਵੀ ਉਹਨਾਂ ਦੇ ਅਸੀਂ ਹੁਣ ਵੀ ਮਿਲ ਕੇ ਆਏ ਇੱਕ ਦਿਨ ਤਾਂ ਬਜ਼ੁਰਗ ਹੋ ਗਏ ਉਹਨੇ ਬੋਲ ਦੋ ਉਹਨੇ ਵੀ ਹੱਕਿਆ ਚਲੋ ਤਾਰਾ ਸਿੰਘ ਤਾਂ ਦੁਨੀਆਂ 'ਚ ਨਹੀਂ ਰਹੇ ਤਾਂ ਸਵਰਨ ਸਿੰਘ ਨਮੋਲੀਆਂ ਨੇ ਵੀ ਉਹ ਬਹੁਤ ਹੱਕਿਆ ਤਾਂ ਜਾਣੀ ਉਹ ਕਹਿੰਦੇ ਵੀ ਜਾਣੀ ਬੋਲ ਦਾ ਉਹਦਾ ਐਸਾ ਸੁਰਤ ਆਈਦਾ ਹੁਣ ਦੇ ਜਿੱਦਾਂ ਚਾਵਕ ਹੈ ਭਾਵੇਂ ਚਲੋ ਬੋਲ ਸਾਡੇ ਹੀ ਹੈ ਚਾਹੋ ਆਪਣੇ ਮਿੱਤਰਾਂ ਸੱਜਾਂ ਦੇ ਹਾਲਤਾਂ ਵਾਲੇ ਪਹਿਲੇ ਗੇੜ ਤੇ ਬੋਲਦੇ ਨੀ ਸ਼ੇਰਾ ਰੇੜੀ ਜਾਣੀ 5 ਮਿੰਟ ਤਾਂ ਕਹਿੰਦੇ ਪਿੱਛਾਂ ਨੂੰ ਗਾਢੀ ਦੇ ਮੂੰਹ ਕਰਕੇ ਬਹਿ ਜਾਂਦਾ ਤਾ ਤਾਰਾ ਸੋ ਅੱਛਾ ਪਿਛਲੇ ਪਾਸੇ ਨੂੰ ਬੋਲ ਚ ਰੜ ਕੇ 19 ਤੀ ਜਲ ਜੁੜਨਾ ਉੱਪਰਲਾ ਪਾਸੇ ਜਾਣੀ ਸਾਹਮਣੇ ਨੀ ਬੈਕ ਸਾਈਡ ਪਿੱਛਾਂ ਨੂੰ ਬਸ ਜਿੱਦਾਂ ਹੁਣ ਬੋਲ ਉਹ ਕਾਤੋਂ ਬਸ ਉਦਾਂ ਹੀ ਬੋਲ ਨੂੰ ਬੋਲ ਜਾਣੀ ਬੋਲ ਚੱਲਦੇ ਨਾ ਤਾਂ ਉਦਣ ਹੋਇਆ ਵਾ ਖੁਰਾਂ ਨਾਲੇ ਮਿੱਟੀ ਮਾਰਦਾ ਅੱਖਾਂ ਕੱਟ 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 5 ਮਿੰਟ ਤੇ ਬਾਅਦ ਫਿਰ ਬੋਲਦਾ ਜਾਣੀ ਲਓ ਜੀ ਇਹ ਵੀ ਫਿਰ ਜਿਹੜੀ ਗੱਲ ਆ ਵੀ ਉਹ ਬੋਲਦਾ ਬਈ ਜਦੋਂ ਆਪਾਂ ਖੂਹ ਦੀ ਉਹ ਤੇ ਬਹਿਨੇ ਆ ਉੱਪਰ ਗਾਦੀ ਪਰ ਗਾਦੀ ਪੇ ਬਈ ਮੂਰ ਨੂੰ ਮੂੰਹ ਨਹੀਂ ਰੱਖਦੇ ਸੀ ਵੀ ਮੂਰੇ ਜੇ ਰੱਖਦੇ ਸੀ ਤਾਂ ਅੱਖਾਂ ਮਿੱਟੀ ਨਾਲ ਭਰ ਦਿੰਦੇ ਇੰਨੀ ਤੇਜ਼ੀ ਸੀ ਜੇਬਾਂ ਭਰ ਦਿੰਦੇ ਤਾਂ ਮਿੱਟੀ ਦਾ ਨਾ ਮਾਰ ਮਾਰ ਪੈਰ ਬਾਹਰ ਮਿੱਟੀ ਪੱਟ ਪੱਟ ਬੋਲ ਜਾਣੀ ਯਾਨੀ ਇਹਨੇ ਫਿਰ ਉਹ ਨੌ ਕੀਤਾ ਨੌ ਕੀਤਾ ਫਿਰ ਤਾਰਾ ਸਾਹ ਨੂੰ ਕਿਸੇ ਨੇ ਮਾੜਾ ਜਾਂ ਜਿੱਦਾਂ ਮੰਨ ਲਓ ਕਹਿ ਦਿੱਤਾ ਵੀ ਤੂੰ ਹੱਕੀ ਜਾ ਬੋਲਦਾ ਤੈਨੂੰ ਜਾਣੀ ਮਿਲਣੇ ਨੀ ਜਿੱਦਾਂ ਐ ਨੀ ਉਹ ਨੀ ਕੋਈ ਕਹਿਣ ਤੁਹਾਨੂੰ ਪਤਾ ਮੇਲਿਆਂ ਚ ਮੇਲਾ ਜਿਹੜਾ ਮਖੌਲਾਂ ਦਾ ਹੀ ਹੁੰਦਾ ਲੰਨ ਤਾਂ ਕੋਈ ਵੀ ਨਾ ਜਾਂਦਾ ਉੱਥੇ ਮੇਲਾ ਮਖੌਲਾਂ ਦਾ ਹੀ ਹਾਂ ਮੇਲਾ ਮਖੌਲਾਂ ਦਾ ਉਹ ਕਰਤਾ ਫਿਰ ਜਾਣੀ ਇੱਕ ਨਾਲੀ ਦਾ ਬੋਲ ਚਾਲਾਂ ਵਾਲਾ ਕੱਜਲਿਆ ਕਾਲੀਆਂ ਅੱਖਾਂ ਵਾਲਾ ਨਾਲੇ ਆ ਇਹ ਜਾਣੀ ਜੋੜੀ ਤੀ ਉਸ ਵੇਲੇ ਬਹੁਤ ਉਸ ਵੇਲੇ ਉਹਨਾਂ ਫਿਰ ਜਿੰਨਾ ਭਾਈਏ ਨੂੰ ਪੂਰਨ ਬੰਦਾ ਸ਼ਰੀਫ ਦਾ ਉਹਨੂੰ ਕਿਹਾ ਪਿਆ ਮੈਂ ਇੱਕ ਵਾਰ ਬੋਲ ਲੈ ਜਾਣੇ ਫਿਰ ਭਾਵੇਂ ਤੂੰ ਲਿਆਈ ਮੈਂ ਇੱਕ ਵਾਰ ਗੱਲ ਬਿਆਣੀ ਫਿਰ ਖੀਰੀ ਤਾਰਾ ਸਾਨੂੰ ਦੋਹਾਂ ਬੋਲਦਾ ਨੂੰ ਲੈ ਗਿਆ ਫਿਰ ਲੱਗਿਆ ਬੋਲ ਉਹਦੇ ਕੋਲ ਨੱਠਣ ਜਾਣੀ ਜਾਣੀ ਦਾ ਨੌ ਫਿਰ ਜਿਸ ਵੇਲੇ ਹੱਥ ਲਾਣਾ ਨਾ ਬੜ ਵੀ ਆ ਛਾੜੂ ਜਾਣੀ ਜਿਹੜੇ ਪੁਰਾਣੇ ਬਜ਼ੁਰਗ ਹੁਣ ਵੀ ਸਾਨੂੰ ਦੱਸਦੇ ਆ ਜਿਹੜੇ ਜਾਣੇ ਭਾਜੀ ਹੋਣਾਂ ਦੀ ਉਮਰ ਜਿਹਨੇ ਦੇਖਿਆ ਵਾ ਜਾਣੀ ਚਲੋ ਨਵੇਂ ਅਸੀਂ ਹੁਣ ਕੋਈ ਚੀਜ਼ ਦੇਖੀ ਕਿੱਦਾਂ ਕਹਿ ਦੇਣੀ ਕਿੱਦਾਂ ਕਹਿਦਾ ਤਾਂ ਹੁਣ ਵੀ ਉਹ ਸਾਨੂੰ ਦੱਸਦੇ ਆ ਜਾਣੀ ਇਹਦਾ ਨੌ ਬੜ ਵੀ ਆ ਛਾੜੂ ਪਾ ਗਿਆ ਬੜ ਵੀ ਆ ਜੱਸੋ ਮਜ਼ਾਰਾ ਚਾਲ ਕਲਾਂ ਦਾ ਜਾਣੀ ਹਾਲਤ ਭਾਰੇ ਜਾਣੀ 100 ਟਿੰਡ 5 ਕਿਲੋ ਦੀ 114 14.5 ਫਿਰ ਰਿਕਾਰਡ ਟੁੱਟਿਆ ਨੀ ਤਾਰਾ ਸਾਨੂੰ ਹੁਣ ਵੀ ਸ਼ੀਲਦਾ ਉਹਦੇ ਜੀਂਦੇ ਤੱਕ ਘਰ ਪੁੱਜਦੀਆਂ ਰਹੀਆਂ ਇਸ ਬੋਲ ਦੀ ਯਾਨੀ ਉਹ ਰਿਕਾਰਡ ਬਣਾਏ ਆ ਜਿਹੜੇ ਕਿ 5 ਕੁਇੰਟਲ ਵਜਨ ਹੋ ਗਿਆ ਪਾਣੀ ਦਾ ਸਿੱਧਾ ਤੁਸੀਂ ਵਜਨ ਦਾ ਦੇਖੋ ਹੁਣ ਤਾਂ ਇਕੱਲਾ ਟਾਇਰ ਹੈ ਟਾਇਰ ਤਾਂ ਚਲੋ ਉਸ ਵੇਲੇ ਹੋਰ ਵੀ ਥੇ ਕਿਹੜੇ ਇਕੱਲੇ ਹੀ ਥਾ ਬਾਕੀ ਵੀ ਲੋਕਾਂ ਦੇ ਗਊ ਦੇ ਜਾ ਇਦਾਂ ਦੇ ਯਾਨੀ ਇਹ ਬੋਲਦ ਨੇ ਵੀ ਬਹੁਤ ਤੁਹਾਡਾ ਨਾਂ ਕੀਤਾ ਜ਼ਿਆਦਾ ਨਾਂ ਕੀਤਾ ਜੀ ਅੱਛਾ ਫਿਰ ਹੋਰ ਕਿਹੜੇ ਬੋਲਦ ਆਏ ਤੁਹਾਡੇ ਫਿਰ ਬੋਲਦਾਂ ਦੀ ਇਹਨਾਂ ਦੀ ਇਦਾਂ ਹੋਈ ਜੀ ਹਾਂ ਜੀ ਇੱਕ ਬੋਲਦ ਫਿਰ ਇਹਨਾਂ ਤੇ ਬਾਅਦ ਦੋ ਬੱਚੇ ਸਾਡੇ ਨੀ ਭਾਈ ਹੋਣੇ ਇੱਕ ਬੱਚਾ ਮਾਨਸਾ ਤੇ ਲਿਆ ਮਾਨਸਾ ਮਾਨਸਾ ਉੱਧਰ ਤੁਰ ਕੇ ਹੀ ਜਾਂਦੇ ਹੁੰਦੇ ਤੇ ਬਠਿੰਡਾ ਮਾਨਸਾ ਅੱਛਾ ਉੱਧਰ ਉਦੋਂ ਰੱਖਦੇ ਸੀ ਉੱਧਰ ਜੰਗਲ ਦਾ ਏਰੀਆ ਜਿੱਦਾਂ ਜੰਗਲ ਦਾ ਏਰੀਆ ਦਾ ਜ਼ਮੀਨਾਂ ਖੁੱਲੀਆਂ ਤੀਆਂ ਜਿੱਦਾਂ ਹੁਣ ਰਾਜਸਥਾਨ ਚ ਗਾਈਆਂ ਜਾਂ ਹੰਸਾਰ ਚ ਉੱਧਰ ਆਮ ਲੋਕਾਂ ਕੋਲ ਜਿੱਦਾਂ ਗਾਈਆਂ ਉੱਧਰ ਤੇ ਬੋਲ ਜਾਣੀ ਉੱਥੇ ਜਾਣੀ ਇਕੱਠ ਹੋ ਜਾਂਦਾ ਤਾਂ ਬੋਲਦਾ ਦਾ ਮੰਡੀਆਂ ਤੇ ਆਉਂਦੇ ਤੇ ਬੋਲਤਾ ਜਾ ਉੱਥੋਂ ਲਿਆ ਫਿਰ ਇੱਕ ਉੱਥੋਂ ਲਿਆ ਉਹ ਫਿਰ ਭਾਜੀ ਹੁਣ ਤੁਹਾਨੂੰ ਦੱਸ ਦੇਣੀ ਉਹ ਫਿਰ ਗਏ ਇਹਨਾਂ ਨੂੰ ਆਪਣੇ ਜਾਂ ਸੋਨੀ ਭਾਜੀ ਵਿਛੋੜੀ ਵਾਲੇ ਇਹਨਾਂ ਦੇ ਦਾਦਾ ਜੀ ਫਿਰ ਉੱਥੋਂ ਮਾਨਸਾ ਤੇ ਬੱਚਾ ਲਿਆ ਜੀ ਫਿਰ ਜਾ ਕੇ ਅੱਛਾ ਮਾਨਸਾ ਤੇ ਬੱਚਾ ਲਿਆ ਬੱਚਾ 600 ਦਾ ਅੱਛਾ 600 ਜਦ ਮਿਲਦੇ ਤੇ ਜੀ ਮੰਡੀਆਂ 'ਚ ਵੀ ਅਲੱਗ ਆਉਣ ਅਲੱਗ ਮਿਲਦੇ ਤੇ ਹੁਣ ਅਲੱਗ ਨਹੀਂ ਹੈ ਅੱਛਾ ਤਾਂ 600 ਦਾ ਲਿਆ ਅੱਛਾ ਚਲੋ ਫਿਰ ਬੱਚਾ ਇੱਕ ਲਿਆ ਜਾ ਕੇ ਜੈਤ ਤੋਂ ਅੱਛਾ ਉਹ 1000 ਨੂੰ ਲਿਆ ਉਹ 1000 ਨੂੰ ਅੱਛਾ 1600 ਦੀ ਜੋੜੀ ਬਣਾ ਅੱਛਾ ਫਿਰ ਇੱਥਾ ਮੇਲਾ ਹੋਣਾ ਇੱਥਾ ਵੀ ਨਿਠਾਣੇ ਜਿੱਥਾ ਵੀ ਹੋਣਾ ਉਹ ਨਿਠਾਣੇ ਬੱਚੇ ਅੱਛਾ ਫਿਰ ਜੀ ਧੰਨਾ ਸਿੰਘ ਵਿਛੌੜੀ ਉਹ ਕਹਿੰਦਾ ਜੀ ਮੈਂ ਦੇ ਦਾ ਬੱਚੇ ਸਾਡੇ ਭਾਈ ਫਿਰ ਮੈਨੂੰ ਮਨਾਇਆ ਕਹਿੰਦਾ ਕੋਈ ਨੀ ਕਹਿੰਦਾ ਉਸ ਵੇਲਾ ਉਹ ਬੱਚੇ ਦਿੱਤੇ ਜੀ ਮੈਂ ਤੁਹਾਨੂੰ ਸਭ ਭਾਂ ਦੀਆਂ ਗੱਲਾਂ ਤਾਂ ਉਸ ਵੇਲਾ ਦਿੱਤੇ 6500 ਦੇ ਦੋਨੇ ਅੱਛਾ ਤਾਂ ਜਾਂ 6500 ਦੇ ਦਿੱਤੇ ਜੀ ਉਹ ਲੈ ਗਿਆ ਅੱਛਾ
ਚਲੋ ਉਹਦੇ ਕੋਲ ਨਹੀਂ ਨੱਠਣੇ ਨੂੰ ਸੂਤ ਬਾਤ ਆਏ ਹਾਂ ਫਿਰ ਜੀ ਮੈਨੂੰ ਸੱਦਿਆ ਸਾਨੂੰ ਮੈਂ ਨਾਲ ਸਾਡਾ ਭਾਈਆ ਗਏ ਜਾਂ ਇੱਥੇ ਤੇ ਗਏ ਫਿਰ ਮੈਂ ਤੁੰਬੇ ਜੋੜੀ ਵਾਲਿਆਂ ਨੂੰ ਮੁੰਡਿਆਂ ਨੂੰ ਕਿਹਾ ਆਪਣੇ ਪਿੰਡਾਂ ਨੂੰ ਉਹਨਾਂ ਕੋਲ ਭੱਜੇ ਨੀ ਤੁਹਾਡੀ ਗੱਲ ਵਿਚਾਲੇ ਆ ਉਹ ਭੱਜੇ ਨੀ ਫਿਰ ਤੁਹਾਨੂੰ ਉਹਨਾਂ ਨੇ ਸੁਨੇਹਾ ਦਿੱਤਾ ਬੰਦਾ ਭੇਜਿਆ ਜੀ ਉੱਥੇ ਤੇ ਆਪਣਾ ਭਾਣਜਾ ਕਾਹਦੇ ਲਈ ਆ ਕੇ ਬੱਚੇ ਹੱਕਾ ਮੇਲਾ ਮੋਹਰਾ ਆ ਗਿਆ ਬੱਚੇ ਮੇਰੇ ਕੋਲ ਸੂਤ ਨੀ ਲਾਉਂਦੇ ਮੇਲਾ ਕਿੱਥੇ ਦਾ ਆ ਗਿਆ ਪਿੰਡ ਦਾ ਹੀ ਜੀ ਵਿਛੌੜੀ ਦਾ ਜੀ ਵਿਛੌੜੀ ਦੇ ਅੱਛਾ ਪਿੰਡ ਖੇਡ ਕਰਾ ਲਈ ਤੇ ਬਹੁਤ ਭੱਜਣ ਹਾਂਜੀ ਅੱਛਾ ਫਿਰ ਖੇਲ ਹੋਣੀ ਆ ਹਰ ਸਾਲ ਹੁੰਦੀ ਸੀ ਖੇਲ ਅੱਛਾ ਤਾਂ ਉਹ ਬੰਦਾ ਆ ਗਿਆ ਜੀ ਅਸੀਂ ਬੰਦਾ ਉਹਦਾ ਭਾਣਜਾ ਅਟਕਾ ਲਿਆ ਸੀਗਾ ਕੋਈ ਨੀ ਬਹੁਤ ਜਿੱਤੂਗੇ ਤੂੰ ਫਿਕਰ ਨਾ ਕਰ ਚੱਲ ਦੂਆ ਦਿਨ ਬੰਦਾ ਫੇਰ ਆ ਗਿਆ ਤਾਂ ਚਲੋ ਅਸੀਂ ਕਿਹਾ ਉਹਨੇ ਸੇਵਾ ਪਾਣੀ ਕੀਤਾ ਸੀਗਾ ਚਲੋ ਅਸੀਂ ਆਉਂਦੇ ਹਾਂ ਪਰ ਅਸੀਂ ਚਲੇ ਗਏ ਜੀ ਦੂਆ ਦਿਨ ਮੈਂ ਨਾਲ ਸਾਡਾ ਭਾਈ ਆ ਵਿਛੌੜੀ ਨੂੰ ਅੱਛਾ ਜਾ ਅਸੀਂ ਗਏ ਤਾਂ ਸਾਨੂੰ ਡੀਕਣ ਆਏ ਨੀ ਪਤਾ ਆਉਣਾ ਪਤਾ ਨੀ ਨਹੀਂ ਕੱਲ ਨੂੰ ਮੇਲਾ ਤਾਂ ਅਸੀਂ ਚਲੇ ਗਏ ਕਿੰਨੇ ਦੋਨੇ ਜਾਣੇ ਗਏ ਹੋਰ ਵੀ ਮੈਂ ਨਾਲੇ ਭਾਈਆ ਗਏ ਜੀ ਪਿੰਡ ਦੇ ਬੰਦੇ ਹੋਰ ਗਏ ਸਾਡੇ ਬਾਅਦ ਗਏ ਤਾਂ ਉਸ ਪਿੰਡ ਦੇ ਗਏ ਬੰਦੇ 20 ਚਲੇ ਗਏ ਜੀ ਦੋਵਾਂ ਪਿੰਡਾਂ ਨੇ ਅੱਛਾ ਭਾਈ ਦੇਖਣੇ ਭਾਈ ਬਹੁਤਾ ਨੱਠਦੇ ਨੀ ਕਹਿੰਦੇ ਭਾਈ ਇਹ ਸਭ ਗਿਆ ਹੱਕਣ ਦੇਖਣਾ ਭਾਈ ਕਿੱਦਾਂ ਨੱਠਦੇ ਆ ਕਿ ਨਹੀਂ ਨੱਠਦੇ ਅੱਛਾ ਹਾਂ ਜਾਂ ਅਸੀਂ ਗਏ ਜੀ ਸਾਨੂੰ ਕਹਿੰਦਾ ਵੀ ਲੀਲੂ ਦੱਸ ਲਓ ਸਾਡਾ ਭਾਈਆ ਕਹਿੰਦਾ ਇਹਨਾਂ ਦੀਆਂ ਇੰਨੀ ਇੰਨੀਆਂ ਹੱਕਾਂ ਇਹਨਾਂ ਨੂੰ ਦਿਖਦੀ ਨੀ ਲੀ ਤਾਂ ਦੱਸੀ ਵੀ ਆ ਅਸੀਂ ਨਹੀਂ ਦੱਸਣੇ ਅੱਜ ਤਾਂ ਜੀ ਜਾ ਕਰ ਮੋਢਾ ਨੂੰ ਥਾਪੀਆਂ ਦੇਣ ਲੱਗ ਪਏ ਮਲਣ ਲੱਗ ਪਏ ਚੱਲ ਦੂਆ ਦਿਨ ਮੇਲਾ ਤਾਂ ਮੇਲੇ ਚਲੇ ਗਏ ਬਹੁਤ ਤਾਂ ਜਾ ਕੇ ਅਸੀਂ ਬੰਨ ਦਿੱਤੇ ਤਾਂ ਉਹਨੇ ਨੇਤੇ ਅਸੀਂ ਫੜੇ ਬੰਨ ਦਿੱਤੇ ਉਹ ਬਹਿ ਜਾਂਦੇ ਤੇ ਉਹ ਡਰਦੇ ਨੱਚਦੇ ਜਗਾਲੀਆਂ ਕਰੀ ਜਾਣੀਆਂ ਤਾਂ ਬੱਚੇ ਹੀ ਤੇ ਹਾਂ ਇੱਕ ਬੰਦੇ ਉਹ ਜਿੱਦਾਂ ਮਖੌਲ ਲੱਗ ਪਿਆ ਕਹਿੰਦੇ ਆਹ ਲਿਆਂਦੇ ਪੜਦੇ ਤੇ ਇਹ ਤਾਂ ਲੀਹਾਂ ਛੱਡਦੇ ਆ ਉੱਥੇ ਕਬੱਡੀ ਦਾ ਮੈਚ ਹੁੰਦਾ ਤਾ ਜੀ ਰੋਜ਼ ਉਹ ਨੇੜੇ ਉਹਨੇ ਨੀਲੀ ਛੱਡ ਦੇਣੀ ਰੌਲਾ ਹੀ ਪੈ ਗਿਆ ਇਲਾਕੇ ਦਾ ਵੀ ਸਾਰੇ 'ਚ ਹਾਂ ਉਹ ਦੁਨੀਆ ਹੀ ਦੇਖਣ ਆਵਾ ਹਾਂ ਤਿੰਨਾਂ ਸੌ ਵੀ ਲਿਆਇਆ ਵਾ ਲੀਹਾਂ ਛੱਡਦਿਆਂ ਤਾਂ ਅਸੀਂ ਵੀ ਗਏ ਵੇ ਹਾਂ ਤਿੰਨਾਂ ਸੌ ਨੂੰ ਕਾਰਨ ਜੀ ਮਖੌਲ ਬਾਕੀ ਦੇ ਸਾਡੇ ਭਾਈਏ ਨੂੰ ਕਹਿੰਦਾ ਵੀ ਮਖੌਲ ਬਹੁਤ ਕਰਦੇ ਸਾਡਾ ਭਾਈਆ ਕਹਿੰਦਾ ਮਖੌਲ ਮੇਲਿਆਂ ਵਿੱਚ ਮਖੌਲੇ ਹੁੰਦੇ ਮੇਲੇ ਚ ਮਖੌਲ ਹੀ ਹੁੰਦੇ ਮਖੌਲੇ ਹੁੰਦੇ ਇੱਥੇ ਕਹੂ ਲੜਨਾ ਨਾ ਤੁਹਾਨੂੰ ਵੀ ਡਰ ਤਾਂ ਲੱਗਦਾ ਵੀ ਆ ਨਵਾਂ ਪੰਗਾ ਵੀ ਇੱਥੇ ਭਾਜਦੇ ਨੀ ਅਸੀਂ ਤਾਂ ਭਾਜਦੇ ਦਿੱਤੇ ਆ ਨਹੀਂ ਜੀ ਮੱਛੇ ਇੰਨੇ ਪੱਧਰੇ ਅੱਛਾ ਉੱਟਣਾ ਅਸੀਂ ਚਾਹੁੰਦੇ ਅੱਛਾ ਬਸ ਮਾਲਸ਼ ਹੀ ਚਾਹੁੰਦੇ ਸੀ ਪਿਆਰ ਹੀ ਅੱਛਾ ਬਸ ਜੀ ਫੇਰ ਕਿਆ ਹੋਇਆ ਬਸ ਜਾਂ ਸਾਡੇ ਭਾਈਏ ਨੂੰ ਕਿਹਾ ਉਹ ਕਹਿੰਦਾ ਐਂ ਕਰ ਆ ਫੜ ਪੈਸੇ ਜਿਹੜੇ ਤਾਂ ਸਾਨੂੰ ਦਿੱਤੇ ਵੀ ਸਾਡੇ ਤੂੰ ਅਲਾਊਸਮੈਂਟ ਕਰਾ ਦੇ ਪਿਆ ਜਾਓ ਪਹਿਲਾਂ ਹੀ ਹਜੇ ਤਾਂ ਕਬੱਡੀਆਂ ਚੱਲਦੀਆਂ ਇੱਧਰ ਨੂੰ ਲੰਬੀ ਨੂੰ ਆ ਜਾਓ ਚੱਕਰ ਦੀ ਦੌੜ ਹੁੰਦੀ ਸੀ ਅੱਛਾ ਤਾਂ ਆਪੇ ਪਹਿਲਾਂ ਹੀ ਆ ਜਾਓ ਬਹੁਤ ਦੇਣੇ ਬਹੁਤ ਲੈਣੇ ਜਾਂ ਜੀ ਬਹੁਤ ਮੋਹਦਾ ਦੀ ਸ਼ਰਤ ਲਵਾ ਸ਼ਰਤ ਲਾ ਲੇ ਲਾਤੀ ਆ ਜਾਓ ਜੀ ਦੀ ਰੂਹ ਕਰ ਦੀ ਅੱਛਾ ਫਿਰ ਦੁਨੀਆਂ ਨੇ ਅੱਖਾਂ ਖੋਲੀਆਂ ਪਏ ਜਿਹੜੇ ਬਹੁਤਾਂ ਦੀ ਸ਼ਰਤ ਲਾਉਂਦੇ ਪਤਾ ਨੀ ਕਿਆ ਗੱਲ ਅੱਛਾ ਛੱਡਦੇ ਆ ਉਹ ਫਿਰ ਸ਼ਰਤਾਂ ਲਾਉਂਦੇ ਤਾਂ ਕੋਈ ਨੀ ਜੀ ਫਿਰ ਮਖੌਲਾਂ ਤੇ ਸਾਰੇ ਹਟ ਗਏ ਬਹਿ ਗਏ ਆਰਾਮ ਫਿਰ ਜੀ ਮੈਨੂੰ ਦੇਖਣ ਆ ਤਾਂ ਅਸੀਂ ਹੁੱਕਾ ਪੀਏ ਬੈਠ ਕੇ ਕਈ ਬੰਦੇ ਤਾਂ ਕਹਿੰਦੇ ਆ ਮਰਾਸੀ ਸੱਜਾ ਵਾ ਕਿਸੇ ਪਾਸੇ ਤੇ ਪਹਿਰਾਵਾ ਹੋ ਗਿਆ ਦੁਨੀਆ ਜੀ ਮੈਨੂੰ ਤਾਂ ਹੁਣ ਤਾਂ ਬਹੁਤ ਜਾਣਦੇ ਜੀ ਸਾਡੀ ਉਮਰ ਚ ਲਿਖੇ ਨੇ ਤਾਂ ਫਿਰ ਇਹ ਨਠਾਣੇ ਚੱਲ ਜੀ ਜਦ ਟਾਈਮ ਆਇਆ ਚੱਕਰ ਦੀ ਦੌੜ ਹੁੰਦੀ ਸੀ ਤਾਂ ਮੈਂ ਬਹੁਤ ਦੂਏ ਪਾਸੇ ਤੇ ਜੋੜੇ ਤਾਂ ਮੋਹਰਾ ਹੋ ਗਿਆ ਮੋੜ ਜੀ ਪਿੱਠ ਪਰ ਪੂਛ ਰੱਖੀ ਜਾਵਾ ਮੋੜ ਮੋੜ ਕਰ ਤਾਂ ਪਾਲੀ ਵਾਲੇ ਕਿਆ ਕਹਿੰਦੇ ਏਦਾਂ ਕਹਿੰਦੇ ਪੁੱਤਰਾ ਜਿੰਨੀ ਮਰਜ਼ੀ ਪਿੱਠ ਪਰ ਪੂਛ ਰੱਖ ਕੇ ਨੱਠਦਾ ਤਾਂ ਪਾਸੇ ਨੂੰ ਜਾਣਾ ਰੱਸੇ ਢਿੱਲੇ ਹੋਏ ਮੈਂ ਸੁਣੀ ਜਾਂਦਾ ਮੈਂ ਨੀ ਦੇਖਦਾ ਆਲ ਦੁਆਲ ਮੰਡੇ ਮੈਂ ਆਪਣੇ ਨੇਤੇ ਵੇਤੇ ਜੀ ਇਹ ਮੋੜ ਫੜਨੇ ਜਾਂ ਲਕੀਰ ਪਰ ਖੜੇ ਕੀਤੇ ਮੈਂ ਰੈਫਰੀ ਨੂੰ ਕਿਹਾ ਮੈਂ ਕਿਹਾ ਜੀ ਗੱਲ ਐਂ ਕਰਿਓ ਭਾਈ ਮੈਂ ਪੈਰ ਇੱਕ ਗੱਡੀ ਪਰ ਰੱਖ ਛੱਡਾਂ ਜਦ ਤਾਂ ਫੂਕ ਮਾਰਨੀ ਮੈਂ ਦੂਆ ਜਦੇ ਰੱਖਣਾ ਜੇ ਮੈਂ ਪਹਿਲਾਂ ਬਹਿ ਗਿਆ ਬਹੁਤ ਦਿਨ ਨੱਠ ਜਾਣਾ ਇਹ ਨਹੀਂ ਫਿਰ ਫੜਿਆ ਮੈਂ ਨੱਠ ਜਾਣਾ ਕਹਿੰਦਾ ਕੋਈ ਨਹੀਂ ਮੈਂ ਜੀ ਇੱਦਾਂ ਕੀਤਾ ਜਾਂ ਫੂਕ ਵੱਜੀ ਜੀ ਮੈਂ ਪੈਰ ਰੱਖਿਆ ਬਹੁਤ ਦਮ ਮਾਰਿਆ ਜੀ ਤਾਂ ਚੱਕਰ ਦੋ ਦੋ ਤੇ ਜੀ ਉੱਥੇ ਵੀ ਰੱਖੇ ਵਿਛੌੜੇ ਤਾਂ 65 ਗੱਡੀਆਂ ਹੋ ਗਈਆਂ ਹੌਲੀਆਂ ਭਾਰੀਆਂ ਉੱਥੇ ਵਿਛੌੜੀ ਵਿਛੌੜੀ ਅੱਛਾ ਨੰਬਰ ਪਹਿਲਾਂ ਮਾਰਿਆ ਜੀ ਬੱਚਿਆਂ ਨੇ ਅੱਛਾ ਜਿਹੜੇ ਟਾਲਣ ਲੱਗ ਗਏ ਜਾਂ ਹੋਰ ਟਾਲਦੇ ਤੇ ਪਹਿਲਾਂ ਨੂੰ ਪੁੱਛ ਲਓ ਜਿੱਥਾ ਵੀ ਜਾਣੀ ਵਿਛੌੜੀ ਵਾਲਿਆਂ ਨੂੰ ਆਪੇ ਕੀਤਾ ਨਾ ਸੋ ਏਦਾਂ ਨੀ ਜੀ ਬਹੁਤਾ ਪਹਿਲਾਂ ਤੇ ਵਧੀਆ ਲਿਆਂਦੇ ਵਧੀਆ ਹੱਕ ਵਧੀਆ ਹੱਕ ਵਧੀਆ ਦਿੱਤੇ ਆ ਅੱਛਾ ਫੇਰ ਹੰਸਾਰ ਵਾਲਾ ਬੱਚਾ ਆ ਅੱਛਾ ਜੀ ਤਾਂ ਇਹ ਲਿਆ ਲਿਆਈ ਗਿਆ ਅੱਛਾ ਵੀਰ ਇਹ ਆਪਾਂ ਦੇਤੇ
ਫਿਰ ਜਿਹੜੀ ਤੁਹਾਡੇ ਕੋਲ ਬੱਲੇ ਬੱਲੇ ਕਰਾਈ ਆ ਦੂਰੀ ਵਾਲਾ, ਉਹ ਕਿਹੜੇ ਬਾਲ ਬਈ ਹਾਂ ਤੁਹਾਡੇ ਕੋਲ ਰੱਖੇ? ਬਈ ਜੀ ਮੈਂ ਤੁਹਾਨੂੰ ਦੱਸਾਂ ਬਈ ਲਗਭਗ ਜਿੱਥੇ ਕਿਤੇ ਜਾਣੀ, ਹੁਣ ਮੈਂ ਤੁਹਾਨੂੰ ਦੱਸ ਦਿੰਦਾ ਬਹੁਤ ਸੁੰਦਰ ਨਗਰੀਆ ਨਾਲੇ ਦੂਰ ਕੱਢ ਮਿਲਾ, ਜਿੱਦਾਂ ਹੁਣ ਮੰਨ ਲਓ ਨਾ ਹਾਂਜੀ ਤੁਸੀਂ ਆਹ ਫੋਟੋ ਦੇਖੋ ਹੁਣ ਇਹਦਾ ਵਿੱਚ, ਹੁਣ ਮੈਨੂੰ ਆ ਪਾਪਾ ਜੀ ਨੇ ਚੱਕਿਆ ਵਾ, ਹੈਗੀ ਗੱਲ 99 ਸਾਲ ਦੀ, ਜਿੱਥੇ ਕਿਤੇ ਜਾਣੀ ਅਸੀਂ ਫਿਰ ਸ਼ੁਰੂ ਹੋਏ ਲਗਭਗ, ਚੱਲ ਜਦ ਤਾਂ ਨਿਆਣੇ ਤੇ ਜਦ ਕਾਹਦੇ ਸ਼ੁਰੂ, ਤਾਂ ਜਾਣੀ ਹੁਣ ਅਸੀਂ ਇਹਨਾਂ ਨੂੰ ਕਹਿੰਦੇ ਹੁੰਦੇ ਭਾਵੇਂ ਆਪਣੇ ਨਿਆਣਿਆਂ ਨੂੰ ਹੱਸਦੇ ਹਾਂ ਪਿਆ ਦੇ, ਅਸੀਂ ਤਾਂ ਉਹ ਜੰਮਦੇ ਪੈਰਾਂ ਪਰ ਘੁੰਮਦੇ ਤੇ ਤੁਸੀਂ ਸਾਨੂੰ ਹੁਣ ਵੀ ਮਖੌਲ ਕਰੀ ਜਾਂਦੇ, ਠੀਕ ਹੈ। ਤਾਂ ਇਹ ਬਾਲ ਜਾਣੀ ਉਸ ਵੇਲੇ, ਇਹ ਵੀ ਬੱਚੇ ਸਾਡੇ ਕੋਲ ਦੋ ਥੇ, ਅੱਛਾ ਇਹ ਪੀਲਾ ਬੱਚਾ ਨਾ ਜੀ ਆਹ, ਇਹ ਦਿੱਤਾ ਉਸ ਵੇਲੇ 99 ਸਾਲ ਦਾ ਵਿੱਚ, ਇਹ ਮੋਰਾਂ ਵਾਲੀ ਬੂਟੇ ਬੂਟਾ ਸਿੰਘ, ਹੁਣ ਹੁਣ ਤਾਂ ਚਲੋ ਸਵਰਗੀ ਹੋ ਗਏ, ਬੂਟੇ ਮੋਰਾਂ ਵਾਲੀ, ਅੱਛਾ ਉਹਨਾਂ ਨੂੰ ਉਸ ਵੇਲੇ ਇਹ 14,000 ਨੂੰ ਬੱਚਾ ਸਾਥੀ ਹੋਇਆ ਇੱਥੇ ਤੇ, ਆ ਇਹਨੂੰ ਹੋਰ ਵੀ ਬੱਚੇ ਨੂੰ, ਅੱਛਾ ਤਾਂ ਜਿੱਦਾਂ ਮੁਖਤਿਆਰ ਸਿੰਘ ਕਾਲਗੜ ਦਾ ਪਾਪਾ ਵੀ ਆਇਆ, ਸਰਬਾਨੰਦ ਸਿੰਘ ਨਮੋਲੀਆਂ ਵੀ ਆਇਆ, ਮੁਖਤਿਆਰ ਭਾ ਹਾਂਜੀ, ਤਾਂ ਉਹਨਾਂ ਦਾ ਜਿਹੜਾ ਭਾਈ ਆ ਉਹਨਾਂ ਦਾ ਮੁਖਤਿਆਰ ਦੱਸਦੇ ਆ, ਸਾਡਾ ਭਾਈ ਆ ਦੱਸਦਾ ਵੀ ਆਇਆ, ਚਲੋ ਉਸ ਵੇਲੇ ਫੋਨ ਹੁੰਦੇ ਨਾ, ਤੇ ਇਹਨਾਂ ਦੇ ਵੀ ਮਨ ਚ ਤੀ ਵੀ ਹਲਾ ਦੇਣਾ ਇਹਨਾਂ, ਇਹ ਕਹਿੰਦੇ ਕੋਈ ਨਾ ਤੁਹਾਨੂੰ ਚਿੱਠੀ ਪਾਵਾਂਗੇ, ਅੱਛਾ ਤਾਂ ਸਰਬਾਨੰਦ ਸਿੰਘ ਨਮੋਲੀਆਂ ਵੀ ਆਇਆ, ਤਾਂ ਪਜਾਣੀ ਉਸ ਵੇਲੇ 99 ਸਾਲ ਦਾ ਵਿੱਚ 14,000 ਉਸ ਵੇਲੇ ਗੱਡੀ ਵਾਲਾ ਬਹੁਤ ਜਾਣੀ ਜਿਹੜਾ ਪਹਿਲੇ ਨੰਬਰ ਲਾਉਂਦਾ ਉਸ ਵੇਲੇ 10,000 ਨੂੰ ਵਿਕਦਾ ਤਾ ਗੱਡੀ ਵਾਲਾ, 10-12,000 ਉਦੋਂ ਜਾਣੀ ਗੱਡੀ ਵਾਲਾ ਬਹੁਤ ਜਾਣੀ ਜਿਹੜੇ ਜਿੱਦਾਂ ਬਹੁਤ ਜਿੱਤੇ ਨਾ ਜਦਕ, ਤਾਂ ਉਹ ਜਾਣੀ 10,000 ਨੂੰ ਬਹੁਤ ਜਾਣੀ ਵਿਕਿਆ, ਇਹ ਉਸ ਵੇਲੇ ਜਾਣੀ ਹਾਲਤੀ ਨੂੰ 14,000 ਨੂੰ ਜਾਣੀ ਬੂਟੇ ਦਾ ਜਾਣੀ ਪਾਪਾ ਲੈ ਗਿਆ ਤਾ, ਅੱਛਾ ਜਾਣੀ ਚਲੋ ਉਹ ਤੇ ਬਾਅਦ ਜੀ ਬਹੁਤ ਆਈ ਗਏ ਬਹੁਤ ਬਹੁਤ ਆਉਣੇ ਦਾ ਇਹ ਗਊ ਵਿਹੜਾ ਇੱਦਾਂ ਦਾ ਗਊ ਦੇ ਜਾਣ ਦਾ ਪਤਾ ਨਹੀਂ ਕਿੰਨੇ ਕੁ ਚਰਨ ਪੈ ਗਏ, ਜਾਣੀ ਚਲੋ ਬਹੁਤ ਉੱਥੇ ਜੋਗੇ ਵਿਲੇ ਹੁੰਦੇ ਗਊ ਦੇ ਜਾਏ ਹੁੰਦੇ ਤਾਂ ਸਾਰੇ ਹੀ ਸਹੀ ਹੈ, ਜਨਮ ਲਿਆ ਇਹ ਤਾਂ ਅਕਸਰ ਨੂੰ ਦੇਵੀ ਦੇਵਤਿਆਂ ਦਾ ਬੱਸ ਆ ਇਹਦਾ ਵਿੱਚ ਗਊ ਦਾ ਵਿੱਚ, ਤਾਂ ਹੁੰਦੇ ਤਾਂ ਸਾਰੇ ਸਹੀ ਹੈ, ਹੁਣ ਨਿਆਣੇ 100 ਪੜ੍ਹਦੇ ਆ ਰੇ ਉੱਥੇ ਜੋਗਾ ਕੋਈ ਹੁੰਦਾ ਵਿੱਚ, ਮਹਾਤੜ ਵੀ ਹੁੰਦੇ ਆ ਕਿਤੇ ਕਾਪੀ ਭੁੱਲ ਜਾਣੀ ਕੰਮ ਕਰਨਾ ਨੀ ਐਂ ਕਰਨਾ, ਉਹ ਕਹਿੰਦਾ ਟਾਲੇ ਬੁੱਤੇ ਜਾਣੇ, ਤਾਂ ਆਪਾਂ ਜਾਣੀ ਉੱਥੇ ਜੋਗੇ ਵਿਲਦੇ ਹੁੰਦੇ, ਉਹ ਤੇ ਬਾਅਦ ਜਦ ਕਦੇ ਜਾਣੀ ਸਾਡੀ ਸੋਝੀ ਆਈ ਆ ਬਹੁਤ ਔਖੇ, ਜਾਣੀ ਸਾਡਾ ਕੰਮ ਸਾਡੀ ਸੋਝੀ ਚੱਲੀ ਜੀ ਫਿਰ ਇੱਥੇ ਤੇ, ਇਹ ਬਹੁਤ ਜਾਣੀ ਮਾੜੀ ਜੀ ਫਿੱਕੀ ਪੈ ਗਈ, ਤੁਹਾਨੂੰ ਮੈਂ ਇਹਦੀ ਦੱਸਦਾ, ਫੋਟੋ ਪੈ ਗਈ ਇਹ ਫਿੱਕੀ, ਅੱਛਾ ਜੀ ਇਹ ਸਾਡਾ ਕੋਲ ਜੋੜੀ, ਸਾਡਾ ਇੱਕ ਮਿੱਤਰ ਚਾਰਾ ਨਾ ਜੀ ਇੱਥੇ ਤੇ 100 ਕਿਲੋਮੀਟਰ ਭਾਜੀ ਹੁੰਦਾ ਸਾਡੇ ਦਾ ਮਿੱਤਰ ਚਾਰਾ ਪਿਆ ਸੁੰਦਰ ਨਗਰ ਮਨੀਕਰਨ ਸਾਹਿਬ ਨੂੰ ਜਾਂਦੇ ਹਨ, ਅੱਛਾ 100 ਕਿਲੋਮੀਟਰ, ਅੱਛਾ ਜੀ ਮੁਸਲਮਾਨ ਭਾਈਚਾਰਾ ਸਾਡਾ, ਉਹਨੇ ਦੋ ਦੋ ਗੱਡੀਆਂ ਬੋਲਦਾ ਜਾਂ ਮੰਡੀਆਂ ਲੱਗਦੀਆਂ ਤੀਆਂ, ਉਹ ਜਾਣੀ ਉਨਾ ਕੁ ਏਰੀਆ ਬੱਲ ਦਾ ਏਰੀਆ ਉਹ, ਅੱਛਾ 20-20 ਬੋਲ ਲਿਆਣੇ ਜੀ, ਜਾਣੀ 20-20 ਬੋਲ ਉਹਨਾਂ ਬੰਦੇ ਨਾਲ ਸਾਡੇ ਨਾਲ ਭਾਜੀਏ ਨੇ ਜਾਣੀ ਲਿਆਣੇ, ਜਾਣੀ ਭਾਈਆਂ ਨਾਲ ਵੱਧ ਪਿਆਰ ਹੈ ਉਹਨਾਂ ਨਾਲ, ਕੋਈ ਫਰਕ ਨੀ ਜਾਣੀ ਟੱਬਰ ਸਾਰੇ ਦਾ, ਉਹ ਇੱਥੇ ਆ ਜਾਂਦੇ ਉੱਥੇ ਚ ਹੁਣ ਵੀ ਉਹ ਤਾਂ ਹੁਣ ਨਹੀਂ ਰਹੇ, ਆਈ ਜਾਣੀ ਪਹਿਲੀ ਨੂੰ ਆਈ ਨਾਲਾਗੜ੍ਹ ਨੂੰ, ਸਾਡਾ ਨਾਲਾਗੜ੍ਹ ਲੱਗਦੀ ਹੁੰਦੀ ਸੀ ਇੱਥੇ ਰਿਆਸਤ ਹੈ ਨਾਲਾਗੜ੍ਹ, ਉੱਥੇ ਮੰਡੀ ਲੱਗਦੀ ਹੁੰਦੀ, ਅੱਛਾ ਜਿਹੜੇ ਵੱਧ ਜਾਣੇ ਉਹ ਬੋਲ ਫਿਰ ਉਹਦੇ ਇੱਥੇ ਆ ਜਾਣੇ, ਵੱਧ ਸਹਿਯੋਗ ਜਾਣੀ ਸਾਨੂੰ ਉਹਨਾਂ ਦਾ ਰਿਹਾ ਬੋਲ ਭਜਾਣੇ 'ਚ, ਕਿ ਜੇ ਹੁਣ ਇੱਧਰ ਕਹੋ ਲੱਖਾਂ 'ਚ ਤਾਂ ਅਸੀਂ ਬੋਲ ਜਿੱਦਾਂ ਅਸੀਂ ਕੰਮ ਲੈਣ ਸਿਆਣੇ ਨਾਲ ਜਿੱਦਾਂ ਆਪਣਾ ਕੰਮ ਵੀ ਕੀਤਾ ਬੋਲ ਵੀ ਨਠਾਏ ਘਰ ਵੀ ਰੱਖਿਆ ਐਨ ਥੈਂ ਸਿਰ, ਉਹਨਾਂ ਦਾ ਜਾਣੀ ਸਹਿਯੋਗ ਸਾਨੂੰ ਇਹਦੇ ਤਾਂ ਬੋਲ ਫਿਰ ਜਿੱਦਾਂ ਵੱਧ ਜਾਣੇ ਉਹ ਇੱਥੇ ਆ ਜਾਣੇ, ਸਾਡੇ ਉਹ ਭਾਈ ਨੇ ਮੁੜ ਕੇ ਫਿਰ ਚੱਲ ਜਾਣਾ, ਫਿਰ ਉਹਨਾਂ ਗੱਡੀ ਲਿਜਾਣੀ, ਅਸੀਂ ਉਹਦੀ ਇੱਥੇ ਸੇਵਾ ਪਾਣੀ ਕਰਨੀ, ਉਹਨਾਂ 'ਚੋਂ ਅਸੀਂ ਬੋਲ ਛਾਂਟ ਲੈਂਦੇ ਤੇ, ਅੱਛਾ ਪਹਿਲੀ ਤੋਂ ਬਾਅਦ ਉਹਨੇ ਜਾਣੀ 20-22 ਨੂੰ ਲੱਗਦੀ ਨਾਲਾਗੜ੍ਹ, ਉਹ 20 ਦਿਨ ਦਾ ਵਿੱਚ ਅਸੀਂ ਤਾਲਾ ਬੋਲਦਾ ਨਹੀਂ ਨਹੀਂ ਕਰ ਲੈਣਾ ਜਿਹੜਾ ਉੱਥੇ ਜੋਗਾ ਹੋਣਾ, ਬੋਲਦਾ ਕਿਆ ਪਤਾ ਕਿਹੜੇ ਨੇ ਨੱਠ ਜਾਣਾ ਵਿੱਚ, ਕਿਹੜੇ ਨੇ ਨੱਠ ਜਾਣਾ, ਨੱਠ ਦੇ ਤਾਂ ਹੁਣ ਨਗੌਰ ਤੇ ਲਿਆਂਦੇ ਬਈ ਨੱਠ ਦੇ, ਨਹੀਂ ਨੱਠ ਇਹ ਤਾਂ ਸ਼ਹਿਰ 'ਚੋਂ ਫੜਿਆ ਵਾ ਬਾਜਾ ਤੁਹਾਡਾ ਸਾਹਮਣੇ ਦੇ, ਉਹ ਸਾਰਿਆਂ ਨੂੰ ਗੁੰਨੀ ਜਾਂਦਾ, ਇਹ ਨਹੀਂ ਪਤਾ ਮਹਾਰਾਜ ਨੇ ਕਿਹਦੇ ਪੈਰਾਂ 'ਚ ਗਊ ਦੇ ਜਾਇਆਂ 'ਚ ਬਰਕਤ ਪਾ ਦੇਣੀ, ਗੱਲ ਸਹੀ ਗੱਲ, ਭੁੱਲਦਾ ਤਾਂ ਹੁਣ ਗਰੀਬ ਦਾ ਹੀ ਮੁੰਡਾ ਅਮੀਰ ਦਾ ਹੀ ਕਹਿ ਪਾਉਂਦਾ, ਉਹਨੇ ਸਿਰਾ ਲੱਗ ਜਾਣਾ, ਸਹੀ ਗੱਲ, ਅੱਛਾ ਜਾਣੀ ਇਹਨਾਂ ਨੇ ਫਿਰ ਉਹਨਾਂ ਦਾ ਜਾਣੀ ਸਹਿਯੋਗ ਸਾਨੂੰ ਰਿਹਾ ਵੱਧ, ਇਹ ਬੋਲ ਫਿਉ ਨਹੀਂ ਸਾਨੂੰ ਇਹ, ਇਹ ਜੂਸਫ ਜਾਣੀ ਉੱਥੇ ਜੂਸਫ ਤਾਂ ਇੱਕ ਬੰਦਾ ਉਹਦੇ ਕੋਲ ਤਾਂ ਇੱਥੇ ਤਾਂ ਜੂਸਫ ਵਾਲੇ ਕਹਿੰਦੇ ਤੇ, ਇਹ ਬੋਲ ਜਾਣੀ ਨੱਠਿਆ ਵੀ ਸਾਡੇ ਕੋਲ 5 ਸਾਲ, ਆਹ ਦੇਖੋ ਉਸ ਵੇਲੇ ਮੈਂ ਜਾਣੀ 5ਵੀਂ ਕੁ ਵਿੱਚ ਪੜ੍ਹਦਾ ਤਾ ਜਾਣੀ, ਆਹ ਫੋਟੋ ਜਾਣੀ ਪਾਪਾ ਦੇ ਨਾਲ ਸਾਡੀ, ਇਹ ਬੋਲ ਜਾਣੀ 5 ਸਾਲ ਨੱਠਿਆ ਹੀ ਨਾ ਜਾਣੀ ਨਠਾਣਾ ਤਾਂ ਆਪੇ ਆ ਜਾਣੀ, ਹੋਰ ਕੋਲ ਤਾਂ ਦਿੰਦੇ ਨਹੀਂ ਦਾਤੇ ਛੇਤੀ ਚਾਰ ਬੋਲ ਦਾਂ ਦੇਣਾ ਹੀ, ਜਾਣੀ ਅੰਦਰ ਜੋੜ ਦਿਉ ਬਾਹਰ ਜੋੜ ਦਿਉ ਇਹਨੂੰ ਫਰਕ ਕੋਈ ਨਹੀਂ, ਬੰਦੇ ਜਿੰਨੀ ਜਾਣੀ ਕਹਿ ਦੇਣਾ ਸੌਖਾ ਜਾਣੇ, ਬੰਦੇ ਜਿੰਨੀ ਅਕਲ ਜਾਣੇ ਜਾਣੀ ਇਹਨੂੰ ਬੋਲ, ਇੱਕ ਮੈਂ ਤੁਹਾਨੂੰ ਦੱਸਦਾ ਇਹਨੂੰ ਉਸ ਵੇਲੇ ਨਹੀਂ ਇੱਕ ਮੁੰਦੀ ਵੀ ਜਾਣੀ ਉਸ ਵੇਲੇ ਆ ਪਹਿਲਾ ਨੰਬਰ ਉਦੋਂ ਕੀਤਾ ਸਾਡਾ ਧਮਾਣਾ ਭਾਈਏ ਨੂੰ,
ਉਸ ਵੇਲੇ ਮੁੰਦੀ ਜਿੱਤੀ ਉਹਨੇ ਇਹ ਨਹੀਂ ਬੋਲਦਾ ਇਹ ਜੋੜੀ ਐਨ ਮੁੰਦੀ ਮੁੰਦੀ ਆ ਸੋਨੇ ਦੀ ਪਾਉਂਦੇ ਉਸ ਵੇਲੇ ਦੇ ਇਹ ਕਿਹੜੇ ਸੰਨ ਦੀ ਗੱਲ ਹੋਊ ਇਹ ਸੰਨ ਲਾ ਲਓ ਲਗਭਗ 91 ਦੀ ਲਾ ਤਾਂ 91 ਉਦੋਂ ਤਾਂ ਮੁਖਤਿਆਰ ਕਿਤੇ ਮੁੰਦੀ ਹੁੰਦੀ ਹੋਊ ਦੌੜਨ ਹੋਰ ਵੀ ਮਾਵਾਂ ਦੇ ਪੁੱਤ ਉੱਥੇ ਪਹਿਲੇ ਨੂੰ ਆਏ ਵੇ ਸੋਹਣਾ ਇਹਨੇ ਬੱਲੇ ਬੱਲੇ ਜਾਣੀ ਨਾ ਜਾਣੀ ਆਪਣਾ ਕੰਮ ਹੀ ਨਾ ਕਰ ਜਾਣਾ ਫਿਰ ਚਾਹੋ ਹਰ ਜਾ ਚਾਹੋ ਜਿੱਦਾਂ ਸਾਡੇ ਕਰਮ ਹੋਣੇ ਘਰ ਦੀ ਜੋੜੀ ਨਾ ਅੱਛਾ ਫੇਰ ਫਿਰ ਇਹਦੇ ਨਾਲ ਦਾ ਅਬੋਲਤਾ ਉਸ ਵੇਲੇ ਸਾਡੇ ਇਸੇ ਉਸੇ ਭਾਈਏ ਨੇ ਉੱਥੇ ਬਹੁਤ ਰੋਜ਼ ਸੁਹਾਗੀ ਨੂੰ ਚੱਲਣਾ ਉਹਨਾਂ ਰੋਜ਼ ਇਹਨਾਂ ਨੂੰ ਕਹਿਣਾ ਬੱਚਾ ਜਾਣੀ ਫਿਰ ਉਹਨਾਂ ਲੈ ਲਿਆ ਉਸ ਵੇਲੇ ਉਹਨਾਂ ਇਹ ਬੱਚਾ ਪਜਾਇਆ ਇਹਦਾ ਨਾਂ ਪੱਕ ਗਿਆ ਜੀ ਫਿਰ ਭੂਤ ਇਹਦਾ ਜਿਹੜਾ ਅੰਦਰਲਾ ਇਹਦਾ ਨਾਂ ਪੱਕਿਆ ਇਹਨੂੰ ਭੂਤ ਲਾ ਪਏ ਕਹਿਣ ਉਹ ਕਿੱਦਾਂ ਕਹਿਣ ਲੱਗ ਪਏ ਬੋਲਦਾ ਵਿੱਚ ਰੜਕ ਬਹੁਤ ਹੀ ਜਿੱਥੇ ਤੇ ਜਾਂ ਤੋਰ ਕੇ ਨੇਂਦੇ ਹੁੰਦੇ ਤੇ ਭਾਜੀਏ ਨੇ ਸਾਡੇ ਨਾਲ ਸਾਈਕਲ ਪਜਾਣਾ ਪਾਪਾ ਜੀ ਨਾਲੇ ਮੁਖਤਿਆਰ ਨੇ ਗੱਡੀ ਦੁਪਹਿਰੇ ਜੇ ਤੇ ਜੋੜਨੀ ਜਾਂਦੇ ਨੇ 4 ਵਜੇ ਪੁੱਜ ਜਾਣਾ ਉੱਥੇ ਘੰਟਾ ਡੇਢ ਘੰਟਾ 2 ਲੱਗੇ ਲੈਂਦੇ ਬੋਲਦਾ ਜੇ 10-12 ਕਿਲੋਮੀਟਰ 15 ਜਾਣਾ ਹੋਵੇ ਘੰਟਾ ਕੁ ਜਾਣੀ ਜਿੱਥੇ ਤੇ ਇਹਨਾਂ ਸਪੀਕਰ ਸੁਣ ਲੈਣਾ ਮੰਨ ਲਓ ਸਪੀਕਰ ਲੱਗਿਆ ਵਾ ਇੱਥੇ ਜਿੱਦਾਂ 5-7-10 ਕਿੱਲੇ ਪਰ ਉੱਥੇ ਤੇ ਜਾਣੀ ਇਹਨਾਂ ਕੁੰਡਲ ਪਾ ਲੈਣਾ ਇੱਦਾਂ ਲਾਪੇ ਜੀ ਜੋੜੀ ਫਿਰ ਨੱਠਣ ਬੱਲੇ ਬੱਲੇ ਕਿਹਾ ਤੁਸੀਂ ਗੱਲ ਜਾਣਦੇ ਇੱਥੇ ਸਾਡਾ ਪਿੰਡ ਆ ਗਿਆ ਮੇਲਾ ਸਾਡਾ ਪਿੰਡ ਮੇਲਾ ਆ ਗਿਆ ਆ ਸਾਡਾ ਟੋਭਾ ਪਾਣੀ ਇਹਦੇ ਪਾ ਕੱਚਾ ਗੋਹਤ ਪਹਿਲਾਂ ਇਹ ਦੋਏ ਬੋਲਦਾ ਦੋਏ ਛੱਡੇ ਆਪਣੇ ਨੰਬਰ ਕਰਕੇ ਪਹਿਲਾਂ ਸਾਰਾ ਦੁਆਬਾ ਆਇਆ ਪਤਾ ਨੰਬਰ ਪਹਿਲਾਂ ਤੇ ਸਾਡਾ ਇੱਥੇ ਇੱਕ ਲੰਬਰਦਾਰਾ ਜੀ ਦਾ ਬੋਲਦਾ ਤਾਂ ਬੱਚਾ ਤਾਂ ਪਿੰਡ ਦੇ ਚਲੋ ਤੁਹਾਨੂੰ ਪਤਾ ਸਿਆਣੇ ਉਸ ਵੇਲੇ ਮੰਨ ਵੀ ਜਾਂਦੇ ਤੇ ਉਹ ਕਹਿੰਦੇ ਵੀ ਬੱਚਾ ਇਹ ਬੋਲਦਾ ਜੋਰਾ ਬਰੇ ਇਹਨੂੰ ਤਾਂ ਫਰਕ ਹੀ ਨਹੀਂ ਹੈਗਾ ਤੇ ਇੱਕ ਪਾ ਦਿਓ ਅਤੇ ਪਿੰਡ ਦਾ ਮੇਲਾ ਦੀ ਵੀ ਲਵਾਓ ਫਿਰ ਅੱਜ ਨੂੰ ਭੂਤ ਕਹਿੰਦੇ ਦੂਈ ਵਾਰ ਫਿਰ ਇਹ ਪਾ ਦਿੱਤਾ ਉਹਨਾਂ ਤੁਸੀਂ ਦੇਖ ਲਓ ਵੀ ਕਰਦਾ ਪਹਿਲੇ ਹੀ ਤਾਂ ਹੈ ਮਾੜੇ ਜਿਹਾ ਅੜਕਾ ਮੋੜਨਾ ਤਾਂ ਜਾਣੇ ਇੱਕ ਬੋਲਤਾ ਆਪਣਾ ਆਪ ਗੱਡੀ ਛੱਡਣ ਦਾ ਲੈਨ ਪਜਾ ਗਿਆ ਇਹਦੇ ਜਾਣੀ ਜ਼ੋਰ ਨਾਲ ਫੜ ਹੁੰਦਾ ਤਾ ਬੋਲਦੇ ਜਿੰਨਾ ਜ਼ੋਰ ਨਾਲ ਫੜ ਰੱਖਣਾ ਉਨਾ ਜਾਣੀ ਬੋਲਣਾ ਰਹਿਣਾ ਆਕੜ ਚ ਕਹਾ ਮੰਨੀ ਜਾਣਾ ਉਦਾਂ ਜਾਣੀ ਗੋਡਣੀਆਂ ਲਾ ਗਿਆ ਇੱਦਾਂ 5-7 ਕਰਮਾਂ ਗੋਡਣੀਆਂ ਲਾਏ ਤੇ ਬਾਅਦ ਵੀ ਫਿਰ ਨੰਬਰ ਦੂਆ ਕਰ ਗਿਆ ਅੱਛਾ ਫਿਰ ਵੇਚਣੇ ਦੀ ਤੁਹਾਨੂੰ ਦੱਸ ਦਿੰਦੇ ਉਹ ਬੋਲ ਤੁਹਾਨੂੰ ਵੇਚਣੇ ਦੱਸ ਦਿੰਦੇ ਜਾਣੀ ਸਾਡੇ ਘਰ ਦਾ ਪਹਿਲਾਂ ਤੇ ਅਸੂਲ ਹੈ ਵੀ ਨੱਠ ਦਾ ਬੋਲਤਾ ਅਸੀਂ ਕਦੇ ਦਿੰਦੇ ਨਹੀਂ ਹੁੰਦੇ ਕਿ ਸਾਡੇ ਦੇ ਨਹੀਂ ਹੁਣ ਜੇ ਦੇਣਾ ਵੀ ਹੈ ਨੱਠ ਦੇ ਬੋਲਦਾ ਏਦਾਂ ਹੁੰਦਾ ਵੀ ਜੇ ਤਾਂ ਮੁੜ ਕੇ ਉਹ ਕੰਮ ਨਾ ਕਰਨਾ ਹੋਵੇ ਫਿਰ ਤਾਂ ਚੱਲ ਬੋਲ ਦੇ ਲਓ ਜੀ ਪੈਸੇ ਵੱਟ ਲਓ ਜੀ ਜੇ ਕੱਲ ਨੂੰ ਫਿਰ ਦੌੜ ਨੂੰ ਜਾਣਾ ਫਿਰ ਜਿਹੜੇ ਬੋਲ ਸੈੱਟ ਆ ਜਾਣ ਫਿਰ ਸਾਡਾ ਘਰ ਜਾਣੀ ਪਹਿਲਾਂ ਪੈਸੇ ਬੋਲਣ ਦੀ ਉੱਦਾਂ ਨਹੀਂ ਵੱਟੇ ਜਾਣੀ ਕੋਈ ਮਿੱਤਰ ਸੱਜਣ ਮਗਰੇ ਪੈ ਗਿਆ ਜਾਣੀ ਅਗਲਾ ਕਹਿੰਦਾ ਮੇਰੀ ਤਾਂ ਜਾਣੇ ਨਿਕਲਦੀ ਜੀ ਹੁਣ ਉਹਨੂੰ ਕਹਿੰਦਾ ਫਿਰ ਕੋਈ ਨਾ ਲੈ ਜਾ ਮੁੱਲ ਕਦੇ ਕਰਨਾ ਨਹੀਂ ਬੋਲ ਅੱਛਾ ਉਹਨੂੰ ਕਹਿੰਦਾ ਤੂੰ ਪੁੱਗ ਦੇ ਲਾ ਸਾਨੂੰ ਲੱਗਿਆ ਪਿਆ ਤੇ ਜਿੱਥੇ ਕਿ ਅਸੀਂ ਸਾਨੂੰ ਲੱਗਦਾ ਤੈਨੂੰ ਜਦੇ ਫੜਾ ਦੇਣਾ ਮੁੱਲ ਅਸੀਂ ਨਾ ਕੀਤਾ ਕਦੇ ਤੱਕ ਨਾ ਬੋਲਦਾ ਸੀ ਕਰ ਉਹਦਾ ਫਿਰ ਤੁਸੀਂ ਸ਼ਰੀਫ ਬਣ ਜਾਂਦੇ ਹੋ ਵੀ ਹਾਂ ਅਗਲਾ ਪਹਿਲਾਂ ਹੀ ਵੱਧ ਲਾਵੇ ਫਿਰ ਲੈ ਜਾਂਦੇ ਉਹ ਤਾਂ ਤੁਸੀਂ ਗੱਲ ਮਾਤਾ ਹੋਣੀ ਤੁਹਾਨੂੰ ਪਤਾ ਉਹ ਤਾਂ ਫਿਰ ਸਾਡਾ ਪਿੰਡ ਵੀ ਹੁਣ ਬੜਬਾ ਹੈ ਮੈਂ ਤੁਹਾਨੂੰ ਹੋਰ ਵੀ ਦੱਸ ਦਿੰਦਾ ਅੱਛਾ ਭਲੇ ਸਮਿਆਂ ਦੀ ਗੱਲ ਹੈ ਭਲੇ 47 ਦੇ ਪਹਿਲਿਆਂ ਦੀ ਇੱਕ ਹੁਣ ਵੀ ਬਜ਼ੁਰਗ ਇੰਟਰਵਿਊ ਕਰਦਾ ਉਹ ਇੱਧਰ ਦਾ ਕੋਈ ਪੱਤਰਕਾਰ ਪਾਕਿਸਤਾਨ ਚਲ ਗਿਆ ਉਹ ਕਹਿੰਦਾ ਜੀ ਤੁਹਾਡਾ ਜਾਣੀ ਪਿੰਡ ਕਿਹੜਾ ਉਹ ਕਹਿੰਦਾ ਜੀ ਮੇਰਾ ਪਿੰਡ ਤਾਂ ਬੜਬਾ ਮੈਂ ਤੁਹਾਨੂੰ ਦਿਖਾ ਵੀ ਦਊ ਮੋਬਾਈਲ ਉਹ ਕਹਿੰਦਾ ਤੁਸੀਂ ਉਸ ਵੇਲੇ ਜਾਣੀ ਸ਼ਾਦੀ ਹੋਈ ਵੀ ਤੇ ਉਹ ਕਹਿੰਦਾ ਨਹੀਂ ਮੈਂ ਮੰਗਿਆ ਉਹ ਕਹਿੰਦਾ ਕਿਹੜਾ ਪਿੰਡ ਕਹਿੰਦਾ ਬੜਬਾ ਕਹਿੰਦਾ ਹੈ ਬੜਬਾ ਜਾਣੂ ਨਾਲ ਦਾ ਬੋਲਿਆ ਉਹਦਾ ਚਾਚੇ ਦਾ ਭਾਈ ਜਾਣੀ ਉਹ ਕਹਿੰਦਾ ਸਾਡਾ ਪਿੰਡ ਬੜਬਾ ਜਾਣੀ ਬੜਬਾ ਚਹਿੜਮ ਜਾਰਾ ਅੱਛਾ ਨਾਲ ਸਾਡਾ ਪਿੰਡ ਚਹਿੜਮ ਜਾਰਾ ਗਲੀ ਹੈ ਗਲੀ ਹੈ ਵਿਚਾਲਾ ਨੀਲਕ ਛੱਡ ਕੇ ਸਮਾਨ ਪਰ ਬੜਬਾ ਚਹਿੜਮ ਜਾਰਾ ਸਮਾਨ ਪਰ ਸਾਰਾ ਹੀ ਅੱਧਾ ਨੀ ਸਾਰਾ ਇਹ 3 ਪਿੰਡ ਕੰਜਰਾਂ ਦੇ ਹੈ ਅਰੇ ਫਿਰ ਕੰਜਰ ਬਣਾ ਤੁਹਾਨੂੰ ਪਤਾ ਪਿੰਡ ਸਾਡਾ ਫਿਰ ਬੜਬਾ ਅਰੇ ਅਸੀਂ ਅਗਲੇ ਨੂੰ ਕਹਿਣਾ ਰੇ ਪਰ ਕੋਈ ਨਾ ਰੇ ਤੂੰ ਆਪਣੇ ਪੁੱਗ ਦੇ ਲਾ ਮੁੱਲ ਦੇ ਕਰਨਾ ਨੀ ਨਾ ਫਿਰ ਉਹ ਵੀ ਭਾਜੀ ਵਾਲੀ ਗੱਲ ਲੋਕ ਹੁਣ ਮੁਖਤਿਆਰ ਕਹਿਣ ਬੰਦਾ ਸਾਧੂ ਵਾਲੀ ਗੱਲਾਂ ਕਰਦਾ ਵਿੱਚੋਂ ਕੀ ਨਿਕਲਿਆ ਆ
अपने तेन दे दवांगे ते बोल तेरा सामना है पता हुंदा अगले नूं अगला भी शैतानी पर हुंदा जिनू पता भी हुंदा बोल किसी दा भावें थोड़ा ही है मैनू पता नहीं जितदा इन्ने नूं मिलना जां उहदे नाल दे इन्ने नूं मिलदे मैनूं मेरा प्यो अपने हुण ओह जानी कलाकारी करदे हुण इस वेले उहनां दा बापू तां मझैल सिंह गोबिंदपुर उस वेले ओह इत्थे आया जिस वेले बोलना साडे नाल दो नंबर करे ਉਹ ਕਹਿੰਦਾ ਵੀ ਜਾਣੀ ਉਸ ਵੇਲੇ ਜਾਣੀ ਬਾਹਰ ਅੰਦਰ ਚਲੋ ਦੁਆਬਾ ਹੈ ਪਹਿਲਾਂ ਤੇ ਬਾਹਰ ਉਸ ਵੇਲੇ ਜਾਣੀ ਉਹਨੂੰ ਸਾਨੂੰ ਬੈਗ ਤਾਂ ਜੀ ਭਰਿਆ ਵਾ ਪੈਸਿਆਂ ਦਾ ਅੱਛਾ ਉਹ ਕਹਿੰਦਾ ਵੀ ਬੋਲ ਜਾਣੀ ਦੇ ਦੋ ਆਹੀ ਭੂਤ ਕਹਿੰਦਾ ਵੀ ਬੋਲ ਲੈ ਕੇ ਜਾਣਾ ਸਾਡਾ ਭਾਈਆ ਕਹਿੰਦਾ ਵੀ ਨਹੀਂ ਮੈਂ ਦੇਣਾ ਪਹਿਲਾਂ ਤਾਂ ਦੋ ਚਾਰ ਵਾਰ ਮੁੱਕਰ ਨਹੀਂ ਹੁੰਦਾ ਹੋਰ ਕਿਆ ਪਿਆਰ ਨਾਲ ਵੀ ਨਹੀਂ ਬੋਲ ਦੇਣਾ ਨੀ ਨਿਆਣੇ ਨੀ ਮੰਨ ਤਾਰਾ ਬੁੱਤਾ ਹੋਰ ਕਿੱਦਾਂ ਕਰਨਾ ਕਿ ਬੰਦਿਆਂ ਚ ਰੋਜ਼ ਬੰਦਿਆਂ ਚ ਰਹਿਣਾ ਮੇਲਾ ਜਾਣਾ ਘਰ ਫੇਰ ਜੀ ਉਹ ਅਖੀਰੀ ਇੱਥੇ ਸਾਡੇ ਲੰਬਰਦਾਰ ਦਾ ਰਾਤ ਰਹਿ ਗਏ ਉਹ ਰਾਤ ਰਹਿ ਗਏ ਸਵੇਰ ਨੂੰ ਉਹਨਾਂ ਨੂੰ ਲੈ ਕੇ ਆ ਗਏ ਪੰਜਾਂ ਚੋਂ ਕਹਿੰਦੇ ਬੋਲ ਲੈ ਕੇ ਜਾਣਾ ਬੈਗ ਵਿਹਲਾ ਕਰ ਦੋ ਤੇ ਕਹਿੰਦੇ ਵੀ ਨਹੀਂ ਅਸੀਂ ਤਾਂ ਦੇਖ 4000 ਨੂੰ ਲਿਆ ਵਾ ਨਠਾਣਾ ਪਜਾਣਾ ਇੰਨੇ ਤੇ ਫੇਰ ਨੀ ਚੱਲਿਆ ਤੇ ਬਹੁਤ ਵੇਚਣਾ ਨੀ ਜਾਣੀ ਫਿਰ ਨੱਠ ਤਾਂ ਬਹੁਤ ਕਿੱਦਾਂ ਦੇ ਦੇਣਾ ਜਾਂ ਫਿਰ ਜਿਹੜਾ ਸਟੇਜ ਪਰ ਨੂੰ ਹਾਕਾ ਮਿਲਣਾ ਫਿਰ ਦੇ ਸਾਤੇ ਦੇ ਨਹੀਂ ਹੁੰਦਾ ਫਿਰ ਪੈਸੇ ਵੀ ਸਾਰੇ ਭੁੱਲ ਜਾਂਦੇ ਕਿਆ ਕਰੀਏ ਕਿ ਵੀ ਨਹੀਂ ਉੱਥੇ ਜੇ ਉਹ ਬਾਰੇ ਫਿਰ ਡਾਲੇ ਪਰ ਹੀ ਬੈਠਣਾ ਹੁੰਦਾ ਹਰਿਆਂ ਤੇ ਬਾਅਦ ਫਿਰ ਦੇਣਾ ਕਾਹਨੂੰ ਹਾਂ ਜਿੱਤ ਦਾ ਜਾਬ ਹੈ ਤਾਂ ਫਿਰ ਕੋਸਾਂ ਦਾ ਬਣਾ ਕੇ ਜਾਬ ਹੈ ਲੈ ਜਾਵਾ ਅਗਲਾ ਕਿਆ ਗਲਤ ਕਹਿੰਦੇ ਚਲੋ ਏਦਾਂ ਬੈਗ ਤਾਂ ਸੀਗਾ ਫਿਰ ਹੈਂਜੀ ਬੈਗ ਤਾਂ ਪੈਸਿਆਂ ਦਾ ਸੀਗਾ ਉਹ ਫਿਰ ਸ਼ੀਲਡ ਨੀ ਮਿਲਣੀ ਤੀ ਦੂਆ ਦਿਨ ਫਿਰ ਵੀ ਉਹਨਾਂ ਚ ਘੋਲਣਾ ਤਾ ਫਿਰ ਬੈਗ ਫਿਰ ਕਿੱਥੇ ਦੇਖਦਾ ਜਿਸ ਵੇਲੇ ਉਹ ਸਟੇਜ ਪਰ ਹਾਕ ਨੀ ਪੈਂਦੀ ਕਿਆ ਕਰੀਏ ਪੈਸੇ ਤਾਂ ਸਾਨੂੰ ਵੀ ਚੰਗੇ ਲੱਗਦੇ ਆ ਪਰ ਅਸੀਂ ਹੁਣ ਕਰੀਏ ਕਿਆ ਚਲੋ ਉਸ ਵੇਲੇ ਨੀ ਫਿਰ ਦਿੱਤਾ ਫਿਰ ਇਹ ਲਾਪਿਆ ਬੋਲ ਦੋ ਸਾਲ ਲਾਏ ਤੇ ਨਾ ਜਾਣੀ ਉਸ ਵੇਲੇ ਬੈਗ ਦਾ ਉਸ ਵੇਲੇ 70,000 ਬੋਲ ਆ ਜਿਹੜਾ ਫਿਰ ਇਹ ਬੋਲ ਜਿਹੜਾ ਆ ਤੁਹਾਨੂੰ ਦੱਸਿਆ ਜਿਹੜਾ ਉੱਪਰਲਾ ਸਾਬ ਆ ਜਿਹੜਾ ਇਹ ਬੋਲ ਜੀ ਫਿਰ ਹਾਲਤੀ ਨੂੰ ਵੀ ਇੱਥੇ ਹਾਲਤੀ ਸਾਡਾ ਪਿੰਡ ਪਹਿਲਾਂ ਤੇ ਹੈ ਪਹਿਲੇ ਰੋਜ਼ ਤੇ ਤੁਹਾਨੂੰ ਪਤਾ ਗੱਡੀ ਵਾਲੇ ਬੋਲ ਅਸੀਂ ਆ ਹੁਣ ਵੀ ਬੱਚੇ ਹੈ ਖਾਲਟ ਘੁਮਾਈ ਦੇ ਆ ਪੂਰੇ 16 ਘੁੰਮਦ ਇਹ ਬੋਲ ਫਿਰ ਹਾਲਟ ਘੁੰਮਦਾ ਤਾ ਇਹ ਫਿਰ ਆ ਗਿਆ ਜੀ ਬਾਲੀ ਪੜਾਹੀ ਸਾਡਾ ਭਾਜੀ ਇਸ ਵੇਲੇ ਬਾਹਰ ਆ ਬਾਲੀ ਪੜਾਹੀ ਤੋਂ ਹੀ ਸੁਣ ਉਹਦਾ ਡੈਡੀ ਉਹਨੂੰ ਜਾਣੀ ਪੱਕਾ ਨਾਂ ਤਾਂ ਉਹਦਾ ਮੈਨੂੰ ਮੇਰਾ ਪੱਕਾ ਜਾਣੀ ਹੋਊਗਾ ਮੈਂ ਚੇਤਾ ਆ ਜਾਣਾ ਜਗਿੰਦਰ ਜਗਿੰਦਰ ਸਿੰਘ ਉਹਦਾ ਪੱਕਾ ਉਦਾਂ ਉਹਨੂੰ ਸੋਢੀ ਕਹਿੰਦੇ ਬਾਲੀ ਵੀਰ ਦਾ ਡੈਡੀ ਸੋਢੀ ਉਹ ਆ ਗਿਆ ਇੱਥੇ ਬੋਲ ਤੋਂ ਜਿੱਤਦਾ ਰੋਜ਼ ਦੋਹਰੀ ਨੂੰ ਦੇਖਦੇ ਤੇ ਬੋਲ ਜਿੱਤਦੇ ਆ ਬਹੁਤ ਰੜਕ ਭਾਈ ਹਨ ਜਿੱਦਾਂ ਪਹਿਲਾਂ ਕਿਹਾ ਤੇ ਬੋਲ ਦਾ ਦੇ ਰੜਕ ਵਾਲਾ ਉਹ ਆ ਗਿਆ ਜੀ ਇੱਥੇ ਵੀ ਉਹਦਾ ਮਿੱਤਰ ਚੜਦਾ ਸਾਡੇ ਗੁਆਂਢ ਵਿੱਚ ਨਾਲ ਜੋਰਾ ਸਿੰਘ ਆ ਗਿਆ ਪੰਡੋਰੀ ਵਾਲਾ ਪੰਡੋਰੀ ਗੰਗਾ ਸਿੰਘ ਦੇ ਹੁਣ ਵੀ ਹਾਲੀ ਨਿਕਲਵਾਂ ਜੋਰਾ ਜਾਣੀ ਮਗਰੇ ਪੈ ਗਏ ਬੋਲ ਲੈਣਾ ਹੀ ਲੈਣਾ ਕੁਛ ਹੋ ਜਾਓ ਮੈਂ ਹੋ ਜਾਓ ਬਾਹੋਂ ਉਸ ਵੇਲੇ ਫਿਰ ਇਹ ਬੋਲਦ ਉਹ ਲੈ ਗਏ ਫਿਰ ਪਿਆਰ ਚ ਲੈ ਗਏ ਉਸ ਵੇਲੇ ਆਸਾ ਵੇਲੇ ਉਸ ਵੇਲੇ ਮੈਨੂੰ ਮਿਲਦਾ ਇਹ 32,000 ਨੂੰ ਬਾਲੀ ਦਾ ਪਾਪਾ ਬਹੁਤ ਲੈ ਗਿਆ ਤਾ 11 ਮੇਲੇ ਹੀ ਨਾ ਫਿਰ ਹਾਲਤ ਨੂੰ ਪਹਿਲੇ ਘਰੇ ਜਾ ਕੇ ਨੀ ਜੋਰਾ ਪੰਡੋਰੀ ਵਾਲਾ ਜਿੰਦਾ ਆ ਜੋਰੇ ਹੱਕ ਦਾ ਤਾਂ ਉਹਦਾ ਮਿੱਤਰ ਚਾਰੇ ਜੋਰੇ ਨਾਲ ਤਾ ਜਾਣੇ ਬੰਦੇ ਸਾਫ ਤੇ ਗੱਪਾਂ ਉਹਨਾਂ ਦੀ ਹੱਲ ਪੈ ਗਏ ਇਹ ਫਿਰ ਉਹ ਲੈ ਕੇ ਜਾਣੀ ਨਾ ਜਿੱਦਾਂ ਹੀ ਫਿਰ ਇਹ ਚ ਰੜ ਕੇ ਵੱਧ ਤੀ ਤਾਂ ਇਹ ਜਾਣੀ ਉਹਨਾਂ ਕੋਲ ਸੂਤ ਹੀ ਨਾ ਕੁਛ ਲਾਈ ਵੀ ਕੁਛ ਘੱਟ ਵੀ ਲਾਈ ਜਾਣੀ ਉਹ ਫਿਰ ਲੈ ਗਏ ਇਹਨੂੰ ਤਾਂ ਸੋਹਣ ਸਿੰਘ ਗੱਪ ਜਾਣੀ ਉਹਦਾ ਭਤੀਜਾ ਸੀਤਾ ਸਰੀ ਸਰੀ ਦਾ ਜਿੰਦਰ ਸਰੀ ਵਾਲੇ ਜਿੰਦਰ ਸਰੀ ਉਹ ਵੀ ਭਾ ਸਾਡਾ ਬਹੁਤ ਪਿਆਰ ਆ ਘਰ ਦਾ ਜਾਣੀ ਇੱਥੇ ਹਰ ਵੇਲੇ ਸਾਡੀਆਂ ਹਰ ਵੇਲਾ ਆਉਣਾ ਦਿਨ ਰਾਤ ਰਹਿਣਾ ਕਰਨਾ ਉਹ ਜਾਣੀ ਇੱਕ ਪਿੰਡ ਦੇ ਆ ਜਿੰਦਰ ਸਿੰਘ ਸਰੀ ਉਹਦਾ ਇਹ ਜਾਣੀ ਪਿੰਡ ਵਿੱਚ ਹੋਰ ਤੇ ਸੀਤਾ ਸਰੀ ਹੁਣ ਉਹ ਵੀ ਬਾਹਰ ਆ ਉਹ ਫੋਨ ਆ ਜਾਂਦਾ ਹੁੰਦਾ ਤਾਂ ਉਹ ਜਾਣੀ ਫਿਰ ਇਹ ਬੋਲਦਾ ਨਾ ਫਿਰ ਇਹ ਨੀ ਜਾਣੀ ਆਪਣਾ ਜ਼ੋਰ ਲਾਇਆ ਜਿੰਨਾ ਕੁ ਲੱਗਿਆ ਕਿੱਥੇ ਜਿੱਤਿਆ ਰੇਡੂਆ ਇਹ
ਇਹ ਰੇੜੂਆ ਇਹ ਬਾਲ ਇਹ ਨਾ ਫਿਰ ਆਣਾ ਇਹ ਨਹੀਂ ਮੋਹਰਾ ਆਣਾ ਇਹ ਬਾਲ ਨਾ ਇਹ ਰੇੜੂਆ ਜਿੱਤਿਆ ਇੱਥੇ ਸਾਡਾ ਖੇੜੀ ਆ ਜੀ ਅੱਛਾ ਇੱਥੇ ਸਾਡਾ ਖੇੜੀ ਹਾਂ ਜਿੱਦਾਂ ਜਿਹੜਾ ਗੁਰਖਾ ਖੂ ਜਿਹੜੇ ਬਾਬਿਆਂ ਦਾ ਸਥਾਨ ਹੈ ਨਾ ਜਵਾਹਰ ਸਿੰਘ ਦਾ ਉਹਦਾ ਸਥਾਨ ਇੱਥੇ ਖੇੜੀ ਹੈ ਖੇੜੀ ਉੱਥੇ ਆਇਆ ਸਾਰਾ ਮੇਲਾ ਹੁੰਦਾ ਤਾਂ ਹੁਣ ਤਾਂ ਚਲੋ ਮੇਲਾ ਹਟ ਗਿਆ ਤਾਂ ਜਾਣੀ ਲਹਿਰ ਵੱਧ ਤੀ ਇਹ ਉੱਥੇ ਦਾ ਜਿੱਤਿਆ ਵਾ ਪਹਿਲੇ ਨੰਬਰ ਦਾ ਰੇੜੂਆ ਇਹ ਵੀ ਇਹ ਨਹੀਂ ਹੋਈ ਜਿੱਤਿਆ ਵਾ ਅੱਛਾ ਇਹਨੇ ਇਹਨੇ ਜਿੱਤਿਆ ਵਾ ਇਹ ਵੀ ਠੀਕ ਠੀਕ ਤਾਂ ਜਾਣੀ ਨਾ ਮੁੰਦੀਆਂ ਵੀ ਜਿੱਤੀਆਂ ਸਭ ਕੁਝ ਕੀਤਾ ਇੱਕ ਵਾਰ ਜਿੱਦਾਂ ਤੁਸੀਂ ਕਹਿੰਦੇ ਹੁੰਦੇ ਭਾਈ ਅੜਿਆ ਵਾ ਗਟਾ ਜਾਣੇ ਇਹੀ ਬੋਲ ਤਾਂ ਜਾਣੀ ਸਾਡਾ ਇੱਥੇ ਦੁਆਬੀ ਦੁਆਬਾ ਪਹਿਲਾਂ ਤੇ ਜ਼ਿਆਦਾ ਮਸ਼ਹੂਰ ਹੈ ਬੋਲ ਬੱਚੇ ਨੂੰ ਸ਼ੌਕੀਨ ਵੀ ਬਹੁਤ ਹੈ ਹਰੇਕ ਪਾਸੇ ਦਾ ਤੁਹਾਨੂੰ ਪਤਾ ਉਹੀ ਮੇਲ ਗੱਲ ਉਹੀ ਮੁੜ ਘਿੜਕਾ ਆਈ ਜਾਣੀ ਜਿੰਨੀਆਂ ਮਰਜ਼ੀ ਕਰ ਲਓ ਤੇ ਮੇਲਾ ਜਿਹੜਾ ਮਖੌਲਾਂ ਦਾ ਹੁੰਦਾ ਉਹਨੇ ਇੱਥੇ ਮੇਲੇ ਮੂਲੇ ਨੂੰ ਆਉਣਾ ਜਾਣਾ ਤੇ ਬੋਲ ਤਾਂ ਵੀ ਵਿੱਚੇ ਜਿੱਤਦੇ ਤੇ ਕਦੇ ਅੱਗੇ ਰਹਿ ਜਾਣਾ ਕਦੇ ਪਿੱਛੇ ਰਹਿ ਜਾਣਾ ਉਹਨੂੰ ਜਾਣੀ ਮਖੌਲ ਕੀਤਾ ਕਹਿੰਦੇ ਅਸੀਂ ਤਾਂ ਸਾਡੇ ਜਿਹੜਾ ਏਰੀਆ ਨੇ ਇਹਨੂੰ ਦੂਣੀ ਕਹਿੰਦੇ ਦੂਣੀ ਦੂਣੀ ਅੱਛਾ ਇਹ ਦੂਣ ਦੁਆਬਾ ਇਕੱਠਾ ਜੁੜ ਗਿਆ ਉੱਧਰ ਤੁਹਾਡਾ ਮਾਝਾ ਮਾਲਵਾ ਇਕੱਠਾ ਜਾਣੀ ਸਾਨੂੰ ਦੂਣੀ ਕਹਿੰਦੇ ਟਿੱਬਿਆਂ ਦਾ ਅੰਦਰ ਅੰਦਰ ਉਹੀ ਮਖੌਲ ਕਰਨਾ ਕਹਿੰਦੇ ਇੱਦਾਂ ਦੂਣੀ ਵੇ ਤਾਂ ਮਧਾਣੀ ਵੀ ਨਾ ਛੱਡੀ ਹੁਣ ਛੱਡਣੀ ਨਹੀਂ ਜਾਣੀ ਮਧਾਣੀ ਉਸ ਵੇਲੇ ਮਧਾਣੀਆਂ ਪੱਖੇ ਹੀ ਹੁੰਦੇ ਤੇ ਫਿਰ ਦੌੜ ਆ ਗਈ ਸਾਡਾ ਇੱਥੇ ਤਖਤਗੜ ਮੰਡੀ ਹੈ ਇੱਥੇ ਇੱਕ ਸਾਡੇ ਮਿੱਤਰਾਂ ਸੱਜਣਾਂ ਦਾ ਬਹੁਤਾ ਜਿੱਥੇ ਤੁਸੀਂ ਲੰਘ ਆਏ ਸਾਹਿਬ ਪਰ ਉਹਨਾਂ ਦਾ ਅਮਰੀਕ ਹੋਣਾ ਉਹ ਬੋਲ ਵੀ ਇੰਨਾ ਕੱਬਾ ਦਾ ਵੀ ਜਾਣਗਾ ਛੇਤੀ ਜਰਾ ਮੁੜਦਾ ਨਾਤਾ ਕਿਸੇ ਬੋਲ ਤੇ ਅੱਛਾ ਜਾਣੀ ਉਹ ਮੁੜਦਾ ਨਾਤਾ ਅੰਦਰ ਉਹ ਜੁੜਦਾ ਤਾ ਇਹ ਬੋਲ ਫਿਰ ਉਹ ਸਾਡੇ ਕੋਲ ਇੱਥੇ ਆ ਗਏ ਵੀ ਬੋਲ ਨਾ ਮੋੜਨਾ ਤਾਂ ਇਸ ਬੋਲ ਨਾ ਮੋੜਨਾ ਬੋਲ ਜਾਣੇ ਫਿਰ ਬੋਲ ਮੁੜਦਾ ਨੀ ਦਾਮ ਸਪੀਡ ਤਾਂ ਹੈ ਪੂਰੀ ਦੀ ਉਸ ਵੇਲੇ ਜਿੰਨਾ ਤੁਸੀਂ ਹੁਣ ਆਪਣਾ ਜਿਹੜਾ ਇਹਨਾਂ ਦਾ ਅੰਕਲ ਵਾਲਾ ਚਰਨਜੀਤ ਮਾਨ ਬੋਕਰਿਆ ਜਿਹੜਾ ਕਾਲਾ ਮਸ਼ਹੂਰ ਬੋਲ ਹੋਇਆ ਕਾਲਾ ਲੱਖ ਲੱਖ ਅੱਛਾ ਉਹ ਇੱਥੇ ਤੇ ਗਿਆ ਤਾ ਸਾਡੇ ਚਹਿਮ ਜਾਰੇ ਤੇ ਅੱਛਾ ਗਲੀ ਹੋਈ ਹੈ ਸਾਡਾ ਗੱਬਾ ਇੱਥੇ ਤੇ ਗਿਆ ਉਹ ਤਾਂ ਲੱਖ ਰੁਪਈਏ ਦਾ ਲਿਆ ਸੀ ਉਹਨਾਂ ਨੇ ਉਹ ਫਿਰ ਉਹਨੇ ਇਹਨਾਂ ਦੇ ਸੇਮੇ ਅੰਕਲ ਤੇ ਲਿਆ ਤਾ ਸੇਮੇ ਬਾਈ ਤੋਂ ਹਾਂ ਸੇਮਾ ਅੰਕਲ ਇੱਥੇ ਤੇ ਲੈ ਗਿਆ ਤਾ ਅੱਛਾ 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 ਹਾਂ ਬੋਲ ਤਾਂ ਬਰੀ ਦਾ ਕੁਛ ਫਿਰ ਉਸਤਾਦੀ ਦਾ ਵੀ ਫਰਕ ਹੁੰਦਾ ਕੋਈ ਨਾਲ ਨੂੰ ਬੋਲਦਾਂ ਦਾ ਵੀ ਫਰਕ ਹੁੰਦਾ ਉੱਧਰ ਜਾ ਬੋਲ ਇੱਥੇ ਵੀ ਵਧੀਆ ਹੀ ਤਾਂ ਇਹ ਫਿਰ ਬੋਲ ਉਹ ਫਿਰ ਸਾਹ ਭਰੀਆਂ ਬੋਲਦਾ ਨਾ ਇੱਥੇ ਨੂੰ ਫਿਰ ਅਸੀਂ ਲੈ ਗਏ ਇੱਥੇ ਨੂੰ ਉਸ ਵੇਲੇ ਉਹ ਵੀ ਬੋਲਦਾ ਆਏ ਬੇਟੇ ਤੁਸੀਂ ਦੇਖ ਲਓ ਭਾਈ ਦੋ ਦੋ ਵਾਰ ਵੀ ਫਿਰ ਜੁੜੇ ਸਾਰੇ ਉਹਨੇ ਜੋੜੇ ਫਿਰ ਖਿੱਚ ਖਿੱਚ ਕੇ ਵੀ ਬਾਈ ਨਾ ਫਿਰ ਜਿਹੜਾ ਪਾਹੀ ਵਾਲੇ ਲੈ ਗਏ ਨਾ ਸੋਢੀ ਇਹਨੇ ਸੋਢੀ ਅੰਕਲ ਲੈ ਗਿਆ ਬਾਲੀ ਬਾਈ ਹੁਣੀ ਹਾਂ ਬਸ ਫਿਰ ਪਹਿਲਾਂ ਹੀ ਨਾ ਕਰ ਦਿੱਤਾ ਜਾਣੀ ਮੋੜੇ ਪੈ ਇੰਨੀਆਂ ਇੰਨੀਆਂ ਲੱਤਾਂ ਥੱਲੇ ਲਾ ਦਿੰਦਾ ਤਾ ਜਾਣੀ ਐਂ ਗੱਡ ਦਿੰਦਾ ਤਾ ਜਿੱਦਾਂ ਅਸੀਂ ਤਿਲਕਣੇ ਤੇ ਬਾਜ ਵੇਲਾ ਪੰਜਾ ਗੱਡਦੇ ਨਾ ਇੱਦਾਂ ਬੰਨੇ ਦਾ ਜਦ ਉੱਤਰਦੇ ਹਾਂ ਜਾਣੀ ਬਸ ਜਾਣੀ ਉਸ ਵੇਲੇ ਹੀ ਨਾ ਇੱਥੇ ਵੀ ਫਿਰ ਪਹਿਲਾਂ ਕੀਤਾ ਜਾਣੀ ਇਹ ਜਾਣੀ ਬੱਲੇ ਬੱਲੇ ਹਾਂ ਜ਼ਿਆਦਾ ਅਕਲ ਬਹੁਤ ਹੀ ਚਲੋ ਆਹ ਜਿਹੜੀ ਆਹ ਫੋਟੋ ਪੀੜੇ ਸਨਮਾਨ ਦਿੱਤਾ ਹੋਇਆ ਇਹ ਮਖਤਿਆਰ ਵੀ ਚੁੱਕਿਆ ਅੱਛਾ ਇਹ ਕਿੱਥੇ ਦੀ ਆ ਇਹ ਇਹ ਬੋਲ ਦੀ ਤੁਹਾਨੂੰ ਮੈਂ ਦੱਸਦਾ ਗੱਲ ਇਹ ਇਹ ਵੀ ਉਸ ਖੇੜੀ ਪਿੰਡ ਦੀ ਹੈ ਇੱਥੇ ਦੀ ਅੱਛਾ ਇਹ ਉਦੋਂ ਦੂਆ ਨੰਬਰ ਤਾਂ ਕਹਿਰੀ ਦਾ ਅੱਛਾ ਸਾਡਾ ਇਹ ਵੀ ਤੁਹਾਨੂੰ ਮੈਂ ਗੱਲ ਦੱਸਦਾ ਇਹ ਬੋਲ ਉਹਦੇ ਆ ਚੱਕੀ ਉਹਦੇ ਦੁਲਚੀ ਮਾਜਰੀ ਬੋਲ ਦੀ ਉਹਦੇ ਨਾਲੇ ਉਹ ਫਿਰ ਚੱਕ ਇਹ ਹੈਗਾ ਜੀ ਬੋਲ ਦਾ ਸਾਡਾ ਅੱਛਾ ਉਸ ਵੇਲੇ ਜਿਹੜਾ ਆਪ ਹੁਣ ਤੁਸੀਂ ਦੇਖ ਲਓ ਵੀ ਇਹ ਸਾਡਾ ਭਾਈ ਆ ਮਨਜੀਤ ਸਿੰਘ ਡੋਗਰ ਜਗਤਪੁਰ ਜਗਤਪੁਰ ਤੀਜੇ ਦਾ ਦਾਦਾ ਜੀ ਜਾਣੀ ਇਹਨਾਂ ਨਾਲ ਵੀ ਸਾਡਾ ਰੱਜ ਪਿਆਰ ਹੈ ਘਰੋ ਘਰੇ ਹੁਣ ਵੀ ਜਦ ਤੀਜੇ ਭਾਜੀ ਬਾਹਰ ਗਿਆ ਉਹ ਤੇ ਪਹਿਲਾਂ ਇੱਥੇ ਆਇਆ ਤਾ ਸਾਨੂੰ ਮਿਲ ਗਿਲ ਘਰੇ ਉਸ ਵੇਲੇ ਗਿਆ ਇਹਨਾਂ ਨਾਲ ਵੀ ਪੱਪੂ ਅੰਕ ਨਾਲ ਵੀ ਅਮਲੇ ਨਾਲ ਵੀ ਹਿੰਮਤ ਨਾਲ ਵੀ ਸਾਰਿਆਂ ਨੇ ਆਉਣਾ ਜਾਣਾ ਜਾਣੀ ਇੱਥੇ ਆਨੰਦ ਪੁਰ ਸਾਹਿਬ ਮੱਥਾ ਟੇਕਣ ਉੱਦਾਂ ਆਉਣਾ ਜਾਣਾ ਇਹ ਜਿਹੜਾ ਬੱਚਾ ਤਾ ਇਹ ਬੱਚਾ ਇੱਕ ਸਾਡੇ ਰਿਸ਼ਤੇਦਾਰਾਂ ਨੇ ਲੈ ਲਿਆ ਹੰਸਾਰ ਜਾ ਕੇ ਜਿਹੜਾ ਆਪਰਾ ਨੀਲਾ ਜਿਹੜਾ ਅੱਛਾ ਉਸ ਵੇਲੇ ਸਾਡੇ ਭਾਈਏ ਹੁਣ ਵੀ ਗਏ ਉਹ ਵੀ ਸਾਨੂੰ ਦਿਖਾਉਣਾ ਐਲਬਮ ਚ ਚਲੋ ਮੈਂ ਤੁਹਾਨੂੰ ਦੱਸਦਾ ਨਿਕਲਣੇ ਦੀ ਗੱਲ ਦੱਸਦਾ ਤੁਹਾਨੂੰ ਇਹ ਸਾਡੇ ਰਿਸ਼ਤੇਦਾਰ ਨੇ ਲਿਆ ਇਹ ਤਾਂ ਉਸ ਵੇਲੇ ਜਾਣੀ ਮਾੜੇ ਜਿਹਾ ਜਿੱਦਾਂ ਦੇਸੀ ਰੋਗ ਤਾ ਅੱਛਾ ਦੇਸੀ ਰੋਗ ਅੱਛਾ ਜੀ ਸਾਡੇ ਨੀ ਸਿਆਣਿਆਂ ਨੇ ਤੁਸੀਂ ਆ ਦੇਖ ਲਓ ਆ ਇੱਕ ਜਿਹੜਾ ਸਾਡਾ ਕੋਲ ਸਾਵਾ ਬੱਚੇ ਦਾ ਘਰਾਂ ਦਾ ਤਾਂ ਦੋ ਬੱਚੇ ਆ ਲਏ ਉਸ ਵੇਲੇ 16 ਬੱਚੇ ਆ ਛੋਟੇ ਲਏ ਅੱਛਾ ਆ ਪੂਰੀ ਦੌਣੀ ਆ ਇਹ ਤੁਸੀਂ ਹੁਣ ਦੇਖ ਲਓ ਜਿਹੜੇ ਕਹਿੰਦੇ ਅਰੇ ਭਾਈ ਬਹੁਤ ਹੁਣ ਕਰੀਏ ਕਿਆ ਜਾਣੀ ਫਿਰ ਰਹਿ ਨਹੀਂ ਹੁੰਦਾ ਜਾਂ ਸਮਾਂ ਦਾ ਤੁਹਾਡੇ ਘਰ ਦੀ ਹੋਈ ਹੈ ਆ ਇੱਥੇ ਦੀ ਸਾਡੇ ਘਰਾਂ ਦੀ ਹੈ ਆ ਭਾਈਆ ਖੜਾ ਅਸੀਂ ਸਾਰੇ ਖੜੇ ਅੱਛਾ ਆ ਦੋ ਬੰਦੇ ਰਹੇ ਨੀ ਹੁਣ ਹੈਗੇ ਆ ਮਾਸਟਰ ਜੀ ਤਾਂ ਹੁਣ ਵੀ ਹੈਗੇ ਸਾਡੇ ਇੱਥੇ ਹੁਣ ਵੀ ਹੈਗੇ ਇਹ ਸਾਡੇ ਘਰ ਦੀ ਆ ਦੇਖ ਲਓ ਤੁਸੀਂ ਦੋਣੀ ਲਾਏ ਵੀ 16 ਆਏ ਲਾਏ ਤਿੰਨ ਬੱਚੇ ਬੜੇ ਲਾਏ ਅੱਛਾ
ਦੋ ਆਪ ਨੂੰ ਲਏ, ਇੱਕ ਇਹ ਸਾਡਾ ਭੂਆ ਦਾ ਪੋਤਾ ਇਹਨੂੰ ਲੈ ਕੇ ਦਿੱਤਾ ਜਾਣੇ। ਨਿਕਲਣ ਲਈ ਤੁਹਾਨੂੰ ਦੱਸਦਾ, ਇਹ ਉਸ ਵੇਲੇ 16 ਬੱਚੇ ਲਏ ਇੱਥੇ, ਟਰੱਕ ਦਾ ਟਰੱਕ ਲਾਇਆ ਇੱਕ ਵਾਰ ਤਾਂ ਫੜਨਾ ਹੁਣ ਬੱਕਰੀਆਂ ਵਾਂਗੂ ਕਿਤੇ ਟਰੱਕ ਲਾ ਕੇ ਫੋਟੋ ਕਰਾ ਲਈ ਹੋਵੇ। ਨਹੀਂ ਨਹੀਂ ਤੁਹਾਨੂੰ ਇਹ ਵੀ ਦੱਸਦਾ ਮੈਂ, ਤਾਂ ਇਹ ਤਾਂ ਚਲੋ ਭਾਈਏ ਹੁਣੀ ਲਿਆਂਦੇ, ਅਸੀਂ ਵੀ ਉਸ ਵੇਲੇ ਪੂਰੇ ਜਾਣੀ ਉਹਦੀ ਹੈ। ਅੱਛਾ, ਨਿਕਲਣਾ ਹੀ ਦੱਸਦਾ, ਇਹ ਸਾਡੇ ਰਿਸ਼ਤੇਦਾਰ ਨੇ ਆ ਲੈ ਲਿਆ। ਅੱਛਾ, ਉੱਥੇ ਜਿੰਨਾ ਦੇਸੀ ਜਿਹਾ ਰੋਕਤਾ ਸਾਡੇ ਨਾਲ, 16 ਚੋਂ ਨਿਕਲਿਆ ਕੋਈ ਨਾ, ਬੜਿਆਂ ਤਿੰਨਾਂ ਚੋਂ ਕੋਈ ਨਿਕਲਿਆ, ਉਹਦੇ ਉੱਤੇ ਕੱਟਿਆਂ ਦਾ ਭਾ ਸਾਰੇ, ਇਹ ਸਾਡੇ ਰਿਸ਼ਤੇਦਾਰਾਂ ਕੋਲ ਤਾਂ। ਇਹਨੇ ਉਸ ਵੇਲੇ ਲਏ ਵੀ ਮਹਿੰਗੇ, ਇਹ ਲਿਆ ਉਹਨੇ 5,000 ਨੂੰ। ਇਹਦੀ ਮਹਾਰਾਜ ਨੇ ਇੰਨੀ ਬਰਕਤਾਂ ਪਾ ਦਿੱਤੀਆਂ ਵੀ ਜਾਣ ਗੱਲ ਦਾ, ਸਾਡੇ ਏਰੀ 'ਚ ਇੱਥੇ ਦੌੜ ਹੋਣੀ ਜੀ, ਇਹਦਾ ਨੰਬਰ ਪਹਿਲਾ 20 ਦਾ ਬੱਚਿਆਂ 'ਚ, ਦੁੱਗਿਆਂ 'ਚ, ਦੂਆ 20 ਦਾ ਸਾਡਾ ਇੱਥੇ ਇੱਕ ਦੌੜ 'ਤੇ। ਅਸੀਂ ਭਾਈ ਨੇ ਇਹਨਾਂ ਨੂੰ ਕਿਹਾ ਕਿ ਬੱਚਾ ਰਿਸ਼ਤੇਦਾਰਾਂ ਕੋਲ ਹੈਗਾ, ਉਹਨੇ ਦੇ ਲੈਣਾ, ਅਸੀਂ ਲੈ ਲੈਣਾ। ਇਹ ਕਹਿੰਦੇ ਵੀ ਬੱਚਾ ਲੈਣਾ ਨਹੀਂ, ਜਿਸ ਵੇਲੇ ਬਹੁਤ ਦੁੱਧ ਨੂੰ ਜਾਂਦਾ ਨਾ ਰਾਹ ਦਾ ਵਿੱਚ, ਬਹੁਤ ਜਾਂਦਾ ਆਪਣੀ ਜਿੱਦਾਂ ਇੱਦਾਂ ਮਸਤੀ ਨਾਲ ਹੈ, ਨਾ ਦੁਨੀਆਂ ਦੇਖਣੀ ਨਾ ਪਿੱਛਾ ਹਾਲੀ ਨੂੰ ਮੰਨਣਾ, ਆਪਣੀ ਰੂਹ ਤੇ ਜਾਣਾ। ਇਹ ਕਹਿੰਦੇ ਅਸੀਂ ਬਹੁਤ ਨਠਾਣੇ ਆਪ, ਸਾਨੂੰ ਬਹੁਤ ਚਲਾਕ ਚਾਹੀਦਾ ਵੀ ਅਸੀਂ ਇਹ ਬਹੁਤ ਲੈਣਾ ਨਹੀਂ। ਚਲੋ ਅਸੀਂ ਇੱਥੇ ਮੁਲਾਇਮ ਨੂੰ ਇਹ ਕਹਿ ਜਾ ਨੱਠ ਦਈਏ, ਫਿਰ ਕੋਈ ਗੱਲ ਨੀ ਕਰਾਂਗੇ, ਕੋਈ ਨਾ ਕੋਈ ਭੰਨ ਘਰ ਮੰਨ ਗਏ ਰਿਸ਼ਤੇਦਾਰਾਂ ਕੋਲੇ ਸੀ, ਰਿਸ਼ਤੇਦਾਰ ਜੇ ਹੁਣ ਉਹਨਾਂ ਨੇ ਸੁਣ ਲਈ ਗੱਲ ਵੀ ਉਦੋਂ ਤਾਂ ਉਹੀ ਠੱਗੀ ਨਾਲ ਹੀ ਲੈ ਗਏ। ਨਹੀਂ, ਠੱਗੀ ਨਾਲ ਨਹੀਂ ਲਿਆ, ਉਹਨਾਂ ਨੇ ਵੀ ਬਟਵਾਏ ਫਿਰ। ਅੱਛਾ, ਅਸੀਂ ਇੱਧਰ ਤਿਆਰੀ ਕਰ ਲਈ, ਜਾਣੂ ਪਤਾ ਲੱਗ ਗਿਆ, ਉਹਨਾਂ ਨੂੰ ਪਤਾ ਲੱਗ ਗਿਆ ਉੱਧਰ ਤੇ ਉਹਨਾਂ ਦੇ ਰਿਸ਼ਤੇਦਾਰਾਂ ਕੋਲ ਬੱਚਾ ਡੋਗਰ ਭਾਈ ਆ, ਆਪ ਪੱਪੂ ਬਾਈ ਸਾਰਾ ਮਨੇ ਹੁਣ ਇੱਥੇ ਆ ਗਏ, ਕਹਿੰਦੇ ਤੁਹਾਡੇ ਰਿਸ਼ਤੇਦਾਰਾਂ ਕੋਲ ਸਾਨੂੰ ਬਹੁਤ ਲੈ ਕੇ ਦਿਓ। ਅਸੀਂ ਕਿਹਾ ਬੱਚਾ ਤਾਂ ਅਸੀਂ ਆਪ ਨੂੰ ਲੈਣਾ, ਉਹ ਕਹਿੰਦੇ ਜੀ ਉੱਥੇ ਫਰਕ ਹੈ ਘਰ ਦਾ ਤੁਹਾਡੇ ਦਾ ਉੱਥੇ ਦਾ, ਫਿਰ ਤੁਸੀਂ ਲੈ ਲਓ ਤਾਂ ਵੀ ਕੋਈ ਗੱਲ ਨਹੀਂ, ਜੇ ਫਰਕ ਆ ਰਿਹਾ ਤੁਸੀਂ ਲੈ ਜਾਓ, ਨਹੀਂ ਆ ਤਾਂ ਸਾਨੂੰ ਜਾਣ ਦਿਓ ਕੁਛ। ਫਿਰ ਉਹਨੇ ਵੀ ਸਾਨੂੰ ਮਾਰਿਆ ਜਾ ਮਿੱਤਰ ਜਾਰਾ ਜਮੇ ਕਰੜਾ ਕਰਤਾ, ਮੇਲੇ ਤੇ ਦਹਿਲਾ ਮਾਰਤਾ ਵੀ ਜੇ ਤੁਸੀਂ ਤਿੰਨ ਪਿੰਡਾਂ ਵਾਲੇ ਹੋ ਤਾਂ ਉਹ ਵੀ ਫਿਰ ਜਗਤਪੁਰ ਵਾਲੇ ਸੀਗੇ। ਅਸੀਂ ਕਿਹਾ ਵੀ ਕੋਈ ਗੱਲ ਨਹੀਂ ਮਾਤਾ, ਅਸੀਂ ਉੱਥੇ ਜੀ ਅਸੀਂ ਜਿਹਨੂੰ ਫਿਰ ਕਹਿ ਕੰਨ ਜਾਂ ਕਹਿ ਦਿੱਤਾ, ਅਸੀਂ ਅਸੀਂ ਕਿਹਾ ਚਲੋ ਗੱਡੀ ਮੋੜੀ ਚੱਲ ਗਏ। ਅੱਛਾ, ਚਲੋ ਜੀ 50,000 ਉਹ ਕਹਿੰਦੇ ਦੇਣਾ ਘਰ ਵੱਧ ਹੈ, ਜੇ ਭਾਈ ਆ ਗਿਆ ਤੇ 50 ਨੂੰ ਦੇਣਾ, ਅਸੀਂ 40,000 ਨੂੰ ਬੱਚਾ ਉਹਨਾਂ ਨੂੰ ਦਵਾ ਦਿੱਤਾ। ਅਸੀਂ ਕਿਹਾ ਦਵਾਉਣਾ ਤੁਹਾਨੂੰ ਹੁਣ ਤਾਂ ਆਇਆ, ਇਹ 2 ਸਾਲ ਬਾਅਦ ਦੋਹਰੀ ਜੋਗਾ ਜਾਣੂ ਹੋਣਾ, ਫਿਰ ਲਿਆਉਣਾ ਅਸੀਂ ਮੋੜ ਕੇ, ਤੁਹਾਡਾ ਹੋਵੇ ਵੀ ਲੱਖਾਂ ਦਾ ਕਾਸੀ ਦਾ। ਉਹ ਕਹਿੰਦੇ ਰਿਹਾ ਪੱਕਾ ਵਾਧਾ ਦੇ ਬੋਲ, ਤੁਸੀਂ ਲਿਆ ਨਵਾਇਆ ਫਿਰ ਵਾਧਾ। ਮੈਂ ਤੁਹਾਨੂੰ ਦੱਸਦਾ, ਇਹ ਫਿਰ ਬੱਚਿਆਂ ਨੂੰ ਲੈ ਗਿਆ ਜੀ ਭਾਈ ਆ ਡੋਗਰ, ਉਹਨੇ ਸਾਨੂੰ ਫੋਟੋ ਉਸ ਵੇਲੇ ਬਣਵਾ ਕੇ ਦਿੱਤੀ। ਇੱਕ ਬੋਲ ਜਿਹੜਾ ਤੁਸੀਂ ਕਹਿੰਦੇ ਪਈ ਦੁਲਚੀ ਮਾਜਰੀਆ ਜਿੱਦਾਂ ਉੱਧਰ, ਤੇ ਉਹ ਸ਼ਿੰਦੇ ਬਾਈ ਨੇ ਭੇਜੇ ਬੰਦੇ ਹੋਰ ਜਾਣੇ, ਬਾਬੇ ਸਰਪੰਚ ਬਾਬੇ ਵਾਲਾ ਇਹ ਉਹ ਢੰਡਾਰੀ ਵਾਲੇ ਭੇਜੇ ਆ ਬੋਲ ਬਾਈ ਬਚਨ ਹੋਣੀ ਆ ਬੋਲ। ਅੱਛਾ, ਇਹ ਉਹ ਬੋਲ ਦਾ, ਇਹ ਉਹ ਬੋਲ ਲੋਹਾ ਹੈ, ਲੋਹਾ ਠੀਕ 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 ਜਾਨ ਠੀਕ ਆ। ਉਸ ਵੇਲੇ ਇਹ ਤਾਂ ਫਿਰ ਹੈ ਚੜਾਈ ਜਿੱਦਾਂ ਜਿੱਦਾਂ 2.5-3 ਲੱਖ ਨੂੰ ਨਹੀਂ ਲਿਆ ਪਤਾ, ਬੱਚਾ ਆ ਵੀ ਕਰਦਾ ਇਹ ਹੁਣ ਮਿੱਤਰ ਜਾਇ ਚ ਮਿਲ ਗਿਆ। ਪਰ ਜਾਣੀ ਤੁਸੀਂ ਗੱਲ ਇਹ ਜਾਣ ਲਓ ਵੀ ਜਿੱਦਾਂ 5-6 ਉੱਦਾਂ ਦੇਸੀ ਮਾੜਾ ਜਿਹਾ ਜਿੱਦਾਂ ਦੇਸੀ ਰੋਕਤਾ, ਪਰ ਜਾਣੀ ਐਂ ਥੋੜ੍ਹਾ ਵੀ ਜਾਣੀ ਐਂ ਜਿੱਦਾਂ ਉਂਗਲੀ ਲਾ ਤੀ ਨਾ ਕਹਿੰਦਾ 100 ਲਾਠੀ ਮਾਰਤੀ ਹੁਣ ਹੱਥ ਨਾ ਲਾ ਦੇ, ਜਾਂ ਮਾਰ ਦੂੰ ਜਾਂ ਮਾਰ ਰੜ ਕੈਨੀ ਤੇ। ਫਿਰ ਤੇ ਹੰਸ ਰਵਾਣ ਨਾਲ ਵੀ ਜਿੱਤਿਆ, ਪੱਪੂ ਭਾਜੀ ਨਾਲ ਲਾਲ ਪਰੀ ਨਾਲ ਹੱਕਿਆ, ਬਹੁਤ ਜਾਣੀ ਇਹਨਾਂ ਕੋਲ ਜਿੱਤਿਆ। 2 ਸਾਲ ਬਾਅਦ ਫਿਰ ਉਹੀ ਗੱਲ ਆ ਗਈ, ਫਿਰ ਮੋੜ ਕੇ ਲਿਆਂਦਾ ਫਿਰ ਅਸੀਂ ਗਏ। ਅਸੀਂ ਕਿਹਾ ਵੀ ਸਾਡਾ ਹੁਣ ਕੰਮ ਬਹੁਤ ਢਿੱਲੇ ਪੈ ਗਏ ਜਿਹੜੇ ਵਿੱਚ ਉੱਦਾਂ ਦੇ, ਤੇ ਫਿਰ ਬਹੁਤ ਅਸੀਂ ਭਾਈਆ ਲੈ ਜਾਣਾ। ਉਹ ਕਹਿੰਦਾ ਕੋਈ ਗੱਲ ਨੀ, ਚਲੋ ਹੁਣ ਤਾਂ ਨਹੀਂ ਰਹੇ, ਉਹ ਗੱਲ ਜੁਦੀ ਹੈ, ਰਹਿਣਾ ਅਸੀਂ ਵੀ ਨਾ, ਬੰਦਿਆਂ ਦੀਆਂ ਗੱਲਾਂ ਚੇਤਾ ਰਹਿ ਜਾਂਦੀਆਂ। ਤਾਂ ਉਸ ਵੇਲੇ ਜਾਣੀ ਇੱਕ ਉੱਥੇ ਦਾ ਸਰਪੰਚ ਹੈ ਸਰਜੀਤ ਸਿੰਘ ਜਗਤਪਾਲ, ਉਹਨਾਂ ਫਿਰ ਫੋਨ ਭਾਈਆ ਤਾਂ ਹਲਾਂ ਬਹੁਤ ਨੂੰ ਫਿਰ ਨਠਾਇਆ ਵੀ ਚਾਹੁੰਦਾ ਤਾਂ ਫਿਰ ਹਲਾਂ ਕਿ ਬਹੁਤ ਇੱਕ ਤਾਂ ਜਵਾਨ ਬਹੁਤ ਹੋ ਗਿਆ। ਫਿਰ ਉਹਨਾਂ ਫਿਰ ਫੋਨ ਮਿਲਾਇਆ ਵੀ ਇੱਦਾਂ ਇੱਦਾਂ ਆਏ ਵੀ ਬੋਲਦਾ, ਤੇ ਉਹਨੇ ਕਿਹਾ ਵਾ ਜਾਦਾ। ਫਿਰ ਹਿੰਮਤ ਅੰਕਲ ਨੇ ਕਿਹਾ ਰੇ ਵੀ ਬੋਲਦਾ ਉਹਨਾਂ ਨੂੰ ਟੈਂਪੂ ਪਾ ਦਵਾ ਦੇ, ਜੋ ਕੁਝ ਦਿੰਦੇ ਉਹ ਲੈ ਲਿਓ ਅਰੇ, ਫਿਰ ਟੈਂਪੂ ਪਾ ਦੋ ਬਾ। ਫਿਰ ਇਹ ਲਿਆਂਦਾ ਜੀ ਅਸੀਂ, ਇਹਨਾਂ ਗਊ ਦੇ ਜਾਏ ਨਾ ਇੰਨੀ ਸਿਰਿਆ ਤੱਕੀ ਵੀ ਜਾਣ ਗੱਲ ਦਾ। ਉਸ ਵੇਲੇ ਦੂਏ ਬਹੁਤ ਸਾਡੇ ਮਾੜੇ ਜਿਹੇ ਖਰਾਬ ਕਰਨ ਲੱਗ ਪਏ, ਫਿਰ ਇੱਕ ਤਾਂ ਅਸੀਂ ਇਹ ਬਹੁਤ ਲੈ ਲਿਆ, ਇੱਕ ਬਹੁਤ ਲਿਆ ਅਸੀਂ, ਉਹ ਲੈ ਕੇ ਦਿੱਤਾ ਜੀ ਸਾਡੀ ਭੂਆ ਦਾ ਪੋਤਾ। ਅੱਛਾ ਜੀ, ਕਿਹੜੇ ਪਿੰਡੋ? ਇਹਦਾ ਪਿੰਡ ਹੈ ਜੀ ਸੰਦੋਆ, ਸੰਦੋਆ ਸੰਦੋਆ ਇਹਦਾ ਪਿੰਡ। ਇਹ ਜਾਣੀ ਜਿੱਦਣ ਦਾ ਸਾਡੇ ਨਾਲ ਸੋਝੀ ਨਾ ਸੰਭਲੀ, ਕੁਛ ਇਹਨੂੰ ਵਪਾਰ ਦੀ ਵੀ ਠਰਕ ਤੀ, ਇਹਨਾਂ ਆਈ ਰੋਪਣ ਨੂੰ ਜਾਣਾ, 2-3 ਲਿਆ ਨੇ ਪਾਸ ਇੱਥੇ ਅਸੀਂ ਕਰਨੇ ਉਹਦੇ ਕਰ ਕੁਰ ਕੇ, ਪਰ ਉਹ ਸਾਡਾ ਕੰਮ ਨੀ ਕੋਈ ਬਣਿਆ, ਕੋਈ ਬਣ ਜਾਣਾ ਕੋਈ ਰਹਿ ਜਾਣਾ। ਉਸ ਵੇਲੇ ਅਸੀਂ ਵੀ ਨਿਆਣ ਮੱਤ ਜਿੱਤੇ,
ਫਿਰ ਅਸੀਂ ਕਿਹਾ ਬਾਲ ਤਾਂ ਇੱਕ ਹੀ ਲੈ ਲਿਆ ਪੇ ਕੰਮ ਰਾੜਾ, ਫਿਰ ਉਹੀ ਫਸ ਗਿਆ ਪੇ। ਅਸੀਂ ਨਾ ਤਾਂ ਛੇਤੀ ਜਿਹੜੇ ਕਿਸੇ ਨੂੰ ਜੋੜਨੇ ਨੂੰ ਕਹਿਣਾ, ਨਾ ਅਸੀਂ ਹੱਕਣੇ ਨੂੰ ਕਹਿਣਾ। ਇੱਕ ਬਾਲ ਦਾ ਇੱਥੇ ਹੋਣੀ ਵੀ ਫੋਟੋ ਦੀ, ਆਹ ਬਾਲ ਨੇ ਜਿਹੜਾ ਅੰਦਰਲਾ ਉਸ ਵੇਲੇ ਜਾਣੀ 3.5 ਲੱਖ ਨੂੰ ਵੇਖਿਆ। ਉਸ ਵੇਲੇ ਮੁੰਡੀਆਂ ਵਾਲਿਆਂ ਦਾ ਜਿਹੜਾ ਕਾਲਾ ਬਾਲ ਬੜਾ ਜਹਾਜ਼ ਜਿਹਨੂੰ ਕਹਿੰਦੇ, ਹੈਪੀ ਹੋਣਾ ਇਹਦੀ ਉਸ ਵੇਲੇ ਜਾਣੀ ਦੁੱਗਾ ਬੱਚਾ ਦਾ ਜਾਣੀ ਇਹਦਾ ਵੀ ਜਿੱਦਾਂ ਅੱਗ ਬਲ ਦਿੱਤੀ ਜਾਣੀ ਪੈਰੀਆਂ ਦੇ ਜਾਣੀ ਬਹੁਤ ਗਊ ਦੇ ਜਾਏ ਨਾ ਉਹਨੇ ਚੰਡੀ ਪੱਟੀ। ਉਸ ਵੇਲੇ ਜਾਣੀ ਇਹ ਬਾਲ ਦੋ ਇਕੱਠੇ ਨੱਠਦੇ ਤੇ ਜੈਨਪੁਰ ਵੀ ਉੱਧਰ ਵੀ ਜਾਣੀ ਇਹਨੇ ਇਕੱਠਿਆਂ ਨੇ ਕਈ ਨੰਬਰ ਪਹਿਲੇ ਕਰੇ, ਪਰ ਇਹ ਬਾਲ ਹੋ ਗਿਆ ਥੋੜ੍ਹਾ ਜਿਹਾ, ਫਿਰ ਐਬੀ ਹੋ ਗਿਆ ਇਹਨਾਂ ਨੂੰ ਨਾ ਇਹਨਾਂ ਦਾ ਸੱਟਾਂ ਸੁੱਟਾਂ ਜੈਨਪੁਰੀਆਂ ਦਾ ਲਾਈਆਂ। ਅਖੀਰ ਬਾਲ ਨੂੰ ਇਹਨੂੰ ਮੁੰਡੀਆਂ ਵਾਲੇ ਹੈਪੀ ਬਾਈ ਹੋਣੀ ਹੋਈ ਲੈ ਗਏ। ਸੂਤ ਨੀ ਲਾਏ, ਫਿਰ ਲੈ ਗਿਆ ਇਹਨੂੰ ਇਹਦਾ ਕਿੰਦਰ ਮਡੋਲੀ, ਹਨੀ ਮਡੋਲੀ ਜਿਹੜਾ ਭੀਮੇ ਸਹੇੜੀ ਦਾ ਭਾਣ, ਹਨੀ ਲੈ ਗਿਆ। ਅੱਛਾ ਜੀ, ਚਲੋ ਬੰਦੇ ਉਹ ਬੰਦੇ ਤਾਂ ਮੁੰਡੀਆਂ ਵਾਲੇ ਵੀ ਸਟਾ ਰਹੀ ਹੈ ਤਾਂ ਹੁੰਦੀ ਕੋਈ ਲੇਖੇ ਜੋਖੇ ਦੀ ਵੀ ਗੱਲ, ਉਹਨਾਂ ਕੋਲ ਬੋਲਦੇ ਮਾਰੇ ਜਾ ਟੇਕਾ ਲਾ ਪਿਆ ਜੋਨ, ਟੇਕਾ ਲਾ ਪਿਆ ਜੋਨ। ਅਸੀਂ ਖੋਖਰੀ ਮੇਲਾ ਦੇਖਣ ਚਲੇ ਗਏ ਅਸੀਂ ਤਿੰਨ ਜਾਣੇ, ਮੈਂ ਭਾਈ ਆ ਬਾਪਾ ਜੀ, ਅਸੀਂ ਚਲੇ ਗਏ ਨਾ ਬੋਲਣਾ। ਇਹ ਜੁੜਿਆ ਬੋਲਦ ਉੱਦਣ ਉਹਨਾਂ ਸਮਰਾਲ ਬੌਂਦਲੀ ਜਿਹੜਾ ਕਾਲਜ ਬੌਂਦਲੀ ਨਾ, ਬੌਂਦਲੀ ਦਾ ਇੱਕ ਬੋਲ ਨੱਠਦਾ ਤਾਂ ਮਾਰੇ ਚੱਪਾ ਰੋਕ ਹੋ ਗਿਆ। ਫਿਰ ਫਿਰ ਅਸੀਂ ਉਹਨੂੰ ਤਾਂ ਘਰੀ ਗਏ ਵੀ ਜਾਨੂ ਦੇ ਪੈਰ ਵੱਟ ਗਏ, ਕੋਈ ਚੱਪਾ ਜੇ ਸਾਨੀ ਬੇਨ ਚ ਨਹੀਂ ਰਿਹਾ। ਇਹ ਉਹਨਾਂ ਜੁੜਿਆ ਜੀ ਨੰਬਰ ਹੀ ਨਾ ਕਰ ਦਿੱਤਾ ਬੱਚੇ ਨਾਲ, ਪੰਜਵਾਂ ਤੁਹਾਨੂੰ ਪਤਾ ਖੋਖਰਾਂ ਦਾ ਮੇਲਾ ਹੁੰਦਾ ਨਿਕਲ ਮੈਂ ਠੀਕ ਤਾਂ ਨੰਬਰ ਕਈ ਹੁੰਦੇ, ਨੰਬਰ ਪੰਜਵਾਂ। ਮੈਂ ਹਨੀ ਨੂੰ ਕਿਹਾ ਮੈਂ ਕਿਹਾ ਬੋਲ ਦੇ ਦੇ ਸਾਡੇ ਬੋਲ ਨਾ, ਬੋਲ ਨੇ ਨਾ ਸੀਰ ਮਿਲਾ ਦੇਣੀ। ਕਹਿੰਦਾ ਨਹੀਂ ਹਲਾ ਨਹੀਂ ਦੇਣਾ। ਮੈਂ ਕਿਹਾ ਨਹੀਂ ਤੂੰ ਦੇ ਦੇ। ਕਹਿੰਦਾ ਤੁਸੀਂ ਦੱਸੋ ਕਿੱਦਾਂ ਲੈਣਾ, ਉਹਨੇ ਤਾਂ 35,000 ਲਿਆ ਤਾ ਮੁੰਡੀਆਂ ਵਾਲਿਆਂ ਦੇ। ਮੈਂ ਕਿਹਾ ਬੋਲ ਇੱਦਾਂ ਕਹਿੰਦਾ 60,000 ਦੇ ਦੇ। ਕਹਿੰਦਾ ਦੇਣਾ। ਮੈਂ ਕਿਹਾ ਚੁੱਪ, ਇੱਕ ਦੋ ਵਾਰੇ ਕਹਿਣਾ ਹੁੰਦਾ, ਮਿੱਤਰ ਚਾਏ ਦਾ ਕੰਮ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਦਾਣਾ ਪਾਣੀ ਜਦ ਹੋਇਆ ਫਿਰ ਦੇ, ਕੋਈ ਨਾ ਹੋਰ ਦੇਖਦੇ ਹਾਂ। ਪਰ ਜਿਹੜਾ ਉਹ ਕਿੰਦਰ ਹੈ ਮਡੋਲੀ, ਉਹ ਵੀ ਸਾਡਾ ਭਾਈ ਹੈ। ਉਹ ਜਾਣੀ ਸਾਨੂੰ ਸਾਰੇ ਮਾਲ ਵਿੱਚੋਂ 2-4 ਬੰਦੇ ਤੁਹਾਨੂੰ ਤਾਂ ਬਾਅਦ ਦੱਸਦਾ ਮੈਂ। ਸਾਨੂੰ ਕਿੰਦਰ ਕਹਿੰਦਾ ਵੀ ਕੋਈ ਗੱਲ ਨਹੀਂ ਬਾਲ, ਹੁਣ ਤੇਕੇ ਨਾਲ ਕੋਈ ਜੁੜ ਗਿਆ, ਜਿੱਦਣ ਇਲਤ ਕਰਨੀ ਉੱਦਣ ਮਿਲ ਜਾਣਾ। 18 ਫਰਵਰੀ ਜਿਹੜੀ ਜਗਤਪੁਰ ਦੌੜ ਹੁੰਦੀ ਉੱਥੇ ਚਲ ਗਏ, ਕਿ ਲੋਹੜੀ ਤੋਂ ਬਾਅਦ ਫਿਰ ਉੱਥੇ ਦੌੜ, ਸਿਆਲ ਦੀਆਂ ਦੌੜਾਂ ਉੱਥੇ ਚਲ ਗਏ। ਹਨੀ ਹੁਣਾਂ ਨੂੰ ਵੀ ਹੋ ਗਿਆ ਪੇ ਬੋਲਦ ਟੇਕਾ ਲਾ ਪਿਆ ਜੋਨ, ਭਾਵੇਂ ਉਹਦਾ ਘੂਰੇ ਵੱਧ ਦਿੱਤਾ ਕੁਛ ਰੱਖ ਲਓ ਹੁਣ ਡੂੰਗੀ ਗੱਲ ਚ ਹਲਾ। ਇਹ ਬੋਲ ਫਿਰ ਜੁੜ ਗਿਆ ਨਾਲ ਦਾ, ਜੁੜਦਾ ਜਲਦਾ ਇਹਨਾਂ ਜੀ ਟੱਕਰਾਂ ਮਾਰੀਆਂ ਲਿਆ ਨੱਠ ਜਾਣੀ ਜਿੰਨਾ ਮਗਾ ਜਾਣੀ 5ਵੇਂ 6ਵੇਂ ਵਾਲੇ ਨੰਬਰ ਦਾ ਟਾਈਮ ਤਾ ਨਾ, ਉਨਾ ਕਿ ਨਾ ਇਕੱਲੇ ਨੇ ਬੁਲਾ ਦਿੱਤਾ ਇਹਨੂੰ। ਫਿਰ ਰੋਕਣੇ ਦਾ ਟੈਂਪੂ ਟੋਲਦਾ ਤਾਕ ਹੈ ਜਿੱਥੇ ਟੈਂਪੂ ਸਾਹਮਣੇ ਲੀਹ ਦਾ ਖੜਾਉਣਾ ਟੈਂਪੂ, ਕਿ ਨਾ ਵੱਜ ਕੇ ਰੋਕਣਾ ਟੈਂਪੂ 'ਚ। ਮੇਲੇ ਤੋਂ ਫੋਨ ਆ ਗਿਆ ਨਹੀਂ, ਕਹਿੰਦਾ ਰੱਖ ਲੈ ਜਿੱਦਾਂ ਰੱਖਣਾ। ਉਹਦੇ ਫਿਰ 45,000 ਨੂੰ ਲਿਆ, ਇਹ ਲਿਆ ਤਾਂ ਡੋਗਰ ਭਾਈ ਵਾਲਾ 50 ਨੂੰ, ਫਿਰ ਇਹ ਫਿਰ 95 ਦੇ ਲਏ ਜੀ। ਤੁਸੀਂ ਇਹ ਗੱਲ ਜਾਣ ਲਓ ਤੇ ਇਹਨੇ ਦੋਹਾਂ ਨੇ ਐਬੀ ਤਾਂ ਰੱਜ ਐਬੀ ਜਾਣੀ ਇਹਨੂੰ ਜਾਣੀ ਜੜਾਉਣ ਦਾ ਵੀ ਸੌਖਾ ਨਾ ਤਾਂ ਬੰਦਾ ਮੇਰੇ ਨਾਲ ਜੋੜਨਾ ਮੇਰਾ ਕੋਲ। ਸਾਡੇ ਕੋਲ ਇੱਕ ਬੋਲ ਤਾਂ ਬਲੈਤੀ ਗਲਜੋਟ ਲਾ ਕੇ ਮੋਲ ਇਕੱਲੇ ਹੀ ਡੱਬੇ 'ਚ ਉਹਨੂੰ ਪਿੱਛਾਂ 'ਤੇ ਜੋੜ ਲਿਆ ਨਾ, ਦੋਹਾਂ ਨੇ ਇੰਨੀ ਸਿਰਿਆ ਤੱਕੀ ਅਤੇ ਕੈਰੀ ਨੂੰ ਵੀ ਅਤੇ ਦੂਰੀ ਚੱਕਰਾਂ ਨੂੰ ਵੀ ਨਹੀਂ ਦੋਹਰੀ। ਉਸ ਵੇਲੇ ਸਾਡਾ ਚੱਕਰ ਦਾ ਰਿਵਾਜ਼ ਵੱਧ ਪੈ ਗਿਆ ਜੂ ਟੈਪ ਦਾ। ਅੱਛਾ ਜਾਣੀ ਭਾਜੀਏ ਨੇ ਹੱਕਣਿਆ ਦੇਖ ਲਓ ਅਰੇ ਜਾਣੀ ਇਹ ਖਾਲੀ ਨਹੀਂ ਆਏ ਦੋਏ। ਇਹ ਫਿਰ ਜਾਣੀ ਥੋੜ੍ਹਾ ਜਿਹਾ ਬੋਲ ਫਿਰ ਜਿੱਦਾਂ ਇਹਦੇ ਥੋੜ੍ਹੇ ਜਿਹੇ ਪੈਰ ਵੱਟ ਗਏ, ਇਹ ਫਿਰ ਇੱਥੇ ਇੱਕ ਜੱਟਾਂ ਜ਼ਿਮੀਂਦਾਰਾਂ ਨੇ ਦੇ ਦਿੱਤਾ। ਅੱਛਾ ਜਿਹੜਾ ਆ ਬੋਲ ਤਾ ਆ ਡੋਗਰ ਵਾਲਾ, ਇਹ ਬੋਲ ਦਾ ਫਿਰ ਏਦਾਂ ਹੋਇਆ ਉਹ ਚੱਕ ਲਈ ਬੜੀ ਇਹ ਬੋਲ ਦੀ ਫਿਰ ਗੱਲ ਏਦਾਂ ਹੋਈ ਜੀ ਭਾਈ ਬੋਲ ਦਾ ਇਹ 1 ਤਰੀਕ ਨੂੰ ਸਾਡਾ ਇੱਥੇ ਬਲਾ ਚੌਰ ਕੋਲ ਨਾ ਖੋਜਾ ਬੇਟ ਇੱਥੇ ਦੇ ਬੋਲ ਜਿੱਤ ਕਾ ਆਏ, ਇਹ ਬੋਲ ਨੱਠ ਕਾ ਆਏ। 6 ਤਰੀਕ ਨੂੰ ਫਿਰ ਦੌੜਤੀ, 3 ਤਰੀਕ ਨੂੰ ਅਸੀਂ ਚਲ ਗਏ ਆਪਣੇ ਗੁਰੂਆਂ ਦਾ ਮੱਥਾ ਟੇਕਣ ਮੈਂ ਅਕਰਾਲੀ ਕੋਲ ਇੱਥੇ। ਮਖਤਿਆਰ ਤਾਂ ਇਹ ਕਹਿੰਦਾ ਵੀ ਦਿਨ ਅੱਠਵੇਂ ਤੇ ਕਹਿੰਦਾ ਭਾਈਏ ਨੂੰ ਕਹਿੰਦਾ ਮੈਂ ਲੀ ਅਸੀਂ ਆਪਣੇ ਖੂਹ ਪਰ ਪਾ ਲਈ ਦੀ, ਭਾਈਏ ਨੂੰ ਕਹਿੰਦਾ ਵੀ ਬੋਲਦਾ ਸੀ ਵੀ ਮੈਂ ਘੁਮਾ ਲਿਆ। ਭਾਈਆ ਕਹਿੰਦਾ ਵੀ
ਇਹਨਾਂ ਨੂੰ ਕਹਿ ਚੇਤਾ ਭੁੱਲਿਆ ਵਾ, ਜਿੱਦਾਂ ਦੇ ਜੰਮੇ ਉਦਣ ਦਾ ਮੇਲਿਆਂ 'ਚ ਫਿਰਦੇ ਇਹ, ਇਹਨਾਂ ਨੂੰ ਕਹਿ ਚੇਤਾ ਭੁੱਲਿਆ ਵਾ, ਚਲੋ ਉਹ ਸਮਾਂ ਹੀ ਉਦਾਂ ਦਾ ਤਾ ਜੇ ਕਹੋ। ਇਹ ਕਹਿੰਦਾ ਘੁਮਾ ਲੈਣਾ ਰਾਹ ਪਰ ਗਏ ਬਹੁਤ, ਤੁਹਾਨੂੰ ਪਤਾ ਉੱਥੇ ਖੜਦੇ ਆ ਬਹੁਤ, ਉੱਥੇ ਜਿੰਨਾ ਆਪਣਾ ਆਪ ਨੱਠ ਲੈ, ਕੋਈ ਰੋਡ ਨਹੀਂ ਵਿੱਚ, ਕੋਈ ਜਾਣੀ ਕੁਛ ਨਹੀਂ, ਕੋਈ ਐਂ ਨਹੀਂ ਵੀ ਘੋੜ ਪੈ ਗਿਆ ਜਾਂ ਬੋਲ ਬੋਲ ਮੋਢਾ ਲਾ ਤਾ ਜਗ੍ਹਾ, ਸਿੱਧਾ ਆਉਂਦੇ ਆਉਂਦੇ ਬੋਲਦਾ ਜਾਣੀ ਲੱਤ ਪਰ ਥੋੜ੍ਹੇ ਫਿਰ ਸੱਟ ਲੱਗ ਗਏ, ਬਹੁਤ ਥੈਂ ਜਾਣੀ ਖੜ ਗਿਆ ਉੱਥੇ ਤੇ ਵੈਸੇ ਲੈ ਜਾਂਦਾ ਇੱਥੇ ਜਾਣੀ ਗੱਲਾਂ ਕੋਈ ਜਿੰਨੀਆਂ ਮੈਂ ਇਹ ਨਹੀਂ ਮੈਂ ਮਾੜਾ ਨਹੀਂ ਕਿਸੇ ਨੂੰ ਕਹਿੰਦਾ, ਗਊ ਦੇ ਜਾਇਜ਼ ਨਾ ਰੱਖੇ ਵੇ, ਬਹੁਤ ਔਖੇ ਰੱਖ ਹੁੰਦੇ ਪੁੱਤਾਂ ਨਾਲ ਦੇ ਬਾਅਦ ਕੋਈ ਵੀ ਰੱਖੇ ਕਿ ਆਪਣੇ ਸਾਰੇ ਆਪਣਾ ਜ਼ੋਰ ਲਾਉਂਦਾ ਅਗਲਾ ਲਾਉਂਦਾ, ਕੋਈ ਘੱਟ ਲਾਉਂਦਾ ਕੋਈ ਵੱਧ ਲਾਉਂਦਾ, ਪਰ ਜਾਣੀ ਗੱਲ ਇਹ ਆ ਵੀ ਜਾਣੀ ਇਹ ਬੋਲ ਨਾ ਕੋਈ ਸਾਨੂੰ ਕਹੇ ਵੀ ਇੱਦਾਂ ਕਰ ਦਿਉ ਉੱਦਾਂ ਕਰ ਦਿਉ, ਚਲੋ ਹੁਣ ਪਰ ਜਾਣੀ ਅਸੀਂ ਕਿਹਾ ਵੀ ਨਹੀਂ ਇਹ ਅਸੀਂ ਜਿੱਦਾਂ ਸਾਨੂੰ ਹੀ ਨਾ ਜਿੱਦਾਂ ਮੰਨ ਲਓ ਜਿੱਦਾਂ MLA ਹੁੰਦੇ ਜਾਂ ਕੋਈ VIP ਬੰਦਾ ਹੈ ਸਟੇਜਾਂ ਪਰ ਉਹਨੂੰ ਹਾਕਾਂ ਵਜਵਾਈਆਂ ਵਾ, ਇੱਦਾਂ ਨਹੀਂ ਅਸੀਂ ਕਿ ਇੱਦਾਂ ਨਹੀਂ ਕਰਨਾ, ਜਿੱਦਾਂ ਤੱਕ ਇਹਦੀ ਜ਼ਿੰਦਗੀ ਇੱਦਾਂ ਰਹੂੰਗਾ ਅਸੀਂ ਪਹਿਲਾਂ ਤਾਂ ਤੁਸੀਂ ਦੇਖ ਲਓ ਭਾਈ 2 ਜੂਨ ਗਰਮੀਆਂ ਨੂੰ ਨਲਾਉਣਾ, 3 ਲੱਤਾਂ ਭਰ ਜਾਣੀਆਂ ਉੱਠ ਤੋਂ ਆ ਜਾਣਾ ਬੇਹਰਾ ਤੁਰ ਫਿਰਨ ਲੱਗ ਪਿਆ, 4 ਫਿਰ ਇਹਦੀ ਸੇਵਾ ਕਰੀ ਖੜ੍ਹੇ ਦੀ ਇੱਦਾਂ, ਕੋਠਾ ਇਹਨੂੰ ਪਾਇਆ ਕਿ ਜੇ ਦੂਏ ਪਸ਼ੂਆਂ 'ਚ ਬੰਨਿਆ ਨਾਲ ਦੇ ਬਹੁਤ ਨੇ ਠੇਡਾ ਮਾਰਨਾ ਦੂਈ ਲੱਤ 'ਤੇ ਵੀ ਸੱਟ ਲੱਗ ਜਾਣੀ, ਯਾਨੀ ਕੋਠਾ ਇੱਕ ਸਪੈਸ਼ਲ ਪਾ ਕੇ ਸਪੈਸ਼ਲ ਪਾਇਆ ਇਹਨੂੰ, ਉਹ 'ਚ ਪੱਖਾ ਲਾ ਤਾ ਖੁੱਲ੍ਹਾ ਛੱਡ ਦਿੱਤਾ ਬਾਹਰ ਥੋਂ ਇਹਦਾ ਜਾਣੀ ਬਾਹਣਾ ਫਾ ਲਿਆ ਨੱਠੀ ਦੇਣੀ ਅੰਦਰ ਗੁੱਡਣਾ ਜਾਣੀ ਜਿੱਦਾਂ ਦੁੱਧ ਤੇਲ ਕੇ ਦੂਆਂ ਬੋਲਦਾ ਨੂੰ ਪਹਿਲਾਂ ਇਹਨੂੰ ਦੇਣਾ ਨਾਲ ਇਹਦਾ ਗੋਡੀਆਂ ਹੱਥ ਲਾਉਣ, ਪਰ ਜਿਸ ਵੇਲੇ ਟੈਂਪੂ ਆ ਕੇ ਲੱਗ ਗਿਆ ਢਾਹੇ ਦਾ ਨਾਲ ਉਸ ਵੇਲੇ ਨਾ ਖੜਾ ਹੋ ਜਾਣਾ, ਮਨ ਦਾ ਤੁਹਾਨੂੰ ਪਤਾ ਭਲਵਾਨ ਤਾਂ ਇਹ ਤਾਂ ਸੇਵਿਆਂ 'ਚ ਪਏ ਵੀ ਹੱਡ ਉਸ ਵੇਲੇ ਭਖਣ ਲੱਗ ਪੈਂਦੇ ਜਿਹੜੇ ਉੱਦਾਂ ਦੇ ਆ, ਸਹੀ ਗੱਲ ਸੇਵਿਆਂ 'ਚ ਕਾਹਨੂੰ ਮਿਟਦੇ, ਤਾਂ ਉਸ ਵੇਲੇ ਸ਼ਾਇਦ ਇੱਦਾਂ ਹੀ ਕਹਿੰਦਾ ਹੋਊਗਾ ਉਹਨਾਂ ਨੂੰ ਪਿਆਰੇ ਮੈਂ ਤਾਂ ਕਦੇ ਪਿੱਠ ਲੱਗਣ ਦਿੱਤੀ ਹੁਣ ਤੁਸੀਂ ਵੀ ਨਾ ਲਵਾਇਓ, 21-2015 ਨੂੰ ਪੂਰਾ ਇਹ ਉੱਦਣ ਜੀ ਫਿਰ ਜਾਣੀ ਬੋਲਦੇ ਇਹ 21-2015 ਇਹਦਾ ਨਾਂ ਵੀ ਡੋਗਰੇ ਪੱਕ ਗਿਆ, ਦੁਨੀਆ ਹੀ ਡੋਗਰ ਲੱਗ ਪਏ ਇਹਨੂੰ ਕਹਿਣ ਜਾਣੀ 21-2015 ਨੂੰ ਫਿਰ ਪੂਰਾ ਹੋ ਗਿਆ। ਫਿਰ ਅਸੀਂ ਇਹਦੀ ਇੱਥੇ ਜਿੱਦਾਂ ਗ੍ਰੰਥ ਪੋਥੀ ਜਿੱਦਾਂ ਜਿਹਨੂੰ ਕਹਿੰਦੇ ਪੋਥੀ ਰਖਾਈ, ਪੰਡਤਾਂ ਨੇ 3 ਪੜ੍ਹੀ ਅਤੇ ਹਾਮਾ ਨੂੰ ਪਾਏ, ਜਾਣੀ ਉਸ ਵੇਲੇ ਅਸੀਂ ਰੋਟੀ ਪਾਣੀ ਜਾਣੀ ਸਭ ਕੁਛ ਜਾਣੀ 16 ਬਜ਼ੁਰਗ ਦੇ ਉਹਦੇ ਵਾਂਗੂ ਇਹਦਾ ਜਾਣੀ ਕੀਤਾ ਪੂਰੀਆਂ ਕੀਤੀਆਂ ਸਾਰੀਆਂ ਕੀਤੀਆਂ, ਮਾਸਟਰ ਜੀ ਵੀ ਆਏ ਵੇ ਤੇ ਅਵਤਾਰ ਸਿੰਘ ਧਨੌਰੀ ਬੜਿਆਂ ਨੂੰ ਉਦੋਂ ਕੰਮ ਆ ਗਿਆ, ਮਿੱਤਰ ਸੱਜਣ ਬੋਲ ਨਾਲੇ ਜਿੰਨੇ ਵੀ ਸੀ ਜਾਣੇ ਸਾਰੇ ਆਏ ਜਾਣੀ ਸਭ ਕੁਛ ਇਹਦਾ ਜਾਣੀ ਕੀਤਾ। ਅੱਛਾ ਹੋਰ ਹੁਣ ਆ ਅਖਬਾਰ ਦੀ ਖਬਰ, ਇਹ ਪੇਪਰ ਪਿਆ ਵਾ ਇਹ ਕਾਹਦਾ ਵਾ? ਇਹ ਪੇਪਰ ਇਹ ਵੀ ਤੁਹਾਨੂੰ ਦੱਸਦੇ ਨੇ, ਇਹ ਪੇਪਰ ਹੈਗਾ ਜੀ ਦ ਟ੍ਰਿਬਿਊਨ, ਇਹ ਦੀ ਟ੍ਰਿਬਿਊਨ ਦੀ ਪੇਪਰ ਹੈ ਔਨ ਰਿਕਾਰਡ ਆ ਜਾਣੀ, ਇਹ 'ਚ ਜਾਣੀ ਉਹ ਤਾਂ ਕੋਈ ਗੱਲੇ ਨਹੀਂ। ਇਹ ਤਾਂ ਕਿੰਨੀ ਤਰੀਕ ਦਾ? ਇਹ ਹੈਗਾ ਜੀ ਤਰੀਕ 10 ਅਪ੍ਰੈਲ 1999 ਦਾ, 1999 10 ਅਪ੍ਰੈਲ ਜਾਣੀ ਵਿਸਾਖੀ ਤੋਂ ਪਹਿਲਾਂ ਦੀ ਗੱਲ ਆ, ਵਿਸਾਖੀ ਤੋਂ ਹਾਂਜੀ 3 ਦਿਨ ਪਹਿਲਾਂ ਇਹ ਜਾਣੀ ਸਨ 99 ਦੀ 99 ਦੀ ਇਹ ਖੜਾ ਪੇਪਰ ਬੜੇ ਚਿਰ ਦਾ 20-21 ਸਾਲਾਂ ਦਾ ਸਾਂਭ ਕੇ ਰੱਖਿਆ ਇਹ ਪੇਪਰ ਦੀ ਕੰਮੇ ਇਦਾਂ ਦਾ ਕੀਤਾ ਇਹ ਪੇਪਰ ਨੇ ਗਊ ਦੇ ਜਾਇਆ ਨਾ ਇੱਥੇ। ਅੱਛਾ ਇਹ ਪੇਪਰ ਹੈਗਾ ਜੀ ਆਨੰਦਪੁਰ ਸਾਹਿਬ ਦਾ, ਆਨੰਦਪੁਰ ਸਾਹਿਬ ਉਸ ਵੇਲੇ ਖਾਲਸਾ ਪੰਥ ਦਾ ਜਾਣੀ 300 ਸਾਲਾ ਸ਼੍ਰੋਮਣੀ ਕਮੇਟੀ ਨੇ 99 'ਚ ਮਨਾਇਆ ਮਨਾਇਆ। ਚਲੋ ਹੋਰ ਵੀ ਖੇਲਾਂ ਉੱਥੇ ਹੁੰਦੀਆਂ ਪਹਿਲਾਂ ਦੇ ਕਬੱਡੀਆਂ ਹੁੰਦੀਆਂ ਉਸ ਵੇਲੇ ਬੋਲਦਾਂ ਦੀ, ਉਹ ਕਹਿੰਦੇ ਵੀ ਸਾਡਾ ਸੱਭਿਆਚਾਰ ਹੈ ਤੇ ਬੋਲਦਾਂ ਦੀ ਹੀਟਾਂ ਦੀ ਦੌੜ ਕਰਾਉਣੀ, ਉਹ ਹੋਈ ਤਾਂ ਇੱਦਾਂ ਦੌੜ ਹੀਟਾਂ ਦੀ, ਸ਼ਿੰਗਾਰ ਸਿੰਘ ਆਪਣੇ ਅੰਕਲ ਸਰਬਤ ਪਰ ਗਏ, ਬਹੁਤ ਜ਼ਿਆਦਾ ਮਸ਼ਹੂਰ ਹੀ ਹੈ ਨਾਂ ਹੈ ਉਹਨਾਂ ਦਾ ਸ਼ਿੰਗਾਰ ਦਾ, ਬੱਲੇ ਬੱਲੇ ਪੂਰੀ ਹੈ ਉਹਨਾਂ ਕੋਲ ਬੋਲਦੇ ਇੱਕ ਕਾਲਾ ਬੱਚਾ ਦਾ ਸੁਖਦੇਵ ਸਿੰਘ ਢੀਂਡਸਾ ਦੇ, ਉਹ ਜਾਣੀ ਉਹਨਾਂ ਦੀ ਰਿਸ਼ਤੇਦਾਰੀ ਰੱਖ ਲਓ ਮਿੱਤਰ ਚੱਲ ਉਹਨਾਂ ਜਾਣੀ ਨਜ਼ਦੀਕੀ ਤੇ ਉਸ ਵੇਲੇ ਦੇ ਉਹ ਮੰਤਰੀ ਸੀਗੇ, ਉਹਨੇ ਉਹਨਾਂ ਨੂੰ ਕਹਿ ਕੇ ਉਹ ਕਹਿੰਦੇ ਵੀ ਦੌੜ 300 ਸਾਲਾਂ ਦੀ ਚਰਨ ਗੰਗਾ ਸਟੇਡੀਅਮ 'ਚ ਰਖਾਓ, ਉਹਨਾਂ ਨੇ ਜਿੰਨਾ ਹੀਟਾਂ ਨੂੰ ਰੱਖ ਲਓ ਬਹੁਤਾ ਕਹਿ ਸਿੰਗਲ ਬਥੇਰੇ ਜਿੱਤੇ ਉਹਨਾਂ ਦੇ, ਉਹਦੀ ਫਿਰ ਹੀਟਾਂ ਨੂੰ ਦੌੜ ਖਾਤੀ 5-4 ਪਹਿਲਾਂ ਕਹਿੰਦੇ ਐਂਟਰੀਆਂ ਪਈਆਂ, ਚੱਲ ਜੀ ਇੱਥੇ ਤੇ ਅਸੀਂ ਵੀ ਗਏ, ਤੁਹਾਡੀ ਐਂਟਰੀ ਪਾ ਲਈ ਸੀ? ਸਾਡੀ ਐਂਟਰੀ ਪਹਿਲਾਂ ਮੁੱਕਰ ਗਏ ਤੇ, ਸਾਡਾ ਇੱਕ ਮਾਮਾ ਜੀ ਆ ਕੋਚ ਬਿਕਰਮ ਕੋਚ ਸਾਡੇ ਪਿੰਡ ਦਾ ਰੋਪੜ ਰਹਿੰਦਾ, ਅੱਛਾ ਉਹ ਕੋਚ ਤਾ ਬਾਕੀ ਕੋਈ ਫੋਟੋ ਜਿਹਦਾ ਬਾਸਕਟਬਾਲ ਦਾ ਕਾਸੀ ਦਾ, ਉਹਨਾਂ ਸਾਡੀਆਂ ਪਰਚੀਆਂ ਉੱਥੇ ਲੈ ਲਈਆਂ ਜੋ ਵਿੱਚੇ ਤਾਂ ਉਹਨਾਂ ਦਾ ਪਰਚੀਆਂ ਲੈ ਲਈਆਂ ਸਾਨੂੰ, ਉਹਨਾਂ ਪਰਚੀਆਂ ਬੰਦੇ ਕੋਲ ਭੇਜ ਦਿੱਤੀਆਂ ਵੀ ਫਲਾਨੀ ਤੇ ਬਹੁਤ ਹੀਟਾਂ 'ਚ ਨੱਠਣੇ ਜਾਣੇ, ਤੁਸੀਂ ਭਜਾਏ ਨਹੀਂ ਸੀ ਹੀਟਾਂ 'ਚ? ਫਿਰ ਹੀਟਾਂ 'ਚ ਪਹਿਲਾਂ ਨਹੀਂ ਭਜਾਏ ਕਦੇ, ਪਰ ਇਹ ਬੱਚਾ ਜਿਹੜੇ ਜਾਣੀ ਇਹ ਬੱਚਾ ਇਹਦੀ 2 ਫੋਟੋ ਹੋਣੀ ਇੱਥੇ ਠੀਕ ਹੈ। ਚਲੋ ਇਹ ਜੀ ਫਿਰ
ਫਿਰ ਬਾਲ ਉੱਥੇ ਨੱਠਣੇ ਤੇ ਚੱਲ ਗਏ ਲੈ ਗਏ ਸਾਡੀ ਹੁਣ ਇੱਕ ਤਾਂ ਗੱਡੀ ਦੋਹਰੀ ਵਾਲੀ ਅੱਛਾ ਭਾਰੀ ਬੈਨ ਦਾ ਹਿੱਸਾ ਥੱਲੇ ਟਾਇਰ ਬਹੁਤ ਖਾਬੜਿਆਂ ਦੇ ਗੱਡੀਆਂ ਭਾਰੀਆਂ ਬਣਦੀਆਂ ਲੈ ਗਏ ਜੀ ਚੱਲ ਗਏ ਤੁਹਾਨੂੰ ਕਿਹਾ ਨੀ ਵੀ ਆਹ ਕੀ ਲਈ ਫਿਰਦੇ ਬਾਹਰ ਕੱਢੋ ਉਹ ਕਹਿੰਦੇ ਜਿੱਦਾਂ ਤੁਹਾਡੇ ਮਲਮਈਆਂ ਤੋਂ ਹੁਣ ਲੱਗਦੀ ਭਾਰੀ ਸੀ ਉਹ ਕਹਿੰਦੇ ਜਿੱਦਾਂ ਵਿੱਚ ਕਹਿੰਦੇ ਵੀ ਹੋਣਗੇ ਗੱਡ ਕਿੱਥੇ ਵਰਗੇ ਬਹੁਤ ਉੱਡ ਜਾਣੇ ਚਲੋ ਗਊ ਦੇ ਜਾਣ ਦਾ ਕੋਈ ਅੰਤ ਨੀ ਹੁੰਦਾ ਚਲੋ ਜੀ ਸੀਟਾਂ ਲਾ ਪਈਆਂ ਭੱਜਣ ਥੋੜਾ ਜਿਹਾ ਉੱਥੇ ਇਹ ਕੰਮ ਹੋਇਆ ਪਹਿਲੀ ਹੀਟ ਵਿੱਚ ਜਿਹੜਾ ਅਸੀਂ ਗਏ ਨਾ ਪਹਿਲੀ ਹੀਟ ਵਿੱਚ ਗਏ ਜਿਹੜਾ ਸਾਡਾ ਆ ਬਾਲ ਆ ਜਾਣੀ ਅਸੀਂ ਫੋਟੋ ਛੁਪਵਾਈ ਵੀ ਦੀ ਜਿਹੜਾ ਆ ਬੱਚਾ ਤਾਂ ਨਹੀਂ ਜਿਹੜਾ ਆ ਅੰਦਰ ਇਸ ਲਿਆ ਆਪਣਾ ਲੋਕਲੇ ਭੋਗੀ ਪਰ ਪਿੰਡ ਜਾਣੀ ਇਸ ਬੱਚੇ ਨੇ ਵੀ ਸਾਡਾ 5 ਸਾਲ ਜਾਣੇ ਬਸ ਤੁਸੀਂ ਇਹ ਦੇਖ ਲਓ ਭਾਈ ਹੁਣ ਮਹਾਰਾਜ ਨੂੰ ਪਤਾ ਇਹਨੂੰ ਪਤਾ ਸਾਨੂੰ ਲੋਕਾਂ ਨੂੰ ਪਤਾ ਦੇ ਪਿੱਠ ਨਹੀਂ ਲੱਗਣ ਦਿੱਤੇ ਜਾਣੇ ਇੱਕ ਤਾਂ ਜਵਾਨ ਬਹੁਤ ਹੋ ਗਿਆ ਉੱਦਾਂ ਬੋਤੇ ਜਿੰਨਾ ਸਾਰਾ ਦੇਖੋ ਬਹੁਤ ਵੱਡਾ ਬਹੁਤ ਸਹੀ ਗੱਲ ਅੱਛਾ ਜਿਹੜਾ ਨਾਲ ਹੈ ਬਾਲ ਇਹ ਬਾਲ ਲਿਆ ਤਾਂ ਸਾਡੇ ਭਾਈ ਹੋਣੇ ਨੀ ਇਹ ਜਿਹੜੇ ਅਸ਼ਵਨੀ ਚੌਧਰੀ ਆਪਣੇ ਖੰਨਾ ਵਾਲੇ ਜਗਨਨਾਥ ਜੀ ਜਗਨਨਾਥ ਹੋਣੀ ਉਸ ਵੇਲੇ ਇਹ ਬਾਲ ਸਾਨੂੰ ਸਲਾਣੇ ਤੇ ਦਵਾਇਆ ਤਾ ਬੰਤ ਤੇ ਅਸ਼ਵਨੀ ਚੌਧਰੀ ਸਾਹਿਬ ਨੇ ਕਿ ਉਹਨਾਂ ਦੇ ਬੇਟੇ ਅਸ਼ਵਨੀ ਨੇ ਚੌਧਰੀ ਸਾਹਿਬ ਨੇ ਅੱਛਾ ਇਹ ਬੱਚਾ ਹੁੰਦਾ ਉਹਦੇ ਜਿਹੜਾ ਹਰਿਆਣੇ ਵਾਲਾ ਬਾਲ ਤਾ ਨਾ ਕਾਲਾ ਜਿਹੜਾ ਉਹਦੇ ਨਾਲ ਜਿੱਤਦਾ ਹੁੰਦਾ ਤਾ ਅੱਛਾ ਸਾਨੂੰ ਪਤਾ ਲੱਗਿਆ ਵੀ ਏਦਾਂ ਬਾਲ ਨੂੰ ਮਿਲਦਾ ਇਹ ਫਿਰ ਸਾਡੇ ਭਾਜੀ ਖੰਨਾ ਉਹਨਾਂ ਕੋਲ ਗਏ ਉਹ ਕਹਿੰਦਾ ਬਾਲ ਪਹਿਲਾਂ ਤੇ ਜਿੱਤਿਆ ਬਹੁਤ ਪਿਆਦੇ ਬਾਲ ਤੁਹਾਨੂੰ ਦਵਾ ਦੇਣਾ ਮੇਰੇ ਮਿੱਤਰ ਆ ਤੁਸੀਂ ਵੀ ਆਦੇ ਪਹਿਲਾਂ ਤੇ ਹੁੰਦਾ ਕੀ ਪਿੰਡ ਦਾ ਇੱਥੇ ਸਾਡਾ ਨਾਲ ਆ ਬਲਾਚੌਰ ਕੋਲੇ ਏਦਾਂ ਸਾਨੂੰ ਬਲਾਚੌਰ ਸਾਰਾ ਇੱਥੇ ਤੇ 25 ਕਿਲੋਮੀਟਰ ਕਿੰਨੇ ਦਾ ਲਿਆ ਫਿਰ ਇਹ ਉਸ ਵੇਲੇ ਲਿਆ ਜੀ 10,000 ਉਹੀ ਗੱਲ ਜਿੱਦਾਂ ਉੱਧਰ ਤੇ ਫਿਰ ਕਹਿ ਰਹੀਆਂ ਤੇ ਸਕਿੰਟ ਹਾਰਨਾ ਪਿਆ ਪਰ ਗੱਲ ਤਾਂ ਇਹਦੀ ਮਲਵਈਆਂ ਵਾਲੀ ਦਾਮ ਸਪੀਡ ਤਾਂ ਬਾਲ ਤਾਂ ਉਹੀ ਤਾਂ ਕਹਿ ਰਹੀ ਜਿਹੜਾ ਜਿੱਤਦਾ ਤਾਂ ਆਨੰਦਪੁਰ ਸਾਹਿਬ ਚੱਲ ਗਏ ਜੀ ਪਹਿਲੀ ਹੀਰ ਚੱਲ ਗਈ ਉੱਧਰ ਨੂੰ ਸਾਡਾ ਬਾਲ ਮਹਾਰਾਜਾ ਐਬੀ ਜਿੱਦਾਂ ਮਹਾਰਾਜਾ ਅੜੀ ਕਰ ਜਾਂਦਾ ਤਾ ਜੋੜਨੇ ਨੂੰ ਚੱਲ ਗਏ ਜੀ ਬਾਲ ਉੱਥੇ ਜੋੜ ਕੇ ਖੜਾ ਲਏ ਤੁਹਾਨੂੰ ਪਤਾ 300 ਸਾਲਾ ਹੋਵੇ ਖਾਲਸੇ ਦਾ ਦਿਵਸ ਹੋਵੇ ਦੁਨੀਆਂ ਦਾ ਤਾਂ ਫਿਰ ਅੰਤ ਰਹਿਣੇ ਨੀ ਜਿੱਦਾਂ ਹੋਲੇ ਮਹੱਲਾ ਹੁਣ ਹੁੰਦੇ ਜਾਣੀ ਵਿਸਾਖੀ ਦੇ ਪਹਿਲਾਂ ਦੁਨੀਆਂ ਤੁਸੀਂ ਆਪੇ ਲਾ ਲਓ ਕਿੰਨੀ ਦੁਨੀਆਂ ਕੋ ਗੋਰੇ ਕੋ ਕੋਸ਼ ਜਾਣੇ ਇੰਨੀ ਜਾਣੀ ਬਾਲ ਚੱਲ ਗਏ ਜੀ ਸ਼ਿੰਗਾਰ ਬਾਈ ਦੀ ਗੱਡੀ ਸਾਡਾ ਨਾਲ ਹੀਰ ਚ ਪੈਣੀ ਹੋਈ ਸੀ ਸ਼ਿੰਗਾਰ ਦੀ ਪੈ ਗਈ ਨਾਲ ਇੱਕ ਸਾਡੇ ਪਿੰਡ ਦੇ ਬਾਲ ਹੋਰ ਪੈ ਗਏ ਨਾਲ ਇੱਕ ਤੁਹਾਡੇ ਉੱਧਰ ਦੇ ਪੈ ਗਏ ਉਹ ਜੀ ਕਰਦੇ ਕਰਾਉਂਦਿਆਂ ਤੇ ਉਹ ਜਿੱਦਾਂ ਝੰਡੀ ਦਾ ਤੁਹਾਡਾ ਹਿਸਾਬ ਹੁੰਦਾ ਵੀ ਐਂ ਝੰਡੀ ਤੇ ਇੱਕ ਬਹੁ ਨਾ ਕਰਦੇ ਕਹਿੰਦਾ ਝੰਡੀ ਐ ਕਰਕੇ ਐਂ ਕਰ ਲਏ ਸਾਨੂੰ ਉਹਨਾਂ ਨੂੰ ਕਿਹਾ ਤਾ ਵੀ ਜੇ ਵੇਲੇ ਮੈਂ ਝੰਡੀ ਐਂ ਕਰਾਂ ਇਹਨੂੰ ਛੱਡ ਦਿੱਤੇ ਸਾਡਿਆਂ ਨੇ ਤਾਂ ਬਾਲ ਪਹਿਲੇ ਨੀ ਖੜਦਾ ਤਾ ਜੁੜ ਕੇ ਸ਼ਿੰਗਾਰ ਉਹਨੇ ਨੀ ਛੱਡੇ ਸ਼ਿੰਗਾਰ ਨੀ ਛੱਡੇ ਕਢਾ ਰੱਖੇ ਕਿ ਉਹਨੂੰ ਝੰਡੀ ਦੇ ਦਿਖੀ ਨੀ ਦਿਖੀ ਨਾ ਉਹ ਜਾਂ ਹੀਟੇ ਕਰੜੀ ਹੋ ਗਏ ਉਹਨਾਂ ਦੀ ਉਸ ਵੇਲੇ ਦੇਖੋ ਪੁਗਤ ਹੈਗੀ ਹੋਈ ਤੀ ਉੱਥੇ ਗਰਾਊਂਡ ਵਿੱਚ ਸ਼ਿੰਗਾਰ ਬਾਈ ਉਹ ਸ਼ਿੰਗਾਰ ਬਾਈ ਹੁੰਦੀ ਤੀ ਬਾਲਦਾਂ ਵਾਲੇ ਭਾਵਾਂ ਅਸੀਂ ਤੇ ਚਾਹੋ ਤੁਹਾਡੇ ਮਲਬਾਈ ਤੇ ਚਾਹੋ ਦੁਆਬੇ ਦਾ ਜਾਂ ਫਿਰ ਹਏ ਢੇਂਦਾ ਸਾਹਿਬ ਨਾਲ ਉਹਨਾਂ ਦੀ ਹਏ ਗੋਲੀ ਉਹ ਸੀ ਬਾਈ ਸ਼ਿੰਗਾਰ ਨਹੀਂ ਕਰਾਈਆਂ ਹਿੰਮਤ ਨਾਲ ਤਾਂ ਜੀ ਇੱਕ ਪਾਉਣਾ ਚੰਡੀ ਕਾਦੇ ਕਰਨੇ ਜਾਂ ਐਂ ਕਰੀ ਸਾਡਿਆਂ ਨੇ ਤਾਂ ਛੱਡ ਦਿੱਤੇ ਸਾਡੇ ਪਿੰਡ ਵਾਲਿਆਂ ਨੇ ਛੋਟੇ ਇੱਕ ਹੋਰ ਨੀ 3 ਗੱਡੀਆਂ ਛੋਟੀਆਂ ਉਹ ਇਕੱਲੇ ਬਹੁਤ ਖੜੇ ਰਹੇ ਜਾਂ ਉਹ ਆ ਕੇ ਸਾਡੇ ਭਾਈ ਆ ਗੱਡੀ ਬਿੱਤੇ ਉੱਤੇ ਇਹ ਨੀ ਹੱਕੇ ਭਾਈ ਇਹਨਾਂ ਤੇ ਕਹਿੰਦੇ ਜੀ ਬਾਲ ਤਾਂ ਸਾਡੇ ਦੇ ਫਿਰ ਮੂਹਰੇ ਲੰਘੇ ਪਹਿਲੀ ਗੱਡੀ ਇਹ ਕਹਿੰਦੇ ਜੀ ਲਿਖੋ ਨਾਂ ਸਾਡਾ ਉਹ ਕਹਿੰਦੇ ਨਾਂ ਕਿੱਦਾਂ ਲਿਖੀਏ ਬਾਲ ਤਾਂ ਨਾਲ ਦੇ ਉੱਥੇ ਖੜੇ ਤੁਸੀਂ ਤਾਂ ਉਦੋਂ ਹੀ ਛੱਡਤੇ ਰੌਲਾ ਪੈ ਗਿਆ ਰੌਲਾ ਕਿਆ ਰੌਲਾ ਪੁਲਿਸ ਦਾ ਕੋਲ ਪੁਲਿਸ ਉੱਥੇ ਸਰਕਾਰੀ ਕੰਮ ਕੋਈ ਪਿੰਡ ਦੀ ਦੌੜ ਹੋਵੇ ਤਾਂ ਵੀ ਕੋਈ ਪੰਚਾਇਤ ਜਾਂ ਉੱਥੇ ਸੁਣਦੇ ਨਾਲੇ ਕੋਈ ਨੀ ਉਹ ਕਹਿੰਦੇ ਗੱਲ ਹੈਗੀ 5 ਮਿੰਟ ਜੇ ਮੋੜ ਕੇ ਦੁਬਾਰਾ ਨੇਣੇ ਤਾਂ ਲੈ ਜਾਓ ਲੈ ਜਾਓ ਪਹਿਲਾਂ ਹੀ ਘਰੋਂ ਬਾਹਰ ਸਾਡੇ ਪਿੰਡ ਵਾਲੇ ਬੰਦੇ ਅੜੀ ਕਰ ਗਏ ਉਹ ਕਹਿੰਦੇ ਅਸੀਂ ਜੋੜਨੇ ਉਹ ਕਹਿੰਦੇ ਘਰੋਂ ਬਾਹਰ ਇਹ ਨੀ ਬਾਹਰ ਲੈ ਜਾਂਦੇ ਇਹ ਨੀ ਦੋਹਾਂ ਭਰਾਵਾਂ ਨੇ ਮੈਂ ਤਾਂ ਉਸ ਵੇਲੇ ਚਲੋ ਇੱਧਰ ਹੀ ਤਾਂ ਨਿਆਣੇ ਦਾ ਜਿੱਦਾਂ ਉੱਪਰ ਹੀ ਤਾਂ ਪੌੜੀਆਂ ਬਣਾ ਕਿ ਕੰਮ ਬਾਲਦਾਂ ਦਾ ਤਾਂ ਕਹਿੰਦੇ ਵੀ ਤੂੰ ਉੱਪਰ ਦੋਹਰੀ ਵਾਲੇ ਬਾਲ ਇਹਨਾਂ ਦੇ 10-10 ਕਿੱਲੇ 8-8 ਕਿੱਲੇ ਉੱਧਰ ਨੂੰ 8-8 ਕਿੱਲੇ ਉੱਧਰ ਨੂੰ ਦਮ ਇਹਨਾਂ ਦਾ ਕਿੱਥੇ ਟੁੱਟਣਾ ਤਾਂ ਇਹ ਨੀ ਇੰਨੇ ਜੁੜੇ ਜਿਹੜਾ ਆਏ ਫੇਰ ਫੜੇ ਫੇਰ ਨੇ ਕਿਹਾ ਉੱਥੇ ਲਾ ਤੇ ਜਾਣੀ ਜਾਂ ਫਿਰ ਝੰਡੀ ਫਿਰ ਸਹੀ ਦੀ ਗਿਰਨੀ ਹੋਈ ਤੀ ਫਿਰ ਗਿਰ ਗਈ ਝੰਡੀ ਫਿਰ ਪਹਿਲਾਂ ਸ਼ਿੰਗਾਰ ਬਾਈ ਵਾਲੇ ਲੰਘ ਗਏ ਮਗਰ ਸਾਡੇ ਲੰਘ ਜਿਹੜੇ ਤੁਹਾਡੇ ਤੀਜੇ ਤੇ ਉੱਧਰ ਦੇ ਉਹ ਵੀ ਫਿਰ ਵਿੱਚ ਰਹਿ ਗਏ ਦੋ ਗੱਡੀਆਂ ਸਾਡੀਆਂ ਫੜ ਹੋ ਗਈਆਂ ਸ਼ਾਮ ਤੱਕ ਫਿਰ 2 ਹੀਟਾਂ ਫੇਰ ਨੱਠੀਆਂ ਜਾਣੇ ਬਾਲ ਜਾਣੀ ਬਹੁਤ ਆਏ ਵੇ ਦੂਆ ਦਿਨ ਸਾਡੀਆਂ ਗੱਡੀਆਂ ਰਹਿ ਗਈਆਂ ਜੀ ਪਹਿਲਾ ਦਿਨ 8 ਗੱਡੀਆਂ ਸਾਡੀਆਂ ਫੜ ਹੋ ਗਈਆਂ ਅੱਛਾ ਜੀ ਅਸੀਂ ਕਿਹਾ ਸਾਨੂੰ ਹੁਣ ਸੀਟਾਂ ਦਾ ਅਸੀਂ ਕਿਹਾ
ਭਾਈਏ ਹੁਣ ਕੇਲਾ ਰਾਏ ਪਰ ਦੇਖੀਆਂ ਮੰਦੀਆਂ ਅਸੀਂ ਤਾਂ ਕਦੇ ਦੇਖੀਆਂ ਵੀ ਨਾ ਦੀਆਂ। ਉਹ ਕਹਿੰਦੇ ਜੀ ਇਹ ਜਾਣੀ ਪ੍ਰਦਰਸ਼ਨ ਕਿ ਹੋਰ ਵੀ ਖੇਲਾਂ ਹੋਣੀਆਂ ਤੀਆਂ। ਉਹ ਕਹਿੰਦੇ ਹੁਣ ਅੱਠਾਂ ਗੱਡੀਆਂ ਦਾ ਪ੍ਰਦਰਸ਼ਨ ਫਾਈਨਲ ਕੱਲ੍ਹ ਨੂੰ ਹੋਣਾ ਜੀ, ਕੱਲ੍ਹ ਨੂੰ ਲੈ ਕੇ ਆਇਓ ਬਾਲ। ਉੱਥੇ ਬਹੁਤ ਟਰਾਲਾ ਪਾਏ ਜੀ, ਇੱਥੇ ਆ ਗਏ, ਦੂਆ ਦਿਨ ਫਿਰ ਲੱਦੇ, ਫਿਰ ਚੱਲ ਗਏ। ਉਸ ਵੇਲੇ ਜਾਣੀ ਸਾਡਾ ਨੰਬਰ ਇਹ ਇੱਕ ਤਾਂ ਬਾਲ ਥਾ ਢਿੱਲ ਆਉਂਦਾ, ਸ਼ਾਇਦ ਬੇਲਾ ਸਿੰਘ ਲੰਘ ਹੁੰਦਾ ਹੋਗਾ, ਘੁੰਗਾ ਬਾਲ ਤਾ ਜਾਣੀ ਲੰਬੇ ਦਾ ਅੰਤ ਨਾ ਤਾ ਜਾਣੀ ਕਹਿ ਦੇਣਾ ਸੌਖਾ ਬਾਜੀ ਤਾਂ ਜਿੰਨਾ ਕੁ ਜਾਣੀ ਉਹ ਪਿੱਠ ਤੇ ਪਿੱਛਾ ਲੰਬਾ ਤਾਂ ਬਾਜੀ ਉਨੇ ਕੁ ਬਹੁਤ ਲੰਬੇ ਹੁੰਦੇ ਜਾਣੀ ਉਹ ਇੰਨਾ ਲੰਬਾ ਤਾ। ਅੱਛਾ ਜਿਹੜੀ ਫਿਰ ਦੂਆ ਦਿਨ ਫਿਰ ਆ ਪਹਿਲੇ ਦਿਨ ਦੀ ਗੱਲ ਹੈ ਜਾਣੀ ਹੀਟਾਂ ਦੀ, ਫਿਰ ਪਹਿਲੇ ਦਿਨ ਦੀ ਆ ਬਾਲ ਦਾ ਤੁਹਾਡੇ ਇੱਕ ਲਲਤੋਂ ਦੇ ਬਾਲ ਸੋ ਇਹ ਕਾਲੀ ਲੰਗੋਟੀ ਵਾਲਾ। ਅੱਛਾ ਨਾਰਾ ਬਾਲ ਤਾ ਕਾਲੀ ਲੰਗੋਟੀ ਕਾਹਨੂੰ ਕਹਿੰਦੇ ਤੁਸੀਂ? ਅੱਛਾ ਗੱਡੀ ਸਾਡੇ ਕੋਲ ਦੋਹਰੀ ਵਾਲੀ ਹੋਈ ਤੀ ਆਹੀ, ਅਸੀਂ ਨੀ ਦੂਆ ਦਿਨ ਵੀ ਲਈ ਪੇ ਹੌਲੀ ਲੈ ਲਓ ਹੁਣ ਤਾਂ ਜੀ ਲੈ ਗਏ ਭਾਈ। ਪਹਿਲਾ ਦਿਨ ਜਾਣੀ ਫਿਰ ਜਿਸ ਵੇਲੇ ਬਾਲ ਨਾ ਜਾਣੀ ਹੀਟਾਂ ਛੱਡੇ ਫਿਰ ਸੰਘਾਂ ਨੂੰ, ਫਿਰ ਉਸ ਵੇਲਾ ਇਹ ਬਾਲ ਲਾਲਤੋਂ ਵਾਲੇ ਨਾਲ ਸਾਡੇ ਬਾਲ ਲੱਗ ਗਏ ਏਦਾਂ ਬਰੋਬਰ ਬਰੋਬਰ ਲੱਗ ਗਏ ਅੱਧ ਤੱਕ। ਭਾਜੀ ਨਾਲ ਜਾਚਿਆ ਵੀ ਨਾ ਇਹ ਬਾਲ ਨਿਕਲਦੇ ਨਾ ਉਹ ਬਾਲ ਨਿਕਲਦੇ ਆ ਇਸ ਵੇਲੇ, ਤੇ ਕੁਛ ਨਾ ਕੁਛ ਤਾਂ ਕਰਨਾ ਪਊ। ਆਹ ਬਾਲ ਚ ਤੁਹਾਨੂੰ ਦੱਸਿਆ ਜਿਹੜਾ ਜਾਂ ਬੋਤੇ ਜਿੰਨਾ ਬਾਲ ਜਿਹਨੂੰ ਕਹਿੰਦੇ ਰੜਕ ਬਹੁਤ ਹੀ, ਜਿਸ ਵੇਲੇ ਉੱਠ ਕੇ ਜਾਣੀ ਦਾ ਦੋ ਧੱਫੇ ਮਾਰੇ ਇਹਨੇ ਤੁਸੀਂ ਆਹ ਦੇਖ ਲਓ ਅਰੇ ਤਕਾਨ ਜਿੱਦਾਂ ਉਹ ਜਿਹਦੇ ਜਿਹਦੇ ਟਾਇਰਾਂ ਦੇ ਜਿੱਥੇ ਐਕਸਲ ਹੁੰਦੇ ਟਾਇਰਾਂ ਦੇ ਉਹ ਜਾਣੀ ਗੱਡੀ ਕਹਿਰੀ ਵਾਲੀ ਤੀ, ਤੁਹਾਡੀਆਂ ਤਾਂ ਕਹਿਰੀ ਵਾਲੀਆਂ ਗੱਡੀਆਂ ਹੌਲੇ ਵਜਨ ਦੀਆਂ, ਤੁਸੀਂ ਇਹ ਦੇਖ ਲਓ ਗੱਡੀਆਂ 'ਚ ਗੱਡੀਆਂ ਫਸੀ ਵੀ ਨਾ ਬਾਲ ਨੇ ਐਸਾ ਜੋ ਜ਼ੋਰ ਐ ਮਾਰਿਆ ਆ ਉਸ ਵੇਲੇ ਜਾਣੀ ਪੁੱਟ ਘੋਲ ਮਧੋਲਾ ਕਰਤਾ ਬਾਲ ਦਾ ਹੁੰਦਾ ਉੱਥੇ ਉੱਥੇ ਬਾਲ ਕੋਲ ਤੇ ਨਿਕਲ ਗਏ ਉਹ ਜਾਣੀ ਬਾਲ ਉੱਥੇ ਯਾਰ ਇੱਕ ਘੁੰਮ ਘਮਾਲ ਜਾਣੀ ਉਹ ਨਾ ਗੱਡੀ ਹੋਈ ਪੱਟ ਦਿੱਤੀ ਇੰਨਾ ਪੜਤੀ ਮਾਤਾ। ਜਦੋਂ ਆਹ ਫੋਟੋ ਦੇਖਦੇ ਹੋਵੋਗੇ ਉਦੋਂ ਫਿਰ ਚਿੱਤ ਝਾਉਵਾਂ ਨਹੀਂ ਕਰਦਾ ਵੀ ਆ ਬਾਪੂ ਦੇ ਸਤਿ ਸ੍ਰੀ ਅਕਾਲ ਹੋ ਜਾਣੀ ਸੀ ਜੇ ਫਿਰ ਜੀ ਦੂਆ ਦਿਨ ਫਿਰ ਅਸੀਂ ਬਾਲ ਲੈ ਗਏ ਤਾਂ ਦੋ ਸ਼ਿਫਟਾਂ ਫਿਰ ਹੋਣੀਆਂ ਤੀਆਂ ਤਾਂ ਸਾਡਾ ਨੰਬਰ ਬਣਿਆ ਜੀ ਸੱਤਵਾਂ, ਐਵੇਂ ਕਹੀ ਜਾਈਏ ਹੁਣ ਭਾਈ ਪੰਜਵਾਂ ਬਣਿਆ ਜੀ ਜਾਂ ਦੂਆ ਬਣਿਆ ਜਾਣੀ ਹੀਟ ਦਾ ਵਿੱਚ ਸੱਤਵਾਂ ਬਣਿਆ ਉਸ ਵੇਲੇ ਸਾਨੂੰ ਜਾਣੀ ਇਹ 12,000 ਰੁਪਇਆ ਦਾ ਪਹਿਲੇ ਨੂੰ 50,000 ਰੁਪਇਆ ਤੁਹਾਨੂੰ ਸ਼ਾਇਦ ਸ਼ਿੰਗਾਰ ਬਾਜੀ ਮੈਨੂੰ ਪਤਾ ਦੱਸਿਆ ਦੱਸਿਆ ਬਾਜੀ 50-30-40-20 ਜਾਣੇ ਇੱਦਾਂ ਸਾਨੂੰ ਜਾਣੀ 12,000 ਰੁਪਇਆ ਦੋ ਝੁੱਲਾਂ ਦੀਆਂ ਜੋੜੀਆਂ ਇੱਕ ਆ ਸ਼ੀਲ ਦਾ ਉਸ ਵੇਲੇ ਬਾਬਾ ਜੀ 300 ਸਾਲ ਪਿੱਤਲ ਇੱਕ ਇੱਕ ਬਨੈਣ ਹੈ ਇਸ ਰੰਗ ਦੀ ਉਹ ਚਾਬਕਾਂ ਨੂੰ ਦਿੱਤੀਆਂ ਉਹਨੇ ਉਸ ਵੇਲੇ। ਚਲੋ ਹੁਣ ਆਪਾਂ ਵੀਰ ਹੁਣਾਂ ਨਾਲ ਗੱਲਬਾਤ ਕਰਦੇ ਹਾਂ ਅਤੇ ਨਾਲ ਹੀ ਹੁਣ ਅੱਜ ਦੇ ਸਮੇਂ ਦੇ ਜਿੱਥੇ ਗੱਡੀਆਂ ਦੇ ਖੇਤਰ 'ਚ ਵੀ ਭਜਾਉਂਦੇ ਵੀ ਆ ਅਤੇ ਮੁਖਤਿਆਰ ਇਹਨਾਂ ਦਾ ਛੋਟਾ ਭਰਾ ਉਹਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਇਹ ਬੜਾ ਥੁੱਤ ਵੱਡਾ ਇਹ ਮੇ ਤੇ ਵੱਡਾ ਹੁੰਦਾ ਨਾ ਨਾ ਕੋਈ ਨਾ ਕੋਈ ਨਾ। ਅੱਛਾ ਮੁਖਤਿਆਰ ਪੀੜ੍ਹੀ ਦਰ ਪੀੜ੍ਹੀ ਇਹ ਕੰਮ ਚੱਲਦਾ ਆਉਂਦਾ ਫਿਰ ਤੁਹਾਨੂੰ ਇਹ ਪਹਿਲੀ ਵਾਰੀ ਗੱਡੀ 'ਤੇ ਕਦੋਂ ਬੈਠੇ? ਪਹਿਲਾਂ ਜੀ ਸ਼ੌਂਕ ਦਾ ਭਾਪਾ ਜੀ ਹੋਣਾ ਨਾਲ ਪਹਿਲਾਂ ਮੇਲੇ ਦੇਖਣ ਜਾਂਦੇ ਤੀ ਇਹ ਨਹੀਂ ਪਜਾਣੀ ਅਸੀਂ ਨਾਲ ਜਾਣਾ। ਅੱਛਾ ਫਿਰ ਜਿਸ ਵੇਲੇ ਆ ਬੜਾ ਬਾਲ ਜਿਹੜਾ ਦੱਸਿਆ ਜੀ ਇਹ ਇੱਕ ਦੇ ਨਾਲ ਬੱਚਾ ਹੋਰ ਲੈਂਦਾ ਸੰਸਾਰ ਤੋਂ। ਅੱਛਾ ਬੱਚੇ ਜਿੱਤਦੇ ਤੇ ਮੋੜਾ ਆਪਣਾ ਵੀ ਲਗਾ ਦਿੰਦੇ ਮੈਂ ਸ਼ੌਂਕ ਤੋਂ ਪਾਪਾ ਜੀ ਨੇ ਕਹਿਣਾ ਤੂੰ ਮਗਰ ਚੱਲ ਵੀ ਉਤਰੀ ਨਾ ਉਤਰ ਹੋ ਗਿਆ ਉਤਰੀਏ ਵੀ ਮੋੜਾ ਲਵਾ ਦੇ ਪਰ ਇੱਕ ਦੋ ਪਹਿਲੀ ਖੇਲ 'ਚ ਮੈਂ ਬੈਠਾ ਹਜ਼ਾਰ ਨਹੀਂ ਪਿਆ ਉਤਰਨੇ ਦਾ। ਅੱਛਾ ਆ ਬਸੀ ਖੇਲ ਹੋਈ ਬੱਚੇ ਆਪਣਾ ਆਪੇ ਗੇੜਾ ਲਾ ਕੇ ਆ ਗਏ ਇੱਥੇ ਸਾਡਾ ਨੰਬਰ 5ਵਾਂ ਬਣਿਆ। ਅੱਛਾ ਉਹ ਤੋਂ ਬਾਅਦ ਫਿਰ ਟਿੱਬਾ ਨੰਗਲ ਗਏ ਉੱਥੇ ਖੇਡ ਹੋਈ। ਅੱਛਾ ਉੱਥੇ ਤੁਹਾਨੂੰ ਦੱਸ ਰਹੇ ਹਾਂ ਜੀ ਅਸੀਂ ਅੱਛਾ ਉੱਥੇ ਉਸ ਵੇਲੇ ਜਾਣੀ ਰਾਜੇ ਮਾਜਰੀਆ ਬਾਲ ਦੇ ਇੱਕ ਜ਼ਿਆਦਾ ਬਹਾਦਰ ਉਹਨਾਂ ਕੋਲ ਆਪਣਾ ਥਾਣੇਦਾਰ ਹੁਣ ਕੋ ਮਸ਼ਹੂਰ ਹੋਇਆ ਜੀ ਪਹਿਲਾਂ ਬਹਾਦਰ ਸਿੰਘ ਉਹ ਬਾਲ ਵੇਖ ਕੇ ਇੱਥੇ ਆ ਗਏ ਫਿਰ ਦੁਆਬੇ ਦੇ ਵਿੱਚ। ਅੱਛਾ ਹੋਰ ਵੀ ਜਾਣੀ ਇਕੱਠ ਜਾਣੀ ਜ਼ਿਆਦਾ ਦੁਆਬੇ ਦਾ ਹੋਇਆ ਜੀ। ਅੱਛਾ ਜਿਸ ਵੇਲੇ ਇਕੱਠ ਮੱਠ ਮੇਲ ਦਾ ਹੋ ਗਿਆ ਜੀ ਇਹ ਬੱਚੇ ਅਸੀਂ ਭਜਾਏ ਜੀ ਪਾਪਾ ਜੀ ਨੇ ਇਹਨੇ ਟਾਈਮ ਲਾ ਤਾ ਜੀ ਇਹਨਾਂ ਦਾ ਜਾਣੀ ਪਹਿਲਾ ਨੰਬਰ ਜਾਣੀ ਟਾਈਮ ਲਾਇਆ ਵਾ ਹਿੱਲਿਆ ਨੇ ਜੀ ਉਸ ਰਾਜੀ ਮਾਜਰੀ ਬਾਲ ਨੇ ਮੇਰੇ ਖਿਆਲ ਸ਼ਾਇਦ ਠਵਾਣੇ ਵਾਲੇ ਲਿਆਏ ਤੇ ਖਿਆਲ ਨਹੀਂ ਪੂਰਾ ਠਵਾਣਾ ਲਿਆ ਢਾਡੇ ਵਾਲੇ ਬਾਲ ਲੈ ਫਿਰ
ਫਿਰ ਮੈਂ ਆਪਣਾ ਫਿਰ ਮਗਰ ਜਾਂਦਾ ਰਿਹਾ ਪਾਪਾ ਜੀ ਦੇ ਦੋਹਾਂ ਨੇ ਹੱਕਣੀ ਜੀ ਅਸੀਂ ਕਦੇ ਨੰਬਰ ਪਹਿਲਾਂ ਵੀ ਅਰ ਗਏ ਕਦੇ ਪੰਜਵਾਂ ਵੀ ਕਰ ਜਾਣੀ ਦਸਾਂ ਦੇ ਵਿੱਚ ਘਰ ਦੀ ਜੋੜੀ ਨਿੱਤ ਪਹਿਲਾਂ ਨਹੀਂ ਜੀ ਹੁੰਦਾ ਕਿ ਆਪਣੇ ਬੋਲ ਦਾ ਫੱਕਣੇ ਉਹ ਥੋੜ੍ਹਾ ਫਰਕ ਬਹੁਤ ਪੈ ਜਾਂਦਾ ਜੀ ਇਹ ਅਰ ਗਈ ਜਾਣੀ ਦਸਾਂ ਦੇ ਵਿੱਚ ਜਾਣੀ ਬੱਚੇ ਰਹੇ ਜੀ ਤਾਂ ਜਿਸ ਵੇਲੇ ਬੱਚੇ ਭੱਜਦੇ ਤੇ ਜੀ ਉਸ ਵੇਲੇ ਜਿਸ ਵੇਲੇ ਆਪਣਾ ਹਜੇ ਦੌੜ ਚੱਲਦੀ ਹੋਣੀ ਜਿਲ੍ਹੇ ਆਪਣੀ ਆਣੀ ਉਸ ਵੇਲੇ ਲੋਕਾਂ ਨੇ ਜਾਣੀ ਅੱਲ ਪੈ ਗਈ ਵੀ ਪਿਓ ਪੁੱਤ ਆ ਗਏ ਜੀ ਅੱਛਾ ਹਾਂਜੀ ਥੋੜੇ ਵੱਖਰਾ ਜਿਹਾ ਨਾਮ ਬਣ ਗਿਆ ਜੀ ਹਾਂਜੀ ਪਿਓ ਪੁੱਤ ਦੀ ਜੋੜੀ ਆ ਹਾਂਜੀ ਪਿਓ ਪੁੱਤ ਆ ਗਏ ਵੀ ਹਾਂਜੀ ਤਾਂ ਬਹੁਤ ਨੂੰ ਚਲੋ ਟਾਈਮ ਦੇ ਵਿੱਚ ਹੋਣਾ ਜੀ ਭੋਗੀ ਪ੍ਰੀਏ ਬਹੁਤ ਨੇ ਜ਼ਿਆਦਾ ਮਹਾਰਾਜ ਦੀ ਕਿਰਪਾ ਦੇ ਨਾਲ ਜਾਣੀ ਜ਼ਿਆਦਾ ਨਾਮ ਬਣਾਇਆ ਜੀ ਨੇ ਚਾਹੇ ਹੁੰਦੀ ਤਾਂ ਉਸ ਮਾਲਕ ਦੀ ਜਾਣੀ ਨਿਕਾ ਦੀ ਗੱਲ ਹੈ ਜੀ ਬਹੁਤ ਜਾਣੀ ਜ਼ਿਆਦਾ ਭੱਜਿਆ ਇਹ ਤਾਂ ਉਹ ਤੋਂ ਬਾਅਦ ਫਿਰ ਜੀ ਇੱਥੇ ਆਪਣੀ ਬਸੀ ਦੌੜ ਹੋਈ ਜੀ ਅੱਛਾ ਇੱਕ ਬੱਚੇ ਸੀਗੇ ਜੀ ਇੱਥੇ ਆਪਣਾ ਭੀਮ ਸਿੰਘ ਕਰੂਰਾ ਦੇ ਕਿੱਥੇ ਨੇ ਦੋਹਰੀ ਦੌੜ ਜੀ ਬਹੁਤ ਸਾਰੀ ਜੁੜੀ ਜਿਹੜੀ ਮਸ਼ਹੂਰ ਆਈਆਂ ਵਾ ਆਪਣੇ ਵੀ ਮੇਰੇ ਪਾਪਾ ਜੀ ਨਾਲ ਹੱਕੇ ਆਪਣਾ ਸਾਡਾ ਨੰਬਰ ਪੰਜਵਾਂ ਬਣਿਆ ਉਹ ਬੱਚੇ ਮੈਂ ਮੋਹਰੇ ਹੱਕੇ ਦੂਜਾ ਨੰਬਰ ਕਰ ਗਏ ਉਸ ਵੇਲੇ ਅੱਛਾ ਹਾਂਜੀ ਪਹਿਲੀ ਵਾਰੀ ਜਾਣੀ ਉਹ ਬੱਚੇ ਹੱਕੇ ਰਾਤ ਨੂੰ ਮਾਤਾ ਹੋਣੀ ਦੁੱਧ ਦੇ ਪਾਣੀ ਦਿੰਦੇ ਹੋਣਗੇ ਸੱਟ ਲੱਗੀ ਕਿਤੇ ਮਾਤਾ ਨੇ ਨੀ ਹੁੱਜ ਵਾੜੀ ਵੀ ਹੋਰ ਬਹਿ ਗੱਡੀ ਤੇ ਮੈਂ ਤੁਹਾਨੂੰ ਦੱਸਦਾ ਜੀ ਗੱਲ ਜਿਹੜਾ ਵੀ ਕੋਈ ਕੰਮ ਕਰਦਾ ਜਿਹੜਾ ਵੀ ਕੋਈ ਵੀ ਕਰਦਾ ਉਹਦੇ ਚ ਸੱਟ ਵੀ ਲੱਗ ਜਾਵੇ ਉਹਦੇ ਚ ਕੋਈ ਟੱਬਰ ਦਾ ਕਹਿੰਦਾ ਨੀ ਭਾਈ ਕਿੱਦਾਂ ਲੱਗ ਗਈ ਕਿਆ ਹੋ ਗਿਆ ਆਮ ਤਾਂ ਕਹਿੰਦੇ ਹੀ ਆ ਬੰਦਾ ਸਾਈਕਲ ਤੋਂ ਡਿੱਗ ਪਵੇ ਤਾਂ ਕਹਿੰਦੇ ਵਿੱਚ ਨਹੀਂ ਲੱਗ ਗਈ ਹੋਰੇ ਕਹਿੰਦੇ ਮਾਤਾ ਹੱਸੀ ਆ ਕਸੂਤੇ ਦੇ ਹੋਰੇ ਵੀ ਹਾਂ ਮਾਰ ਗਿਆ ਹੋਰੇ ਕਹਿੰਦੇ ਜੀ ਭਾਈ ਸੱਟ ਲੱਗੀ ਆ ਨਾਲ ਘਰਦਿਆਂ ਨੂੰ ਤਾਂ ਪਤਾ ਹੀ ਆ ਭਾਈ ਜਾਂ ਕੰਮ ਕਰਨੀਆਂ ਸੱਟਾਂ ਵੀ ਲੱਗਣੀਆਂ ਸਭ ਕੁਛ ਨਾ ਇਹ ਤਾਂ ਰਿਸਕੀ ਕੰਮ ਸੀਗਾ ਹਾਂ ਹੁੰਦਾ ਜੀ ਫਿਰ ਤਾਂ ਉਹ ਤਾਂ ਜੇ ਰਿਕਸ਼ੀ ਤੇ ਡਰੋ ਜੀ ਫਿਰ ਕਰੋ ਹੀ ਨਾ ਫਿਰ ਕਰੋ ਜੀ ਅੱਛਾ ਹੁਣ ਇਹਨੂੰ ਮੁਖਤਿਆਰ ਨੂੰ ਰੋਕਦੇ ਹੋਣਗੇ ਨਾ ਜੀ ਨਾ ਪਾਪਾ ਜੀ ਹੋਣੀ ਦੱਸਿਆ ਕਿ ਬਈ ਹੁਣ ਨਾ ਜੀ ਨਾ ਜ਼ਿਆਦਾ ਸਾਡਾ ਕਿੱਤਾ ਹੀ ਆ ਕਰ ਰਹੀ ਆ ਫਿਰ ਸੱਟ ਲੱਗਾ ਜਾ ਕੋਲ ਕਿਆ ਮਾਤਾ ਰੋਕਦੇ ਨੀ ਹੁਣ ਮੁਖਤਿਆਰ ਨੂੰ ਬਾਪੂ ਦੇ ਮਾਰੀ ਆ ਹੋ ਜੇ ਕਦੇ ਜਦੋਂ ਜਿਹੜਾ ਸਾਡਾ ਕੱਠਪਣੇ ਦੀ ਗੱਲ ਆ ਉਹ ਮੈਂ ਤੁਹਾਨੂੰ ਦੱਸ ਦਿੰਦਾ ਅਸੀਂ ਦੋਵੇਂ ਭਾਈ ਆ ਸਾਡਾ ਪਿਤਾ ਨਾ ਮੈਂ ਬੜਾ ਕਹਿੰਦਾ ਬਈ ਖਿਆਲ ਰੱਖਣਾ ਭਾਈ ਭਾਈ ਬੋਲਦੇ ਆ ਜਾਂ ਰਾਮ ਚੰਦਰ ਨੂੰ ਨਾਲੇ ਲਕਸ਼ਮਣ ਬੋਲਦੇ ਜਾਂ ਲਭੂ ਕੁਛ ਹੋਰ ਤਾਂ ਨੀ ਕਿਸੇ ਦਾ ਨਾਂ ਲੈਂਦਾ ਆਈ ਤਾਂ ਉਹੀ ਕੰਮ ਕਰਕੇ ਦੁਨੀਆਂ ਨੂੰ ਦਿਖਾ ਦਿੱਤਾ ਭਾਈ ਗਾਹਾਂ ਵੀ ਕਿ ਨਹੀਂ ਇਵੇਂ ਪਿਆਰ ਬਣਿਆ ਰਹੇ ਗਾਹਾਂ ਵੀਰ ਹੋਣਾਂ ਦਾ ਵੀ ਅੱਛਾ ਮੁਖਤਿਆਰ ਹੋਰ ਕਿਹੜੀ ਹੁਣ ਕਿਹੜੇ ਬੋਲ ਦਾ ਜਿਹੜੇ ਅੱਜ ਦੇ ਸਮੇਂ ਤੁਹਾਡੇ ਕੋਲੇ ਆ ਅੱਛਾ ਆਹ ਯਾਦਾਂ ਕੁਛ ਰਹਿ ਗਈਆਂ ਕਿਉਂਕਿ ਆਪਣਾ ਸਮਾਂ ਵੀ ਬਹੁਤ ਜ਼ਿਆਦਾ ਹੋ ਗਿਆ ਤਕਰੀਬਨ 2.25 ਘੰਟੇ ਹੋ ਗਏ ਅਤੇ ਆਹ ਯਾਦਾਂ ਨੂੰ ਆਪਾਂ ਸਮੇਟੀਏ ਹੁਣ ਆਹ ਕਿਹੜੀਆਂ ਕਿਹੜੀਆਂ ਯਾਦਾਂ ਸਾਂਭੀਆਂ ਹੋਈਆਂ ਆ ਲਿਆ ਆਪਾਂ ਫੜਾ ਦੇਵੇ ਉਹ ਫੋਟੋ ਕਿ ਨਹੀਂ ਜਿਹੜੇ ਫਿਰ ਦੇਖਣ ਵਾਲੇ ਲੋਕ ਕਿਉਂਕਿ ਇਹ ਤਿੰਨ ਪੀੜ੍ਹੀਆਂ ਦੀ ਚਾਰਾਂ ਦੀ ਅਤੇ ਹੁਣ ਤਾਂ ਗੱਲ ਪੰਜਾਂ ਦੀ ਆ ਪੰਜਵੀਂ ਸ਼ੁਰੂ ਹੋਣੀ ਆ ਕਿਉਂਕਿ ਇੰਨਾ ਲੰਬਾ ਇਤਿਹਾਸ ਫਿਰ ਸਮਾਂ ਤਾਂ ਲੱਗਦਾ ਹੀ ਕੋਈ ਨਾ ਇਹ ਤੋਂ ਆਪਾਂ ਬੇਅੰਤ ਬੰਦੀ ਯਾਦ ਇਹਦੇ ਤੋਂ ਇਹ ਕਿੱਥੇ ਦੀ ਆ ਯਾਦਗਾਰ ਇਹ ਯਾਦਗਾਰ ਹੈਗੀ ਜੀ ਉਹੀ ਖੇੜੀ ਦੀ ਤੁਹਾਨੂੰ ਦੱਸਿਆ ਅੱਛਾ ਇਹ ਉੱਦਣ ਨੰਬਰ ਪਹਿਲਾਂ ਤਾਂ ਇਹਦਾ ਤੁਹਾਨੂੰ ਦੱਸ ਦਿੰਦੇ ਹਾਂਜੀ ਜਦ ਆਹ ਮੋਟੂ ਬੋਲ ਵਾਲੀ ਤੱਕ ਅੱਛਾ ਇਹ ਨਾ ਜੀ ਫਿਰ ਬੋਲਦਾ ਜਿਹਦਾ ਤੁਹਾਨੂੰ ਆ ਮਾੜੀ ਹੁਣ ਬਸ ਛੇਤੀ ਉਹ ਮੁਕਾ ਲੈਣੇ ਹਾਂਜੀ ਬੋਲ ਦਾ ਲੱਗ ਗਈ ਇਹਦਾ ਸੱਟ ਅੱਛਾ ਡੋਗਰ ਸੋਂ ਭਾਗੇ ਵਾਲੇ ਦਾ ਅੱਛਾ ਜੀ ਇੱਕ ਬੋਲ ਦਾ ਸੀ ਦੂਏ ਚੌਂ ਬੋਲ ਦਾ ਫੋਟੋ ਕਾਲੇ ਨੀਚੇ ਵਾਲੇ ਅੱਛਾ ਜੀ ਆ ਬੋਲ ਜਿਹੜਾ ਗੱਬਾ ਖੜਾ ਕਾਲਾ ਹਾਂਜੀ ਇਹ ਲਿਆ ਮੈਂ ਨੀਟੇ ਬਾਈ ਤੇ ਦੇਖਣ ਮੀਆਂ ਪਠਾਣਾ ਬੋਲ ਜੁੜਨ ਆਇਆ ਜਾਣੀ
ਬੋਲਦ ਜਾਣੀ ਜਿੱਦਾਂ ਮੈਂ ਤੁਹਾਨੂੰ ਕਹਿੰਦਾ ਭਾਈ ਜਾਤ ਜਾਣੀ ਖੂਬਸੂਰਤੀ ਬੋਲਦ ਜਾਣੀ ਅੰਗ ਅੰਗ ਇੱਦਾਂ ਜਿੱਦਾਂ ਮਹਾਰਾਜ ਨੇ ਕੈਂਚੀ ਨਾਲ ਕੱਟ ਕੇ ਲਾਇਆ ਵਾ ਹੁੰਦਾ ਇੱਦਾਂ ਜਾਂ ਮੈਂ ਬੋਲ ਦੇਖਿਆ ਮੈਂ ਕਿਹਾ ਬੋਲਦਾ ਦੇ ਮੈਂ ਇਹਨਾਂ ਕਹਾਂ ਬੋਲ ਲੈ ਲਓ ਬਸ ਬਹੁਤ ਸ਼ਕੀਨੀ ਦੇ ਲੈ ਜਾਣਾ ਨੱਥੂਗਾ ਤਾਂ ਘੱਟ ਵੱਧ ਘੱਟ ਵੱਧ ਵੀ ਤਾਂ ਫਿਰ ਜੀ ਇਹ ਬੋਲ ਲੈ ਲਿਆ ਉੱਤੇ ਅੱਛਾ ਇਸ ਬੋਲ ਜਿੱਤੇ ਦੋ ਇਹ ਜਿੱਦਣ ਸੱਟ ਲੱਗੀ ਉੱਦਣ ਵੀ ਇਹੀ ਤਾਂ ਬੋਲ ਨਾਲ ਜੁੜਿਆ ਵਾ ਅੱਛਾ ਇਹਦਾ ਭਾਈਏ ਵਾਲੇ ਡੋਗਰ ਸਮਾਜ ਦਾ ਇਹ ਬਹੁਤ ਰਹਿ ਗਿਆ ਫਿਰ ਖੜਾ ਖਾਨੇ ਦਾ ਸਾਨੂੰ ਮਿੱਤਰਾਂ ਸੱਜਣਾ ਨੇ ਕਿਹਾ ਭਾਈ ਬਹੁਤ ਸਾਡੇ ਨਾਲ ਜੋੜ ਦੋ ਸਾਡੇ ਨਾਲ ਜੋੜ ਦੋ ਸਾਡੇ ਨਾਲ ਜੋੜ ਦੋ ਅੱਛਾ ਜੀ ਅਸੀਂ ਕਿਹਾ ਭਾਈ ਨਹੀਂ ਇਹ ਤਾਂ ਫਿਰ ਉਹੀ ਗੱਲ ਹੋ ਜਾਣੀ ਭਾਈ ਸਾਰਿਆਂ ਦੇ ਇੱਕ ਦੀ ਲੱਤ ਟੁੱਟ ਗਈ ਸੱਟ ਲੱਗ ਗਈ ਭਾਈ ਹੁਣ ਫਿਰਦੇ ਆ ਦਰ ਦਰ ਭਾਈ ਇੱਦਾਂ ਨੀ ਭਾਈ ਬਹੁਤ ਆਪਣਾ ਲੈ ਕੇ ਜੋੜਨਾ ਫਿਰ ਜਾਂ ਜੋੜਨਾ ਇੱਦਾਂ ਨੀ ਜੋੜਨਾ ਸੱਤ ਮਹੀਨੇ ਬਹੁਤ ਫਿਰ ਖੜਾ ਰਿਹਾ ਕਿਉਂਕਿ ਸਾਡਾ ਮਨ ਮਿੱਟ ਗਿਆ ਕਿ ਚਵਾਰਾ ਚੜੇ ਅਸੀਂ ਚੜੇ ਚ ਗਿਰ ਪਏ ਅਸੀਂ ਫਿਰ ਦੌੜ ਵੀ ਨਾ ਗਏ ਜਦ ਸਮਾਂ ਮਾੜਾ ਆ ਗਿਆ ਫਿਰ ਕਿਆ ਕਰਨਾ ਤਾਂ ਚਲ ਉਹਦੀ ਬਹੁਤ ਦੀ ਸੇਵਾ ਸੁਭਾ ਕਰੀ ਇਹ ਵੀ ਨਾਲ ਬਹੁਤ ਖਾਈ ਪੀ ਗਿਆ ਅੱਛਾ ਜੀ ਫਿਰ ਅਸੀਂ ਜੀ ਆ ਬੋਲਦ ਇਹ ਸਾਨੂੰ ਬੋਲ ਦਿੱਤਾ ਉਹਨੇ ਮਿੱਤਰ ਚਾਰੇ ਚ ਅੱਛਾ ਜੀ ਮਿੱਤਰ ਚਾਰ ਚ ਬੋਲ ਦਿੱਤਾ ਇਹ ਆਪਣਾ ਅਨੂਪ ਸਿੰਘ ਰਾਏ ਪਰ ਚੋਪਦਾਰਾਂ ਹੈਪੀ ਕਸੁੰਬੜੀ ਅਮਰ ਸਿੰਘ ਕਸੁੰਬੜੀ ਹੈਪੀ ਕਸੁੰਬੜੀ ਹੋਣਾ ਨੇ ਉਹਨਾਂ ਨੇ ਅੱਛਾ ਕਸੁੰਬੜੀਆਂ ਅੱਛਾ ਉਹਨਾਂ ਕੋਲ ਬੋਲਦੇ ਤਿੰਨ ਨਹਿਰਦੇ ਤੇ ਉਸ ਵੇਲੇ ਇੱਕ ਬੋਲ ਛੇਪਰਾ ਤਾ ਇੱਕ ਬੋਲ ਨੂੰ ਸਿੰਗੀ ਕਹਿੰਦੇ ਤੇ ਇਹਨੂੰ ਕਹਿੰਦੇ ਤੇ ਮੋਟੂ ਕਸੁੰਬੜੀ ਵਾਲਾ ਮੋਟੂ ਨਾਮ ਮਸ਼ਹੂਰ ਆਨ ਮਲਵਾ ਇਹ ਬੋਲਦਾ ਅਸੀਂ ਦੇਖਣ ਗਏ ਇੱਥੇ ਬੋਲ ਜੁੜੇ ਸਿੰਘ ਭਗਵੰਤ ਪਰ ਜਿਹੜਾ ਬਚਨ ਬਾਈ ਵਾਲਾ ਕਾਲਖੀਆ ਬੋਲ ਤੁਸੀਂ ਸੁਣਿਆ ਨਾ ਢੰਡਾਰੀ ਵਾਲਾ ਢੰਡਾਰੀ ਵਾਲਾ ਉਹਨਾਂ ਬੋਲ ਦੇ ਜੁੜਿਆ ਬੋਲ ਤਾਂ ਨਿਰਾ ਦੇਸੀ ਨਿਰਾ ਦੇਸੀ ਬੋਲ ਤਾਂ ਐਨੀ ਚੱਬਲ ਬੋਲਦਾ ਜਾਣੀ ਹੱਡ ਮੋਟੇ ਪਰ ਬੋਲ ਜਿਸ ਵੇਲੇ ਤੀਜਾ ਨੰਬਰ ਕਰ ਗਿਆ ਸਿੰਘ ਭਗਵੰਤ ਮੈਨੂੰ ਵੀਰੇ ਨਾ ਕਰ ਦੱਸਿਆ ਕਹਿੰਦਾ ਬੋਲਦਾ ਇੱਦਾਂ ਮੈਂ ਕਸੁੰਬੜੀ ਉਹਨੂੰ ਕਿਹਾ ਹੈਪੀ ਨੂੰ ਉਹ ਕਹਿੰਦਾ ਭਾਈ ਬਹੁਤ ਤੀਜਾ ਨੰਬਰ ਅਕਸ਼ ਨੂੰ ਮਾਲਵੇ ਦਾ ਕਹਿ ਵੀ ਕਿੱਦਾਂ ਦਈਏ ਸਾਨੂੰ ਦੇ ਦਿਓ ਚਲੋ ਕੁਛ ਟਾਈਮ ਫਿਰ ਲੰਘਿਆ ਅਸੀਂ ਉਹਨੂੰ ਜਿੱਦਾਂ ਸੁਣਾਇਆ ਗੱਲੀ ਬਾਤੀਂ ਸੁਣਾਉਣਾ ਹੁੰਦਾ ਫਿਰ ਉਹਦਾ ਸਾਨੂੰ ਫੋਨ ਆਇਆ ਕਹਿੰਦਾ ਬੋਲ ਮੈਂ ਦੇ ਲੈਣਾ ਬੋਲ ਸਾਡੇ ਕੋਲ ਚਾਰ ਹੋ ਗਏ ਅਸੀਂ ਕਿਹਾ ਕੋਈ ਨਾ ਮੈਂ ਇਹਨੂੰ ਕਿਹਾ ਬੋਲ ਦੇਖਾਂਗੇ ਰਾਜੇ ਮਾਜਰਾ ਚੱਲ ਗਏ ਇੱਥੇ ਬੋਲ ਆਇਆ ਜੋ ਜਿਸ ਵੇਲੇ ਬੋਲ ਛੱਡਿਆ ਕਹਿੰਦੇ ਆ ਵੀ ਜਾਣੀ ਜਾਤ ਨਾ ਜਾਣੀ ਮੇਰੀ ਜਿਹੜੀ ਕਿਤਾਬ ਕਹਿੰਦੀ ਨੱਥਣੇ ਨੂੰ ਖਾ ਫਰਕ ਨੀ ਬੋਲਦਾ ਨੱਥਣੇ ਨੂੰ ਨਿਰਾ ਦੇਸੀ ਇੰਨੇ ਨੇ ਗੋਡੇ ਮੋਟੇ ਚੱਬਲ ਪੂਰੀ ਮੂਤੀ ਜਾਣੀ ਇੰਨੀ ਲਾ ਇੱਥੇ ਬਹੁਤ ਰਾਜੇ ਮਾਜਰਾ ਜੁੜਿਆ ਜਿਸ ਵੇਲੇ ਬਹੁਤ ਪੰਜਵੇਂ ਕਿੱਲੇ ਵਿੱਚ ਆਇਆ ਨਾ ਸੋਨੀ ਹੋਣਾ ਲਾਂਡੇ ਬਹੁਤ ਨਾਲ ਜੁੜਿਆ ਆ ਲਖਮੀ ਪਰੀਆਂ ਬਸ ਜਾਣੀ ਬਹੁਤ ਸਿਰਾ ਆ ਗਿਆ ਵੀ ਕਵਾ ਪਿਆਰੇ ਭਾਈ ਮੈਨੂੰ ਜਾਣੀ ਹੱਥ ਤਾਂ ਮੇਰੇ ਵੱਲ ਨੂੰ ਕਰੇ ਨਾ ਨਹੀਂ ਬੋਲ ਤਾਂ ਮਰੋੜਾ ਐਸਾ ਦੋਵਾਂ ਦੇ ਨਿਕਲ ਨਹੀਂ ਦੋ ਮੈਨੂੰ ਕਿਹਾ ਬੋਲ ਲੈ ਲਓ ਬਸ ਬੋਲਦਾ ਹਾਂ ਬਹੁਤ ਬੋਲ ਸਿਰਾ ਜਾ ਕੇ ਤਾਂ ਮੁੱਕਦੇ ਹੈ ਨੀ ਮੁੱਕਦਾ ਤਾਂ ਅਸੀਂ ਉਸ ਵੇਲੇ ਫਿਰ ਬੋਲ ਜਾ ਕੇ ਘਰੇ ਗਏ ਅਸੀਂ ਤਿੰਨੇ ਅਸੀਂ ਚੌਥਾ ਸਾਡਾ ਭੂਆ ਦਾ ਪੋਤਾ ਜਿਹੜਾ ਨਾਲ ਚਾਰੇ ਗਏ ਆਹੀ ਦਿਨ ਤੇ ਬਰਸਾਤ ਪੈਂਦੀ ਸੀ ਅਸੀਂ ਗਏ ਰਾਤ ਉੱਥੇ ਰਹੇ ਅਸੀਂ ਸਵੇਰ ਉਹਨਾਂ ਨੇ ਕਿਹਾ ਬੋਲ ਸਾਂਦੇ ਉਸ ਵੇਲੇ ਉਹਨਾਂ ਤੇ ਜਾਣੀਏ ਬੋਲ ਅਸੀਂ 65,000 ਨੂੰ ਲਿਆ ਫਿਰ ਲਿਆਂਦਾ ਫਿਰ ਬੋਲਦਾ ਇੱਥੇ ਇਹ ਤੇ ਜਾਣੀ ਤੁਸੀਂ ਹੁਣ ਲਾ ਲਓ ਭਾਈ ਡੇਢ ਕੁ ਮਹੀਨਾ ਬੋਲਦਾ ਇੱਥੇ ਘੁਮਾਇਆ ਫਿਰਾਇਆ ਆਪਣੇ ਸੁਰਾਂ ਪਰ ਲਾਇਆ ਪਹਿਲਾਂ ਮੇਲਾ ਦੇ ਕੇ ਬੋਲ ਜੋੜੇ ਹੱਕਣੇ ਭਾਈਏ ਨੇ ਹੁਣ ਵੀ ਭਾਈਏ ਹੱਕ ਦਾ ਨੀਟਿਆ ਇੰਨਾ ਪਹਿਲਾਂ ਮੇਲਾ ਚਲੋ ਸਾਡਾ ਬੋਲ 9 ਮਹੀਨੇ ਖੜੇ ਨੂੰ ਹੋ ਗਏ ਤੇ ਬੋਲ ਮੁੜਕਾ ਆਉਂਦਾ ਵਾ ਥੱਕ ਗਿਆ ਥੋੜ੍ਹਾ ਦੂਆ ਮੇਲਾ ਤਾਂ ਫਿਰ 10-12 ਦੇ ਨੇ ਬੋਲਦਾ ਇੱਥੇ ਸੁਆਗਾ ਸੁਗਾ ਫਿਰ ਫੇਰਿਆ ਸੀ ਕਾਲਾ ਬੋਲ ਇਹ ਤਾਂ ਬੋਲ ਆਏ ਨੱਠਦਾ ਨਹੀਂ ਤਾਂ ਫਰਕ ਹੀ ਨੱਠ ਬਸ ਇੱਥੇ ਫਿਰ ਮਾਸਟਰ ਜੀ ਆਏ ਝੱਲੀਆਂ ਵਾਲੇ ਜਾਣੇ ਉਸ ਵੇਲੇ ਉਹਨੂੰ ਇਹ ਗੱਲ ਕਹੀ ਉਹਨੂੰ ਤਾਂ ਮੋਬਾਇਲ ਨਹੀਂ ਸੀਡੀਆਂ ਉਸ ਵੇਲੇ ਉਹਨੂੰ ਇਹ ਗੱਲ ਕਹੀ ਕਹਿੰਦੇ ਜਾਣੀ ਬਹੁਤ ਕੈਮਰੇ 'ਚ ਵੀ ਬੰਦ ਨਹੀਂ ਹੁੰਦਾ ਕਾਲਾ ਬੋਲ ਤਾਂ ਇਹ ਬੰਦ ਹੁੰਦਾ ਹੀ ਨਾ ਤਾਂ ਕੈਮਰੇ 'ਚ ਇੰਨਾ ਜਾਣੀ ਫਰਤੀਲਾ ਦਾ ਤੁਸੀਂ ਇਹ ਦੇਖ ਲਓ ਜਿੱਦਾਂ ਵੱਟ ਤੀ ਨਾ ਲੈਣ 'ਤੇ ਬੋਲ ਜਾਣੀ 12-13 ਕਰਮਾਂ ਗਾਹਾਂ ਪਾਣੀ ਦਿੱਤਾ ਵਾ ਤਾਂ ਕਿ ਇਹ ਬਹੁਤ ਨੂੰ ਤੱਤਾ ਬਹੁਤ ਗਿਆ ਕਸੁੰਬੜੀ ਨੂੰ ਸੁਰ ਘੱਟਤਾ ਫਿਰ ਵੀ ਮੇਲਾ ਪਹਿਲਾ ਦੂਆ ਦਾ ਵੱਢ 'ਚੋਂ ਮੁੜ ਕੇ ਫਿਰ ਬਹੁਤ ਨੰਬਰ 5ਵਾਂ ਕਰ ਗਏ ਘਰ ਦੀ ਗੱਡੀ ਜਾਣੀ ਘਰ ਦਾ ਹਾਲੀ ਅਰੇ ਉਸ ਵੇਲੇ ਮਾਸਟਰ ਜੀ ਹੋਣੀ ਇਹ ਬੋਲ ਜਾਣੀ ਫਿਰ ਸਾਡਾ ਕੋਲ ਨੱਠਿਆ ਜੀ ਘੱਟੋ ਘੱਟ ਵੀ 8-9 ਸਾਲ ਤਾਂ ਇਹ ਲਾਏ ਗਿਆ ਹੁਣ ਲੰਬਾ ਟਾਈਮ ਲਾ ਜਾਂਦੇ ਲੰਬਾ ਟਾਈਮ ਲਾ ਗਿਆ ਜਾਣੀ ਉਹਨੇ ਬੱਚੇ ਵੀ ਬਹੁਤ ਸਾਡੇ ਕੱਢੇ ਚਲੋ ਨੱਠਿਆ ਵੀ ਬਹੁਤ ਅੱਛਾ ਹੋਰ ਮੁਖਤਿਆਰ ਕੋਈ ਯਾਦ ਸਾਂਭੀ ਪਈ ਹੋਵੇ ਆਈ ਤਾਂ ਇਹਦੀ ਪਹਿਲੇ ਨੰਬਰ ਦੀ ਇਹਦੀ ਇਹ ਭਿੰਦਰ ਇੱਥੇ ਭਵਿੰਦਰ ਸਿੰਘ ਆ ਸਾਡੇ ਸਾਧੜਿਆਂ ਦੇ ਇੱਥੇ ਬਲਾਚੌਰ ਕੋਲ ਦਾ ਅੱਛਾ ਅੱਛਾ ਇਹ ਸਾਧੜਿਆਂ ਦੇ ਆ ਪਹਿਲਾ ਨੰਬਰ ਦਾ ਇਹਦਾ ਜਾਨੀ ਜੂ ਟੈਪ ਨੂੰ ਬਹੁਤ ਜਿੱਤਿਆ ਇਹ ਬਹੁਤ ਅੱਛਾ ਹੋਰ ਜਿਹੜੇ ਸਨਮਾਨ ਨਿਸ਼ਾਨੀਆਂ ਪਈਆਂ ਆ ਬਿੱਟੂ ਬੋਲਦੀ ਹੋਣੀ ਇੱਥੇ ਬਿੱਟੂ ਥੱਲੇ ਫੋਟੋਆਂ ਪਈਆਂ ਤਾਂ ਇਦਾਂ ਜੀ ਗਊ ਦੇ ਜਾਏ ਆਏ ਬਹੁਤ ਹੈ ਅੱਛਾ ਫਿਰ ਤੁਹਾਨੂੰ ਹੋਰ ਦੱਸ ਦਿੰਦਾ ਮੈਂ ਇਹਦਾ ਵਿੱਚ ਕਹੇ ਦਿੰਦੇ
ਜਿਹੜੇ ਉਹ ਉਹਨੂੰ ਕਿੱਥੇ ਹਟਣੇ, ਇਹ ਇਸ਼ਕ ਇੱਦਾਂ ਦਾ ਭਾਵੇਂ ਕਿਸੇ ਨੇ ਕਰ ਲਿਆ, ਕਾਸੀ ਨਾਲ ਕਰ ਲਿਆ, ਭਾਵੇਂ ਘੋੜਿਆਂ ਨਾਲ ਕਿਸੇ ਨੇ ਕਰ ਲਿਆ, ਕੁੱਤਿਆਂ ਨਾਲ ਕਰ ਲਿਆ, ਮਸ਼ੀਨਰੀ ਨਾਲ ਕਰ ਲਿਆ, ਖੇਤ ਇਸ਼ਕ ਤਾਂ ਇਸ਼ਕ ਹੈ, ਇਸ਼ਕ ਦਾ ਇਸ਼ਕ ਹੈ, ਬੰਦਾ ਪਾਗਲ ਹੋ ਜਾਂਦਾ। ਹੁਣ ਜਿਹੜਾ ਆਹ ਬੱਚਾ ਛੋਟਾ, ਇੱਕ ਤਾਂ ਤੁਹਾਨੂੰ ਉਹ ਪਹਿਲਾਂ ਦੱਸਿਆ ਸੀ 16 ਲਿਆਂਦੇ, 3-19 ਲਿਆਂਦੇ ਇਕੱਠੇ, ਮੈਂ ਨਾਲੇ ਸਾਡਾ ਭਾਈ ਭੂਆ ਦਾ ਪੋਤਾ ਅਸੀਂ ਇਹ ਚੱਲ ਗਏ। ਆ ਜਿਹੜਾ ਛੋਟਾ ਬੱਚਾ ਇਹਨਾਂ ਚਾਹ, ਅਗਲਾ ਨੇ ਇੱਕ ਦੋ ਲਿਆ, ਕਹਿੰਦੇ ਰਿਸ਼ਤੇਦਾਰ 'ਚ ਵੀ ਰੌਲਾ ਪੈ ਜਾਂਦਾ, ਮਿੱਤਰ ਸੱਜਣ ਵੀ ਸਟੇਟਸ ਲੱਗੀ ਜਾਂਦੇ, ਬੱਚਾ ਲਿਆ ਜੀ ਬੱਚਾ ਲਿਆ, ਚਲੋ ਲੈਣਾ ਵਧੀਆ ਖੁਸ਼ੀ ਦੀ ਗੱਲ ਹੈ, ਲੈਣ ਬਹੁਤ ਖੁਸ਼ੀ ਦੀ, ਖਾਣਾ ਪਿਲਾਉਣਾ ਔਖਾ, ਕੀ ਕੰਮ ਹੈ ਨਿਰਾ ਘਾਟੇ ਦਾ। ਅਸੀਂ ਦੋਵੇਂ ਚੱਲ ਗਏ ਹੰਸਾਰ, ਦੋਵੇਂ 14 ਲਏ ਜਾ ਕੇ ਅਸੀਂ, ਅਸੀਂ ਦੋਹਾਂ ਨੇ ਇਹ ਤਿੰਨਾਂ 'ਚ ਕੋਈ ਨਾ, ਅਸੀਂ ਦੋਵੇਂ ਵਪਾਰੀ ਨਵੇਂ ਗਏ ਹੰਸਾਰ, 14 ਲਏ ਅਸੀਂ ਜਾਂਦਿਆਂ ਨੇ ਹੰਸਾਰ। ਇੱਥੇ ਚਲੋ ਅਸੀਂ ਤਾਲਾ ਤੂਲਾ ਕੀਤਾ, ਦੋ ਰੱਖੇ ਫਿਰ ਅਸੀਂ ਇਹਨਾਂ 'ਚੋਂ, ਇੱਕ ਕੁਦਰਤੀ ਦੇ ਸਾਹਿਕ ਉਹਨੇ ਕਿਤੇ ਉਹ ਰੱਬ ਨੂੰ ਪਿਆਰਾ ਹੋ ਗਿਆ, ਆਹ ਬੱਚਾ ਫਿਰ ਅਸੀਂ ਪਾ ਲਿਆ, ਨਠਾਇਆ ਭਜਾਇਆ। ਇਹ ਫਿਰ ਸਾਡਾ ਜਿਹੜਾ ਚਾਚਾ ਸਾਡਾ ਨਾਲ ਜਾਂਦਾ ਹੁੰਦਾ ਬਹੁਤ ਜਣਾ, ਇਹ ਮਗਰ ਪੈ ਗਿਆ, ਇਹ ਕਹਿੰਦਾ ਵੀ ਤੁਹਾਡਾ ਕੋਲ ਬੜੇ ਹੈ ਪਿਆਰੇ, ਇੱਕ ਬੱਚਾ ਮੈਂ ਲੈਣਾ ਮੇਰੀ ਰੂਹ ਕਰ ਦੇ, ਅਰੇ ਫਿਰ ਅਸੀਂ ਇਹਨੂੰ ਦੇ ਦਿੱਤਾ, ਇਹਨਾਂ ਫਿਰ ਰੱਖਿਆ ਨਠਾਇਆ ਭਜਾਇਆ ਇਹਨੇ। ਚਲੋ ਗਾਹਾਂ ਦੇ ਗਾਹਾਂ ਤਾਂ ਫਿਰ ਜਾਣਾ ਹੀ ਹੁੰਦਾ, ਤਾਂ ਇੱਦਾਂ ਦੀ ਜਾਣੀ ਗੱਲਬਾਤ। ਫੇਰ ਜੀ ਉਹ ਤੇ ਬਾਅਦ ਹੁਣ ਤੁਹਾਨੂੰ ਹੋਰ ਦੱਸ ਦਿੰਦੇ, ਆ ਬੋਲ ਨੇ ਜਿਹੜਾ ਉੱਪਰਲਾ ਉੱਪਰਲਾ ਜਿਹੜਾ ਉੱਪਰਲਾ, ਇਹ ਬੋਲ ਨੇ ਵੀ ਸਾਡਾ ਜਾਣੀ ਜ਼ਿਆਦਾ ਨਾਂ ਬਣਾਇਆ, ਇਹ ਤਾਂ ਸਾਡੇ ਦੇਖਦੇ ਨੀ ਗੱਲਾਂ ਜਾਣੀ। ਇਹ ਬੋਲ ਜਾਣੀ ਅਸੀਂ ਉਹੀ ਜਿਹਦਾ ਤੁਹਾਨੂੰ ਦੱਸਿਆ ਸੁੰਦਰ ਨਗਰ ਤੇ, ਉੱਥੇ ਤੇ ਸਾਨੂੰ ਭਾਈਏ ਨੇ ਲੈ ਕੇ ਦਿੱਤਾ, ਇੱਥੇ ਬੋਲ ਲਿਆਂਦਾ, ਮਹਿਲਾ ਮੇਲਾ ਜੋੜਿਆ ਅਸੀਂ 6ਵਾਂ ਨੰਬਰ ਦਾ ਦੋਹਰੀ ਨੂੰ, ਜਿਹਨੂੰ ਫਿਰ ਅਸੀਂ ਇੱਥੇ ਜਿਸ ਵੇਲੇ ਬੋਲ ਇੱਦਾਂ ਮੈਂ ਫੜ ਕੇ ਖੜ ਜਾਣਾ ਸੀ, ਬੋਲਣਾ 20-30 ਗੇੜੇ ਨਾ ਇੱਦਾਂ, ਆ ਜਾਣੀ ਚੰਡੋਲ ਵਾਂਗੂ ਆਪਣਾ ਆਪ ਘੁੰਮੀ ਜਾਣਾ ਹਾਲਤ ਨੂੰ, ਜੋੜਿਆ ਵਾ ਕਿਸੇ ਨਾ ਨਹੀਂ ਹਾਲਤ ਨੂੰ, ਆ ਮਸਤੀ ਇਹਨੇ ਕੁੰਡਲ ਪਾ ਗਿਆ ਸਾਡਾ। ਫਿਰ ਭਾਈ ਆ ਗਿਆ ਉਹੀ ਸੋਹਣ ਸਿੰਘ ਗੱਪ ਜਿਹੜਾ ਸਰੀਂ ਵਾਲਾ, ਉਹ ਆ ਗਿਆ, ਉਹ ਇੱਥੇ ਇਹਨਾਂ ਦਾ ਮਗਰ ਸਾਡੇ ਭਾਈ ਹੁੰਦਾ ਪਿਆ, ਪਿਆ ਰਿਹਾ ਬੋਲ ਦੇ ਦਿਓ ਬੋਲ ਦੇ ਦਿਓ, ਇਹ ਕਹਿੰਦੇ ਬੋਲ ਤਾਂ ਦੇਣੇ ਨਹੀਂ, ਬਹੁਤ ਗੱਡੀ 'ਚ ਪੂਰਾ ਨੱਠਣ ਲੱਗ ਪਿਆ, ਵੀ ਬੋਲ ਤਾਂ ਦੇਣਾ ਹੀ ਨਹੀਂ। ਅਖੀਰ ਸਾਡਾ ਉਹ ਵੀ ਭਾਈ ਆਇਆ ਵਾ ਤਾਂ ਸੁੰਦਰ ਨਗਰ, ਉਹ ਕਹਿੰਦਾ ਹੀ ਨਹੀਂ ਤੈਨੂੰ ਦੇਣਾ ਬੋਲ ਦਊਂਗਾ ਤੈਨੂੰ ਮੈਂ, ਫਿਰ ਜਦ ਤੂੰ ਇੰਨਾ ਕਲਾਟ ਕਰਨਾ, ਤੂੰ ਸਾਨੂੰ ਵੀ ਭਾਈ ਬਣਾ, ਮੈਨੂੰ ਵੀ ਭਾਈ ਬਣਾਉਣਾ, ਇਹਨੂੰ ਵੀ ਕਹਿੰਦਾ ਮੇਰਾ ਤੂੰ ਭਾਈ ਹੈ, ਪਗਵਟ ਭਾਈ ਹੈ ਮੇਰਾ ਜਾਣੇ, ਅਤੇ ਬੋਲ ਤੈਨੂੰ ਮੈਂ ਦਊਂਗਾ, ਇਹ ਨਹੀਂ ਦੇਣਾ, ਜੋ ਮੈਂ ਕਰ ਦੇਣਾ ਇਹ ਨਹੀਂ ਮੇਰਾ ਕਹਾ ਮੋੜਨਾ ਨੇ। 2-3-4 ਤਰੀਕ ਹੋ ਗਈ, ਆਉਂਦੀ ਪਹਿਲੀ ਨੂੰ ਰੋਪੜ ਆ ਜੇ, ਇਹ ਸਾਨੂੰ ਨਾ ਉਸ ਵੇਲੇ 4000 ਲੈ ਕੇ ਦਿੱਤਾ ਰੋਪੜ ਦੇ, ਸਾਨੂੰ ਪਤਾ ਤਾਂ ਵੀ ਜਦੋਂ ਕਹਿ ਤਾਂ ਬੋਲ ਤਾਂ ਗਿਆ, ਹੁਣ ਜਾਣਾ ਹੀ ਤਾਂ ਫਿਰ ਕਿਆ ਕਰਨਾ, ਇਹ ਲੈ ਗਿਆ ਜੀ ਉਸ ਵੇਲੇ ਜਾਣੀ ਇਹ ਲੈ ਗਿਆ। ਇੱਕ ਸੰਨ ਦੀ ਗੱਲ ਹੋਊਂਗੀ ਬਈ, ਕਿਹੜੇ ਦੀ ਲਗਭਗ ਭੋਗੀ ਪ੍ਰਿਆ ਬੋਲ, ਚਲੋ 96-97 ਦੀ ਗੱਲ, ਇਹ ਉਸ ਵੇਲੇ 25000 ਨੂੰ ਰੋਪੜ ਦੇ ਉਹਨੇ ਉੱਥੇ ਗੱਲ ਉਹਨਾਂ ਕਰਿਓ, ਫਿਰ ਇੱਥੇ ਆਇਆ ਦੇ ਬੋਲ ਟੈਂਪੂ ਪਾ ਦਿੱਤਾ, ਇਹ ਗਊ ਦੇ ਜਾਇ ਦਾ 9 ਪੱਕ ਇਹ ਚੱਲ ਗਿਆ ਜੀ ਸਰੀ, ਫਿਰ ਬੋਲ ਦੇ ਸੀਤਾ ਸਰੀ ਜਾਣੀ, ਸਾਡਾ ਭਾਜੀ ਉਹ ਬਾਹਰ ਹੈ ਹੁਣ, ਇਹ ਉਹਦਾ ਭਤੀਜਾ ਗੱਪ ਦਾ ਜਾਣੀ, ਪਹਿਲਾ ਨੰਬਰ ਹੋਇਆ ਨਾਸ਼ਤਾ ਉਸ ਘਰ ਤੇ, ਜਿੱਦਣ ਦੇ ਜਾਣੀ ਉਹ ਬੋਲ ਉਠਾਉਣ ਲੱਗੇ ਵੇ ਬੰਦੇ ਵਧੀਆ ਤੇ ਸਾਫ਼ ਤੇ, ਕੁਛ ਹਾਲੀਆਂ ਨੇ ਚੰਡ ਦਿੱਤੇ ਉਸ ਵੇਲੇ ਜਾਣੀ, ਕੋਈ ਬੰਦੇ ਨਾਲ ਜਿਹੜੇ ਸ਼ੈਤਾਨ ਕੋ, ਉਹ ਨਹੀਂ ਬੋਲ ਮਾੜਾ ਦਵਾ ਦੇਣਾ, ਪੈਸੇ ਲਵਾ ਦੇਣੇ ਸਾਫ਼ ਤੇ ਬੰਦੇ ਜਾਣੀ, ਇਹਦਾ 9 ਪੱਕ ਗਿਆ, ਫਿਰ ਬਿੱਟੂ ਬਿੱਟੂ ਸਰੀਂ ਕਰਕੇ ਨੱਠਿਆ ਬੋਲ ਜਾਣੀ, ਇਹਦਾ ਹੁਣ ਉਹ ਮੋਬਾਈਲ 'ਚ ਰਿਕਾਰਡਿੰਗਾਂ ਨੱਠ ਦਿੰਦੀਆਂ ਵੀ, ਇਹਦਾ 97-98 ਦੀ ਗੱਲ ਜਾਣੀ, ਇਹਨੇ ਇਹਨਾਂ ਜਾਣੀ ਫਿਰ ਇੰਨੇ ਉਹਨਾਂ ਕੋਲ ਲਾਏ 3-4 ਸਾਲ ਗੱਡ ਕੇ ਵੀ ਜਾਣ ਗੱਲ ਦਓ, ਇਹਨੇ ਜਾਣੀ ਸਾਡੇ ਘਰ ਨੂੰ ਇਹਨੇ ਵੀ ਜਾਣੀ ਬਿੱਟੂ ਬਿੱਟੂ ਇੱਕ ਵਕਰ ਆਏ, ਚਲੋ ਜਾਣੀ ਸਾਰੇ ਜਿਹੜੀਆਂ ਦਿੱਤੇ ਆ ਤੋਹਫੇ ਗਾਹਾਂ ਜਾ ਕੇ, ਉਹ ਇਹਨਾਂ ਕਰਕੇ ਸਾਨੂੰ ਜਾਣੇ, ਸਾਨੂੰ ਕਿਹਨੇ ਜਾਣਨਾ, ਟਿੱਬਿਆਂ ਦਾ ਵਿੱਚ ਇੱਥੇ ਕਿਹਨੇ ਪੁੱਛਣਾ, ਕਿਹਨੇ ਪੁੱਛਣਾ ਇੱਥੇ ਕੌਣ, ਅੱਛਾ ਹੁਣ ਕਿੰਨੇ ਪਸ਼ੂ ਆ ਘਰੇ, ਬੋਲ ਇਸ ਵੇਲੇ ਹੈਗੇ ਜੀ 3 ਆਪਣੇ, ਅੱਛਾ ਇੱਕ ਬੱਚਾ ਇਹਨੂੰ ਮੁੰਡੇ ਨੂੰ ਅਸੀਂ ਲੈ ਕੇ ਦਿੱਤਾ ਵਾ, ਬੋਲ ਸਾਡੇ ਇਹਦੇ ਸਾਰੇ ਇੱਥੇ ਰਹਿੰਦੇ ਆ, ਇੱਥੇ ਹੀ ਹੁੰਦੇ ਜਾਣੀ, ਸੀਜ਼ਨ ਦਾ ਸੀਜ਼ਨ ਬੋਲ ਤੇ ਦੌੜ ਦਾ ਦਿਨ ਇੱਥੇ ਰਹਿਣੇ ਜਾਣੀ, ਜਿੱਦਾਂ ਹੁਣ ਗਬਲਾ ਟਾਈਮ ਆ 2 ਮਹੀਨੇ ਰੈਸਟ ਦੇ ਆਉਣੇ, ਫਿਰ ਇਹਦਾ ਕੋਲ ਚੱਲ ਜਾਂਦਾ ਲੈ ਕੇ ਇਹਨੂੰ ਨਿਰਾਪੁਰਾ ਇਹਨੂੰ ਦੇਣਾ, ਸਾਂਝ ਕੋਈ ਨਹੀਂ ਪਸੰਦ, ਸਰ ਅਸੀਂ ਕਹੀ ਜਾਈਏ ਜੀ ਇਹ ਆਪਣੇ ਆ, ਬਾਜਦੇ ਹੁੰਦੇ ਸਾਂਝੇ ਆ, ਇਹਦਾ ਇਹਦਾ ਆਪਣੇ ਆਪਣੇ ਜਾਣੀ, ਮੈਂ ਉਹਨਾਂ ਨੂੰ ਫਿਰ ਘਰੇ ਸਾਂਭਦੇ ਪੂਰੇ ਹੀ, ਸਾਂਭਣੇ ਤਾਂ ਬਹੁਤ ਫਿਰ ਪੂਰੇ ਹੀ ਆ, ਸਾਂਭਣੇ ਤਾਂ ਰੱਖੇ ਆ, ਸਾਂਭਣੇ ਤਾਂ ਸਮਕਾ ਟਾਈਮ ਸਾਨੂੰ ਘੱਟ ਮਿਲਦਾ, ਹੋਰਨਾਂ ਟਾਈਮਾਂ 'ਚ ਪਏ ਪਰ ਬਹੁਤ ਕੱਢੀ ਦਾ ਟਾਈਮ ਗਊ ਦੇ ਜਾਣ ਦੀ ਸੇਵਾ ਕਰਨੀ ਬਸ, ਅੱਛਾ ਮੇਨ ਮੁੱਦਾ ਸੇਵਾ ਕਰਨਾ, ਉਹ ਸਾਨੂੰ ਬਹੁਤਾ ਨੰਬਰ ਦਾ ਵੀ ਹੈ ਨਹੀਂ, ਜਿਹੜੇ ਨਿਸ਼ਾਨੇ ਭਜਾਣੇ ਆ ਹੁਣ ਸਾਡੇ ਜਿਹੜੇ ਦੁਆਬਾ ਸਾਰਾ ਸਤਿਕਾਰਯੋਗ ਹੈ, ਕਿਸੇ ਨੂੰ ਕੋਈ ਮਾੜਾ ਨਹੀਂ, ਨਾ ਹੀ ਸਾਨੂੰ ਕੋਈ ਮੁੱਕਰਦਾ ਹੈ,
ਜੋੜਦੇ ਤੁਸੀਂ ਆਪਦੇ ਹੀ ਹੋ ਅਸੀਂ ਜਾਣੀ ਆਪਣੇ ਜੋੜੇ ਜਾਣੀ ਸਾਨੂੰ ਛੇਤੀ ਚਾਰ ਅਗਲਾ ਕਹਿੰਦਾ ਵੀ ਉਹਨੂੰ ਪਤਾ ਨਾ ਜੋੜਨੇ ਆ ਨਾ ਉਹਨੂੰ ਹਕਾਣੇ ਆ ਘਰ ਦੀ ਗੱਡੀ ਗੱਡੀ ਵੀ ਸਾਡੀ ਘਰ ਦੀ ਹਾਲੀ ਵੀ ਘਰ ਦਾ ਬੋਲਦ ਵੀ ਅਸੀਂ ਜੋੜਨੇ ਵਾਲੇ ਵੀ ਘਰ ਦੇ ਸਾਰਾ ਸਰਸਾ ਵਰਸਾ ਆਪਣਾ ਹੀ ਕਿਉਂਕਿ ਵਿੱਚ ਆਪਾਂ ਮਾਤਾ ਹੋਣਾ ਨਾਲ ਵੀ ਗੱਲਬਾਤ ਚੌਥੀ ਪੀੜ੍ਹੀ ਦੇ ਵਿੱਚ ਪੰਜਵੀਂ ਹੁਣ ਆਪਦੇ ਪੋਤਿਆਂ ਨਾਲ ਵੀ ਆਪਣੀਆਂ ਪੋਤੀਆਂ ਨਾਲ ਵੀ ਨੋਹਾਂ ਨਾਲ ਵੀ ਇੱਕੋ ਪਰਿਵਾਰ ਦੇ ਵਿੱਚ ਕਿਉਂਕਿ ਇਸਤਰੀ ਦਾ ਜਿਹੜਾ ਵੱਡਾ ਰੋਲ ਆ ਇਸਤਰੀ ਨੇ ਬੰਨ ਕੇ ਰੱਖਣਾ ਪਰਿਵਾਰ ਬੰਦੇ ਚਾਹੇ ਕਿੰਨੇ ਵੀ ਚੰਗੇ ਹੋਣ ਬਾਪੂ ਪਿੱਛੇ ਤਾਂ ਜਨਾਨੀਆਂ ਦਾ ਰੋਲ ਹੁੰਦਾ ਕਿਉਂਕਿ ਜੇ ਤੁਸੀਂ ਕਰਮ ਵਾਲੇ ਤਾਂ ਜੇ ਸਾਡੀਆਂ ਮਾਵਾਂ ਭੈਣਾਂ ਪਿੱਛੇ ਉਹ ਸਹੀ ਆ ਕਿ ਨਹੀਂ ਰੋਲ ਤਾਂ ਅਸਲ ਚ ਬੰਦੇ ਬਹੁਤੇ ਚਲੋ ਆਪਾਂ ਉਨੀਕਲ ਹੈ ਤਾਂ ਸਾਰਾ ਕੁਛ ਲੇਡੀਜ਼ ਦਾ ਹੀ ਰਿਸ਼ਤੇਦਾਰੀਆਂ ਵੀ ਪਰ ਜਦੋਂ ਵੀ ਕੋਈ ਬੰਦਾ ਕਹਿੰਦੇ ਅਲੱਗ ਹੁੰਦਾ ਜਨਾਨੀ ਦਾ ਹੀ ਹੱਥ ਹੁੰਦਾ ਤੇ ਅੱਛਾ ਮਾਤਾ ਪੀੜ੍ਹੀ ਦਰ ਪੀੜ੍ਹੀ ਪਰਿਵਾਰ ਇਕੱਠਾ ਆਉਂਦਾ ਜਦੋਂ ਤੁਸੀਂ ਆਏ ਉਦੋਂ ਵੀ ਪਰਿਵਾਰ ਐਵੇਂ ਹੀ ਸੀਗਾ ਉਦੋਂ ਦਾ ਵੀ ਫਿਰ ਤੁਹਾਨੂੰ ਪਤਾ ਕਿੱਥੇ ਆ ਤੁਹਾਡਾ ਪਿਛਲਾ ਪਿੰਡ ਨੂਰਪੁਰ ਬੇਦੀ ਹੈ ਜੀ ਸ਼ਹਿਰ ਲਾ ਗਈ ਹੈ ਇੱਥੇ ਹਾਂਜੀ ਹਾਂਜੀ 3 ਕਿਲੋਮੀਟਰ ਹੈ ਜੀ ਇੱਥੇ ਬਾਪੂ ਹੋਣੀ ਕਿਤੇ ਗੱਡੇ ਤੇ ਜਾਂਦੇ ਤਾਂ ਨੀ ਦੇਖਿਆ ਸੀ ਉਦੋਂ ਲਾ ਗਈ ਆ ਠੀਕ ਆ ਤੇ ਤੁਹਾਨੂੰ ਪਿੱਛੇ ਵੀ ਕਿਸੇ ਨੂੰ ਸ਼ੌਂਕ ਸੀਗਾ ਕਿ ਨਹੀਂ ਨਹੀਂ ਜੀ ਸ਼ੌਂਕ ਤਾਂ ਹੈਗਾ ਤਾਂ ਮੇਰੇ ਬਾਪ ਹੋਰੀ ਰੱਖਦੇ ਤੇ ਬੈਲ ਅੱਛਾ ਹਾਂਜੀ ਫਿਰ ਖੇਤੀ ਵਾਸਤੇ ਰੱਖਦੇ ਤੇ ਜੀ ਇਹ ਦੜਾਉਂਦੇ ਨਹੀਂ ਤੇ ਦੜਾਉਂਦੇ ਨਹੀਂ ਸੀਗੇ ਹਾਂਜੀ ਦੌੜ ਨਹੀਂ ਲਵਾਉਂਦੇ ਤੇ ਅੱਛਾ ਖੇਤੀ ਬੈਲਾਂ ਨਾਲੇ ਕਰਦੇ ਤੇ ਹੁਣ ਜਿਵੇਂ ਉਹ ਦੌਣੀ ਲਾਈ ਹੋਈ ਆ ਉਦੋਂ ਨਹੀਂ ਫਿਰ ਰੋਕਦੇ ਟੋਕਦੇ ਵੀ ਆ 20 ਬੰਨ ਲਏ ਇਹ ਤਾਂ ਮੱਝਾਂ ਗਾਵਾਂ ਰੱਖ ਲੈਂਦੇ ਨਹੀਂ ਜੀ ਇਹ ਜੇ ਮਨ ਚ ਕਦੇ ਆਇਆ ਹੀ ਨਹੀਂ ਆਇਆ ਮਨ ਚ ਨਹੀਂ ਕਦੇ ਜਮੇ ਨਹੀਂ ਆਇਆ ਕਦੇ ਨਹੀਂ ਆਇਆ ਜੀ ਵੀ ਇਹਨਾਂ ਇੰਨੇ ਇੰਨੇ ਪੈਸੇ ਲੱਗ ਗਏ ਲੱਖਾਂ ਰੁਪਈਆ ਲੱਗ ਜਾਂਦਾ ਹੁੰਦਾ ਨਹੀਂ ਜੀ ਇਹ ਗਊ ਦੇ ਜਾਇਆਂ ਦੀ ਬਦੌਲਤ ਹੀ ਸਭ ਕੁਝ ਹੈ ਸਾਡੇ ਕੋਲ ਤਾਂ ਅੱਛਾ ਹਾਂਜੀ ਸਾਨੂੰ ਤਾਂ ਇਹਨਾਂ ਨੇ ਤਾਰ ਦਿੱਤਾ ਵਾ ਜੀ ਗਊ ਦੇ ਜਾਇਆਂ ਨੇ ਅਸੀਂ ਕਦੇ ਮਨ ਚ ਨਹੀਂ ਹੋਇਆ ਅਸੀਂ ਤਾਂ ਆਪ ਨਲਾਉਂਦੇ ਆ ਵੀ ਜੇ ਨਹੀਂ ਹੈ ਇੱਥੇ ਅਸੀਂ ਆਪ ਨਲਾਈ ਦੇ ਵੀ ਹੈ ਹੱਥੀ ਪੱਠੇ ਵੀ ਪਾਣੇ ਬੰਨ ਛੱਡ ਧੁੱਪ ਛਾਂ ਮਤਲਬ ਇਹੋ ਜਿਹਾ ਕਦੇ ਨਹੀਂ ਆਇਆ ਨਾ ਇਹਨਾਂ ਨੂੰ ਕਦੇ ਰੋਕਿਆ ਨੋਹਾਂ ਵੀ ਪੂਰਾ ਸਾਥ ਦਿੰਦੀਆਂ ਪੂਰਾ ਜੀ ਪੂਰਾ ਸਾਡੇ ਨਾਲ ਵੀ ਵੱਧ ਹੈ ਨੋਹਾਂ ਐ ਕਿਤੇ ਨਾ ਵੀ ਆ ਭੂਆ ਦੇ ਮੁੰਡੇ ਵਾਲਾ ਹੁੱਜ ਮਾਰਦੇ ਹੋਣੇ ਇਹਨੂੰ ਖੜਾ ਰਹਿਣ ਦੇ ਤੋਂ ਨਹੀਂ ਜੀ ਨਹੀਂ ਪਰਮਾਤਮਾ ਦੀ ਕਿਰਪਾ ਬਹੁਤ ਵਧੀਆ ਜੀ ਐਦਾਂ ਦੇ ਬੱਚੇ ਤਾਂ ਹਰ ਇੱਕ ਨੂੰ ਮਿਲਣ ਜਿੱਦਾਂ ਦੇ ਸਾਡੇ ਬੱਚੇ ਆ ਵੇ ਤੁਹਾਡੀ ਨੀਤ ਸਾਫ ਆ ਤਾਂ ਹੀ ਮਿਲੇ ਆ ਪਰਮਾਤਮਾ ਦੀ ਕਿਰਪਾ ਜੀ ਨਹੀਂ ਕਿਰਪਾ ਤਾਂ ਉਹਦੀ ਹੈ ਜੇ ਤੁਹਾਡੀ ਕਹਿੰਦੇ ਨੀਤਾਂ ਨਾਲ ਮਰਾਦਾਂ ਮੇਲੇ ਮਿੱਤਰਾਂ ਦੇ ਹਾਂਜੀ ਹਾਂਜੀ ਜਿਹੋ ਜੀ ਬੰਦੇ ਦੀ ਨੀਤ ਤੇ ਨੀਅਤ ਆ ਉਹੋ ਜਿਹੀ ਆ ਤੁਹਾਡੀ ਨੀਤ ਸਾਫ ਦੀ ਤਾਂ ਇਹੀ ਹੱਥ ਜੋੜਦੇ ਆ ਪਰਮਾਤਮਾ ਮੋਰੇ ਬਸ ਇਦਾਂ ਦੀ ਉਹ ਰੱਖਿਆ ਇਹਨਾਂ ਦੀ ਬੱਚਿਆਂ ਦੀ ਸਾਰਿਆਂ ਦੀ ਨਹੀਂ ਪਿਆਰ ਬਾਕੀ ਗੱਲ ਆ ਪਰ ਉਹ ਅੱਜ 10 ਬੈਠਾ ਇਹ ਔਨ ਰਿਕਾਰਡ ਨਹੀਂ ਤਾਂ ਸਾਧੂ ਵਾਲੀਆਂ ਗੱਲਾਂ ਸੀਗੀਆਂ ਵੀ ਵਿੱਚ ਬੜਬੇ ਵਾਲੇ ਉਹ 3 ਪਿੰਡਾਂ ਵਾਲੇ ਆ ਕਈ ਗੱਲਾਂ ਤਾਂ ਮੈਨੂੰ ਲੱਗਦਾ ਅੱਜ ਸਾਡੀਆਂ ਭੈਣਾਂ ਭਰਜਾਈਆਂ ਨੂੰ ਵੀ ਅੱਜ ਪਤਾ ਵੀ ਭੋਲੇ ਬਣ ਕੇ ਸਾਨੂੰ ਕਿਤੇ ਘੁਮਾਉਣ ਨਹੀਂ ਲਿਆਉਂਦੇ ਜਾਣੇ ਹੋ ਕਿਤੇ ਬਾਹਰ ਅੰਦਰ ਹਾਂਜੀ ਬਾਹਰ ਬਸ ਆਪਣਾ ਜਾਇਦਾ ਸਾਡਾ ਇੱਥੇ ਆਨੰਦਪੁਰ ਸਾਹਿਬ ਗੁਰੂਆਂ ਦੀ ਧਰਤੀ ਆ ਬੜੀ ਹੱਦ ਉੱਥੇ ਮੱਥਾ ਟੇਕ ਆਈਦਾ ਜੇ ਕੋਈ ਮੇਲਾ ਗੇਲਾ ਤਾਂ ਦੇਖ ਆਈਦਾ ਘੁਮਾ ਲਈਦੇ ਨਿਆਣੇ ਉਦਾਂ ਨਿਆਣੇ ਨਹੀਂ ਹੁਣ ਤਾਂ ਤੁਹਾਡੇ ਗਾਹ ਸ਼ਿਮਲਾ ਕੋਲੋਂ ਨੇੜੇ ਹੀ ਆ ਉੱਧਰ ਉੱਧਰ ਜਾਇਦਾ ਆ ਹੁਣ ਮੈਂ ਤੁਹਾਨੂੰ ਕੱਲ ਵੀ ਦੱਸਿਆ ਤਾ ਆ ਹੁਣ ਸਾਡੇ ਉਹ ਮੁਸਲਮਾਨ ਭਾਈਚਾਰਾ ਹੈ ਅੱਛਾ ਤੁਹਾਡੀ ਬਰਾਦਰੀ ਮੁਸਲਮਾਨ ਭਾਈਚਾਰਾ ਨਹੀਂ ਅਸੀਂ ਜੱਟ ਹੈ ਅੱਛਾ ਉਹ ਮੁਸਲਮਾਨ ਭਾਈਚਾਰਾ ਸਾਡਾ ਉਧਰ ਨਾ ਜਿਹੜਾ 50 ਸਾਲ ਦਾ ਮਿੱਤਰ ਚਾਹੀਦਾ ਸਾਨੂੰ ਬਹੁਤ ਸੁੰਦਰ ਨਗਰ ਤੇ ਦਿੰਦੇ ਤੇ ਲੈ ਲੈ ਕੇ ਅੱਛਾ ਬਹੁਤ ਭਜਾਣੇ ਨੇ ਅੱਛਾ ਅੱਛਾ ਵੀ ਇਦਾਂ ਟੱਬਰਾਂ ਹੀ ਟੱਬਰਾਂ ਹੁੰਦੀਆਂ ਨੂੰਹਾਂ ਸਾਡੀਆਂ ਉਹ ਭਰਜਾਈਆਂ ਭਾਈ ਉਹ ਫਰਕ ਹੀ ਨਹੀਂ ਹੈਗਾ ਜਾਣੀਆਂ ਦੇ ਬਕਰੀਦ ਦਾ ਤਿਉਹਾਰ ਆ ਅੱਜ ਬਕਰੀਦ ਮੁਸਲਮਾਨ ਭਾਈਚਾਰੇ ਦੀ ਬਕਰੀਦ ਫੋਨ ਉਹ ਤਾਂ ਲੈਲੋ 8 ਦਿਨ ਦੇ ਹਰ ਦਿਨ ਹੈਗੇ ਆ ਤੁਹਾਡੇ ਜਦੋਂ ਤੁਸੀਂ ਫੋਨ ਕੀਤਾ ਸੀ ਆਣਾ ਤਾਂ ਬਾ ਇੱਕ ਅੱਧੇ ਦਿਨ ਤੇ ਬਾਅਦ ਬਾ ਬੱਚਾ ਚੱਲ ਜਾਣਾ ਸਾਡੇ ਪੰਜਾਂ ਚੋਂ ਨਾ ਵਿੱਚੋਂ 5-7 ਦਿਨ ਲਾਇਆ ਨੇ ਜਾਣੀ ਸੈਟੀਸਫਾਈ ਹੋ ਮਾਤਾ ਹਾਂਜੀ ਬਹੁਤ ਦਾਣੇ ਬਹੁਤ ਮਾਣ ਦਿੱਤਾ ਬਹੁਤ ਜੀ ਬਹੁਤ ਅਸੀਂ ਤਾਂ ਇਹੀ ਕਹਿੰਦੇ ਤਾਂ ਹਾ ਪੈਰੀ ਹੱਥ ਲਾਈਦਾ ਜੀ ਉਹਨਾਂ ਦੇ ਉੱਠ ਕੇ ਜੇ ਬਸ ਤੁਹਾਡੀ ਬਦੌਲਤ ਹੀ ਹੈ ਸਭ ਕੁਝ ਸਾਡਾ ਤਾਂ ਇੰਨਾ ਪਿਆਰ ਹਾਂਜੀ ਨਹੀਂ ਠੀਕ ਹੈ ਮਾਤਾ ਨਹੀਂ ਵਧੀਆ ਗੱਲ ਹੈ ਨਾ ਜਦੋਂ ਪਰਮਾਤਮਾ ਦੀ ਇੰਨੀ ਕਿਰਪਾ ਵਾ ਪਰਿਵਾਰ ਮੁੰਡੇ ਖੁਸ਼ ਆ ਨੂੰਹਾਂ ਖੁਸ਼ ਆ ਪੋਤੇ ਪੋਤੀ ਵਾਲੇ ਇੱਕ ਦੋ ਬੰਦੇ ਨੂੰ ਹੋਰ ਕੀ ਚਾਹੀਦਾ ਪੈਸਾ ਤਾਂ ਤੰਦਰੁਸਤੀ ਆ ਹਾਂਜੀ ਅੱਜ ਤਾਂ ਮੇਰੀ ਸਭ ਤੋਂ ਜਿਹੜਾ ਬੰਦਾ ਖੁਸ਼ ਆ ਟੈਨਸ਼ਨ ਨਹੀਂ ਤੰਦਰੁਸਤੀ ਆ ਤਾਂ ਬਹੁਤ ਖੁਸ਼ ਆ ਜੀ ਅਸੀਂ ਤਾਂ ਆਪਣੇ ਬੱਚਿਆਂ ਦੇ ਬਹੁਤ ਵਧੀਆ ਅੱਖਾਂ ਭਰ ਆਏ ਹੈ ਖੁਸ਼ੀ ਕਰਕੇ ਨਹੀਂ ਠੀਕ ਆ ਚਲੋ ਹੋਰ ਹੋਰ ਮਾਤਾ ਕੋਈ ਦਿਲ ਦੀ ਗੱਲ ਬਸ ਠੀਕ ਹੈ ਜੀ ਸਭ ਠੀਕ ਹੈ ਵਧੀਆ ਹਾਂਜੀ ਪੂਰੇ ਖੁਸ਼ ਹੋ ਹਾਂਜੀ ਹਾਂਜੀ ਚਲੋ ਮਾਤਾ ਹੁਣੀ ਜਿਵੇਂ ਬਾਪੂ ਜੀ ਹੋਣਾਂ ਨੂੰ ਗਾਹਾਂ ਮਾਤਾ ਨੂੰ ਸ਼ੌਂਕ ਆ ਗਾਹਾਂ ਸਾਡੀਆਂ ਭੈਣਾਂ ਭਰਜਾਈਆਂ ਨੂੰ ਵੀ ਓਨਾ ਹੀ ਸ਼ੌਂਕ ਆ ਕਿਉਂਕਿ ਪੂਰਾ ਹੀ
जो दारो मदार सीगा सारा घरे देख रेख इन्ने बंदे दी सेवा करनी रोटी पानी क्योंकि अज दे समय च सारियां नूं बंदा हाँ जी हाँ कोई घरे बंदे चाहे साडे भी आ चाहे पकाउण वाले रखिया लेबर आ जांदी आ जदों ओह रोटी भाई बाकी सब कुछ मिल जू रोटी वाला काम औखा जो खाण पीण वाला समान होर भी ओह रोटी अच्छा भैण ਤੁਹਾਨੂੰ ਪਤਾ ਸੀ ਜਦੋਂ ਵਿਆਹ ਹੋਇਆ ਵੀ ਬਲਦ ਭਜਾਉਂਦੇ ਆ ਹਾਂਜੀ ਹਾਂਜੀ ਪਤਾ ਹੀ ਕਿਹੜਾ ਪਿੰਡ ਆ ਤੁਹਾਡਾ ਠਾਣਾ ਪਿੰਡ ਹੈ ਨੂਰਪੁਰ ਤੋਂ ਅੱਗੇ ਨੂਰਪੁਰ ਤੋਂ 3-4 ਕਿਲੋਮੀਟਰ ਗਾਂ ਨੇੜੇ ਨੇੜੇ ਹੀ ਸਾਰੇ ਰਿਸ਼ਤੇਦਾਰੀਆਂ ਮਜ਼ਾ ਲੱਗਦੀ ਹੈ ਹੈ ਅੱਛਾ ਨੇੜੇ ਉਦੋਂ ਸੀਗਾ ਹਾਂਜੀ ਪਤਾ ਹੀ ਤਾਂ ਜੀ ਅੱਜ ਇੱਕ ਰੂਪ ਹੋਰ ਦੇਖਿਆ ਹੋਣਾ ਇਹਨਾਂ ਦਾ ਅੱਜ ਪਹਿਲਾਂ ਵੀ ਪਤਾ ਹੀ ਹੈ ਉਹਵੇਂ ਪਹਿਲਾਂ ਵੀ ਪਤਾ ਠੀਕ ਆ ਤੇ ਦੋਨੇ ਭਰਾਵਾਂ ਦਾ ਵੀ ਪਿਆਰ ਤੁਹਾਡਾ ਵੀ ਪੂਰਾ ਹਾਂਜੀ ਹਾਂਜੀ ਤੇ ਫਿਰ ਜਦੋਂ ਲਿਆਉਂਦੇ ਆ ਕਰੇ ਰੋਕ ਟੋਕ ਹੋਈ ਕਿ ਨਹੀਂ ਕਦੀ ਨਹੀਂ ਜੀ ਅੱਛਾ ਕਦੀ ਕੀਤੀ ਹੋਈ ਨਹੀਂ ਜਿੱਦਾਂ ਇਹਨਾਂ ਦਾ ਚੱਲਦਾ ਇਹ ਕੰਮ ਠੀਕ ਹੈ ਜੀ ਜਿੱਦਾਂ ਖੁਸ਼ ਹੈ ਅਸੀਂ ਵੀ ਨਹੀਂ ਠੀਕ ਆ ਹਾਂ ਸਹੀ ਗੱਲ ਅੱਛਾ ਉਹ ਖਾਣਾ ਬਾਣਾ ਬਹੁਲਦਾ ਨੂੰ ਫਿਰ ਤੁਸੀਂ ਤਿਆਰ ਕਰਦੇ ਆ ਅਸੀਂ ਵੀ ਕਰ ਦਈਦਾ ਬਜ਼ੁਰਗ ਵੀ ਕਰ ਦਿੰਦੇ ਸਾਡੇ ਕੀ ਹੁਣ ਸਾਰੇ ਇਕੱਠੇ ਹੀ ਹੁਣ ਕੀ ਖੁਰਾਕ ਪਾਉਨੇ ਹੋ ਛੋਲੇ ਬੜੇ ਮੇਈ ਆਲਸੀ ਬੇਣੀ ਸ਼ੁਗਲ ਪਾਣੀ ਵੀ ਕੋ ਰਾਹ ਚ ਕਰਨਾ ਪੈਂਦਾ ਤਾਂ ਇਦਾਂ ਦਾ ਹੁੰਦਾ ਸ਼ੁਗਲ ਪਾਣੀ ਨੂੰ ਹੱਸ ਪਏ ਹੱਸੀ ਜਾਣੋ ਕਿਆ ਕਰਨਾ ਹੀ ਨਹੀਂ ਚਲੋ ਉਹ ਔਖਾ ਨਹੀਂ ਰੋਕਦੇ ਵੀ ਬਹੁਤ ਭਜਾ ਲਓ ਜਿਹੜਾ ਰਾਜ ਖੜਦੇ ਉਹ ਮਾੜੀ ਗੱਲ ਨਹੀਂ ਕਿਹਾ ਕਦੇ ਰਾਜ ਇੱਕ ਗੱਲ ਹੋਰ ਵੀ ਹੈਗੀ ਭਾਜੀ ਰਾਜ ਅਸੀਂ ਉਦਾਂ ਅੱਡਿਆਂ ਚ ਨਹੀਂ ਬਹੁਤ ਖੜੀਦਾ ਵੱਧ ਤੇ ਵੱਧ ਆ ਰਹੇ ਚਲੋ ਮਿੱਤਰ ਸੱਜਣ ਹੋਰ ਕਾਹਤੇ ਗੱਲ ਕਿਆ ਬੰਦਾ ਜਿਹੜਾ ਨਾ ਤਾਂ ਕੋਲ ਲਿਆਇਆ ਕੁਛ ਨਾ ਕੋਲ ਲੈਣਾ ਹੁਣ ਸਾਡੇ ਭਾਈਏ ਨੂੰ ਮੈਂ ਰੱਬ ਤੇ ਡਰ ਕੇ ਕਹਿੰਦਾ 40-40 50-50 ਲੱਖ ਵਾਲੀਆਂ ਗੱਡੀਆਂ ਚ ਨੂੰ ਲੋਕ ਮੇਲੇ ਚ ਐ ਖਿੱਚਦੇ ਭਾਈ ਆ ਉਰੇ ਨੂੰ ਆ ਜਾ ਨਹੀਂ ਚਲੋ ਉਹ ਤਾਂ ਨਹੀਂ ਉਹ ਕਾਹਤੇ ਪਿਆਰੇ ਜੇ ਜਾਣੀ ਹੁਣ ਅਸੀਂ ਹੋਈਏ ਇੱਥੇ ਅਸੀਂ ਤਾਂ ਦੌੜ ਚੱਲ ਗਏ ਸਾਡੇ ਮਗਰ ਤੇ ਹੁਣ ਇਹੀ ਨਾ ਧਮਾਤਰਾ ਨੂੰ ਪਾਣੀ ਵੀ ਪਲਾਣ ਸਾਨੂੰ ਥੱਕੀ ਨਾ ਕਹਿੰਦਾ ਕਹਿੰਦਾ ਲੈ ਗਏ ਤੇ ਹੁੰਦਾ ਉਹ ਨਹੀਂ ਹੈ ਉੱਧਰ ਫਿਰਦੇ ਸਾਰੇ ਨਹੀਂ ਚਲੋ ਇਹ ਗੱਲ ਨਾ ਤਾਂ ਨਹੀਂ ਕੋਈ ਵੱਡਾ ਹੁੰਦਾ ਜਿਹੜਾ ਰਾਹ ਚ ਖੜਦੇ ਹੋ ਨਹੀਂ ਉਹ ਜ਼ਰੂਰੀ ਆ ਰੋਕਿਆ ਨੀ ਕਦੇ ਕੈਂਪਰ ਹੁੰਦਾ ਰੱਖਿਆ ਵਾ ਰੋਹੀ ਨੂੰ ਉਹ ਭਰਾ ਦੇਈਦਾ ਇਹ ਪੀ ਜਾਣ ਦੋਵੇਂ ਤਿੰਨੇ ਹੁੰਦੇ ਸਾਡੇ ਨਾਲ ਤੁਹਾਡਾ ਕਿਹੜਾ ਪਿੰਡ ਹੈ ਜੀ ਮੇਰਾ ਚੇਤੇ ਵਾਲਾ ਜੀ ਇਹ ਕਿੱਥੇ ਗਾ ਨੂਰਪੁਰ ਸ਼ਹਿਰ ਚ ਬਸ ਨਾਲੇ ਤੇ ਜਮਾ ਹੀ ਸਾਰਾ 4 ਕਿਲੋਮੀਟਰ ਤੋਂ ਵੀ ਗਾਹਾਂ ਜਾਣਾ ਹੀ ਨਾ ਗਾਹਾਂ ਕਹਿੰਦਾ ਹੈ ਆਪਣਾ ਦੇਖੇ ਭਾਰਨ ਦਾ ਰਿਸ਼ਤਾ ਕਰਦਾ ਜੀ ਉਹ ਕੋ ਬ੍ਰੈਂਡ ਕਰਨ ਦਾ ਕੋ ਬ੍ਰੈਂਡ ਕਰਨ ਦਾ ਉੱਥੇ ਕੁੜੀ ਜਾਂ ਵੀ ਇੱਥੇ ਛੱਡ ਕੇ ਲੱਗੂਆ ਤਾਂ ਚਲਦੇ ਗੱਲ ਨਹੀਂ ਚਲੋ ਉਹ ਹਰੇਕ ਤਾਂ ਨਹੀਂ ਹੁੰਦਾ ਜਿਹੜੇ ਦੇਖੇ ਭਾਰੇ ਇਦਾਂ ਦੀ ਉੱਥੇ ਕਰਨਾ ਅੱਛਾ ਹੁਣ ਜੇ ਤੁਹਾਨੂੰ ਕੋਈ ਆ ਗਿਆ ਗਾਹਾਂ ਬੱਚਿਆਂ ਨੂੰ ਇੰਗਲੈਂਡ ਕਰਨ ਵਾਲਾ ਫੇਰ ਨਹੀਂ ਜੀ ਹਾਂ ਨਹੀਂ ਅਦੂ ਬਾਅਦ ਸਾਡੀ ਭਰਜਾਈ ਨੂੰ ਮਿਹਣਾ ਮਾਰਿਆ ਕਰੋ ਮੈਂ ਤਾਂ ਬਾਹਰ ਨੂੰ ਜਾਂਦਾ ਸੀ 3 ਲੱਖ ਜਾਂਦੇ ਨੂੰ ਬਲਿਹਾਰ ਦੇ ਕਹਿੰਦਾ ਕਾਗਜ਼ ਬਣਾਓ ਮੈਂ ਕਹਿੰਦਾ ਨੈਣਾ ਦੇ ਆਪਣੇ ਟਰੱਕ ਆ ਸਾਹਿਬ ਕੋਲ 35 ਟਰੱਕ ਆ ਟੀਜੇ ਭਾਜੀ ਕੋਲ ਉੱਥੇ ਬਾਹਰ ਉਹ ਕਹਿੰਦਾ ਆਪਣਾ ਕੰਮ ਆ ਦੇ ਘਰਾਂ ਵਾਲਾ ਕੰਮ ਆ ਦੇ ਅਸੀਂ ਕਿਹਾ ਵੀ ਨਹੀਂ ਆ ਅਸੀਂ ਤਾਂ ਹੁਣ ਇਧਰੇ ਫਸ ਗਏ ਕਿਆ ਕਰਨਾ ਫਿਰ ਛਡਾ ਦੀ ਹੁਣ ਅੱਜ ਆ ਜਾ ਫਿਰ ਆ ਜਾ ਤੂੰ ਵੀ ਗੱਲ ਕਰ ਲਾ
पहला रिश्तेदार भी पता सा मित्र सज्जना भी पता पांचवी पीढ़ी का चावक ही होगा सा जानी बहुती देर नहीं लगभग मैनू मेरा भाई 8 साल का हो गया होगा 9 साल का हो गया बस 3-4 साल जिथा मर्जी पढ़ा होस्टल रवा कि रवा दे फिर जो एक बार गलती नघाता जो माता हारती है पता उन्हीं कि एक बार करके फिर किवें हार जू पहला पढ़ाई जरूरी है इन्नी हजे हाँ उन्हें बच्चों पढ़ाई जरूरी है हजे तो उम्र फिर जे फिर पंगा पै जाना फिर साढ़े इस काम वाल ना मुड़े साढ़ा वो काम जाता लगना फिर जे ना हकने मनिया फिर सानू होर दी अरे होर दी मेहनत करनी अच्छा पुत फोर्थ जा चलो अजे पहला दसता कर दो हाँ चलो की नाम भीर दा भुपिंदर सिंह है जी मेरा केड़ा पिंड संदोआ जी संदोआ भूआ जी दे भूआ जी दा साडा पोता जी है पोता हां जी इन्ना नहीं शौक लाया मैनू शौक शुरू तो है जी मेरा दादा साडा ना जी साडे घर दे जी बहुत चंगे रखदे थे जी साडे दादे दा रिश्ता ही बहुत गऊ दे जाया करके होया ही नहीं बहुत साडे घर दे ने वधिया रखे हुए जी नहीं देखे जाके इन्हां दे भाई ने उन्हां दा रिश्ता करता बोलदा करके बिल्ला बहुत साडे को बहुत मशहूर था जी हर सुहागे नूं वधिया जानदा था संदोआ वालेयां दा हां जी हां जी फार्म भी करदे आ जी गावां दा नाले बोल्द भी लिया बेच करदे आ अपना भजांदे भी आ जी इन्हां दे नाले बस इही असीं तां सिर्फ सेवा करनी जी नहीं नेणे जिथे नेणे जो भी करना ही नहीं बलियार ना जिथा जोड़ने जो नहीं ठीक है फिर कोई मालिक 2009 ਦੇ ਲੈ ਕੇ ਹੁਣ ਤੱਕ ਸਾਡੇ ਬਹੁਤ ਜਾਨੀ ਕਿ 10 12 ਕਈ ਵਧੀਆ ਭੱਜੇ ਜੀ ਹਾਂ ਜੀ ਇਕੱਠੇ ਭੱਜੇ ਤੇ ਇਹ ਆਪਾਂ ਗੱਲਾਂ ਬਾਤਾਂ ਕਰ ਰਹੇ ਹਾਂ ਤੇ ਹੁਣ ਇਸ ਪਰਿਵਾਰ ਦੇ ਆਪਾਂ ਸਰਦਾਰ ਮਹਿੰਦਰ ਸਿੰਘ ਹੁਣਾਂ ਦੇ ਲਿਆਰ ਸਿੰਘ ਜੀ ਤੇ ਉਹਨਾਂ ਦਾ ਭੂਆ ਦਾ ਬੇਟਾ ਸਾਡੀਆਂ ਭੈਣਾਂ ਭਰਜਾਈਆਂ ਨੇ ਮਤਾਵਾਂ ਹੁਣਾਂ ਨੇ ਸਾਰਿਆਂ ਨੇ ਦਿਲ ਦੀਆਂ ਖੁੱਲ ਕੇ ਗੱਲਾਂ ਬਾਤਾਂ ਕੀਤੀਆਂ ਦੂਰੀ ਖੇਡ ਦੇ ਹੀਰੋ ਨੇ ਅੱਜ ਦੇ ਸਮੇਂ ਤੱਕ ਦੇ ਆਪ ਹੀ ਵੈਲ ਭਜਾਉਂਦੇ ਆ 1947 ਚ 1800 ਮੋਹਰਾਂ ਦਾ ਚਾਂਦੀ ਦੀਆਂ ਦਾ ਜਾਣੀ ਇਹ ਔਨ ਰਿਕਾਰਡ ਵਾਲੀ ਪੰਜਾਬ 'ਚ ਪਹਿਲੀ ਵਾਰੀ ਗੱਲ ਹੋਈ ਹੋਣੀ ਆ ਬਈ ਆਜ਼ਾਦੀ ਤੋਂ ਪਹਿਲਾਂ ਜੇ ਕਿਸੇ ਨੇ ਵੱਧ ਵੇਚਿਆ ਤਾਂ ਉਹ ਇਸ ਬੜਬਾ ਪਿੰਡ ਅਨੰਦਪੁਰ ਸਾਹਿਬ ਰੋਪੜ ਜ਼ਿਲ੍ਹਾ ਇਸ ਪਿੰਡ ਦੇ ਸਰਦਾਰ ਮਹਿੰਗਲ ਸਿੰਘ ਹੋਣਾਂ ਨੇ ਇਹਨਾਂ ਦੇ ਦਾਦਾ ਜੀ ਉਹਨਾਂ ਤੁਹਾਡੇ ਫਾਦਰ ਸਾਹਿਬ ਸਾਡਾ ਦਾਦਾ ਗੁਰਦਿੱਤ ਸਿੰਘ ਅਤੇ ਇਹ ਪਹਿਲਾਂ ਦੀਆਂ ਗੱਲਾਂ ਜਾਣੀ ਇਹ ਜਿਹੇ ਪਰਿਵਾਰ ਨਾਲ ਆਪਾਂ ਮੁਲਾਕਾਤ ਕੀਤੀ ਹੈ ਅਤੇ ਆਓ ਫਿਰ ਹੁਣ ਇਹਨਾਂ ਦੇ ਬਲਦਾਂ ਨਾਲ ਆਪਾਂ ਗੱਲਬਾਤ ਕੀਤੀ ਹੈ ਜਿਹੜੇ ਪੱਟੀਆਂ ਵਾਲੇ ਲੈ ਆਪਾਂ ਸਰਦਾਰ ਮਹਿੰਗਲ ਸਿੰਘ ਉਹਨਾਂ ਦੇ ਪਰਿਵਾਰ ਨਾਲ ਜਿੱਥੇ ਉਹਨਾਂ ਦੀਆਂ ਜੀਵਨੀ ਬਾਰੇ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਅਤੇ ਹੁਣ ਆਪਾਂ ਉਹਨਾਂ ਦੇ ਬਲਦਾਂ ਕੋਲ ਆਏ ਹਾਂ ਜਿਹੜੇ ਅੱਜ ਦੇ ਸਮੇਂ ਦੇ ਸਟਾਰ ਨੇ ਦੂਰੀ ਖੇਡ ਦੇ ਅਤੇ ਪਹਿਲੀ ਮੁਲਾਕਾਤ ਆ ਦੂਰੀ ਖੇਡ ਦੀ ਕਿਉਂਕਿ ਸਾਰੇ ਹੀ ਤੁਸੀਂ ਵੱਡਾ ਪਿਆਰ ਦੇ ਰਹੇ ਹੋ ਮਾਲਵਾ ਟੀ ਵੀ ਨੂੰ ਲੰਬਾ ਸਮਾਂ ਵੇਟ ਵੀ ਕਰ ਰਹੇ ਹੋ ਪਰ ਇਹ ਆਪਾਂ ਦੌਰ ਹੁਣ
ਸੌਣ ਦੇ ਵਿੱਚ ਦੁਬਾਰਾ ਸ਼ੁਰੂ ਕੀਤਾ ਤਕਰੀਬਨ 50-55 ਦਿਨਾਂ ਬਾਅਦ। ਹੁਣ ਨਵੇਂ ਦੌਰ 'ਚ ਆਪਾਂ ਆਏ ਹਾਂ, ਸੌਣ ਦਾ ਮਹੀਨਾ ਚੜ੍ਹਿਆ, ਹਲਕੀ ਬਰਸਾਤ ਵੀ ਆ, ਗੱਲਾਂ ਬਾਤਾਂ ਨੂੰ ਵੀ ਵਧੀਆ ਦਿਲ ਕਰਦਾ। ਮੁਖਤਿਆਰ, ਇਹ ਕਿਹੜਾ ਬੋਲ ਦਾ? ਇਹ ਬੱਚਾ ਮਰਿੰਡੇ ਦੇ ਕੋਲੋਂ ਸਮਾਣੀ ਪਿੰਡ ਤੋਂ ਲਿਆਈ ਅਸੀਂ, ਪ੍ਰੇਮ ਸਿੰਘ ਦੀ। ਅੱਛਾ। ਹਾਂਜੀ, ਇਹ ਸ਼ਿੰਦਰ ਖੇੜੀ ਕੋਲ ਵੀ ਰਿਹਾ ਜੀ ਬੱਚਾ। ਅੱਛਾ। ਆਪਣਾ ਸਮਾਣੇ ਵਾਲੇ ਨੇ ਭੇਜਿਆ ਭਜਾਉਣ ਵਾਸਤੇ, ਸਿਗਨਲਾਂ 'ਚ ਵੀ ਵਧੀਆ ਭੱਜਿਆ, ਅਤੇ ਹੁਣ ਦੋਹਰੀ ਖੇਡ ਦੇ ਵਿੱਚ ਵੀ ਜਾਣੀ, ਸਾਡੇ ਕੋਲ 2 ਸਾਲ ਹੋ ਗਏ ਨੰਬਰਾਂ ਦੇ ਵਿੱਚ ਹੀ ਹੈ ਜੀ। ਨੰਬਰ ਬਣਾਇਆ ਕਿਤੇ ਨੇ? ਹਾਂਜੀ ਹਾਂਜੀ। ਕਿੱਥੇ? ਇਹ ਇੱਥੇ ਚੋੜੇ ਪਿੰਡ ਇਕੱਠਿਆਂ ਦਾ ਆਪਣਾ 3ਜਾ ਨੰਬਰ ਹੈ ਜੀ। ਅੱਛਾ। ਹਾਂਜੀ, ਜਾਣੀ ਪਹਿਲੇ 2-3-4 'ਚ ਇਕੱਠੀ ਜੋੜੀ? ਹਾਂਜੀ ਹਾਂਜੀ ਹਾਂਜੀ, ਕਿਤੇ 10ਵਾਂ ਵੀ ਬਣਦਾ ਜੀ ਜਾਣੀ। ਅੱਛਾ। ਇਸ ਆਪਣਾ ਸਮੁੰਦਰੀ ਘਰ ਦੀ ਜੁੜੀ ਦਾ 6ਵਾਂ ਨੰਬਰ ਤਾਂ ਜੀ। ਅੱਛਾ। ਹਾਂਜੀ, ਜਿੱਦਣ ਦਾ ਗਊ ਦਾ ਜਾਂ ਸਾਡੇ ਕੋਲ ਆਇਆ ਜਾਣੀ, ਵਧੀਆ ਨਾਮ ਬਣਾਇਆ ਜੀ। ਜਵਾਨ ਬਹੁਤ? ਹਾਂਜੀ ਜਵਾਨ ਪੂਰਾ ਜੀ। ਹੈਂ? ਪੂਰਾ ਜਵਾਨ ਹੈ ਜੀ। ਬਹੁਤ ਜਵਾਨ ਹੈ ਇਹਦਾ ਨਾ ਜੀ। ਇੱਦਾਂ ਹੋਇਆ ਬੋਲ ਦਾ, ਇਹ ਜਿਹੜਾ ਪ੍ਰੇਮ ਸਿੰਘ ਸਮਾਣਾ ਭਾਈਆ ਹੋਇਆ ਨਾ, ਆਪਣੇ ਜਿਹੜੇ ਗਿੱਲਾਂ ਵਾਲੇ ਅੰਕਲ ਸਵਰਗੀ ਚਰਨ ਸਿੰਘ ਗਿੱਲ, ਪਹਿਲਾ ਬੋਲ ਦੋਨੀ ਪ੍ਰੇਮ ਸਿੰਘ ਸਮਾਣੇ ਤੇ ਲਿਆ ਤਾ ਨਿਠਾਣੇ। ਅੱਛਾ। ਜਾਣੀ ਮਾਸਟਰ ਜੀ ਗੱਲ ਦੱਸਦੇ ਹੁੰਦੇ, ਜਾਣੀ ਘਰਾਣਾ ਉਹ ਪਹਿਲਾਂ ਤੇ ਬਹੁਤ ਨਿਠਾਉਂਦਾ, ਉਹ ਵੀ ਹੁਣ ਤਾਂ ਸਿਆਣੇ ਹੋ ਗਏ। ਇਹ ਬੱਚਾ ਉਹਨਾਂ ਕੋਲ ਨਿਕਲਿਆ, ਇਹ ਬੱਚਾ ਉਸ ਵੇਲੇ ਜਾਣੀ, ਚਲੋ ਹੁਣ ਪੈਸਿਆਂ ਦਾ ਇਹਨਾਂ ਦੀਆਂ ਕੋਈ ਕੀਮਤ ਨਹੀਂ ਹੁੰਦੀਆਂ, ਤਾਂ ਕਦੇ ਘੱਟ ਕਾਹਨੂੰ ਕਹਿਣਾ, ਵੱਧ ਕਾਹਨੂੰ ਕਹਿਣਾ। ਇਹ ਬੱਚਾ ਜਾਣੀ ਚਿੰਤਾ ਕਿਹੜੇ ਰੁਪਈਆਂ ਨੂੰ ਵੇਗਿਆ, ਇਹ ਦੁਆਰਤਾ ਸ਼ਿੰਦਰ ਅੰਕਲ ਨੇ, ਖੇੜੀ ਵਾਲੇ ਨੇ, ਉੱਧਰ ਆਪਣੇ ਕਿਸੇ ਬੰਦਿਆਂ ਨੂੰ, ਉਹਨਾਂ ਦੀ ਕੋਈ ਘਰ ਦੀ ਬੇਨਤ ਉੱਖੜ ਗਈ, ਚਾਹੋ ਫਿਰ ਅਨਫਿੱਟ ਹੋ ਗਿਆ ਜਾਣੀ, ਪੈਸੇ ਜਾਣੀ ਕੋਈ ਰਹਿੰਦੇ ਤੇ ਉਹ ਜਾਣੀ ਬੋਲ ਨੂੰ ਫਿਰ ਲਾਪੇ ਆਨਾ ਕਾਨੀ ਕਰਨ। ਅੱਛਾ। ਜਿੱਦਾਂ ਫਿਰ ਇਹ ਨਹੀਂ ਵੀ ਕਿਹਾ ਭਾਈ ਜੇ ਬੋਲ ਮੁੜਦਾ ਆ ਸਾਡਾ, ਫਿਰ ਘਟਾ ਤਾ ਘਟਾ ਇਹ ਹੁੰਦਾ, ਇਹ ਨਹੀਂ ਕਿਹਾ ਵੀ ਕੋਈ ਨਾ ਤੂੰ ਹੀ ਨਿਠਾ ਲਾ ਇੱਥੇ। ਹਾਂ, ਚਲੋ ਉਹਨਾਂ ਵੀ ਨਿਠਾਇਆ ਭਜਾਇਆ, ਤੁਹਾਨੂੰ ਪਤਾ ਬਈ ਕਿਸੇ ਦੀ ਚੀਜ਼ ਬਹੁਤਾ ਚਿਰ ਬਿਨਾਂ ਰੱਖ ਹੁੰਦੀ, ਕਿਸਾਨ ਜ਼ਮਾਨਾ ਵੀ ਮਹਿੰਗਾ, ਤਾਂ ਚਲੋ ਪਸ਼ੂ ਹੈ ਸੂਤ ਲਾਉਂਦੇ ਬਾਜੀ ਵੇਲੇ, ਨਹੀਂ ਵੀ ਲਾਉਂਦੇ, ਇਹਨਾਂ ਦਾ ਨਾ ਹੀ ਮਾਣ ਹੁੰਦਾ ਇਹਨਾਂ ਦਾ, ਜਿੱਦਾਂ ਕਹਿੰਦੇ ਜਿੱਤਿਆਂ ਦੀ ਇਹਨਾਂ ਦੀ ਖੁਸ਼ੀ ਨਹੀਂ ਹੁੰਦੀ, ਹਰਿਆਂ ਦੀ ਗੱਲ। ਇਹ ਫਿਰ ਬੋਲਦਾ ਆ ਗਿਆ ਮੁਰਕਾ ਇਹਨਾਂ ਕੋਲ, ਸਮਾਣਾ ਆ ਗਿਆ, ਤਾਂ ਮੈਂ ਗਿਆ ਕੁਦਰਤੀ ਦੌੜ ਦੇਖਣਾ ਇੱਥੇ ਮਾਲਾਂ ਗਹਿਲਾਂ, ਤਾਂ ਉੱਥੇ ਰੋਡਾ ਭਾਜੀ ਆਪਣਾ ਮੋਰਾਂ ਵਾਲੀ ਆ ਬਾਹਰ, ਜਿਹੜਾ ਰੋਡਾ ਗੋਗੀ ਹਰੀ ਭਰਾਉਣਾ ਜਾਂਦੇ ਬਹੁਤ ਸਾਂਝੇ ਨਾਲ ਗਏ, ਰੋਡਾ ਮੋਰਾਂ ਵਾਲੀ। ਹੁਣ ਤਾਂ ਭਰਾ ਮੈਨੂੰ ਕਹਿੰਦਾ, ਕਹਿੰਦਾ ਜੇ ਬੋਲ ਲੈਣਾ ਤਾਂ ਸਮਾਣੇ ਵਾਲਾ ਜਾ ਕੇ ਲੈ ਲਓ ਸਵੇਰ ਨੂੰ, ਕਹਿੰਦਾ ਬੋਲ ਜਾਣੀ ਪਹਿਲਾਂ ਬੱਚਾ ਬਹੁਤ ਜਿੱਤਿਆ ਵਾ ਦੁੱਗਿਆਂ। ਮੈਂ ਇੱਦਾਂ ਦੋਹਾਂ ਨੂੰ ਕਿਹਾ, ਮੈਂ ਹੈਦਰ ਦਾ ਦਾਦਾ ਜਾ ਕੇ ਲਿਓ ਫਿਰ ਤੁਸੀਂ, ਫਿਰ ਅਸੀਂ ਲੈ ਜਾਂਦਾ ਜਿੱਦਣ ਦਾ ਜਾਣੀ ਗਊ ਦਾ ਜਾਇਆ ਆ, ਇਹਨੇ ਵੀ ਪਿੱਛ ਨਹੀਂ ਲੱਗਣ ਦਿੱਤੀ। ਜੇ ਕਹੋ ਨੰਬਰ ਪਹਿਲਾ, ਨੰਬਰ ਬੋਲ ਸਾਡਾ ਪਹਿਲੇ ਵਾਲਾ ਹੀ ਹੈ, ਪਰ ਪਹਿਲਾ ਇੱਦਾਂ ਸਾਨੂੰ ਵੀ ਪਤਾ ਇਹਨਾਂ ਸਕਿੰਟ ਜਿਹੜਾ, ਹੁਣ ਮੰਨ ਲਓ ਤੀਆ ਬਣਦਾ, ਚਾਹੋ ਚੌਥਾ ਬਣਦਾ, ਚਾਹੋ 6ਵਾਂ ਬਣਦਾ, 7ਵਾਂ ਬਣਦਾ, ਬੋਲਦ ਜਾਣੀ ਘਰ ਦੇ ਬੋਲਦ ਘਰ ਦਾ ਹਾਲੀ ਜਿੱਤਦੇ ਇਕੱਲੇ ਇਕੱਲੇ ਆ, ਬਹੁਤ ਉਹਨਾਂ ਤੰਦਰੁਸਤੀ ਉਹਨਾਂ ਨੇ ਮਹਾਰਾਜ ਰੱਖਿਆ, ਰੋਜ਼ ਜਿੱਤਣ ਜਾਣੀ ਘਰ ਦਾ ਗੱਡੀ ਘਰ ਦਾ ਹਾਲੀ ਛੇਤੀ ਚਾਰਿਆ ਨਹੀਂ, ਬੋਲਦ ਵਿਹਲੇ ਘਰਾਣਿਆਂ ਦੇ ਨੱਥਦੇ। ਅੱਛਾ, ਜਿਸ ਵੇਲੇ ਓਪਰੇ ਨੇ ਹੱਕਣਾ ਇਹ ਹਾਲੀ ਹੋਣਾ, ਮੰਨ ਲਓ ਤੁਹਾਡਾ ਕੋਈ ਬੋਲਦ ਹੋਣਾ ਨਿਕਲਣਾ, ਸਾਨੂੰ ਬੜਾ ਸਕਿੰਟ ਦੇ ਤੋਂ, ਪਰ ਪਹਿਲਾਂ ਤਾਂ ਅਸੀਂ ਪਹਿਲਾਂ ਤਾਂ ਸਾਨੂੰ ਹੀ ਪਤਾ ਕਰਦਾ, ਪਰ ਸਾਡਾ ਫਿਰ ਭਾਈਏ ਦੀ ਲਹਿਰ ਨਹੀਂ ਰਹਿੰਦੀ, ਇਹ ਕਹਿੰਦਾ ਬਹੁਤ ਜੋੜਨੇ ਆਪਣੇ, ਤਾਂ ਏਦਾਂ ਜਾਣੀਦਾ। ਇਹ ਹੈ ਜੀ ਸਮਾਨ, ਇਹ ਵੀ ਇਹ ਬੋਲ ਹੈਗਾ ਜੀ, ਤੂੰ ਫਲ ਲੈ ਜਾ, ਇਹ ਬੋਲ ਦੀ ਮੈਂ ਤੁਹਾਨੂੰ, ਤੁਸੀਂ ਆਪ ਤੁਸੀਂ ਨੱਠਦਾ ਇਹਦਾ ਟਾਈਮ ਵੀ ਲਾਇਆ ਵਾ, ਆਜਾ ਪੁੱਤ, ਤਾਂ ਟਾਈਮ ਵੀ ਤੁਸੀਂ ਲਾਇਆ ਤੋ ਵੀਡੀਓ ਦਾ ਵਿੱਚ, ਜਦ ਤੁਸੀਂ ਬੋਲੀ ਪਾਉਂਦੇ ਪਿਆਰੇ, ਦਿਓਰਾ ਦਿਓਰਾ ਕਿੱਥੇ ਚੱਲਿਆ, ਆਨੰਦ ਪਨਵਾਰੇ ਦੰਦੀਆਂ ਲਿਆ ਦੀ ਚੰਦ ਕੌਰ ਨੂੰ। ਅੱਛਾ। ਇਹ ਉੱਦਣ ਦਾ ਇਹ 2 ਬੱਚਿਆਂ ਦਾ ਵੀ ਜਿੱਤ ਗਿਆ ਤਾ, ਫਰਿੱਜ ਜਿੱਤ ਗਿਆ ਤਾ, 4100 ਰੁਪਇਆ ਸ਼ਿਫਟ ਦਾ, ਤਾਂ 2-18 ਸਨ। ਤੁਸੀਂ ਉੱਦਣ ਬੋਲੀ ਵੀ ਪਾਈ, ਮੈਂ ਤੁਹਾਨੂੰ ਸਾਂਝੀ ਵੀ ਕਰੀ, ਤਾਂ ਜਾਣੀਏ ਫਿਰ ਬੋਲ ਦੇਤਾ ਜੀ ਇਹਨਾਂ ਕੋਲ ਗੁਰਪ੍ਰੀਤ ਆਨੰਦਪੁਰ ਕਲੌਰ, ਇਹਨੂੰ ਜਾਣੀ ਆਨੰਦਪ੍ਰਿਆ ਜਾਣੀ ਜਾ ਰਿਹਾ ਮਸ਼ਹੂਰ ਕਰਕੇ, ਇਹ ਗਊ ਦੇ ਜਾਏ। ਫਿਰ ਆ ਗਿਆ ਸਰਬਜੀਤ ਪ੍ਰਧਾਨ ਬਡਵਾਲੀ ਕੋਲ, ਪ੍ਰਧਾਨ ਜਿੱਦਣ ਅਸੀਂ ਗਏ ਸਾਨੂੰ ਪਤਾ ਲੱਗਿਆ ਕਿ ਧਮਾਤਰ ਮਿੱਤਰ ਚਾਰੇ ਉੱਧਰ, ਉਹ ਵੀ ਤੁਹਾਨੂੰ ਮੈਂ ਦੱਸਦਾ ਵਾ ਇੱਕ ਮਿੰਟ 'ਚ, ਸਾਨੂੰ ਪਤਾ ਲੱਗਿਆ ਵੀ ਇੱਦਾਂ ਤਾਂ ਬੋਲ ਵਿਕਦਾ, ਸਾਨੂੰ ਬੰਦੇ ਨੇ ਕਿਹਾ ਅਸੀਂ, ਮੈਂ ਪ੍ਰਧਾਨ ਕੋਲ ਮੈਂ ਡਿਊਟੀ 'ਤੇ ਆਇਆ ਤਾਂ ਭਾਪਾ ਜੀ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜਦੋਂ ਬੋਲ ਦਾ ਫੋਨ ਆ ਗਿਆ, ਇਹ ਕਹਿੰਦੇ ਚੱਲ ਚੱਲੀਏ, ਅਸੀਂ ਉੱਥੇ ਚੱਲ ਗਏ, ਜਿਸ ਵੇਲੇ ਅਸੀਂ ਚੱਲ ਉਹਨਾਂ ਨਾਲ ਗੱਲਬਾਤ ਕਰ ਲਈ, 10 ਰੁਪਏ ਘੱਟ ਲੈ ਲਿਆ ਚਾਹੋ ਵੱਧ ਲੈ ਲਿਆ, ਜਦੋਂ ਉਹ ਪ੍ਰਧਾਨ ਨੇ ਸਾਨੂੰ ਕਿਹਾ, ਮਸਾਂ ਵੀ ਤਾਂ ਬੋਲ ਦਿੱਤੇ ਲੈ ਲਿਆ ਮਨ 'ਤੇ ਪਿਆਰੇ, ਕਹੀਦਾ ਕੋਈ ਜਾਣੀ ਉਹਦਾ ਤੇਰੇ ਕੋਲ ਆਪਣਾ ਐਂ ਰੂਹ 'ਤੇ ਦਈ ਬੋਲ, ਉਹ ਕਹਿੰਦਾ ਰੂਹ 'ਤੇ ਮੈਂ ਰੂਹ 'ਤੇ ਦਿੰਦਾ ਤੁਹਾਡਾ ਕੋਲ ਰੋਜ਼ ਜਿੱਤਾ, ਪਹਿਲਾਂ ਜ਼ਰੂਰ ਸਤਾਰਤਾ, ਕਹਿੰਦਾ ਕਹਿੰਦਾ ਵੀ ਮੇਰਾ ਕੋਲ ਨਹੀਂ ਨਾ ਡੱਕਾ ਵੀ ਵੱਢਿਆ ਜਾਣ, ਅਰੇ ਕਹਿੰਦਾ ਵੀ ਤੁਹਾਡਾ ਕਾ ਰੋਜ਼ ਜਿੱਤਾ, ਇੰਨਾ ਗਊ ਦੇ ਜਾਏ ਨੇ ਮਨ ਦੀਆਂ ਅਸਲ ਰੀਝਾਂ ਪੂਰੀਆਂ ਹੀ ਨਾ ਵੀ ਕੀਤੀਆਂ, ਉਹ ਕਿੱਦਾਂ
ਸਾਡਾ ਚਾਲ ਕਲਾਂ ਦਾ ਮੇਲਾ ਨਿਕਲਣਾ ਹੁੰਦਾ ਜੀ ਆ ਹਕੀਮਪੁਰ ਦਾ ਨਾਲ ਚਾਲ ਕਲਾਂ ਅੱਛਾ ਮੇਰੇ ਮਨ ਦੀ ਦਿਲੀ ਰੀਤ ਉੱਥੇ ਦੂਆ ਦਿਨ ਨੰਬਰ ਹੁੰਦੇ ਮੇਰੇ ਉਹਦੇ ਮਨ ਦਾ ਨਿਆਣੇ ਦਾ ਮੈਂ ਕਿਹਾ ਪਹਿਲਾ ਦਿਨ ਬਹੁਤ ਜਿੱਦਣ ਦੂਆ ਦਿਨ ਗੱਡੀ ਜਾਈਏ ਨੰਬਰ ਲੈਣ ਨਾਲੇ ਹਾਲਤ ਦੇਖਾਂਗੇ ਘੁੰਮਦੇ ਫਿਰਦੇ ਜਾਣੀ ਇਸ ਬਾਲ ਨਾ ਉਹ ਸਟੇਜਾਂ ਪਰ ਜਾਣੀ ਮੈਨੂੰ ਚੜ੍ਹਾਇਆ ਜਿਹਨਾਂ ਪਰ ਸਾਡੀ ਮਨ ਦੀ ਇੱਛਾ ਦੇ ਸਾਨੂੰ ਚੰਨ ਹੁਣ ਵੀ ਇਹਦੇ ਨਾਲ ਜਿੱਤਦਾ 10 ਅਪ੍ਰੈਲ ਦੇ ਹੁਣ ਖੜੇ ਆ ਬਾਲ ਦੇ ਤਾਂ ਫਿਰ ਅਸੀਂ ਕੋਈ ਬੂਟੇ ਬਣਾਏ ਜੀਰੀ ਜੂਰੀ ਲਾਉਣ ਲੱਗ ਪਏ ਹੁਣ ਇੱਕ ਮੌਸਮ ਵੀ ਕੱਚਾ ਅਸੀਂ ਬਾਲ ਜਾਣੀ ਹਲਾ ਹੁਣ ਮਹੀਨੇ ਤੇ ਬਾਅਦ ਫਿਰ ਕੱਢਾਂਗੇ ਤਿਆਰ ਸਾਊ ਬਹੁਤ ਆ ਪਹਿਲਾਂ ਤਾਂ ਥੋੜੇ ਸਾਊ ਮਖਤਿਆਰ ਦੋਹਾਂ ਨੂੰ ਮਖਤਿਆਰ ਹੱਕ ਦਾ ਸਾਊ ਇੰਨਾ ਹੀ ਆ ਸਾਊ ਸਾਡੇ ਭਾਈਆਂ ਨੇ ਬਹੁਤ ਹੱਕੇ ਆਪੇ ਪੱਠੇ ਪਾਣੇ ਫੇਰ ਨੇ ਮਖਤਿਆਰ ਕੋਲੇ ਆ ਨਾ ਪਰ ਮੈਂ ਲੱਤਾਂ ਚ ਕਾ ਲੱਤਾਂ ਚ ਕਾ ਲ ਖੁੱਲਾ ਛੱਡ ਦੇ ਇਹਨੂੰ ਫਿਰ ਇਹ ਫਰਕ ਨਹੀਂ ਪੈਂਦਾ ਇਹਦਾ ਕਿਹੜਾ ਫਰਕ ਜਿਹੜਾ ਬਹੁਤ ਮੰਨਤੇ ਉਹਨੂੰ ਤਾਂ ਨੱਠਣੇ ਨੱਠਣਾ ਲੋਕ ਨਹੀਂ ਜਿਵੇਂ ਹੁਣ ਕਹਿੰਦਾ ਚਾਪ ਤੋਂ ਡਰਨੇ ਚਾਹੀਦੇ ਆ ਪਰ ਇਹ ਤਾਂ ਉਮੀਦ ਆਦੇ ਲੱਤਾਂ ਚੱਕ ਲੈਣ ਫਰਕ ਹੈ ਚਲੋ ਪਰਮਾਤਮਾ ਰੀਝਾ ਐਵੇਂ ਪੂਰੀਆਂ ਕਰੇ ਚਲੋ ਆਹ ਹੁਣ ਆਪਾਂ ਅੱਗੇ ਆ ਬਲਦ ਨਾਲ ਗੱਲਬਾਤ ਕਰਦੇ ਆ ਇਹ ਬੱਚਾ ਲਿਆ ਜੀ ਆਪਾਂ ਇਹਨੂੰ ਬਹੁਤ ਨੂੰ ਕਹਿੰਦੇ ਛਪਰੀਆ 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 ਹਰਿਆਣੇ ਚ ਕੋਈ ਪਿੰਡ ਹੋਊਗਾ ਇਹ ਬੱਚਾ ਲਿਆਂਦਾ ਤਾਂ ਨੀਟੇ ਬਾਜ ਨੇ ਸਮਰਾਲੇ ਨੇ ਸੁੱਖੇ ਘਰ ਖਣਾ ਦਾ ਨਾਲ ਸਾਂਝਾ ਤਾਊਗਾ ਤਾਂ ਧਰਨ ਮਾਲਕ ਪਰ ਨਾਲ ਸਾਂਝਾ ਤਾ ਇਹ ਬਹੁਤ ਜਾਣੀ ਬੱਚਿਆਂ ਜਿੱਤਿਆ ਉਹਨਾਂ ਕੋਲ ਬੇਅੰਤ ਇੱਕ ਤਾਂ ਬਹੁਤ ਜਿਹੜਾ ਆਪਣਾ ਚੌਧਰੀ ਬਲਦੇਵ ਸਿੰਘ ਹੋਣਾ ਵਾਲਾ ਖਿਰਨੀ ਵਾਲਾ ਜਿਹਨੂੰ ਉਹ ਬਲੱਜ ਕਹਿੰਦੇ ਉਹਦਾ ਨਾਮ ਬਹੁਤ ਪਹਿਲੇ ਕਰੇ ਇੱਕ ਜਿਹੜਾ 15 ਲੱਖ ਨੂੰ ਤਿਲਕੂ ਹੋਣੀ ਲਿਆ ਬਿੰਦਰ ਉੱਤੇ ਬੱਚੀਆਂ ਵਾਲਾ ਬਿੰਦਰ ਵਾਲਾ ਪੀਲਾ ਉਹਦੇ ਨਾਲ ਵੀ ਬਹੁਤ ਪਹਿਲੇ ਕਰੇ ਜਾਣੀ ਚਲੋ ਨੀਟਾ ਬਾਈ ਆਪਣਾ ਮਿੱਤਰ ਚਾਰਾ ਭਾਈ ਇਹ ਮੰਨਦੇ ਅਸੀਂ ਨੀਟੇ ਤਿੰਨ ਚਾਰ ਬੰਦੇ ਜਾਣੀ ਅਸੀਂ ਉਹਨਾਂ ਦੀ ਸਲਾਹ ਤੇ ਬਿਨਾਂ ਨੀ ਬਹੁਤ ਲੈਣਾ ਮਾਲ ਵਿੱਚ ਕਿਹਦੇ ਕਿਹਦੇ ਇੱਕ ਆਪਣਾ ਭਰਾ ਬਣਿਆ ਵਾ ਜਾਣੀ ਕਿੰਦਰ ਮੜੌਲੀ ਕਿੰਦਰ ਮੜੌਲੀ ਕਿੰਦਰ ਮੜੌਲੀ ਜਾਣੀ ਰਿਸ਼ਤੇਦਾਰੀ ਤੇ ਲਾ ਲਓ ਵੱਧ ਲਾ ਲਓ ਭਾਈਆਂ ਤੇ ਵੱਧ ਲਾ ਲਓ ਹਰੇਕ ਤੇ ਜਾਣੀ ਵੱਧ ਲਾ ਲਓ ਜਾਣੀ ਸਭ ਕਾਸੀ ਤੇ ਉਹਨੂੰ ਜਾਣੀ ਸਾਨੂੰ ਉਹਦਾ ਅਪਮਾਨ ਹੈ ਉਹਨੂੰ ਸਾਡਾ ਅਪਮਾਨ ਉਹਨਾਂ ਸਾਨੂੰ ਦੱਸਣਾ ਸੀ ਉਹਨੂੰ ਕਹਿ ਦੇਣਾ ਵੀ ਬਹੁਤ ਕੋਈ ਨਿਰਖ ਲੈਂਦੇ ਸਾਡਾ ਹੁਣ ਕੰਮ ਇੱਧਰ ਢਿੱਲਾ ਉਹਨਾਂ ਨਿਰਖੀ ਜਾਣੇ ਜੇ ਵੇਲੇ ਗੋਹਣਾ ਕਹਿੰਦੇ ਜਾ ਕੇ ਲੈ ਲਓ ਬਸ ਨਾ ਬਹੁਤ ਸੁਣ ਲੈ ਕਿੰਦਰ ਹੋ ਗਿਆ ਨੀਟਾ ਹੋ ਗਿਆ ਨੀਟਾ ਬਾਈ ਸਾਡਾ ਜਾਣੀ ਇੱਕੋ ਜਾਣੀ ਉਹ ਸੈਂਚਾ ਇੱਕੇ ਆ ਉਹਨਾਂ ਦਾ ਨੀਟੇ ਚਲੋ ਜਾਂ ਫਿਰ ਅਸੀਂ ਪੁੱਛਦੇ ਨੇ ਹੈਪੀ ਕਸੁੰਬੜੀ ਹੈਪੀ ਕਸੁੰਬੜੀ ਵਾਲਾ ਹਾਂ ਇੱਕ ਗੋਗੀ ਮਲੌਦ ਰੋੜੀਆਂ ਸ਼ਨੀ ਮਲੌਦ ਰੋੜੀਆਂ ਜਿਹੜਾ ਕੈਨੇਡਾ ਚ ਕਰੇ ਪ੍ਰਤੀ ਬਾਈ ਚਰਨ ਗਿੱਲ ਦੇ ਆਪਾਂ ਉਹਨਾਂ ਨਾਲ ਜਾਣ ਇਹ ਬੱਚਾ ਹੀ ਤਿਆਰ ਕਰ ਰਹੇ ਦੋਰੀ ਵਖਤ ਉਹਨਾਂ ਦੇ ਮਗਰੇ ਜੀ ਫੇਰ ਨਾਲ ਇਹ ਬੱਚਾ ਜੋ ਬੱਚਾ ਲਵਾਂਗੇ ਗੇੜੇ ਗੂੜੇ ਜਾਣੀ ਦਿੱਤੇ ਆ ਅਸੀਂ ਫਿਰ ਇਹਦਾ ਪਾਪਾ ਥੋੜਾ ਬਿਮਾਰ ਹੋ ਗਿਆ ਉਹਨਾਂ ਸਟੰਟ ਆਪਰੇਸ਼ਨ ਹੋਇਆ ਉਸ ਕਰਕੇ ਬਹੁਤ ਕੱਢਿਆ ਨਹੀਂ ਹੈਗਾ ਤਾਂ ਕਿ ਤੁਹਾਨੂੰ ਪਤਾ ਜਾਂ ਘਰ ਦੀ ਉਹ ਹੁੰਦੀ ਇਹਨਾਂ ਵੀ ਮੈਂ ਨਾਲ ਜਾਣਾ ਕੋ ਕਰਨਾ ਜਾਣੀ ਰੇ ਬਹੁਤ ਜਾਣੀ ਤੁਹਾਨੂੰ ਦੱਸਿਆ ਸਾਨੂੰ ਬਹੁਤ ਨਿਠਾਣੇ ਦਾ ਨਿਠਾਣੇ ਥੋੜ੍ਹੇ ਜਿਹੇ ਕੜਾਈ 'ਚ ਪੈਂਦੇ ਸਾਨੂੰ ਮਿਹਨਤ ਵੱਧ ਕਰਨੀ ਪੈਂਦੀ ਕਿੱਦਾਂ ਅਸੀਂ ਬਹੁਤ ਜਾਣੀ ਉਹ ਲੈਣਾ ਵੀ ਜਿਹੜਾ ਸਾਡਾ ਕੋਲ ਨੱਠਾ ਤੁਹਾਡੇ ਕੋਲ ਹਾਲੀ ਤਾਂ ਹੁਣ ਅਗਲੇ ਦਾ ਕੰਮ ਹੋਣਾ ਅਸੀਂ ਮੇਲਾ ਹੋਣਾ ਬੈਠੇ ਕਿੰਨਾ ਕੁ ਚਿਰ ਦੇਖਣਾ ਅਸੀਂ ਆਪਣੇ ਜਿੱਦਾਂ ਦੇ ਹੁਣੇ ਛੱਡਣੇ ਅਰੇ ਨਿਠਾਣੇ ਪਜਾਣੇ ਟੈਂਪੂ ਪਾਣੇ ਆ ਜਾਣਾ ਘੱਟ ਹੋਣ ਬਾਅਦ ਹੁਣ ਨੰਬਰ ਦਾ ਚਲੋ ਪਰ ਇਹਦੇ ਪਰ ਨੰਬਰ ਭਾਈ ਮਿਲਦਾ ਵੀ ਸੌਖਾ ਨਹੀਂ ਹੈ ਪਰ ਮਹਾਰਾਜ ਨੇ ਦਿੱਤੇ ਵੀ ਬਥੇਰੇ ਹਰੇ ਵੀ ਬਥੇਰੇ ਤਾਂ ਇਹ ਬਹੁਤ ਜਾਣੀ ਉਹ ਹੈ ਛਪਰੀਆ ਉਹਨਾਂ ਚਲੋ ਇਹ ਜਾਣੀ ਆਉਣ ਵਾਲੇ ਸਮੇਂ ਦੇ ਹਾਂ ਦੇਖ ਆਸ ਪੂਰੀ ਹੈ ਬਾਕੀ ਭਗਵਾਨ ਹੱਥ ਦੋਰਾ ਹੁੰਦੀਆਂ ਬੰਦੇ ਨੇ ਤਾਂ ਕੋਸ਼ਿਸ਼ ਚਲੋ ਸਾਡਾ ਬਹੁਤ ਇਲਤ ਨਹੀਂ ਕਰੂੰ ਵੀ ਕੋਈ ਵੀ ਮੇਲਾ ਜਾ ਕੇ ਵੀ ਨਿਆਣੇ ਲੈ ਕੇ ਫਿਰੀ ਜਾਂ ਕੋਈ ਜੇ ਅਸੀਂ ਲੈਣੇ ਪਹਿਲਾਂ ਸੋਧ ਕਹੇ ਘਰੀ ਜਾ ਕੇ ਐਨੇ ਫੋਨ ਪਰ ਮੰਗਾ ਲਿਆ ਬਹੁਤ ਮੇਲੇ ਚ ਵੀ ਫਰਕ ਹੈ ਦੇਖਣਾ ਕੋ ਕਰਨ ਇਲਤ ਕਰੂ ਨੀ ਇਹਦੀ ਦੁਨੀਆ ਬੜੀ ਫੈਨ ਹੈ ਇਹਦੀ ਅੱਛਾ ਫੈਨ ਏਦਾਂ ਨਾ ਤਾਂ ਹਲੇ ਐਵੇਂ ਅਸੀਂ ਗੱਪਾਂ ਮਾਰੀਏ ਉਹ ਨਹੀਂ ਹੁੰਦਾ ਫਾਇਦਾ ਲੋਕਾਂ ਨੂੰ ਪਤਾ ਹੀ ਹੁੰਦਾ ਕਿਹੜਾ ਕਿੰਨੇ ਕੁ ਪਾਣੀ ਜਾਂ ਕਿਹੜਾ ਕਿੰਨੇ ਤੇ ਇੱਕ ਜਿਹੜੇ ਬੱਚੇ ਅਸੀਂ ਕੱਲ੍ਹ ਲੈ ਕੇ ਗਏ ਤੇ ਮੈਂ ਤੁਹਾਨੂੰ ਦੱਸਿਆ ਮੁੰਡਾ ਆਪਣਾ ਮਿੱਤਰ ਹੈ ਉਹਨੇ ਹਰਿਆਣੇ ਤੇ ਲਿਆ 32,000 ਨੂੰ ਲਿਆ ਉਹਨੇ ਉਹਦਾ ਕੋਈ ਸੂਤ ਨਹੀਂ ਧਮੋਟ ਜੋੜਿਆ ਜਾਣੀ ਏਦਾਂ ਹੋ ਗਿਆ ਅੱਗੇ ਪਿੱਛੇ ਉਹ ਮੈਨੂੰ ਕਹਿੰਦਾ ਬੱਚਾ ਦੇਣਾ ਇਹ ਮਗਰ ਪੈ ਗਏ ਕਹਿੰਦੇ ਬੱਚਾ ਨਿਆਣੇ ਕਹਿੰਦੇ ਸਾਨੂੰ ਲੈ ਕੇ ਦੇ ਦੇ ਮੈਂ ਉਹਨੂੰ ਫੋਨ ਕੀਤਾ ਮੈਂ ਉਹ ਤਾਂ ਦੇਣਾ ਉੱਧਰ ਵੀ ਦੇਣੇ ਹੈ ਤੂੰ ਸਾਨੂੰ ਦੇ ਦੇ ਕਹਿੰਦਾ ਲੈ ਜਾ ਪਾ ਕੇ ਮੈਂ ਜੀਪ ਨੇ ਤੇ ਟੈਂਪੂ ਪਾ ਲਿਆ ਇਹਦੇ ਫੈਨ ਏਦਾਂ ਹੋ ਗਏ ਵੱਧ ਪੁੱਤ ਇੱਧਰ ਪੈਰ ਪਿੱਛਾ ਇਹਦੀ ਫੈਨ ਏਦਾਂ ਜਿੰਨੀ ਹਾਲਤ ਦੀ ਮੁੜ ਕੇ ਫਿਰ ਉਹੀ ਸਿਆਣੇ ਵਾਲੀ ਗੱਲ ਆ ਗਈ ਉਹਨਾਂ ਬੋਲਦਾਂ ਵਾਲੀ ਛਾੜੂਆਂ ਹੋਣ ਵਾਲੀ ਬਿੱਟੂ ਵਾਲੀ ਪਲਾਹੀ ਵਾਲੇ ਵਾਲੀ ਉਮੈਦ ਹੈ ਜੇ ਮਹਾਰਾਜ ਨੇ ਇਹਦੀ ਤੰਦਰੁਸਤੀ ਰੱਖੀ ਮੁੜ ਵਾਰ ਵਾਰ ਕਰਾਊਂਗਾ ਹਾਲਤ ਨੂੰ ਅੱਛਾ ਇੰਨੇ ਫੈਨ ਹੈ ਜੋ ਜਾਣੀ ਮੰਜ ਕੀ ਦਾ ਨਿਕਲਵਾਂ ਘਰ ਅੱਜ ਦੀ ਡੇਟ ਚ ਬਹੁਤ ਨਠਾਉਂਦਾ ਅੱਜ ਦੀ ਚ ਜਿਹਨਾਂ ਦੇ ਬਹੁਤ ਜਿੱਤਦੇ 20-20 ਲੱਖੀਏ ਉਹਨਾਂ ਦਾ ਫੋਨ ਮੈਂ ਰੱਬ ਤੇ ਡਰ ਕੇ ਕਹਿੰਦਾ ਰੋਜ਼ 1-2 ਫੋਨ ਘਰਾਂ ਦਾ ਕਿਸੇ ਦਾ ਨੀ ਇੰਗਲੈਂਡੀਆਂ ਦੇ ਆਉਂਦੇ ਹੈ ਵੀ ਮੇਰੇ ਮਿੱਤਰ ਆ ਸਾਰੇ ਤੇ ਬਹਿੜਾ ਮੈਨੂੰ ਦੇ ਦੇ ਇਹਦੀ ਹਾਲਤ ਦੀ ਦਿਮਾਗ ਦੇ ਵਿੱਚ ਐਸੀ ਗੱਲ ਬਹਿ ਗਈ
ਜਿੱਦਾਂ ਢਿੱਡਾਂ ਤੇ ਸਿੱਖ ਕੇ ਆਇਆ ਵਾ ਕੁੰਡਲ ਪਾ ਲੈਣਾ ਇੱਕ ਮਿੰਟ ਲੱਗ ਜਾਂਦਾ ਜੀ ਨਾਲ ਇਸ ਵੇਲੇ ਕਿ ਅਸੀਂ ਨਿਸ਼ਾਨਾ ਹਲਾ ਇਹ ਆ ਬਰਸਾਤ ਮੁੱਕੀ ਤੇ ਬਾਅਦ ਦੁੰਦੇ ਆ ਵਿੱਚ ਇੱਕ ਵਾਰ ਜੇ ਨਾ ਦੁੰਦੇ ਆ ਵਿੱਚ ਸਿਰਾ ਲੱਗਿਆ ਹਲ ਦੁੰਦਾ ਫਿਰ ਨੱਠਦੇ ਨੱਠਦਾ ਜਾਣੀ ਇਹ ਮੈਂ ਇਹਦਾ ਬਈ ਮਹਾਰਾਜ ਜੀ ਨੂੰ ਨਾ ਇਹ ਹਲ ਪੈਰਾਂ ਪਰ ਜਾਣੀ ਘੁੰਮੂਗਾ ਇੱਕ ਵਾਰ ਜਾਣੀ ਸਮਝ ਬਹੁਤ ਚਲਾਕ ਬਹੁਤ ਫੁਰਤੀ ਬਹੁਤ ਜਾਤ ਬਹੁਤ ਸਭ ਕੁਝ ਪਰਮਾਤਮਾ ਕਿਰਪਾ ਕਰੇ ਜ਼ਰੂਰ ਇਹਦੀ ਇੰਨੀ ਦੁਨੀਆ ਫੈਨ ਹਲਾ ਨਾ ਕੋਈ ਨੰਬਰ ਨਾ ਮੇਲਾ ਗਿਆ ਪਤਾ ਨਹੀਂ ਮਹਾਰਾਜ ਨੂੰ ਕਿਆ ਇਹਨਾਂ ਨੂੰ ਵਧੀਆ ਲੱਗਦਾ ਜਾਣੀ ਘੁੰਮਦਾ ਇਹਦੀ ਘੁਮਾਈ ਬਹੁਤ ਹੈ ਇਹਦੀ ਹੋਰ ਏਦਾਂ ਕੋਈ ਵੀ ਗੱਲ ਬਸ ਗੱਲ ਹੋ ਰਹੀ ਹੈ ਵੀ ਗਊ ਦੀ ਜਾਣ ਦੀ ਸੇਵਾ ਜੀ ਕਰਨੀ ਆ ਜਾਣੀ ਸਾਡੇ ਸਿਆਣਿਆਂ ਨੇ ਮੈਂ ਤਾਂ ਇਹ ਗੱਲ ਕਹੂੰਗਾ ਹੋਰ ਵੀ ਜਿਹੜੇ ਆਪਣੇ ਭਾਈਚਾਰੇ ਬਹੁਤ ਨਠਾਉਂਦੇ ਆ ਕਰਦੇ ਆ ਵੀ ਮਿਹਨਤ ਕਰਨੀ ਬਹੁਤ ਨਠਾਓ ਮੇਲੇ ਗਿਲੇ ਫਿਰਨਾ ਦੇਖੋ ਜਿਹੜਾ ਮੇਲੇ ਗਿਲੇ ਦਾ ਖਰਚਾ ਮੇਲਿਆਂ ਗਿਲਿਆਂ ਦਾ ਖਰਚੇ ਦਾ ਕੰਮ ਹੈ ਜੇ ਅਸੀਂ ਕੰਮ ਨਹੀਂ ਕਰਾਂਗੇ ਫਿਰ ਅਸੀਂ ਫੇਲ ਹੋ ਜਾਣਾ ਜੇ ਹੁਣ ਮੰਨ ਲਓ ਅਸੀਂ ਬੜਿਆਂ ਦੀ ਉੱਧਰ ਮੰਨ ਲਓ ਦੁਆਬਾ ਆ ਜਾਓ ਮਾਲਵਾ ਤੁਹਾਡਾ ਉਹਨਾਂ ਦੀ ਰੀਸ ਕਰੀਏ ਉਹਨਾਂ ਦੇ ਤਾਂ ਭਾਈ ਗੁਜ਼ਾਰੇ ਬੜੇ ਆ ਭੁੱਲਣਾ ਅਸੀਂ ਵੀ ਉਹਨਾਂ 'ਚ ਹੀ ਹੈ ਭੁੱਲਣਾ ਉਹਨਾਂ 'ਚ ਘੂੜੀ ਦਾ ਮਹਾਰਾਜ ਘੜਾਣੇ ਤਾਂ ਮਹਾਰਾਜ ਨਾ ਅਸੀਂ ਕੌਣ ਹੈ ਤਾਂ ਪਰ ਜਾਣੀ ਹੈ ਵੀ ਢੰਗ ਨਾਲ ਆਪਣਾ ਕੰਮ ਕਰੋ ਫਿਰ ਮੇਲਾ ਦੇਖੋ ਫਿਰ ਘਰਦੇ ਵੀ ਨਾ ਗਾਲਾਂ ਕੱਢਦੇ ਜਾਂ ਹੁਣ ਅਸੀਂ ਤੜਕੇ 'ਤੇ ਬੋਲ ਲਿਆ ਗਿਆ ਟੈਂਪੂ ਨਿਕਲ ਜਾਣਾ ਸੰਝਾਂ ਨੂੰ ਬੇਟਾਇਮਾ ਆਉਣਾ ਹੁਣ ਪੈਰਾਂ 'ਤੇ ਉੱਖੜੇ ਵੇ ਸਵੇਰ ਨੂੰ ਫੇਰ ਨਹੀਂ ਉੱਠਣਾ ਪਰ ਜਾਣੂ ਘਰ ਵਾਲਾ ਵੀ ਉੱਜੜ ਜਾਣਾ ਤਾਂ ਉਹ ਕੁ ਹੋ ਜਾਣਾ ਜਾਣੀ ਹੈ ਵੀ ਸਾਡੇ ਸਿਆਣਿਆਂ ਨੇ ਕਮਾਈ ਵੀ ਕਰੀ ਆ ਸ਼ੌਂਕ ਵੀ ਪੂਰਾ ਕੀਤਾ ਕਬੀਲਦਾਰੀਆਂ ਵੀ ਸਾਂਭੀਆਂ ਆ ਜਿਹੜੇ ਹੁਣ ਟਰੈਕਟਰ ਆ ਫੋਰ ਇਹ ਉਸ ਵੇਲੇ ਜਿਹੜਾ ਅਸੀਂ ਬਹੁਤ ਪਰਾਹੀ ਵਾਲਾ ਦਿੱਤਾ ਸਰੀ ਵਾਲਿਆਂ ਨੂੰ ਦੋ ਬਹੁਲ ਦਿੱਤੇ ਛਿੰਦ ਬਾਬੇ ਨੂੰ ਬਹੁਲ ਦਿੱਤਾ ਉਹ ਜਾਣੀ ਅਸੀਂ ਬਹੁਤ ਦੇਖ ਹੈ 2,35,94,97 ਟਰੈਕਟਰ ਲੈ ਲਿਆ ਤਾਂ ਨਵਾਂ ਫੋਰ ਬਹੁਲ ਦਾ ਲਿਆ ਵਾ ਘਰਾਂ ਦਾ ਨੀ ਪੈਸਾ ਇਹ ਚ ਕੋਈ ਵੀ ਪਾਇਆ ਅੱਛਾ ਫਿਰ ਆ ਜੀਪ ਲਈ ਆ ਜੀਪ ਇਹ ਵੀ ਤੁਹਾਨੂੰ ਦੱਸਦਾ ਇਹ ਗੱਲ ਵਿੱਚ ਰਹਿ ਗਏ ਲੇਖੇ ਜੋ ਕਿ ਦੱਸਦਾ ਗਊ ਦੇ ਜਾਣ ਦੀ ਦੱਸਦਾ ਜਿੰਨਾ ਇਹਨਾਂ ਨੂੰ ਖੜਾ ਲਓ ਇਹਨਾਂ ਨੂੰ ਮੰਨ ਹੁਣ 200 ਖੜਾ ਤਾ ਅਸੀਂ ਸ਼ਾਮ ਨੂੰ 400 ਆਉਂਦਾ ਸਾਨੂੰ ਨੀ ਪਤਾ ਕਿੱਥੇ ਦੇ ਹਾਂਜੀ ਆਪੇ ਲਿਆਂਦੇ ਕਿਸੇ ਪਾਸੇ ਬੋਲਦੇ ਅਸੀਂ ਜੀ ਲੈਣ ਚਲ ਗਏ ਘੁੰਮਦੇ ਘੁਮਾਉਂਦੇ ਅਸੀਂ ਚਲ ਗਏ ਨੇਕ ਮੋੜੀ ਕੋਲ ਬੱਚਾ ਦੇਖਣਾ ਮੈਂ ਦੇਖਿਆ ਤਾਂ ਇੱਥੇ ਇਹ ਓਂਦ ਜੁੜਿਆ ਤਾ ਬੱਚਾ ਦੌੜਦਾ ਵਿੱਚ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਦਾਦਾ ਬੱਚਾ ਦੇਖਣਾ ਕਹਿੰਦੇ ਦਿਖਾ ਕੋਈ ਨਾ ਆ ਜਾ ਚੌਧਰੀ ਬਹਿ ਜਾ ਹੈ ਅਸੀਂ ਜੱਟ ਵੀ ਸਾਨੂੰ ਬੰਦੇ ਚੌਧਰੀ ਕਹਿੰਦੇ ਉਹਨਾਂ ਨੂੰ ਲੱਗਦਾ ਖਾਣੀ ਗੁੱਜਰ ਬਰਾਦਰੀ ਨਾ ਕਿ ਅਸੀਂ ਨਾਂਤੀਆਂ ਸਾਰਿਆਂ ਨੇ ਪਾਈਆਂ ਵਾ ਭਾਈ ਨੇ ਪਾਈਆਂ ਸਾਡਾ ਮੋਹਰਾ ਪਾਤੀਆਂ ਇਹਨਾਂ ਦਾ ਵੀ ਪਾਣੀਆਂ ਮੋਹਰ ਤਾਂ ਅਸੀਂ ਜੀ ਮੈਂ ਉਹਨਾਂ ਕਿਹਾ ਬੋਲ ਦਿਖਾਓ ਅੱਛਾ ਉਹਨਾਂ ਦਾ ਸਿਸਟਮ ਅਲੱਗ ਦੇਖਿਆ ਉਹ ਭਾਈ ਪੁਰਾਣੇ ਭਿੱਤਾ ਬੋਲ ਉਹ ਅੰਦਰ ਦੇ ਉਹਨਾਂ ਦੇ ਨੌਕਰ ਨੇ 8-10 ਬੋਲ ਖੁੱਲੇ ਛੱਡ ਦਿੱਤੇ ਸੰਗਲੀਆਂ ਖੋਲਦੀਆਂ ਗਲੀ ਪੈ ਗਿਆ ਖੂਹ ਨੂੰ ਨੱਠ ਗਏ ਬੋਲ ਜਿੱਦਾਂ ਬੱਕਰੀਆਂ ਜਾਂਦੀਆਂ ਇੱਦਾਂ ਚਲ ਗਏ ਅਸੀਂ ਮਗਰ ਚਲ ਗਏ ਮੈਂ ਇਹਨੂੰ ਮੈਂ ਨਾਲ ਵੀਰੇ ਨੂੰ ਕਿਹਾ ਮਸਾਂ ਉਹ ਬੋਲ ਇਕੱਲਾ ਹੈ ਮਾਰਿਆ ਮੋਟਰਸਾਈਕਲ ਲਾ ਮਗਰ ਫਿਰ ਵੀ ਹਾਂ ਤਾਂ ਦੇਖੀਏ ਬੋਲ ਦੀ ਅਸੀਂ ਕਰਦੇ ਕਹਿੰਦੇ ਇਕੱਲਾ ਜਿਹਾ ਕੱਢ ਲਿਆ ਅਸੀਂ ਉੱਥੇ ਲੈ ਲਿਆ ਜੀ ਅਸੀਂ ਲੈ ਲਿਆ ਉਹ ਮੈਂ ਲਿਆ ਕਿੰਨੇ 55 ਦਾ ਲਿਆ ਤਾ 55,000 ਦਾ ਉਹਦੀ ਬੱਚਾ ਲਾ ਪਿਆ ਇੱਥੇ ਨੱਠਣ ਹੈ ਥੋੜ੍ਹਾ ਜਿਹਾ ਨਿਆਣਾ ਤਾਂ ਸਾਡਾ ਭਾਈਆ ਕਹਿੰਦਾ ਬੱਚਾ ਕੱਦ ਹੌਲਾ ਬੋਲ ਨਾ ਨੱਠਣਾ ਨੇ ਚਲੋ ਸੇਵਾ ਪਾਣੀ ਕਰੇ ਕੁਦਰ ਤੋਂ ਐਸਾ ਜਾਣੀ ਦੋਹਰੀ ਲਾ ਪਿਆ ਵਧੀਆ ਚੱਲਣਾ ਨੰਬਰ ਨੇੜਿਆ ਤਾਂ ਨਹੀਂ ਹੋਇਆ ਨੰਬਰ ਤਾਂ ਕਰਿਆ ਉਹਨਾਂ 7-8 ਜਾਣੀ 2-3 ਨੰਬਰ ਕਰੇ ਹਲੇ ਨਿਖਰਨ ਲੱਗੇ ਹੀ ਤਾਂ ਅਸੀਂ ਲਾਲਪੁਰ ਜੋੜਿਆ ਪੱਪੂ ਭਾਜੀ ਦਾ ਪਿੰਡ ਬੋਲ ਜਾਣੀ ਉਹ ਮਗਰ ਲੱਗ ਗਏ ਬੰਦੇ ਅਤੇ ਬੋਲ ਲੈ ਲੈਣਾ ਉਹਨਾਂ 'ਤੇ ਅਸੀਂ ਰਾਤ ਨੂੰ ਸੁੱਤੇ ਪਏ 10 ਵਜੇ ਗੇਟ ਖੜ ਕੇ ਚਲੋ ਗੁੰਡਾ ਪਾਣੀ ਖੋਲ੍ਹਿਆ ਪਾਣੀ ਤਾਂ ਨਹੀਂ ਪੜਾਇਆ ਜਿੱਦਾਂ ਦਾ ਥਾ ਅੱਗੇ ਆ ਜਾਓ ਬੈਠੋ ਭਾਈ ਰੋਟੀ ਪਾਣੀ ਕਹਿੰਦੇ ਖਾ ਖਾਂ ਵੀ ਰੋਟੀ ਪਾਣੀ ਅਸੀਂ ਖਾ ਖਾਂ ਜਿਹੜਾ ਪਾਣੀ ਤਾਂ ਨਹੀਂ ਅਸੀਂ ਤਾਂ ਪੀਣਾ ਪਹਿਲਾਂ ਬੋਲ ਦਓ ਉਹੀ ਰਾੜਾ ਫਸ ਗਿਆ ਪੁਰਾਣਾ ਅਸੀਂ ਕਿਹਾ ਬੋਲ ਵੀ ਜੇ ਅਸੀਂ ਉੱਦਾਂ ਜਾਂ ਉੱਦਾਂ ਦਾ ਬੋਲ ਗੱਲ ਅਸੀਂ ਵੀ ਨਾ ਕਹਿੰਦੇ ਚੰਗਾ ਸੀ ਕਿਹੜਾ ਜ਼ਿਆਦਾ ਤਾਲਾ ਵਾਲਾ ਹੈ ਤਾਂ ਜਾਣੀ ਅਸੀਂ ਦੇਣਾ ਉੱਦਾਂ ਸਾਤੇ ਦੇ ਹੋਣਾ ਜਿੱਦਾਂ ਤੁਸੀਂ ਚਾਹਣਾ ਅਤੇ ਤੁਸੀਂ ਪੁੱਗ ਦੇ ਲਾਓ ਸਾਡੇ ਮਨ ਨੇ ਮੇਰਾ ਤੁਹਾਨੂੰ ਪਾ ਦੇਣਾ ਪੈਨ ਦਾ ਤਾਂ ਕਹਿੰਦੇ 2 ਲੱਖ ਹੁੰਦੇ ਉਹ ਕਹਿੰਦਾ ਸਾਵੇਂ ਰੁਪਈਆ ਨਹੀਂ ਲੈਣਾ ਇੱਕ ਉਹਨਾਂ 'ਚੋਂ ਕਹਿੰਦਾ ਕਹਿੰਦੇ 2-5 ਦਾ ਹੋ ਗਿਆ ਉਹੀ 2-5 ਚੱਕਿਆ ਤੁਹਾਨੂੰ ਪਤਾ ਕਿਰਾਏ ਮਾਰਦੇ ਰੋਜ਼ ਸਾਨੂੰ ਘਰਾਂ ਵਾਲੇ ਬੰਦਿਆਂ ਨੇ ਸਾਨੂੰ ਕਿਤੇ ਟਿੱਬੇ ਪੈ ਗਏ ਸਾਨੂੰ 62 ਪੈ ਜਾਂਦੇ ਥੋੜ੍ਹੀ ਜਿਹੀ ਕਿਰਾਏ ਸਾਨੂੰ ਮਾਰਦੇ ਅਸੀਂ ਉਹੀ 2,05,000 ਚੱਕਿਆ ਦੇ ਮਹਾਰਾਜ ਨੇ ਟੈਂਪੂ ਗਊ ਦੇ ਜਾਣੇ ਟੈਂਪੂ ਲੈ ਕੇ ਦਿੱਤਾ ਸਾਨੂੰ ਗੱਡੀ ਲੈਤੀ ਆਪਦੇ ਚੜ੍ਹਨ ਲਈ ਆਪ ਪ੍ਰਬੰਧ ਕਰ ਲਿਆ ਉਹਨਾਂ ਆਪੇ ਕਰਤਾ ਇਹਨਾਂ ਦਾ ਪ੍ਰਬੰਧ ਸੋ ਇਹ ਸਾਰਾ ਆਪਾਂ ਮੈਂਗਲ ਸਿੰਘ ਦੇ ਪਰਿਵਾਰ ਨਾਲ ਗੱਲਬਾਤ ਕਰ ਰਹੇ ਹਾਂ ਦੂਰੀ ਖੇਡ ਦੀ ਸਾਡੀ ਇਹ ਪਹਿਲੀ ਮੁਲਾਕਾਤ ਬੜੀ ਵਧੀਆ ਮੁਲਾਕਾਤ ਹੋਈ ਆ 5 ਪੀੜ੍ਹੀਆਂ ਤੋਂ ਸੁਣਨ ਵਾਲਿਆਂ ਨੂੰ ਦੇਖਣ ਵਾਲਿਆਂ ਨੂੰ ਵੀ ਚਾਂਦੀ ਦੇ ਰੁਪਈਆਂ ਦਾ ਵੀ ਬੋਲਦ ਵਿਕਿਆ ਹੋਇਆ ਵਾ 1947 ਤੋਂ ਪਹਿਲਾਂ ਦੀਆਂ ਗੱਲਾਂ ਨੇ ਅਤੇ ਉਸੇ ਤਰ੍ਹਾਂ ਹੁਣ ਆ ਛੋਟੇ 5ਵੀਂ ਪੀੜ੍ਹੀ 'ਚ ਤਿਆਰ ਹੋ ਰਹੇ ਨੇ ਭਚੰਗੀ ਪੜ੍ਹਨ ਵੀ
ਤੇ ਪ੍ਰਮਾਤਮਾ ਦੀ ਕਿਰਪਾ ਮਤਾਵਾਂ ਭੈਣਾਂ ਦਾ ਭਰਜਾਈਆਂ ਦਾ ਵਿਸ਼ਵਾਸ ਬਹੁਤ ਵੱਡਾ ਕਿਉਂਕਿ ਧੰਨੇ ਨੇ ਪੱਥਰ 'ਚੋਂ ਰੱਬ ਲੱਭ ਲਿਆ ਸੀ ਉਹਨਾਂ ਨੂੰ ਇਹਨਾਂ 'ਚੋਂ ਰੱਬ ਲੱਭਿਆ ਹੋਇਆ ਜਿਹੜੇ ਜਿਹੜੇ ਗਊ ਦਾ ਜਾਇ ਦੀ ਸੇਵਾ ਕਰਦਾ ਇਹਨੇ ਮਨ 'ਚ ਧਾਰ ਲਈ ਕੋਈ ਕੋਈ ਘੋੜਿਆਂ ਦੀ ਕਰਦਾ ਕੋਈ ਕਿਸੇ ਦੀ ਕਾਸੇ ਦੀ ਕਰਦਾ ਉਹਦੇ ਬੰਦੇ ਦੀ ਮਨ ਦੀ ਆਪਦੀ ਤਮੰਨਾ ਵਾ ਸੋ ਇਸ ਪਰਿਵਾਰ ਦਾ ਅੱਜ ਮੁਲਾਕਾਤ ਕਿਹੋ ਜਿਹੀ ਲੱਗੀ ਤੁਸੀਂ ਜ਼ਰੂਰ ਦੱਸਿਓ ਜਿਨ੍ਹਾਂ ਨੇ ਸਾਡਾ ਮਾਲਵਾ ਟੀਵੀ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਜ਼ਰੂਰ ਕਰਿਓ ਕਮੈਂਟ ਬਾਕਸ ਜਾ ਕੇ ਜ਼ਰੂਰ ਦੱਸਿਓ ਵੀ ਅਗਲੀ ਮੁਲਾਕਾਤ ਕਿਹਦੇ ਨਾਲ ਕਰੀਏ ਕੋਈ ਇਹੋ ਜਿਹਾ ਸਾਡਾ ਇਹ ਵਿਰਸਾ ਜੋ ਪੁਰਾਣਾ ਵਿਰਸਾ ਗਊ ਦੇ ਜਾਇਆਂ ਦਾ ਸਾਂਭਿਆ ਹੋਇਆ ਵਾ ਪੁਰਾਣਾ ਵਿਰਸਾ ਇਸੇ ਤਰ੍ਹਾਂ ਅਸੀਂ ਇਹ ਮੁਲਾਕਾਤਾਂ ਦਾ ਸਿਲਸਿਲਾ ਵੱਖ ਵੱਖ ਖਿਡਾਰੀਆਂ ਦੇ ਨਾਲ ਤੁਹਾਡੇ ਕਰਾਉਂਦੇ ਰਹਾਂਗੇ ਸਾਡੇ ਕੈਮਰਾਮੈਨ ਸਤਨਾਮ ਜੀ ਤਰਸੇਮ ਜੀ ਸਾਡੇ ਜੋ MD ਨੇ ਅੰਮ੍ਰਿਤਪਾਲ ਸਿੰਘ ਜੀ ਗਰੇਵਾਲ ਅਤੇ ਮੈਂ ਤੁਹਾਡਾ ਛੋਟਾ ਵੀਰ ਵਿੱਕੀ ਗਰੇਵਾਲ ਗੁੱਜਰਵਾਲ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਡੀ TV ਨੂੰ ਇੰਨਾ ਵੱਡਾ ਪਿਆਰ ਦੇ ਰਹੇ ਹੋ ਅਤੇ ਦਿੰਦੇ ਰਹੋਗੇ ਆਸ ਆ ਪਰਮਾਤਮਾ ਚੜ੍ਹਦੀ ਕਲਾ ਰੱਖੇ ਫਿਰ ਅਗਲੇ ਖਿਡਾਰੀ ਨਾਲ ਕਿਸੇ ਨਾਲ ਮੁਲਾਕਾਤ ਕਰਦੇ ਹਾਂ ਰੱਬ ਰਾਖਾ ਸਤਿ ਸ਼੍ਰੀ ਅਕਾਲ